ਸੋ ਤੁਹਾਨੂੰ ਇਦਾਂ ਦਸਤਾਰ ਸਜਾ ਕੇ ਸਾਰਾ ਕੁਝ ਕਰਕੇ ਅਲਾਉਡ ਐਵਰੀਥਿੰਗ ਓਕੇ ਹਾਂਜੀ ਭਾਜੀ ਯੂਐਸ ਆਰਮੀ ਰਿਲੀਜੀਅਸ ਅਕੋਮੋਡੇਸ਼ਨ ਦਿੰਦੀ ਹੈ ਸਿਰਫ ਸਿੱਖਾਂ ਨੂੰ। ਤੁਹਾਡਾ ਪ੍ਰੋਗਰਾਮ ਬਹੁਤ ਵਧੀਆ ਆ। ਥੈਂਕ ਯੂ ਜੀ। ਅਸੀਂ ਵੈਰੀ ਡੈਡੀਕੇਟਡ ਹਾਂ ਤੁਹਾਡੇ ਰੇਡੀਓ ਨੂੰ। ਜਦੋਂ ਤੁਸੀਂ ਰੇਡੀਓ ਸਰਵ ਕਰ ਰਹੇ ਆ ਲੋਕਾਂ ਦੀ ਜ਼ਿੰਦਗੀ ਬਦਲ ਦਿੱਤੀ ਆ। ਥੈਂਕ ਯੂ। ਜਿਹੜੀ ਇਨਫੋਰਮੇਸ਼ਨ ਤੁਸੀਂ ਦਿੰਦੇ ਆ ਉਹ ਕਿਤੇ ਹੋਰ ਨਹੀਂ ਮਿਲਦੀ ਹੈਗੀ। ਬਹੁਤ ਟਰੂ ਆ ਸਾਰਾ ਕੁਝ ਕਿ ਨਾ ਜਿੱਦਾਂ ਵੀ ਤੁਸੀਂ ਪਿਆਰ ਨਾਲ ਦੱਸਦੇ ਆ ਵੈਰੀ ਈਜ਼ੀ ਟੂ ਅੰਡਰਸਟੈਂਡ। ਈਵਨ ਜਿਹੜੇ ਬੱਚੇ ਇੰਗਲਿਸ਼ ਬੋਲਦੇ ਪੰਜਾਬੀ ਥੋੜੀ ਬੋਲਦੇ ਕਿ ਨਾ ਉਹ ਵੀ ਸਾਡੇ ਨਾਲ ਬਹਿ ਕੇ ਦੱਸਦੇ ਆ, ਬਾਕੀ ਦੇ ਨੂੰ ਜਾ ਕੇ ਦੱਸਦੇ ਆ ਵੀ ਇਹ ਪੰਜਾਬੀ ਰੇਡੀਓ ਬਹੁਤ ਵਧੀਆ ਆ। ਥੈਂਕ ਯੂ ਜੀ। ਹਾਂਜੀ ਦੇ ਉੱਤੇ ਭਾਵੇਂ ਮੋਦੀ ਹੋਵੇ ਭਾਵੇਂ ਮੋਦੀ ਦਾ ਪਿਓ ਹੋਵੇ ਅਸੀਂ ਇਹਨਾਂ ਤੋਂ ਡਰਦੇ ਨਹੀਂ ਹੈਗੇ ਜੀ। ਤੇ ਵਾਰਸੇ ਦੀ ਗੇਮ ਚੱਲ ਪਈ ਹੋ ਜਾ ਬਰਾਬਰ ਨੂੰ ਪਿੱਛੇ ਹੋ ਜਾਓ। ਬਾਦਸ਼ਾਹ ਜੀ ਸਰਵਿੰਦਰ ਸਿੰਘ ਜੀ ਭਾਈ ਰਵਿੰਦਰ ਸਿੰਘ ਜੀ ਸਾਨੇਵਾਲ ਸੋ ਖਾਲਸਾ ਜੀ ਬਾਬਾ ਹਰੀ ਸਿੰਘ ਜੀ ਸੋ ਜਦੋਂ ਵੀਰ ਆਉਂਦੇ ਆ ਪਤਾ ਉਦੋਂ ਲੱਗਣਾ ਜਦੋਂ ਬਾਰਸੀ ਗਾਂ ਤੇ ਪਛਾਣ ਚਲ ਗਈ ਬਾਬਾ ਜੀ ਆਪਾਂ ਇਦਾਂ ਦਾ ਭਾਣਾ ਨਹੀਂ ਵਰਤੋਣਾ। ਇਹਦਾ ਨਾਮ ਚੰਨੋ ਹੈ ਜੀ। ਚੰਨੋ ਆ ਜੀ, ਕੀ ਬਾਤ ਹੈ ਜੀ। ਸੋ ਕਿਹੜੀ ਜਗ੍ਹਾ ਤੋਂ ਤੁਸੀਂ ਯੂਨੀਵਰਸਿਟੀ ਤੋਂ ਹੀ ਹੋ? ਸਿਟੀ ਤੋਂ ਹੀ ਆ ਜੀ। ਠੀਕ ਹੈ ਜੀ। ਸੋ ਕਿੰਨੇ ਵਰਿਆਂ ਦੀ ਹੈ ਇਹ 12 ਸਾਲ ਦੀ ਹੋ ਗਈ ਜੀ। ਵਾਹ ਜੀ ਵਾਹ। ਭਾਰਤ ਦੀ ਕਿਸੇ ਨੂੰ ਨਹੀਂ ਨਿਰਾਸ਼ ਬਾਣੀ, ਧੰਨੇ ਵਾਂਗ ਜੇ ਰੱਖੀਏ ਸਦਕ ਪੂਰਾ, ਤੇ ਧੰਨੇ ਵਾਂਗ ਸਵਾਰ ਦੀ ਕਾਜ ਬਾਣੀ ਹੋ 5 ਪੈਸੇ। ਇਹ ਸੈਕਰਾਮੈਂਟੋ ਤੋਂ ਅੱਜ ਰਾਈਡ ਕਰਕੇ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ ਨੇ। ਸੋ ਸਭਨਾਂ ਨੂੰ ਜੀ ਆਇਆਂ ਨੂੰ। ਵਾਹਿਗੁਰੂ। ਛੋਲੇ ਭਟੂਰੇ ਇਹ ਮਸ਼ੀਨ ਦੇ ਨਾਲ ਬਣਦੇ ਆ ਜੀ। ਇਹਨਾਂ ਦੀ ਖਾਸੀਅਤ ਇਹ ਆ ਵੀ ਇਹਨਾਂ ਦੇ ਵਿੱਚ ਕੋਈ ਵੀ ਤੇਲ ਆ ਜਿਹੜਾ ਨਹੀਂ ਹੁੰਦਾ, ਉਹ ਡਰਾਈ ਆ। ਹਾਂਜੀ, ਤੁਸੀਂ ਹੱਥ ਲਾ ਕੇ ਦੇਖ ਸਕਦੇ ਆ ਜਦੋਂ ਭਟੂਰਾ ਤੇਲ ਦੇ ਵਿੱਚੋਂ ਬਾਹਰ ਕੱਢੋਗੇ ਇਹ ਡਰਾਈ ਹੋਊਗਾ, ਤੁਹਾਡੇ ਹੱਥ ਨੂੰ ਵੀ ਤੇਲ ਨਹੀਂ ਲੱਗਣਾ। ਸੋ ਕੀ ਨਾਮ ਹੈ ਜੀ ਤੁਹਾਡਾ? ਮੇਰਾ ਨਾਮ ਅਮਨਦੀਪ ਹੈ। ਸੋ ਅਮਨਦੀਪ, ਤੁਸੀਂ ਕਦੋਂ ਤੋਂ ਨੈਸ਼ਨਲ ਗਾਰਡ ਫੌਜ ਦੇ ਵਿੱਚ ਹੈਗੇ ਆ? ਮੈਂ 2 ਸਾਲ ਪਹਿਲਾਂ ਜੁਆਇਨ ਕੀਤਾ ਸੀ। ਸੋ ਹਾਊ ਡੂ ਯੂ ਫੀਲ? ਅੱਜ ਕਿੱਦਾਂ ਫੀਲ ਹੋ ਰਿਹਾ ਜਦੋਂ ਤੁਸੀਂ ਨਾਲ ਜਿਹੜੇ ਸਿੱਖ ਪਰੇਡ ਦੇ ਵਿੱਚ ਜਿਹੜਾ ਨਾਲ ਸ਼ਾਮਲ ਹੋਏ ਆ? ਜੀ ਜੀ ਸ਼ੋਰ। I think it's amazing. It's a really big honor to be able to do this. ਗੱਲਬਾਤ ਕਰਦੇ ਆ ਸ਼ੱਬਾ ਥਿਆੜਾ ਜੀ ਦੇ ਨਾਲ। ਸ਼ੱਬਾ ਥਿਆੜਾ ਜੀ, ਸਭ ਤੋਂ ਪਹਿਲਾਂ ਨਗਰ ਕੀਰਤਨ ਦੀਆਂ ਬਹੁਤ ਬਹੁਤ ਵਧਾਈਆਂ ਜੀ। ਪਹਿਲਾਂ ਤਾਂ ਜੋ ਤੁਹਾਨੂੰ ਪੰਜਾਬੀ ਰੇਡੀਓ ਨੂੰ ਲੱਖ ਲੱਖ ਵਧਾਈਆਂ। ਤੁਸੀਂ ਸਾਡੇ ਗੁਰੂ ਘਰੋਂ ਕਵਰੇਜ ਕੀਤੀ ਲਗਾਤਾਰ ਅਣਥੱਕ। ਸਾਰਿਆਂ ਨੇ ਭੈਣ ਜੀ ਹੁਣਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਮੈਂ ਦਿਲੋਂ ਐਵਰੀ ਈਅਰ ਤੁਸੀਂ ਕਰਦੇ ਆ ਸੇਵਾ। ਸੋ ਐਕੀ ਵੀ ਈਵਨ ਆਫਟਰ ਕੋਵਿਡ-19 ਤੋਂ ਬਾਅਦ ਆਪਾਂ 1 ਸਾਲ ਸਟਾਪ ਕੀਤਾ ਜੀ। ਤੁਸੀਂ ਫੇਰ ਵੀ ਤੋਂ ਪਹਿਲਾਂ ਤਾਂ ਮੈਂ ਆਪਣੇ ਰੇਡੀਓ ਪੰਜਾਬੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। 3 ਦਿਨ ਤੋਂ ਸਾਡੇ ਆ ਕੇ ਗੁਰੂ ਘਰ ਦੇ ਵਿੱਚ ਬੜਾ ਸਾਡਾ ਸਾਥ ਦੇ ਰਹੇ ਆ। Your name? Gyan Singh. Gyan Singh. Where you came from? I'm local to Gurdwara Singh Sabha Buena Park. I actually drove 7 hours to get here. ਬਹੁਤ ਜ਼ਿਆਦਾ ਸਾਡੇ ਸਰੋਤੇ ਸਾਨੂੰ ਮਿਲਣ ਆਏ। ਬੜੀ ਖੁਸ਼ੀ ਹੁੰਦੀ ਆ ਜਦੋਂ ਲਾਈਵ ਆਣ ਕੇ ਸਾਨੂੰ ਸਰੋਤੇ ਮਿਲਦੇ ਆ, ਸਾਡਾ ਹੌਸਲਾ ਵਧਾਉਂਦੇ ਆ ਤੇ ਬਹੁਤ ਮਨ ਨੂੰ ਖੁਸ਼ੀ ਹੁੰਦੀ ਆ। ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਕਿੰਨੇ ਟਨ ਰਸ ਆ ਇਸ ਵਾਰ? ਕਿੰਨੇ ਟਨ ਸੀਗੇ ਜੀ ਇਸ ਟਾਈਮ ਗੰਨੇ? ਆ ਲੈ ਆਂਦੇ ਹੋਮ ਡੀਪੋ ਤੋਂ। ਉਹਨੇ ਕੱਟ ਲਏ, ਇਹ ਉੱਥੇ ਛੱਡੇ ਦੇ ਆ। ਠੀਕ ਹੈ। ਫਿਰ ਜਦੋਂ ਉਹਨੇ ਕਲੀਨ ਕਰਨਾ ਹੋਗਾ ਉਦੋਂ ਕਲੀਨ ਕਰਦੇ। ਆ ਜਿਹੜੀ ਕੰਪਾਰਟਮੈਂਟ ਆ ਇਹ 'ਚ ਸਾਰਾ ਜਿਹੜਾ ਸਾਡਾ ਐਮਰਜੈਂਸੀ ਮੈਡੀਕਲ ਆ। ਓਕੇ। ਜਿਹੜਾ ਲਾਲ ਬੈਗ ਆ ਉਹ 'ਚ ਸਾਡਾ ਫਰਸਟ ਏਡ ਆ, ਉਹ 'ਚ ਆਕਸੀਜਨ ਆ, ਉਹ 'ਚ ਜਿਹੜੇ ਧੌਣ ਨੂੰ ਲਾਏ ਹੁੰਦੇ ਆ। ਠੀਕ ਆ। ਇਹ ਜਿਹੜਾ ਆ ਸਭ ਤੋਂ ਅਹਿਮ ਜਿਹੜੀ ਸੇਵਾ ਆ ਤੇ ਇਹ ਤੁਸੀਂ ਸੇਵਾਦਾਰ ਸਾਰੇ ਜਿਹੜੇ ਉਹ ਨਿਭਾ ਰਹੇ ਆ। ਇਸ ਚੀਜ਼ ਦੇ ਲਈ ਅਸੀਂ ਤੁਹਾਡਾ ਤਹਿ ਦਿਲੋਂ ਸ਼ੁਕਰੀਆ ਦਾ ਵੀ ਕਰਦੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਰੇਡੀਓ USA ਦੀ ਟੀਮ ਇਸ ਟਾਈਮ ਪਹੁੰਚ ਚੁੱਕੀ ਹੈ ਗੁਰਦੁਆਰਾ ਸਾਹਿਬ ਟਾਇਰਾ ਬਿਊਨਾ ਯੂਨੀਵਰਸਿਟੀ
ਮੈਂ ਰਾਜਕਨਵੀਰ ਸਿੰਘ ਤੇ ਮੇਰੇ ਨਾਲ ਜੁੜ ਚੁੱਕੇ ਨੇ ਹਰਜੋਤ ਸਿੰਘ ਖਾਲਸਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਉੱਤੇ ਸਾਡੇ ਸਾਰੇ ਹੀ AM FM ਸਟੇਸ਼ਨ ਨਾਲ ਦੀ ਨਾਲ ਜਿਹੜਾ Facebook YouTube ਤੇ ਤੁਸੀਂ ਦੇਖ ਰਹੇ ਹੋ, ਇਸ ਟਾਈਮ ਅਸੀਂ ਗੁਰਦੁਆਰਾ ਟੈਰਾ ਬਿਊਨਾ ਸਾਹਿਬ ਜਿਹੜਾ ਆ ਪਹੁੰਚੇ ਹੋਏ ਆ। ਨਗਰ ਕੀਰਤਨ ਹੋਣਾ ਆ ਐਤਵਾਰ ਨੂੰ ਤੇ ਉਹਦੇ ਸੰਬੰਧ ਦੇ ਵਿੱਚ ਦੀਵਾਨ ਸਜੇ ਹੋਏ ਆ ਤੇ ਜਿਹੜੀ ਅਪਡੇਟਸ ਆ ਉਹ ਜ਼ਰੂਰ ਤੁਹਾਨੂੰ ਨਾਲ ਦੀ ਨਾਲ ਆਪਾਂ ਸਾਂਝੀ ਕਰਾਂਗੇ ਜੀ। ਬਿਲਕੁਲ ਹਰਜੋਤ ਸਿੰਘ ਜੀ, ਸੰਗਤਾਂ ਜਿਹੜੀਆਂ ਆ ਰਹੀਆਂ ਨੇ, ਅੱਜ ਸ਼ੁੱਕਰਵਾਰ ਦਾ ਇਹ ਸ਼ਾਮ ਦਾ ਦਿਨ ਹੈਗਾ ਆ। ਸੋ ਸ਼ੁੱਕਰ ਸ਼ਨੀਚਰ ਐਤਵਾਰ ਹੁਣ ਪੂਰੇ ਡਾਢੇ ਸਮਾਗਮ ਜਿਹੜੇ ਆ ਉਹ ਡਟਣੇ ਨੇ, ਉਹ ਹੋਣੇ ਨੇ। ਸੋ ਆਪ ਸਭ ਨੂੰ ਬੇਨਤੀ ਆ ਵੀ ਹੁਮ ਹੁਮਾ ਕੇ ਤੁਸੀਂ ਪਹੁੰਚੋ। ਪੰਜਾਬੀ ਰੇਡੀਓ USA ਦੀ ਟੀਮ ਦਾ ਬੂਥ ਸਟਾਲ ਜਿਹੜਾ ਆ ਉਹ ਵੀ ਲੱਗ ਚੁੱਕਾ ਹੋਇਆ ਆ, ਉਹ ਵੀ ਤੁਸੀਂ ਉੱਥੇ ਆ ਕੇ ਤੁਸੀਂ ਮਿਲ ਸਕਦੇ ਆ। ਟੀਮ ਜਿਹੜੀ ਉਹ ਰਾਈਟ ਨਾਓ ਮੌਜੂਦ ਹੈਗੀ ਆ। ਸੋ ਆਪਾਂ ਇਸ ਟਾਈਮ ਬਿਲਕੁਲ ਨਿਸ਼ਾਨ ਸਾਹਿਬ ਜੀ ਦੇ ਨਜ਼ਦੀਕ ਆਪਾਂ ਹੈਗੇ ਆ। ਸੋ ਉੱਥੇ ਆਪਾਂ ਹਰਜੋਤ ਸਿੰਘ ਜੀ ਥੋੜਾ ਜਿਹਾ ਇੱਥੇ ਥੋੜਾ ਚੇਂਜਸ ਹੈਗੇ ਆ ਪ੍ਰਬੰਧਕਾਂ ਦੇ ਨਾਲ। ਆਪਾਂ ਜਦੋਂ ਅੱਜ ਗੱਲ ਕਰ ਰਹੇ ਸੀ ਉਹ ਦੱਸਦੇ ਸੀਗੇ ਵੀ ਜਿਹੜੇ ਲੰਗਰ ਆ ਜਿਹੜੇ ਇਨਸਾਈਡ ਸੀਗੇ ਉਹਨਾਂ ਨੂੰ ਥੋੜਾ ਬਾਹਰ ਮੂਵ ਕੀਤਾ ਗਿਆ ਵੀ ਕੋਵਿਡ ਕਰਕੇ ਲੋਕਾਂ ਨੂੰ ਚਹਿਲ ਕਦਮੀ ਤੁਰਨ ਦਾ, ਇੱਕ ਦੂਜੇ ਤੋਂ ਦੂਰੀ ਬਣਾ ਕੇ ਰੱਖਣ ਦਾ ਜੋ ਵੀ ਉਹ ਮੌਕਾ ਰਵੇ। ਸੋ ਬਹੁਤ ਖੁੱਲੀ ਜਗ੍ਹਾ ਹੈਗੀ ਆ। ਸੋ ਅੱਗੇ ਕਈ ਵਾਰੀ ਰਸ਼ ਹੁੰਦਾ ਸੀਗਾ ਜਦੋਂ ਕਿਉਂਕਿ ਲੰਗਰ ਅੰਦਰ ਹੁੰਦੇ ਸੀ, ਸੋ ਉਹਦੇ ਨਾਲ ਹੁਣ ਬਹੁਤ ਵਧੀਆ ਆ। ਨਿਸ਼ਾਨ ਸਾਹਿਬ ਜਦੋਂ ਤੁਸੀਂ ਐਂਟਰ ਹੋਣਾ ਆ, ਬਿਲਕੁਲ ਤੁਸੀਂ ਜਿਹੜਾ ਆ ਖੱਬੇ ਹੱਥ ਨਿਸ਼ਾਨ ਸਾਹਿਬ ਜਾ ਕੇ ਤੇ ਸਾਹਮਣੇ ਜਿਹੜਾ ਪੰਜਾਬੀ ਰੇਡੀਓ USA ਦਾ ਬੂਥ ਹੈਗਾ ਆ ਤੇ ਉੱਥੇ ਆ ਕੇ ਜ਼ਰੂਰ ਦਰਸ਼ਨ ਦਿਓ। ਨਗਰ ਕੀਰਤਨ 'ਚ ਵੱਧ ਚੜ ਕੇ ਆਓ। ਆਪਾਂ ਵੱਖ-ਵੱਖ ਸਮੇਂ ਤੇ ਅਪਡੇਟ ਦਿੰਦੇ ਰਹਾਂਗੇ ਵੀ ਕੀ ਜਿਹੜੀ ਆ ਪ੍ਰੋਗਰਾਮ ਚੱਲ ਰਿਹਾ ਹੈਗਾ ਜੀ। ਬਿਲਕੁਲ ਇਸ ਟਾਈਮ ਜੇ ਦੱਸਦੇ ਜਾਈਏ ਤਾਂ ਥੋੜਾ ਜਿਹਾ ਆਪਾਂ ਦੱਸਦੇ ਜਾਂਦੇ ਆ ਵੀ ਮਾਹੌਲ ਜਿਹੜਾ ਇਸ ਟਾਈਮ ਦਾ ਬਣ ਚੁੱਕਾ ਆ। ਥੋੜਾ ਜਿਹਾ ਬੱਦਲਬਾਰੀ ਦਾ ਜਿਹੜਾ ਮਾਹੌਲ ਆ, ਸੋ ਉਹਦੇ ਨਾਲ ਕੋਈ ਐਸੀ ਗੱਲ ਨਹੀਂ, ਪਰ ਕਹਿੰਦੇ ਥੋੜਾ ਜਿਹਾ ਹਰਜੋਤ ਸਿੰਘ ਜੀ ਥੋੜੇ ਘੰਟੇ 1-2 ਘੰਟੇ ਮੀਂਹ ਪੈਣਾ ਆ ਔਰ ਥੋੜੀ ਬਹੁਤੀ ਡ੍ਰਿਜ਼ਲਿੰਗ ਜਿਹਨੂੰ ਕਹਿੰਦੇ ਉਹ ਹੋਣੀ ਆ, ਪਰ ਉਸ ਤੋਂ ਬਾਅਦ ਦੇ ਵਿੱਚ ਸਾਰਾ ਕੁਝ ਮਾਹੌਲ ਠੀਕ ਆ। 2 ਦਿਨ ਕੋਈ ਹੋਰ ਮੀਂਹ ਨਹੀਂ, ਮੌਸਮ ਬਹੁਤ ਵਧੀਆ ਜਿਹੜਾ ਆ ਉਹ ਰਹੇਗਾ। ਸੋ ਜਦੋਂ ਤੁਸੀਂ ਐਂਟਰ ਕਰਦੇ ਆ ਤੇ ਤੁਸੀਂ ਆਓ ਸਾਹਮਣੇ ਗੁਰੂ ਘਰ ਦੇ ਬਿਲਕੁਲ ਬਾਹਰ ਸੇਵਾਦਾਰ ਜਿਹੜੇ ਉਹ ਲੱਗੇ ਨੇ। ਸੋ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਆ ਕੇ ਇਨਸਾਈਡ ਆਓ ਤੇ ਆ ਕੇ ਜਿਹੜੇ ਦਰਸ਼ਨ ਤੁਸੀਂ ਕਰੋ। ਸੋ ਲੰਗਰ ਆਊਟਸਾਈਡ ਜਿਹੜੀਆਂ ਵਾਲਸ ਹੈਗੀਆਂ ਹੈ ਗੁਰਦੁਆਰਾ ਸਾਹਿਬ ਦੇ ਇਨਸਾਈਡ ਹੀ, ਪਰ ਉੱਥੇ ਜਿਹੜੇ ਲੰਗਰ ਆ ਉਹ ਤੁਸੀਂ ਦੇਖ ਸਕਦੇ ਆ। ਸੋ ਹੁਣ ਸੰਗਤ ਜਿਹੜੀ ਉਹ ਹੌਲੀ ਹੌਲੀ ਆਉਣੀ ਸ਼ੁਰੂ ਹੋ ਚੁੱਕੀ ਹੋਈ ਆ। ਸੋ ਆਪ ਸਭ ਨੂੰ ਬੇਨਤੀ ਆ ਵੀ ਜ਼ਰੂਰ ਆ ਕੇ ਜਿਹੜਾ ਉਹ ਤੁਸੀਂ ਪਹੁੰਚੋ। ਸੋ ਆਓ ਤੁਹਾਨੂੰ ਅਸੀਂ ਆਲੇ ਦੁਆਲੇ ਕਿੱਦਾਂ ਦਾ ਮਾਹੌਲ ਆ, ਕਿੱਦਾਂ ਕੁਛ ਹੈਗਾ ਆ, ਉਹ ਤੁਹਾਨੂੰ ਜਿਹੜਾ ਆ ਉਹ ਅਸੀਂ ਦਿਖਾਉਂਦੇ ਆ ਜੀ। ਬਿਲਕੁਲ ਜਦੋਂ ਤੁਸੀਂ ਗੁਰਦੁਆਰਾ ਸਾਹਿਬ ਐਂਟਰੀ ਕਰੋਗੇ, ਬਿਲਕੁਲ ਸਾਹਮਣੇ ਜੋੜਾ ਘਰ ਬਣਾਇਆ ਹੋਇਆ ਹੈ ਤੇ ਉੱਥੇ ਸ਼ੂ ਲਾ ਕੇ ਤੁਸੀਂ ਅੰਦਰ ਜਾ ਸਕਦੇ ਹੋ ਤੇ ਲੰਗਰ ਬਿਲਕੁਲ ਤਾਂ ਹੋਰ ਬਾਹਰ ਜਿਹੜੀ ਆ ਗੁਰਦੁਆਰਾ ਸਾਹਿਬ ਦੀ ਹਦੂਦ ਆ ਉਹ ਤੋਂ ਬਾਹਰ ਜਿਹੜੇ ਆ ਲੰਗਰ ਲਗਾਏ ਗਏ ਹੈਗੇ ਆ ਜੀ। ਸੋ ਬਿਲਕੁਲ ਜਿਹੜਾ ਨੈਸ਼ਨਲ ਮੀਡੀਆ ਹੈ ਉਹ ਵੀ ਆ, ਲੋਕਲ ਇੱਥੇ ਦਾ ਚੈਨਲ 13 ਉਹ ਵੀ ਇੱਥੇ ਪਹੁੰਚਿਆ ਹੋਇਆ, ਤੁਸੀਂ ਦੇਖ ਸਕਦੇ ਆ। ਸੋ ਬਹੁਤ ਹੀ ਵਧੀਆ ਜਿਹੜਾ ਮਾਹੌਲ ਹੈਗਾ ਆ ਤੇ ਅੰਦਰ ਹਰਜਿੰਦਰ ਸਿੰਘ ਸ਼੍ਰੀਨਗਰ ਵਾਲੇ ਵੀ ਆਏ ਹੋ ਆ, ਉਹ ਵੀ ਜਿਹੜਾ ਆ ਪ੍ਰੋਗਰਾਮ ਆਪਣਾ ਕਰਨਗੇ। ਜ਼ਰੂਰ ਤੁਸੀਂ ਜਿੰਨੇ ਵੀ ਪਹੁੰਚ ਸਕਦੇ ਆ ਵੱਧ ਤੋਂ ਵੱਧ ਜਿਹੜੇ ਆ ਪਹੁੰਚੋ। ਸੋ ਬਿਲਕੁਲ ਹਰਜੋਤ ਸਿੰਘ ਜੀ, ਜਿੱਦਾਂ ਹੁਣ ਅੰਦਰ ਗੁਰਮਤ ਸਮਾਗਮ ਜਿਹੜੇ ਚੱਲ ਰਹੇ ਨੇ ਤੇ ਅੱਜ ਆਤਿਸ਼ਬਾਜ਼ੀ ਜਿਹੜੀ ਆ ਸ਼ਾਮ ਨੂੰ ਉਹ ਹੁਣ ਜਿਹੜੀ ਉਹ ਜਾ ਰਹੀ ਹੈਗੀ ਆ। ਸੋ ਆਪ ਸਭ ਨੂੰ ਇਹੀ ਆਪਾਂ ਬੇਨਤੀ ਕਰਦੇ ਆ ਵੀ ਜ਼ਰੂਰ ਤੁਸੀਂ ਆਓ ਤੇ ਆ ਕੇ ਜਿਹੜੇ ਆ ਉਹ ਦਰਸ਼ਨ ਤੁਸੀਂ ਕਰੋ ਤੇ ਸੰਗਤਾਂ ਦੇ ਨਾਲ ਮਿਲਣ ਦਾ ਸਾਨੂੰ ਵੀ ਜਿਹੜਾ ਆ ਉਹ ਮੌਕਾ ਮਿਲਦਾ ਆ। ਪਿਛਲੇ ਸਾਲ ਜਿਹੜਾ ਹਰਜੋਤ ਸਿੰਘ ਜੀ ਆਪਾਂ ਨਹੀਂ ਸੀ ਮਿਲ ਸਕੇ ਕਿਉਂਕਿ ਕੋਵਿਡ ਦੇ ਕਰਕੇ ਜਿਹੜਾ ਸੀਗਾ। ਅੱਜ ਜਦ ਸ਼ਾਮ ਨੂੰ ਇਸ ਤੋਂ ਪਹਿਲਾਂ ਦੁਪਹਿਰ ਨੂੰ ਹਰਜੋਤ ਸਿੰਘ ਜੀ ਦਸਤਾਰ ਮੁਕਾਬਲੇ ਜਿਹੜੇ ਆ ਉਹ ਵੀ ਕਰਵਾਏ ਗਏ ਸੀਗੇ। ਸੋ ਦਸਤਾਰ ਮੁਕਾਬਲੇ ਜਿਹੜੇ ਹੋਏ ਸੀ ਜਿਸ ਦੇ ਵਿੱਚ 2 ਸ਼੍ਰੇਣੀਆਂ ਉਹਨਾਂ ਨੇ ਰੱਖੀਆਂ ਸੀਗੀਆਂ ਦਸ਼ਮੇਸ਼ ਹਾਲ ਦੇ ਵਿੱਚ। ਉਹਨਾਂ ਨੂੰ ਬੱਚਿਆਂ ਨੂੰ ਸਾਰਿਆਂ ਨੂੰ ਜਿਹੜੇ ਆ ਉਹ ਬਾਅਦ ਦੇ ਵਿੱਚ ਇਨਾਮ ਵੀ ਜਿਹੜੇ ਉਹ ਦਿੱਤੇ ਗਏ ਸੀਗੇ ਜੀ। ਸੋ ਵੱਖ-ਵੱਖ ਪ੍ਰੋਗਰਾਮ ਹੋ ਰਹੇ ਆ ਤੇ ਜਿਹੜੇ ਪ੍ਰੋਗਰਾਮ ਆ ਤੁਹਾਨੂੰ ਅਪਡੇਟ ਕਰਦੇ ਰਹਾਂਗੇ। ਅੱਜ ਰਾਤ ਨੂੰ ਜਿਹੜਾ ਹੈਗਾ ਆ ਉਹ ਆਤਿਸ਼ਬਾਜ਼ੀ ਵੀ ਹੋਣੀ ਆ। ਸੋ ਬੱਚਿਆਂ ਨੂੰ ਵੀ ਨਾਲ ਲੈ ਕੇ ਆਓ। ਇਸ ਵਾਰੀ ਬਿਲਕੁਲ ਕਰੋਨਾ ਵਾਇਰਸ ਨੂੰ ਲੈ ਕੇ ਪ੍ਰਬੰਧਕਾਂ ਨੇ ਬਹੁਤ ਵਧੀਆ ਜਿਹੜਾ ਸੈਟਅਪ ਕੀਤਾ ਹੈ ਪ੍ਰੋਗਰਾਮ ਤੇ ਕਿਉਂਕਿ ਦੂਰੀ ਕਾਫੀ ਰੱਖੀ ਗਈ ਆ, ਜਿਸ ਤਰ੍ਹਾਂ ਆਪਾਂ ਦੱਸਿਆ ਹੀ ਆ ਵੀ ਜਿਹੜੇ ਟੈਂਟ ਹੈਗੇ ਆ
ਉਹ ਬਿਲਕੁਲ ਜਿਹੜੇ ਲੰਗਰ ਹਾਲ ਆ ਉਹ ਬਾਹਰ ਆ ਮੋਸਟਲੀ ਜਾਂ ਦੂਰ ਹੈਗੇ ਆ। ਸੋ ਸਾਡੇ ਸਰੋਤੇ ਵੀ ਇੱਥੇ ਆ ਰਹੇ ਆ ਨਾਲ ਦੀ ਨਾਲ ਸੋ ਵੀ ਮਿਲਦੇ ਨੇ ਆ ਕੇ ਗੱਲਬਾਤ ਜਿਹੜੀ ਉਹ ਕਰਦੇ ਆ। ਕਹਿੰਦੇ ਜੀ ਰੋਜ਼ ਸੁਣਦੇ ਆ, ਚਲੋ ਅੱਜ ਉਹ ਦੇਖ ਵੀ ਲਓਗੇ ਸਾਹਮਣੇ ਬਿਲਕੁਲ ਜੀ। ਰਾਜਕਰਮਵੀਰ ਸਿੰਘ ਜੀ। ਸੋ ਬਿਲਕੁਲ ਇਸੇ ਤਰ੍ਹਾਂ ਕੱਲ ਨੂੰ ਵੀ ਸੋ ਜਿਹੜੇ ਸਰੋਤੇ ਨਹੀਂ ਆ ਸਕਦੇ ਜਾਂ ਜਿਹੜੇ ਘਰਾਂ ਦੇ ਵਿੱਚ ਆ ਉਹਨਾਂ ਨੂੰ ਜ਼ਰੂਰ ਅਸੀਂ ਨਾਲ ਦੀ ਨਾਲ ਜਿਹੜਾ ਆ ਅਪਡੇਟ ਕਰਦੇ ਰਹਾਂਗੇ। ਕੱਲ ਸਵੇਰੇ 8 ਵਜੇ ਨਿਸ਼ਾਨ ਸਾਹਿਬ ਦੀ ਸੇਵਾ ਹੋਵੇਗੀ। ਆਪ ਦਾ ਬੇਨਤੀ ਕਰਦਾ ਕਿ ਸਵੇਰੇ 8 ਵਜੇ ਨਿਸ਼ਾਨ ਸਾਹਿਬ ਦੀ ਸੇਵਾ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਇੱਕ ਵਾਰੀ ਫਿਰ ਸਵਾਗਤ ਕਰਦੇ ਹਾਂ ਇਸ ਟਾਈਮ ਪੰਜਾਬੀ ਰੇਡੀਓ USA ਦੇ ਵੈਬ ਚੈਨਲਸ ਦੇ ਉੱਤੇ, ਜਿੱਥੇ ਕਿ ਆਪਾਂ ਤੁਹਾਨੂੰ ਹੁਣ ਲਾਈਵ ਪ੍ਰਸਾਰਣ ਜਿਹੜਾ ਆ ਉਹ ਦਿਖਾ ਰਹੇ ਹਾਂ, ਜਿੱਥੇ ਕਿ ਗੁਰਦੁਆਰਾ ਸਾਹਿਬ ਟੈਰਾਬੀਨਾ ਯੂਨੀਵਰਸਿਟੀ ਦੇ 42ਵੇਂ ਨਗਰ ਕੀਰਤਨ ਦੇ ਸੰਬੰਧ ਦੇ ਵਿੱਚ ਸਮਾਗਮ ਜਿਹੜੇ ਆ ਪਿਛਲੇ ਹਫ਼ਤਿਆਂ ਤੋਂ ਜਿਹੜੇ ਉਹ ਚੱਲ ਰਹੇ ਨੇ। ਸੋ ਇਹ ਅਖੀਰਲੇ 3 ਦਿਨ ਨੇ। ਹਰਜੋਤ ਸਿੰਘ ਜੀ, ਸੋ ਆਪ ਦੀ ਵੀ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਹੁੰਚੇ ਹੋਏ ਆ, ਆਪਾਂ ਨਾਲ ਦੀ ਨਾਲ ਜਿਹੜੇ ਨਹੀਂ ਪਹੁੰਚੇ ਉਹਨਾਂ ਨੂੰ ਵੀ ਦਿਖਾ ਰਹੇ ਹੈਗੇ ਆ। ਬਹੁਤ ਹੀ ਵਧੀਆ ਜਿਹੜੇ ਪ੍ਰੋਗਰਾਮ ਧਾਰਮਿਕ ਚੱਲ ਰਹੇ ਹੈਗੇ ਆ ਤੇ ਸਾਡੇ ਸਰੋਤੇ ਵੀ ਸਾਨੂੰ ਵਿੱਚ ਕੋਈ ਲਾਈਵ ਕਰਦੇ ਆ, ਵਿੱਚ ਆ ਕੇ ਮਿਲਦੇ ਹੈਗੇ ਬਹੁਤ। ਤੇ ਅੱਜ ਹੁਣ ਤੋਂ ਥੋੜਾ ਸਮਾਂ ਬਾਅਦ ਜਿਹੜੀ ਆ ਆਤਿਸ਼ਬਾਜ਼ੀ ਜਿਹੜੀ ਚੱਲਣੀ ਹੈਗੀ ਆ। ਸੋ ਜਿੰਨੇ ਵੀ ਜਿਹੜੇ ਸਾਡੇ ਸਰੋਤੇ ਦੇਖ ਰਹੇ ਹੋ ਤੇ ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਆਤਿਸ਼ਬਾਜ਼ੀ ਜਿਹੜੀ ਆ ਉਹ ਵੀ ਦਿਖਾਈ ਜਾਵੇ। ਤੇ ਇਕੱਲਾ ਪੰਜਾਬੀ ਮੀਡੀਆ ਨਹੀਂ, ਹੋਰ ਬਹੁਤ ਸਾਰਾ ਜਿਹੜਾ ਮੀਡੀਆ ਆ ਉਹ ਵੀ ਇਸ ਨੂੰ ਕਵਰ ਕਰ ਰਿਹਾ। ਸੋ ਹਰਜੋਤ ਸਿੰਘ ਜੀ, ਸੰਗਤਾਂ ਜਿਹੜੀਆਂ ਆ ਉਹ ਹੌਲੀ ਹੌਲੀ ਆ ਰਹੀਆਂ ਨੇ, 71 ਜਿਹੜਾ ਆ ਉਹ ਵੱਧ ਰਹੀ ਆ। ਇਸ ਵਾਰ ਪ੍ਰਬੰਧਕ ਕਮੇਟੀ ਦੇ ਦੁਆਰਾ ਆਲੇ ਦੁਆਲੇ ਜਿਹੜੀਆਂ ਅੰਦਰੋਂ ਦੇ ਲਾਈਵ ਦ੍ਰਿਸ਼ ਜਿਹੜੇ ਦਿਖਾਉਣ ਦੇ ਲਈ ਵੱਡੀਆਂ ਸਕਰੀਨਾਂ ਜਿਹੜੀਆਂ ਉਹ ਲਗਾਈਆਂ ਗਈਆਂ ਆ, ਤੇ ਇਨਸਾਈਡ ਜਿਹੜੇ ਲੰਗਰ ਆ ਉਹਨਾਂ ਨੂੰ ਜਿਹੜਾ ਉਹ ਬਾਹਰ ਨੂੰ ਜਿਹੜਾ ਉਹ ਕੀਤਾ ਆ। ਉਹਨਾਂ ਦਾ ਇਹ ਕਹਿਣਾ ਹੈ ਵੀ ਇਹ ਕਰਨ ਦਾ ਕਾਰਨ ਇਹ ਆ ਵੀ ਆਪਾਂ ਅੰਦਰ ਜਿਹੜਾ ਆ ਸੰਗਤਾਂ ਦੇ ਲਈ ਮੂਵ ਕਰਨ ਦੇ ਲਈ ਥੋੜੀ ਆਸਾਨੀ ਜਿਹੜੀ ਆ ਉਹ ਹੋਵੇਗੀ। ਜਿਹੜਾ ਅੰਦਰ ਇੱਧਰ ਹੁਣ ਸਿੰਘਾਂ ਦੇ ਘੋੜੇ ਆਏ ਹੋ ਆ। ਸੋ ਸਿੰਘਾਂ ਦੇ ਘੋੜੇ ਜਿਹੜੇ ਉਹ ਬਿਲਕੁਲ ਆਏ ਹੋਏ ਨੇ। ਸੋ ਆਓ ਉਹਨਾਂ ਦੇ ਨਾਲ ਥੋੜੀ ਬਹੁਤੀ ਗੱਲਬਾਤ ਵੀ ਜਿਹੜੀ ਉਹ ਆਪਾਂ ਕਰਦੇ ਹਾਂ। ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਵੀਰ ਜੀ, ਕੀ ਨਾਮ ਹੈ ਆਪ ਜੀ ਦਾ? ਮੇਰਾ ਨਾਮ ਬਹਾਦਰ ਸਿੰਘ ਹੈ ਜੀ। ਸੋ ਬਹਾਦਰ ਸਿੰਘ ਜੀ, ਇਹ ਜਿਹੜੇ ਗੁਰੂ ਸਾਹਿਬ ਦੀ ਸੇਵਾ ਕਰਦੇ ਰਹੇ ਆ ਤੇ ਹੁਣ ਤੁਹਾਡੇ ਕੋਲ ਕੀ ਨਾਮ ਹੈ ਇਸ ਦਾ? ਇਹਦਾ ਨਾਮ ਚੰਨੋ ਹੈ ਜੀ। ਚੰਨੋ ਆ ਜੀ, ਕੀ ਬਾਤ ਹੈ ਜੀ। ਸੋ ਕਿਹੜੀ ਜਗ੍ਹਾ ਤੋਂ ਤੁਸੀਂ? ਯੂਨੀਵਰਸਿਟੀ ਤੋਂ ਹੀ ਹੋ? ਯੂਨੀਵਰਸਿਟੀ ਤੋਂ ਹੀ ਆ ਜੀ। ਠੀਕ ਹੈ ਜੀ। ਸੋ ਕਿੰਨੇ ਵਰਿਆਂ ਦੀ ਹੈ ਇਹ? 12 ਸਾਲ ਦੀ ਹੋ ਗਈ ਜੀ। ਵਾਹ ਜੀ ਵਾਹ। ਸੋ ਤੁਸੀਂ ਪਹਿਲੀ ਵਾਰੀ ਇਸ ਨੂੰ ਲੈ ਕੇ ਆ ਰਹੇ ਇੱਥੇ? ਇਹ ਨਗਰ ਕੀਰਤਨ 'ਚ ਪਹਿਲੀ ਵਾਰੀ ਆਈ ਹੈ ਜੀ। ਕੀ ਬਾਤ ਹੈ। ਮਹਾਰਾਜ ਸਾਹਿਬ ਦੀ ਖੁਸ਼ੀ ਲੈਣ ਦੇ ਲਈ ਐਕਚੁਅਲੀ ਪਹਿਲੀ ਵਾਰ ਆਈ ਆ ਜੀ। ਤੇ ਉਹਦਾ ਮਤਲਬ ਜਾਂਦੀ ਰਹਿੰਦੀ ਆਲੇ ਦੁਆਲੇ ਆਲੇ ਦੁਆਲੇ। ਅੱਛਾ ਜੀ, ਠੀਕ ਆ ਜੀ। ਸੋ ਇਹ ਲਾਗੇ ਇੱਥੇ ਯੂਨੀਵਰਸਿਟੀ ਦੇ ਵਿੱਚ ਇਸ ਦੇ ਨਾਲ ਹੋਰ ਵੀ ਜਿਹੜੇ ਘੋੜੇ ਹੈਗੇ ਨੇ ਜਾਂ ਇਕੱਲੀ ਹੋਈ ਆ? ਯੂਨੀਵਰਸਿਟੀ ਦੇ ਵਿੱਚ ਇਹ ਇਕੱਲੀ ਆ ਤੇ ਹੋਰ ਆਪਣੇ ਸੱਜਣ ਹੋਰ ਆ ਰਹੇ ਆ ਘੋੜੇ ਲੈ ਕੇ ਇਸ ਵੇਲੇ। ਅੱਛਾ ਜੀ, ਹਾਂਜੀ। ਸੋ ਆਪਾਂ ਜਿੰਨੇ ਵੀ ਸਾਡੇ ਇਸ ਟਾਈਮ ਪੰਜਾਬੀ ਰੇਡੀਓ USA ਦੇ ਦੇਖ ਰਹੇ ਆ, ਫਰੈਜ਼ਨੋ 'ਚ ਪਿਛਲੇ ਦਿਨੀ ਨਗਰ ਕੀਰਤਨ ਹੋਇਆ ਸੀ, ਉੱਥੇ ਵੀ ਆਪਣੇ ਵੀਰ ਜਿਹੜੇ ਆ ਉਹ ਘੋੜਸਵਾਰੀ ਕਰਦੇ ਹੋਏ ਪਹੁੰਚੇ ਸੀਗੇ। ਸੋ ਇਹ ਵੀ ਵੀਰ ਜੀ ਪਹੁੰਚੇ ਆ। ਸੋ ਇਹਨਾਂ ਦੇ ਵੀ ਦੋ ਜਿਹੜੇ ਨਾਲ ਆ ਉਹ ਸੱਜਣ ਜਿਹੜੇ ਉਹ ਹੋਰ ਆਉਣਗੇ। ਸੋ ਕੱਲ ਪਰਸੋਂ ਦੋਨੋਂ ਦਿਨ ਇੱਥੇ ਹੋਵੋਗੇ ਤੁਸੀਂ? 2 ਦਿਨ ਇੱਥੇ ਹੀ ਆ। ਹਾਂਜੀ, ਠੀਕ ਹੈ ਜੀ। ਸੋ ਵੈਰੀ ਗੁੱਡ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਧੰਨਵਾਦ ਆਪ ਜੀਆਂ ਦਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਵਧਾਈ ਜੀ 42ਵੇਂ ਮਹਾਨ ਨਗਰ ਕੀਰਤਨ ਤੇ ਸਾਰੀ ਸੰਗਤ ਨੂੰ ਵਾਰੋ ਬੇਨਤੀ ਹੈ ਵੀ ਹਮ ਹਮਾ ਕੇ ਯੂਨੀਵਰਸਿਟੀ ਦੇ ਵਿੱਚ ਪਹੁੰਚੋ ਤਾਂ ਜੋ ਬੜੀ ਸ਼ਾਨੋ ਸ਼ੌਕਤ ਨਾਲ ਮਹਾਰਾਜ ਸਾਹਿਬ ਦੇ ਗੁਰਪੁਰਬ ਮਨਾਏ ਜਾਣ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਸ਼ੁਕਰੀਆ ਵੀਰ ਜੀ। ਸੋ ਜੀ ਬਿਲਕੁਲ ਹਰਜੋਤ ਸਿੰਘ ਜੀ, ਦੇਖੋ ਇਹ ਤਾਂ ਪਿਛਲੇ ਕਈ ਜਿਹੜੇ ਆ ਉਹ ਸਾਲਾਂ ਤੋਂ ਗੁਰੂ ਸਾਹਿਬ ਦੀ ਸੇਵਾ ਦੇ ਵਿੱਚ ਜਿਹੜੇ ਆ ਉਹ ਘੋੜਸਵਾਰੀ ਜਿਹੜੀ ਉਹ ਕਰਦੇ ਰਹੇ ਆ, ਘੋੜੇ ਨਾਲ ਜਿਹੜੇ ਉਹਨਾਂ ਦੇ ਰਹੇ ਆ। ਸੋ ਇਹ ਦੇਖੋ ਵੀਰ ਜੀ ਨੇ ਦੱਸਿਆ ਵੀ ਕਿਸ ਤਰੀਕੇ ਦੇ ਨਾਲ। ਸੋ ਇੱਥੇ ਸੇਵਾਦਾਰਾਂ ਦੀ ਕੋਈ ਘਾਟ ਨਹੀਂ, ਸੇਵਾਦਾਰ ਹਰ ਪਾਸੇ ਜਿਹੜੇ ਆ ਉਹ ਲੱਗੇ ਨੇ, ਚਾਹੇ ਉਹ ਜੋੜਾ ਘਰ ਦੇ ਵਿੱਚ ਆ, ਚਾਹੇ ਲੰਗਰਾਂ ਦੇ ਵਿੱਚ ਆ। ਸੋ ਆਓ ਤੁਹਾਨੂੰ ਵਾਰੀ ਸਿਰ ਦਿਖਾਉਂਦੇ ਆ, ਉਹ ਤੁਹਾਨੂੰ ਆਪਣਾ ਸਟਾਲ ਬੂਥ ਵੀ ਜਿਹੜਾ ਦਿਖਾਉਂਦੇ ਆ ਵੀ ਰਾਈਟ ਨਾਓ ਪੰਜਾਬੀ ਰੇਡੀਓ USA ਦਾ ਜਿਹੜਾ ਬੂਥ ਆ ਉਹ ਕਿੱਥੇ ਆ। ਜਦੋਂ ਤੁਸੀਂ ਗੁਰਦੁਆਰਾ ਸਾਹਿਬ ਤੋਂ ਐਂਟਰ ਕਰਦੇ ਆ ਤੇ ਉਸ ਤੋਂ ਉਪਰੰਤ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਖੱਬੇ ਹੱਥ ਨੂੰ ਜੇ ਤੁਸੀਂ ਮੁੜਦੇ ਆ ਤਾਂ ਬਿਲਕੁਲ ਸਾਹਮਣੇ ਖੱਬੇ ਹੱਥ ਨੂੰ ਜਾ ਕੇ ਉੱਥੇ ਤੁਹਾਨੂੰ ਦਿਖਦਾ ਆ। ਸੋ ਜਿੱਥੇ ਰੈਫਰੈਂਡਮ ਦਾ ਲੱਗਾ ਹੋਇਆ ਹੈ ਜੀ ਪੋਸਟਰ,
ਉਤਲੇ ਪਾਸੇ ਰੈਫਰੈਂਡਮ ਦਾ ਉਹ ਵਾਲੇ ਪਾਸੇ ਨੂੰ ਤੁਸੀਂ ਆ ਜਾਣਾ ਤੇ ਉਹਦੇ ਪਿੱਛੇ ਹੀ ਜਿਹੜਾ ਆ ਪੰਜਾਬੀ ਰੇਡੀਓ USA ਦਾ ਜਿਹੜਾ ਲਾਈਵ ਬੂਥ ਆ ਜਿੱਥੇ ਕਿ ਤੁਸੀਂ ਟੀਮ ਨੂੰ ਜਿਹੜਾ ਉਹ ਮਿਲ ਸਕਦੇ ਹੈਗੇ ਆ। ਸੋ ਆਓ ਤੁਹਾਨੂੰ ਬਾਕੀ ਬੂਥ ਤੋਂ ਬਾਅਦ ਦੇ ਵਿੱਚ ਬਾਕੀ ਦੇ ਚੀਜ਼ਾਂ ਵੀ ਜਿਹੜੀਆਂ ਉਹ ਦਿਖਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਭਾਈ ਕੀ ਹਾਲ ਚਾਲ ਆ? ਦੁਬਾਰਾ ਮਿਲੇ ਆ। ਸੋ ਨਗਰ ਕੀਰਤਨ ਦੀ ਆਪ ਨੂੰ ਬਹੁਤ ਬਹੁਤ ਵਧਾਈਆਂ। ਸੋ ਕੀ ਸੰਗਤਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਆ ਤੁਸੀਂ? ਸੰਦੇਸ਼ ਇਹ ਦੇਣਾ ਚਾਹੁੰਦੇ ਆ, ਪਹਿਲਾਂ ਤਾਂ ਤੁਹਾਡੇ ਪੰਜਾਬੀ ਰੇਡੀਓ USA ਦੇ ਥਰੂ ਇਹ ਕਹਿਣਾ ਚਾਹੁੰਦੇ ਆ ਵੀ ਨਗਰ ਕੀਰਤਨ ਵਿੱਚ ਜ਼ਰੂਰ ਪਹੁੰਚੋ। ਹੱਥ ਜੋੜ ਕੇ ਬੇਨਤੀ ਆ, ਜਿਹੜੀਆਂ ਕੋਈ ਮਿਸ ਅੰਡਰਸਟੈਂਡਿੰਗ ਸੀਗੀਆਂ ਵੀ ਨਗਰ ਕੀਰਤਨ ਨਹੀਂ ਹੋਣਾ, ਇੱਦਾਂ ਦੀ ਕੋਈ ਗੱਲ ਨਹੀਂ। ਤੁਸੀਂ ਵੀਰ ਹੋਣਾ ਦੇ ਫੇਸਬੁੱਕ ਚੈਨਲ ਤੋਂ ਦੇਖ ਰਹੇ ਹੋਵੋਗੇ, ਮੀਡੀਆ ਦੇ ਥਰੂ ਦੇਖ ਰਹੇ ਹੋਵੋਗੇ, ਨਗਰ ਕੀਰਤਨ ਚੱਲ ਰਿਹਾ ਆ। ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਆ ਕਿ ਜ਼ਰੂਰ ਪਹੁੰਚੋ। ਯੂਬਾ ਸਿਟੀ ਦੇ ਆਲੇ ਦੁਆਲੇ ਦੀਆਂ ਸੰਗਤਾਂ ਦਾ 2 ਮਹੀਨੇ ਦੀ ਤਿਆਰੀ ਆ, ਤੁਹਾਡੀ ਵੇਟ ਕਰ ਰਹੇ ਆ ਤੇ ਸੰਗਤਾਂ ਆਉਣਗੀਆਂ, ਉਹਨਾਂ ਦੇ ਲੰਗਰਾਂ ਵਾਲੇ ਵੀਰ ਲੰਗਰਾਂ ਦੀ ਸੇਵਾ ਕਰ ਰਹੇ ਆ। ਬਾਕੀ ਪ੍ਰਬੰਧਕ ਤੁਹਾਡੇ ਲਈ ਜੋ ਵੱਧ ਤੋਂ ਵੱਧ ਵਧੀਆ ਕਾਰਜ ਕਰ ਸਕਦੇ ਹੋ ਕਰ ਰਹੇ ਆ। ਜ਼ਰੂਰ ਪਹੁੰਚੋ। ਖਾਸ ਕਰਕੇ ਯੂਥ ਨੂੰ ਮੈਂ ਸਪੈਸ਼ਲ ਇਨਵਾਈਟ ਕਰਦਾ ਕਿ ਜ਼ਰੂਰ ਆਓ, ਪਹਿਲਾਂ ਪਹੁੰਚੋ। ਇਹ ਨਹੀਂ ਵੀ ਆਪਾਂ ਐਤਵਾਰ ਵਾਲੇ ਦਿਨ ਪਹੁੰਚਣਾ, ਪਹਿਲਾਂ ਪਹੁੰਚੋ। ਜੇ ਕਿਸੇ ਵੀਰ ਨੂੰ ਰਹਿਣ ਦੀ ਪ੍ਰੋਬਲਮ ਆਉਂਦੀ ਆ, ਉਹ ਪ੍ਰਬੰਧਕ ਕਮੇਟੀ ਜਿਹੜੀ ਆ ਉਹਦਾ ਮਸਲਾ ਹੱਲ ਕਰੂਗਾ। ਰਹਿਣ ਦੇ ਲਈ ਸਪੇਸ ਦਿੱਤੀ ਜਾਵੇਗੀ। ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਜ਼ਰੂਰ ਪਹੁੰਚੋ ਜੀ। ਬਹੁਤ ਸ਼ੁਕਰੀਆ ਵੀਰ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ ਜੀ। ਵਾਹਿਗੁਰੂ ਜੀ ਕੀ ਫਤਿਹ। ਸੋ ਬਿਲਕੁਲ ਇਹ ਫ੍ਰੀ ਕਿਤਾਬਾਂ ਦੀ ਸੇਵਾ ਤੇ ਇਹਨਾਂ ਦੇ ਦੁਆਰਾ ਹੀ ਅੱਜ ਜਿਹੜੇ ਦਸਤਾਰ ਮੁਕਾਬਲੇ ਜਿਹੜੇ ਸੀਗੇ ਉਹ ਕਰਵਾਏ ਗਏ ਸੀਗੇ। ਸੋ ਸੇਵਾ ਸੈਲਫਲੈਸ ਸਰਵਿਸ ਵਾਲੇ ਵੀ ਇੱਥੇ ਨੇ। ਸੋ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਵੀਰ ਜੀ ਆਪਣੇ ਸੰਸਥਾ ਬਾਰੇ ਦੱਸੋ ਜੀ। ਸੋ ਸਾਡਾ ਗਰੁੱਪ ਹੈਗਾ ਸੇਵਾ ਸੈਲਫਲੈਸ ਸਰਵਿਸ ਐਂਡ ਸੇਵਾ ਫੂਡ ਬੈਂਕ। ਅਸੀਂ ਪਿਛਲੇ 10 ਸਾਲਾਂ ਤੋਂ ਲੋਕਲ ਕਮਿਊਨਿਟੀ ਦੇ ਜਿੱਥੇ ਲੰਗਰ ਲਾਉਂਦੇ ਆ, ਫੂਡ ਬੈਂਕ ਵੀ ਆਪਾਂ ਖੋਲ੍ਹਿਆ ਯੂਬਾ ਸਿਟੀ 'ਚ, ਤੇ ਗਰੋਸਰੀ ਦਿੰਦੇ ਆ ਆਪਾਂ ਲੋ ਇਨਕਮ ਫੈਮਲੀਆਂ ਵਾਸਤੇ, ਤੇ ਐਵਰੀ ਵੀਕ ਆਪਾਂ ਹੋਮਲੈਸ ਜਿਹੜੀ ਪਾਪੂਲੇਸ਼ਨ ਆ ਉਹਨਾਂ ਵਾਸਤੇ ਆਪਾਂ ਲੰਗਰ ਲਾਈਦਾ ਸੈਕਰਾਮੈਂਟੋ ਸ਼ਹਿਰ 'ਚ। ਤੇ ਉੱਦਾਂ ਵੀ ਕਿਸਾਨਾਂ ਵਾਸਤੇ ਜੋ ਵੀ ਮੋਰਚਾ ਲੱਗਾ ਆ, ਆਪਾਂ ਪਿਛਲੇ ਸਾਲ ਤੋਂ ਆਲਮੋਸਟ ਉੱਥੇ ਵੀ ਲੰਗਰ ਲੱਗਾ ਸਾਡਾ ਸਟਾਲ, ਦਵਾਈਆਂ ਦੇ ਦੀਆਂ ਆ ਤੇ ਮੈਡੀਕਲ ਸਪਲਾਈ ਜੋ ਵੀ ਲੋੜ ਆ ਜੀ। ਓਵਰਆਲ ਜਿੱਥੇ ਵੀ ਸਾਨੂੰ ਲੋੜ ਆ ਦੁਨੀਆ 'ਚ ਆਪਾਂ ਉੱਥੇ ਟਰਾਈ ਕਰਦੇ ਹਾਂ। ਸੋ ਤੁਹਾਡਾ ਮੇਨ ਫੋਕਸ ਯੂਬਾ ਸਿਟੀ ਦੇ ਉਸਤੇ ਇਲਾਕੇ ਦੇ ਇਲਾਕੇ ਆ ਜਾਂ ਹੋਰ ਵੀ ਇਲਾਕੇ ਯੂਬਾ ਸਿਟੀ, ਸੈਕਰਾਮੈਂਟੋ, ਸੈਨ ਫਰਾਂਸਿਸਕੋ। ਓਕੇ ਠੀਕ ਹੈ ਜੀ। ਸੋ ਹੋਰ ਕੀ ਸੰਗਤਾਂ ਨੂੰ ਕਹਿਣਾ ਚਾਹੁੰਦੇ ਆ ਨਗਰ ਕੀਰਤਨ ਦੇ ਬਾਬਤ? ਬਸ ਇਹੀ ਕਹਿਣਾ ਚਾਹੁੰਦੇ ਵੀ ਆਪਾਂ ਖੁਸ਼ ਹਾਂ ਵੀ ਐਤਕੀ ਨਗਰ ਕੀਰਤਨ ਹੋਇਆ। ਲਾਸਟ ਈਅਰ ਸਕਿਪ ਹੋ ਗਿਆ ਜੀ, ਸਾਨੂੰ ਇਦਾਂ ਲੱਗਾ ਵੀ ਥੋੜਾ ਜਿਹਾ ਮਿਸਿੰਗ ਆ। ਸੋ we're happy and thank you the community ਤੇ ਤੁਹਾਡੀ ਸਪੋਰਟ ਨਾਲ ਸਾਰਾ ਕੁਝ ਚੱਲਦਾ ਆ। ਤੇ ਆਓ ਜੀ ਸਭ ਨੂੰ ਜੀ ਆਇਆਂ ਨੂੰ ਤੇ ਨਗਰ ਕੀਰਤਨ ਦੇ ਵਿੱਚ ਆ ਕੇ ਰੌਣਕਾਂ ਵਧਾਓ। ਥੈਂਕ ਯੂ ਵੀਰ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ। ਸੋ ਇੱਥੇ ਲੰਗਰ, ਟਾਕੋ, ਬਰੀਟੋ, ਹਰ ਇੱਕ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਉਹ ਚੱਲ ਰਹੀਆਂ ਆ। ਸੋ ਤਰ੍ਹਾਂ ਤਰ੍ਹਾਂ ਦੇ ਜਿਹੜੇ ਆ ਇੱਥੇ ਸਟਾਲ ਆ ਉਹ ਲੱਗੇ ਹੋਏ ਨੇ। ਸੋ ਤੁਸੀਂ ਦੇਖੋ ਵੀ ਦੂਰੋਂ ਨੇੜੋਂ ਸੰਗਤਾਂ ਪਹੁੰਚ ਕੇ ਜਿਹੜੀਆਂ ਆ ਸੇਵਾ। ਹਾਂਜੀ ਠੀਕ ਹੈ ਜੀ, ਆਪ ਜੀ ਦੱਸ ਚਲੋ। ਹਾਂਜੀ ਠੀਕ ਹੈ ਜੀ। ਸੋ ਵੀਰ ਜੀ ਕੀ ਸੇਵਾ ਹੋ ਰਹੀ ਆ? ਬਰੀਟੋ ਦਾ ਲੰਗਰ ਲਾਇਆ ਜੀ ਆਪਾਂ। ਵੈਰੀ ਗੁੱਡ ਜੀ। ਸੰਗਤਾਂ ਆ ਰਹੀਆਂ ਜਾ ਰਹੀਆਂ। ਸੋ ਮਸਾਂ ਹੀ 2 ਸਾਲਾਂ ਬਾਅਦ ਹੁਣ ਮੌਕਾ ਮਿਲਿਆ ਹੈ, ਰੌਣਕਾਂ ਆ। ਮੌਕਾ ਮਿਲਿਆ ਜੀ ਸੇਵਾ 2 ਸਾਲ ਬਾਅਦ। ਪਿਛਲੇ ਸਾਲ ਤਾਂ ਉਦਾਂ ਹੀ ਲੰਘ ਗਿਆ ਸੀ। ਜੀ ਜੀ ਚਲੋ ਜੀ। ਸੋ ਸਾਰਿਆਂ ਦਾ ਹੀ ਧੰਨਵਾਦ ਆ ਜੀ। ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਜੇ ਦੱਸਦੇ ਜਾਈਏ ਤਾਂ ਸੰਗਤਾਂ। ਹਾਂਜੀ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਤੁਹਾਡਾ ਪ੍ਰੋਗਰਾਮ ਬਹੁਤ ਵਧੀਆ ਆ। ਥੈਂਕ ਯੂ ਜੀ। ਅਸੀਂ ਵੈਰੀ ਡੈਡੀਕੇਟਡ ਹਾਂ ਤੁਹਾਡੇ ਰੇਡੀਓ ਨੂੰ। ਜਦੋਂ ਤੁਸੀਂ ਰੇਡੀਓ ਸਰਵ ਕਰ ਰਹੇ ਆ, ਲੋਕਾਂ ਦੀ ਜ਼ਿੰਦਗੀ ਬਦਲ ਦਿੱਤੀ ਆ। ਥੈਂਕ ਯੂ। ਜਿਹੜੀ ਇਨਫੋਰਮੇਸ਼ਨ ਤੁਸੀਂ ਦਿੰਦੇ ਆ ਉਹ ਕਿਤੇ ਹੋਰ ਨਹੀਂ ਮਿਲਦੀ ਹੈਗੀ। ਬਹੁਤ ਟਰੂ ਆ ਸਾਰਾ ਕੁਝ ਕਿ ਨਾ, ਜਿੱਦਾਂ ਵੀ ਤੁਸੀਂ ਪਿਆਰ ਨਾਲ ਦੱਸਦੇ ਆ, ਵੈਰੀ ਈਜ਼ੀ ਟੂ ਅੰਡਰਸਟੈਂਡ। ਈਵਨ ਜਿਹੜੇ ਬੱਚੇ ਇੰਗਲਿਸ਼ ਬੋਲਦੇ, ਪੰਜਾਬੀ ਥੋੜੀ ਬੋਲਦੇ ਕਿ ਨਾ, ਉਹ ਵੀ ਸਾਡੇ ਨਾਲ ਬਹਿ ਕੇ ਦੱਸ ਦਿੰਦੇ ਆ, ਬਾਕੀ ਦੇ ਨੂੰ ਜਾ ਕੇ ਦੱਸਦੇ ਆ ਵੀ ਇਹ ਪੰਜਾਬੀ ਰੇਡੀਓ ਬਹੁਤ ਵਧੀਆ ਆ। ਥੈਂਕ ਯੂ ਜੀ। ਹਾਂਜੀ ਥੈਂਕ ਯੂ, ਬਹੁਤ ਮਿਹਰਬਾਨੀ। ਥੈਂਕ ਯੂ ਜੀ, ਬਹੁਤ ਸ਼ੁਕਰੀਆ। ਥੈਂਕ ਯੂ ਜੀ, ਸ਼ੁਕਰੀਆ, ਬਹੁਤ ਮਿਹਰਬਾਨੀ। ਥੈਂਕ ਯੂ। ਸੋ ਸੰਗਤਾਂ ਚੱਲਦੇ ਪ੍ਰੋਗਰਾਮ ਦੇ ਵਿੱਚ ਹੀ ਨਾਲ ਫੀਡਬੈਕ ਜਿਹੜੀਆਂ ਉਹ ਦੇ ਰਹੀਆਂ ਨੇ। ਥੈਂਕ ਯੂ ਇਹਨਾਂ ਨੂੰ। ਹਾਂਜੀ ਸੋ ਬਿਲਕੁਲ ਜਿਹੜੇ ਇਸ ਟਾਈਮ ਦੇਖ ਰਹੇ ਆ ਪੰਜਾਬੀ ਰੇਡੀਓ USA ਦੇ ਫੇਸਬੁੱਕ YouTube ਦੇ ਉੱਤੇ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਪੰਜਾਬੀ ਰੇਡੀਓ USA ਦੀ ਐਪ ਜਿਹੜੀ ਉਹ ਤੁਸੀਂ ਡਾਊਨਲੋਡ ਕਰ ਲਓ ਤੇ ਡਾਊਨਲੋਡ ਕਰਕੇ ਤੁਸੀਂ ਚਾਹੇ
ਐਪਲ ਦਾ ਆਈਫੋਨ ਐਪ ਸਟੋਰਸ ਦੇ ਉੱਤੇ ਤੁਸੀਂ ਜਾ ਸਕਦੇ ਆ, ਤੇ ਚਾਹੇ ਫਿਰ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਜਿਹੜੇ ਆ ਗੂਗਲ ਪਲੇ ਸਟੋਰ ਦੇ ਉੱਤੇ ਜਿਹੜਾ ਤੁਸੀਂ ਜਾ ਸਕਦੇ ਹੈਗੇ ਆ, ਤੇ ਡਾਊਨਲੋਡ ਕਰੋ, ਤੇ ਡਾਊਨਲੋਡ ਕਰਕੇ ਤੁਸੀਂ ਉਸ ਨੂੰ 24 ਘੰਟੇ ਜਦੋਂ ਮਰਜ਼ੀ ਜਿੱਥੇ ਮਰਜ਼ੀ ਜਿਹੜਾ ਆ ਉਹ ਤੁਸੀਂ ਆ ਸਕਦੇ ਆ। ਤੇ ਆਓ ਨੈਸ਼ਨਲ ਗਾਰਡ ਵਾਲੇ ਵੀਰ ਸਾਡੇ ਨਾਲ ਨੇ। ਖਾਲਸਾ ਵਾਹਿਗੁਰੂ ਜੀ ਫਤਿਹ ਸਿੰਘ ਸਾਹਿਬ ਜੀ। ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰ ਜੀ ਕੀ ਨਾਮ ਹੈ ਜੀ ਆਪਦਾ? ਮੇਰਾ ਨਾਮ ਸ਼ਾਹਬਾਜ਼ ਸਿੰਘ ਹੈ ਜੀ। ਸ਼ਾਹਬਾਜ਼ ਸਿੰਘ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਹੋ? ਮੈਂ ਭਾਜੀ ਅੰਮ੍ਰਿਤਸਰ ਤੋਂ ਹਾਂ ਤੇ ਇੱਥੋਂ ਯੂਨੀਵਰਸਿਟੀ। ਇੱਥੇ ਯੂਨੀਵਰਸਿਟੀ ਹੋ। ਕਦੋਂ ਤੋਂ ਨੈਸ਼ਨਲ ਗਾਰਡ ਦੇ ਵਿੱਚ ਹੋ ਤੁਸੀਂ? ਭਾਜੀ ਸਾਲ ਤੋਂ ਉੱਪਰ ਹੋ ਗਿਆ, 1 ਸਾਲ ਤੋਂ ਉੱਪਰ ਹੋ ਗਿਆ, 2 ਮਹੀਨੇ। ਸੋ ਤੁਹਾਨੂੰ ਇਦਾਂ ਦਸਤਾਰ ਸਜਾ ਕੇ ਸਾਰਾ ਕੁਝ ਕਰਕੇ ਅਲਾਉਡ ਐਵਰੀਥਿੰਗ ਓਕੇ? ਹਾਂਜੀ ਭਾਜੀ, ਯੂਐਸ ਆਰਮੀ ਰਿਲੀਜੀਅਸ ਅਕੋਮੋਡੇਸ਼ਨ ਦਿੰਦੀ ਹੈ ਸਿਰਫ ਸਿੱਖਾਂ ਨੂੰ। ਸਿਰਫ ਸਿੱਖਾਂ ਨੂੰ? ਹਾਂਜੀ, ਬਹੁਤ ਮਾਣ ਵਾਲੀ ਗੱਲ ਹੈ। ਜਿੱਦਾਂ ਆਪਣੀ ਅਵੇਅਰਨੈਸ ਨਹੀਂ ਹੈਗੀ ਕਮਿਊਨਿਟੀ ਦੇ ਵਿੱਚ। ਠੀਕ ਹੈ। ਮੈਂ ਜਿੱਦਾਂ ਚਲੋ ਤੁਹਾਡੇ ਰੇਡੀਓ ਰਾਹੀਂ, ਪੰਜਾਬੀ ਰੇਡੀਓ USA ਰਾਹੀਂ ਮੈਂ ਤੁਹਾਨੂੰ ਸੁਣਦਾ ਵੀ ਰਹਿਣਾ ਭਾਜੀ। ਠੀਕ ਹੈ, ਥੈਂਕ ਯੂ ਜੀ। ਹਾਂਜੀ, ਤੇ ਬਹੁਤ ਸੋਹਣਾ ਸ਼ੋਅ ਕਰਦੇ ਭਾਜੀ ਤੁਸੀਂ। ਥੈਂਕ ਯੂ, ਮਿਹਰਬਾਨੀ। ਤੇ ਮੈਂ ਬਸ ਇਹ ਕਹਿਣਾ ਚਾਹੁੰਦਾ ਜਿੱਦਾਂ ਸਾਰਿਆਂ ਨੂੰ ਕਿ ਸਾਨੂੰ ਸਿੱਖਾਂ ਨੂੰ US ਆਰਮੀ ਦੇ ਵਿੱਚ ਰਿਲੀਜੀਅਸ ਅਕੋਮੋਡੇਸ਼ਨ ਮਿਲਦੀ ਆ, ਜਿਹਦੇ ਨਾਲ ਕਿ ਤੁਹਾਨੂੰ ਜਦੋਂ ਤੁਸੀਂ ਟ੍ਰੇਨਿੰਗ ਤੇ ਜਾਣਾ, ਬੇਸਿਕ ਟ੍ਰੇਨਿੰਗ ਤੇ, ਤੁਹਾਨੂੰ ਕੇਸ ਨਹੀਂ ਕਤਲ ਕਰਵਾਉਣੇ ਪੈਣਗੇ। ਬਿਕਾਜ਼ ਆਮ ਕੀ ਹੁੰਦਾ, ਜਦੋਂ ਟ੍ਰੇਨਿੰਗ ਤੇ ਆਪਾਂ ਜਾਂਦੇ ਆ, ਯੂ ਹੈਵ ਟੂ ਬੀ ਕਲੀਨ ਸ਼ੇਵ ਐਂਡ ਉਹ ਤੁਹਾਡਾ ਹੈਡ ਪੂਰਾ ਟ੍ਰਿਮ ਕਰ ਦਿੰਦੇ ਆ। ਜੀ ਜੀ। ਸੋ ਫॉर ਅਸ ਆਰਮੀ ਅਲਾਉਜ਼ ਅਸ ਟੂ ਹੈਵ ਅ ਬੀਅਰਡ, ਟਰਬਨ ਐਂਡ ਸਾਡੇ ਮੈਂ ਭਾਜੀ ਅੰਮ੍ਰਿਤ ਵੀ ਛਕਿਆ ਹੋਇਆ। ਮੈਂ ਆਪਣੇ ਕਕਾਰਾਂ 'ਚ ਹੀ ਕੀਤੀ ਸੀ ਟ੍ਰੇਨਿੰਗ। ਕਕਾਰਾਂ 'ਚ? ਠੀਕ ਹੈ। ਮਤਲਬ ਮੈਂ ਸ਼੍ਰੀ ਸਾਹਿਬ ਨਾਲ ਟ੍ਰੇਨਿੰਗ ਕੀਤੀ ਆ। ਸੋ ਕੋਈ ਪ੍ਰੋਬਲਮ ਨਹੀਂ ਆ? ਕੋਈ ਪ੍ਰੋਬਲਮ ਨਹੀਂ ਆਈ। ਮੇਰੇ ਰਿਕਰੂਟਰ ਸੀਗੇ। ਇਫ ਯੂ ਗਾਇਜ਼ ਜਿਹੜਾ ਵੀ ਮੈਨੂੰ ਮਤਲਬ ਦੇਖ ਰਿਹਾ ਭਾਜੀ ਉਹਨਾਂ ਦਾ ਸ਼ੋਅ, ਜੇ ਤੁਸੀਂ ਆਰਮੀ ਜੁਆਇਨ ਕਰਨਾ ਚਾਹੁੰਦੇ ਹੋ, talk to your recruiter about it. So religious accommodation ਮਿਲਦੀ ਹੈ। ਹਾਂਜੀ, 1 ਮਹੀਨਾ ਲੱਗ ਜਾਂਦਾ। ਸੋ ਤੁਸੀਂ ਮੈਨੂੰ ਜੇ ਤੁਸੀਂ ਇਹ ਦੱਸੋ ਵੀ ਬੇਸਿਕ ਰਿਕੁਆਇਰਮੈਂਟ ਕੀ ਹੈ ਇਸ ਚੀਜ਼ ਨੂੰ ਕਰਨ ਦੇ ਲਈ, ਆਰਮੀ ਜੁਆਇਨ ਕਰਨ ਲਈ ਭਾਜੀ? ਹਾਂਜੀ, ਤੁਹਾਡਾ ਹਾਈ ਸਕੂਲ ਤੁਸੀਂ ਕੀਤਾ ਹੋਵੇ ਐਂਡ ਯੂ ਸ਼ੁਡ ਬੀ ਓਵਰ 18, 18 ਸਾਲ ਤੋਂ ਉੱਪਰ, ਐਂਡ 36 ਇਅਰਸ ਤੋਂ ਅੰਡਰ, 36 ਸਾਲ ਤੋਂ ਘੱਟ। ਸੋ ਕੋਈ ਸਿਟੀਜ਼ਨ ਹੋਣਾ ਜ਼ਰੂਰੀ ਹੈ? ਗ੍ਰੀਨ ਕਾਰਡ ਵਾਲਾ ਵੀ ਕਰ ਸਕਦਾ ਹੈ ਜਾਂ ਕੋਈ ਇਮੀਗ੍ਰੇਸ਼ਨ ਸਟੇਟਸ ਦਾ ਵੀ ਕੋਈ ਮਤਲਬ ਮਕਸਦ ਹੁੰਦਾ? ਹਾਂਜੀ ਭਾਜੀ, ਮਿਨੀਮਮ ਇਹ ਆ ਕਿ ਗ੍ਰੀਨ ਕਾਰਡ ਵਾਲਾ ਵੀ ਕਰ ਸਕਦਾ, ਬਟ ਗ੍ਰੀਨ ਕਾਰਡ ਹੋਣਾ ਜ਼ਰੂਰੀ ਆ। ਠੀਕ ਹੈ। ਜੇ ਤੁਸੀਂ ਵਰਕ ਪਰਮਿਟ ਤੇ ਹੋ, ਤੁਸੀਂ ਨਹੀਂ ਜੁਆਇਨ ਕਰ ਸਕਦੇ। ਯੂ ਹੈਵ ਟੂ ਬੀ ਪਰਮਨੈਂਟ ਰੈਜ਼ੀਡੈਂਟ। ਸੋ ਇਹ ਵੀ ਚੀਜ਼ਾਂ ਸੁਣਨ ਨੂੰ ਮਿਲਦੀਆਂ ਹੁੰਦੀਆਂ ਸੀ ਵੀ ਜੇ ਕੋਈ 2-4 ਸਾਲ ਜਾਂ 2-3 ਲਾ ਹੁੰਦਾ, ਜਿੱਦਾਂ ਅਫਗਾਨਿਸਤਾਨ ਦਾ ਟੂਰ ਜਾਂ ਇਰਾਕ ਦਾ ਟੂਰ, ਫਿਰ ਉਸ ਨੂੰ ਸਿਟੀਜ਼ਨਸ਼ਿਪ ਮਿਲਣ ਦਾ ਜਿਹੜਾ ਰਾਹ ਮਿਲ ਜਾਂਦਾ। ਇਹ ਭਾਜੀ ਚੱਲਦਾ ਹੁੰਦਾ ਸੀਗਾ, ਬਟ ਇਹਨਾਂ ਨੇ ਆਰਮੀ ਨੇ ਹੁਣ ਬੰਦ ਕਰਤਾ। ਪਹਿਲਾਂ ਸੀ ਇਹ ਆਪਸ਼ਨ ਸੀ ਭਾਜੀ। ਬਹੁਤ ਆਪਣੀ ਕਮਿਊਨਿਟੀ ਦੇ ਬੰਦੇ ਹੋਏ ਇਦਾਂ ਵਰਕ ਪਰਮਿਟ ਦੇ ਥਰੂ ਸਿੱਧੀ ਸਿਟੀਜ਼ਨਸ਼ਿਪ ਮਿਲਦੀ ਸੀ, ਬਟ ਉਹ ਨਾਓ ਇਟਸ ਨਾਟ, ਪ੍ਰੋਗਰਾਮ ਇਜ਼ ਨਾਟ देयर ਐਨੀਮੋਰ। ਹਾਂਜੀ ਭਾਜੀ, ਠੀਕ ਆ। ਤੇ ਗ੍ਰੀਨ ਕਾਰਡ ਹੋਣਾ ਜ਼ਰੂਰੀ ਹੈ। ਗ੍ਰੀਨ ਕਾਰਡ ਹੋਣਾ ਜ਼ਰੂਰੀ ਹੈ। ਤੇ ਇਫ ਯੂ ਹੈਵ ਗ੍ਰੀਨ ਕਾਰਡ ਯੂ ਕੈਨ ਐਨਲਿਸਟ। ਨਹੀਂ, ਨਾਲੇ ਵਧੀਆ ਵੀ ਨੌਜਵਾਨਾਂ ਨੂੰ ਇਹ ਵੀ ਇੱਕ ਬਹੁਤ ਵਧੀਆ ਆ, ਕਿਉਂਕਿ ਇਕੱਲਾ ਆਰਮੀ ਦੇ ਵਿੱਚ ਇੱਕ ਦੇਸ਼ ਦੀ ਸੇਵਾ ਕਰਨ ਦਾ ਹੀ ਮੌਕਾ ਨਹੀਂ ਆ, ਤੁਸੀਂ ਆਪਣੀ ਕੌਮ ਨੂੰ ਵੀ ਰਿਪਰੈਜ਼ੈਂਟ ਕਰ ਰਹੇ ਹੋ। ਦੇਖੋ, ਸਪੈਸ਼ਲ ਰਿਲੀਜੀਅਸ ਅਕੋਮੋਡੇਸ਼ਨ ਆਪਾਂ ਨੂੰ ਮਿਲੀ ਆ, ਤੇ ਨਾਲ ਦੇ ਨਾਲ ਇੱਕ ਚੰਗੇ ਪਾਸੇ ਵੱਲ ਨੂੰ ਜਿਹੜਾ ਉਹ ਲੱਗਦਾ ਹੈ। ਬਿਲਕੁਲ ਭਾਜੀ, ਮੈਂ ਅਕਸਰ ਕਹਿੰਦਾ ਹੁੰਦਾ ਕਿ ਆਰਮੀ ਤੁਹਾਨੂੰ ਫਿਟ ਰਹਿਣ ਲਈ ਪੇ ਕਰ ਰਹੀ ਹੈ। ਬੇਸਿਕਲੀ ਤੁਸੀਂ ਫਿਟ ਰਹਿੰਦੇ ਹੋ, ਦੇ ਪੇ ਯੂ ਫॉर ਬੀਇੰਗ ਫਿਟ, ਐਂਡ ਤੁਸੀਂ ਆਪਣੀ ਕਮਿਊਨਿਟੀ ਨੂੰ ਇੱਕ ਬਹੁਤ ਵੱਡੇ ਲੈਵਲ ਤੇ ਰਿਪਰੈਜ਼ੈਂਟ ਕਰਦੇ ਹੋ। ਨਾਲੇ ਕੱਲਾ ਇਹੀ ਨਹੀਂ, ਜਦੋਂ ਤੁਸੀਂ ਰਿਟਾਇਰ ਹੋ ਜਾਂਦੇ ਆ, ਪੈਨਸ਼ਨ ਮਿਲਦੀ ਆ, ਫ੍ਰੀ ਕਾਲਜ, ਹੋਰ ਕਈ ਕੁਝ ਜਿਹੜੀਆਂ ਤੁਸੀਂ ਬਾਅਦ ਦੇ ਵਿੱਚ ਪੜ੍ਹਾਈ ਕਰ ਸਕਦੇ ਆ। ਮੈਂ ਜਿੱਦਾਂ ਮਿਨੀਮਮ 3 ਇਅਰਸ ਦਾ ਕੰਟਰੈਕਟ ਹੁੰਦਾ ਭਾਜੀ। ਠੀਕ ਹੈ ਜੀ। 3 ਸਾਲ ਦਾ ਕੰਟਰੈਕਟ, 4 ਸਾਲ ਦਾ, 6 ਸਾਲ ਦਾ। ਠੀਕ ਹੈ ਜੀ। ਠੀਕ ਹੈ। ਉਸ ਤੋਂ ਬਾਅਦ ਜੇ ਤੁਸੀਂ ਭਾਜੀ 20 ਇਅਰਸ ਕਰ ਲੈਂਦੇ ਹੋ ਆਰਮੀ ਦੇ ਵਿੱਚ, ਯੂ ਗੈਟ ਪੈਨਸ਼ਨ ਫॉर ਲਾਈਫ, ਐਂਡ ਦੈਨ ਆਲ ਦ ਹੈਲਥ ਬੈਨੀਫਿਟਸ, ਤੁਹਾਡਾ ਮੈਡੀਕਲ, ਡੈਂਟਲ। ਹੁਣ ਜਿੱਦਾਂ ਜੇ ਕਿਸੇ ਦੇ ਉੱਪਰ ਸਟੂਡੈਂਟ ਲੋਨ ਆ, ਆਰਮੀ ਪੇਜ਼ ਇਟ ਆਫ ਇਫ ਯੂ ਐਨਲਿਸਟ। ਜੇ ਤੁਸੀਂ ਅੱਗੇ ਸਟੱਡੀ ਕਰਨਾ ਚਾਹੁੰਦੇ ਫਰਦਰ, ਲਾਈਕ ਆਮ ਗੋਇੰ ਟੂ ਡੂ ਮਾਸਟਰਸ, ਮੈਂ ਮਾਸਟਰਸ ਕਰਨਾ ਚਾਹੁੰਦਾ, ਤੇ ਆਰਮੀ ਪੇਜ਼ ਦ ਟਿਊਸ਼ਨ। ਸੋ ਹੁਣ ਜਦੋਂ ਤੁਸੀਂ ਐਜ਼ ਅ ਨੈਸ਼ਨਲ ਗਾਰਡ, ਆਰ ਯੂ ਰਿਜ਼ਰਵਡ ਜਾਂ ਤੁਸੀਂ ਔਨ ਐਕਟਿਵ ਡਿਊਟੀ ਰਹਿੰਦੇ ਆ? ਭਾਜੀ ਇਦਾਂ ਕਿ ਆਰਮੀ ਹੈਜ਼ 3 ਕੰਪੋਨੈਂਟਸ, ਐਕਟਿਵ ਡਿਊਟੀ, ਰਿਜ਼ਰਵ ਐਂਡ ਦੈਨ ਨੈਸ਼ਨਲ ਗਾਰਡ। ਜਿਹੜਾ ਐਕਟਿਵ ਡਿਊਟੀ ਆ, ਦੋਜ਼ ਗਾਈਜ਼ ਆਰ ਫੁੱਲ ਟਾਈਮ, ਰਾਈਟ? ਓਕੇ। ਜਿਹੜੇ ਰਿਜ਼ਰਵ ਆ, they are called when part-time. needed. Yes, like they do drill once a month. ਠੀਕ ਹੈ। National Guard ਦਾ ਇਹ ਹੈ ਕਿ it comes under state. Okay. So we come under state. ਸੋ ਤਾਂ ਹੀ ਜਿਹੜਾ ਅਸੀਂ ਸੁਣਦੇ ਰਹਿੰਦੇ ਵੀ ਬਾਰਡਰ ਤੇ ਘਲਤੇ ਆ, ਕਦੀ ਉੱਥੇ ਲੋਡ ਪੈ ਗਈ, ਕਦੀ ਉੱਥੇ ਲੋਡ ਪੈ ਗਈ। ਸੈਕਰਾਮੈਂਟੋ ਜਾਂ ਕਿਤੇ ਵੀ ਮੰਨ ਲਓ ਕਿਤੇ ਇੱਥੇ ਰਾਈਟਸ ਹੋ ਜਾਂਦੇ ਆ, ਨੈਚੁਰਲ ਡਿਜ਼ਾਸਟਰ ਹੋ ਜਾਂਦਾ ਭਾਜੀ, ਕੋਈ ਵੀ ਫਲੱਡ ਆ ਜਾਂਦੇ ਆ, ਯੂ نو ਵਾਈਲਡ ਫਾਇਰਸ, we go in. ਉੱਥੇ ਸਾਨੂੰ ਜਿੱਦਾਂ ਗਵਰਨਰ ਕੋਲ ਹੁੰਦੀਆਂ ਰਾਈਟਸ, he can send us in. And then National Guard ਦਾ ਭਾਜੀ ਇਹ ਹੁੰਦਾ ਕਿ you also get state benefits. With the active and reserve, you get federal benefits. With National Guard, you get state and federal benefits. And National Guard is also like part-time. So I do 1 drill per month. And you do 2 weeks annual training per year. Okay, ਠੀਕ ਆ। ਤੇ ਇਹਦੇ 'ਚ ਇਹ ਹੈ ਕਿ ਤੁਸੀਂ full time ਵੀ ਜਾ ਸਕਦੇ ਹੋ. There are a lot of opportunities. You can be full time in National Guard.
ਪਰ ਇਹ ਇੱਕ ਬਹੁਤ ਅੱਛੀ ਆ ਮੌਕਾ ਵਧੀਆ ਮੌਕਾ ਹੈਗਾ ਹਾਂਜੀ ਥੈਂਕ ਯੂ ਸ਼ਾਬਾਸ਼ ਸਿੰਘ ਜੀ ਬਹੁਤ ਵਧੀਆ ਬਹੁਤ ਚੰਗਾ ਲੱਗਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਥੈਂਕ ਯੂ ਜੀ ਨਾਈਸ ਮੀਟਿੰਗ ਯੂ ਭਾਜੀ ਸੋ ਆਪਾਂ ਗੱਲਬਾਤ ਕਰ ਰਹੇ ਸੀਗੇ ਸ਼ਾਹਬਾਜ਼ ਸਿੰਘ ਹੁਣਾਂ ਦੇ ਨਾਲ ਜਿਹੜੇ ਕਿ ਯੂਐਸ ਨੈਸ਼ਨਲ ਗਾਰਡ ਆਰਮੀ ਦੇ ਵਿੱਚ ਹੈਗੇ ਆ ਸੋ ਇੱਥੇ ਰਿਕਰੂਟ ਕਰਨ ਦੇ ਲਈ ਜਿਹੜੇ ਉਹ ਪਹੁੰਚੇ ਹੋਏ ਸੋ ਜੇ ਤੁਹਾਨੂੰ ਇੱਧਰ ਮੇਰੇ ਨਾਲ ਅੱਜ ਕੈਮਰਾਮੈਨ ਜੀਤ ਸਿੰਘ ਜੀ ਆ ਜਿਹੜਾ ਕਿ ਪ੍ਰੋਗਰਾਮ ਕੁਝ ਗੱਲਾਂ ਕੁਝ ਗੀਤ ਕਰਦੇ ਹੁੰਦੇ ਆ ਸੋ ਜੇ ਆਪਾਂ ਦਿਖਾਈਏ ਸੋ ਲੰਗਰ ਦੇ ਲਈ ਇਹਨਾਂ ਨੇ ਇਸ ਵਾਰ ਬਹੁਤ ਖੁੱਲ੍ਹਾ ਜਿਹੜਾ ਆ ਉਹ ਰੱਖਿਆ ਆ ਇਹ ਨਹੀਂ ਆ ਵੀ ਪਹਿਲੋਂ ਬੈਠ ਸੀ ਜਾਂ ਹੁਣ ਜ਼ਿਆਦਾ ਵਧੀਆ ਪਰ ਇਹ ਵੀ ਇਹਦੇ ਨਾਲ ਇਹ ਆ ਵੀ ਹੁਣ ਮੌਕਾ ਆ ਸੰਗਤਾਂ ਨੂੰ ਆਰਾਮ ਦੇ ਨਾਲ ਖੁੱਲ੍ਹ ਕੇ ਜਿਹੜਾ ਉਹ ਲੰਗਰ ਪਾਣੀ ਜਿਹੜਾ ਉਹ ਛਕਣ ਦਾ ਸੋ ਜੇ ਤੁਸੀਂ ਦੇਖੋ ਜਿਹੜੇ ਟਰੈਸ਼ ਕੈਨਸ ਆ ਉਹਨਾਂ ਦੀ ਸੇਵਾ ਵੀ ਨਾਲ ਦੇ ਨਾਲ ਜਿਹੜੀ ਉਹ ਚੱਲ ਰਹੀ ਆ ਉਹਨੂੰ ਨਾਲ ਕਲੀਨ ਅਪ ਕਰੀ ਜਾ ਰਹੇ ਆ ਸੇਵਾ ਦਾ ਜਿਹੜਾ ਉਹ ਵੀ ਪੂਰਾ ਕਲੀਨ ਜਿਹੜਾ ਉਹ ਕੀਤਾ ਜਾ ਰਿਹਾ ਨਾਲ ਦੇ ਨਾਲ ਸੋ ਪੂਰਾ ਧਿਆਨ ਰੱਖਿਆ ਗਿਆ ਹੈਗਾ ਆ ਵੱਡੀਆਂ ਸਕਰੀਨਸ ਲੱਗੀਆਂ ਸੋ ਜੋ ਅੰਦਰੋਂ ਲਾਈਵ ਪ੍ਰੋਗਰਾਮ ਚੱਲ ਰਿਹਾ ਉਹ ਤੁਸੀਂ ਹੁਣ ਰਾਈਟ ਨਾਓ ਪੰਜਾਬੀ ਰੇਡੀਓ USA ਦੇ ਉੱਤੇ ਜਿਹੜਾ ਉਹ ਸੁਣ ਸਕਦੇ ਹੈਗੇ ਆ ਤੇ ਤੁਸੀਂ ਤੁਹਾਨੂੰ ਲਾਈਵ ਜਿਹੜੇ ਅਸੀਂ ਬਾਹਰੋਂ ਦੇ ਦ੍ਰਿਸ਼ ਜਿਹੜੇ ਆ ਉਹ Facebook YouTube ਤੇ ਦਿਖਾ ਰਹੇ ਆ ਜੇ ਤੁਸੀਂ ਸਾਡੇ ਚੈਨਲਸ ਦੇ ਉੱਤੇ ਜਾਓਗੇ ਤਾਂ ਉੱਥੇ ਦੇਖ ਸਕਦੇ ਆ ਸੋ ਸੰਗਤ ਰੂਪੀ ਜਿਹੜਾ ਦਰਸ਼ਨ ਆ ਉਹ ਤੁਸੀਂ ਜ਼ਰੂਰ ਕਰਕੇ ਜਾਓ ਸੋ ਬਹੁਤ ਵਧੀਆ ਜਿਹੜਾ ਆ ਉਹ ਤੁਹਾਨੂੰ ਨਜ਼ਾਰਾ ਜਿਹੜਾ ਇਹ ਦੇਖਣ ਨੂੰ ਮਿਲੂਗਾ ਸਿੱਖ ਭਾਵਨਾ ਸਿੱਖ ਸ਼ਰਧਾ ਉਹ ਸਾਰਾ ਕੁਝ ਜਿਹੜਾ ਉਹ ਤੁਹਾਨੂੰ ਦੇਖਣ ਨੂੰ ਇਸ ਦੇ ਵਿੱਚ ਮਿਲੇਗੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਹਾਂਜੀ ਥੈਂਕ ਯੂ ਜੀ ਹਾਂਜੀ ਤੇ ਬਹੁਤ ਸੁਣਿਆ ਹਾਂਜੀ ਨਹੀਂ ਥੈਂਕ ਯੂ ਜੀ ਥੈਂਕ ਯੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ USA ਪੰਜਾਬੀ ਰੇਡੀਓ ਦੇ ਸਾਰੇ ਸਟਾਫ ਪਹੁੰਚਾ ਇੱਥੇ ਜੁੱਬਾ ਸਿਟੀ ਨਗਰ ਕੀਰਤਨ ਦੇ ਉੱਤੇ ਸਾਰੀ ਸੰਗਤ ਨੂੰ 42ਵੇਂ ਮਹਾਨ ਨਗਰ ਕੀਰਤਨ ਦੀਆਂ ਬਹੁਤ ਬਹੁਤ ਵਧਾਈਆਂ ਤੇ ਇੱਕ ਮੈਂ ਛੋਟਾ ਜਿਹਾ ਸ਼ੇਰ ਤੁਹਾਡੇ ਕਹਿ ਕੇ 10ਵੇਂ ਪਾਤਸ਼ਾਹ ਨੇ ਆਪਾਂ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾਇਆ ਹੋ ਦਸਾਂ ਗੁਰਾਂ ਦਾ ਇਹੋ ਸਰੂਪ ਜਾਣੋ ਤੇ ਨਾਲ ਹੱਥਾਂ ਦੇ ਲਿਖੀ ਮਹਾਰਾਜ ਬਾਣੀ ਨੁਕਤਾ ਦੂਹੀ ਦਵੈਤ ਦਾ ਨਹੀਂ ਪਾਇਆ ਤੇ ਹਰ ਇੱਕ ਵਾਸਤੇ ਹੈ ਸਿਰ ਤਾਜ ਬਾਣੀ ਹੋ ਦੁੱਧ ਪੁੱਤ ਇਹ ਵੰਡ ਦੀ ਦੌਲਤਾਂ ਨੂੰ ਤੇ ਕਰਦੀ ਕਿਸੇ ਨੂੰ ਨਹੀਂ ਨਿਰਾਸ਼ ਬਾਣੀ ਧੰਨੇ ਵਾਂਗ ਜੇ ਰੱਖੀਏ ਸਦਕ ਪੂਰਾ ਤੇ ਧੰਨੇ ਵਾਂਗ ਸਵਾਰ ਦੀ ਕਾਜ ਬਾਣੀ ਹੋ 5 ਪੈਸੇ ਨਾਰੀਅਲ ਦਾ ਟੇਕ ਮੱਥਾ ਤੇ ਸਾਨੂੰ ਬਖਸ਼ ਗਏ ਗੁਰੂ ਜੀ ਦਾਤ ਬਾਣੀ ਮੋਹਨ ਸਿੰਘਾ ਉਸ ਕੌਮ ਨੂੰ ਖੁਸ਼ੀ ਕਿੰਨੀ ਤੇ ਅਰਸ਼ ਫਰਸ਼ ਦਾ ਮਿਲ ਗਿਆ ਰਾਜ ਬਾਣੀ ਹੋਏ ਅਰਸ਼ ਫਰਸ਼ ਦਾ ਮਿਲ ਗਿਆ ਰਾਜ ਬਾਣੀ ਗੁਰਾਂ ਹੁਕਮ ਸੁਣਾਇਆ ਸਾਰੇ ਸਿੱਖ ਪੰਥ ਨੂੰ ਗੁਰੂ ਮੰਨਣਾ ਤੁਸਾਂ ਨੇ ਆਪਣੇ ਗ੍ਰੰਥ ਨੂੰ ਸਤਿਗੁਰ ਸੱਚੇ ਪਾਤਸ਼ਾਹ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਅੱਜ ਉਸ ਗੁਰਗੱਦੀ ਦਿਵਸ ਜੁੱਬਾ ਸਿਟੀ ਦੀਆਂ ਸੰਗਤਾਂ ਹੋਰ ਇਲਾਕੇ ਦੀਆਂ ਸੰਗਤਾਂ ਪ੍ਰਬੰਧਕਾਂ ਨੇ ਬੜਾ ਵਧੀਆ ਪ੍ਰਬੰਧ ਕੀਤਾ ਸਤਿਗੁਰ ਸੱਚੇ ਪਾਤਸ਼ਾਹ ਕੱਲ੍ਹ ਤੇ ਪਰਸੋਂ ਸੰਡੇ ਨੂੰ ਨਗਰ ਕੀਰਤਨ ਦੀਆਂ ਪੂਰੀਆਂ ਤਿਆਰੀਆਂ ਨੇ ਸਤਿਗੁਰ ਸੱਚੇ ਪਾਤਸ਼ਾਹ ਆਪ ਕਿਰਪਾ ਕਰਨਗੇ ਇਹਨਾਂ ਸ਼ਬਦਾਂ ਦੇ ਨਾਲ ਮੇਰੇ ਵੀਰ USA ਪੰਜਾਬੀ ਰੇਡੀਓ ਵਾਲੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਬਹੁਤ ਬਹੁਤ ਮੁਬਾਰਕਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਸ਼ੁਕਰੀਆ ਤੁਸੀਂ ਇਹਨਾਂ ਨੂੰ ਸਟੇਜ ਤੋਂ ਵੀ ਜਿਹੜਾ ਉਹ ਸੁਣ ਸਕਦੇ
ਭਈ ਪ੍ਰਾਪਤ ਮਾਨੁ ਦੇ ਹੋਈਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ ਅਵਰ ਕਾਜ ਤੇਰੇ ਨ ਕਾਮ ਮਿਲ ਸਾਧ ਸੰਗਤ ਸੰਜਮ ਧਰਮ ਮਾਇਆ ਸੇਵਾ ਸਾਧਨਾ ਜਨਿਆ ਪਹਮਾਨ ਤੁਹਮ ਨੀਚ ਕਰਮਾ ਸਾਰਨ ਪਰੇ ਕੀ ਰੱਖੋ ਸਰਮਾ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ ਦਸਵੇਂ ਕਬਿਓ ਬਾਤ ਬੇਨਤੀ ਜਾਓ ਪਈ ਹਮਰੀ ਕਰੋ ਹਾਥ ਦੇ ਰੱਖਾ ਪੂਰਨ ਹੋਏ ਕੀ ਇੱਛਾ ਤਾ ਕਰਮ ਮਨ ਰਹਿ ਰਮਾਰਾ ਆਪਣਾ ਬੇਅੰਤ ਦੀ ਤੇਰੇ ਕਾ ਗੁਣ ਆਖੋ ਖਾਣਾ ਜੋ ਸੇਵਾ ਹੈ ਤੁਲਜੀ ਜਨ ਨਾਨਕ ਤਿਨ ਕੁਰਬਾਨ ਸੇਵਕਾਂ ਕੋ ਦੀਓ ਸਤਰੰ ਕੋ ਪਾਮੋ ਕੀਓ ਕਾਟ ਕਾਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਰੇਡੀਓ USA ਦੇ ਵੱਲੋਂ ਆਪ ਸਭਨਾਂ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸਮਰਪਿਤ 42ਵੇਂ ਨਗਰ ਕੀਰਤਨ ਯੂਬਾ ਸਿਟੀ ਗੁਰਦੁਆਰਾ ਸਾਹਿਬ ਟ੍ਰਿਬਿਊਨਾਂ ਦੀਆਂ ਬਹੁਤ ਵਧਾਈਆਂ। ਪੰਜਾਬੀ ਰੇਡੀਓ USA ਦੀ ਟੀਮ ਨਗਰ ਕੀਰਤਨ ਦੇ ਸੰਬੰਧ ਦੇ ਵਿੱਚ ਪਹੁੰਚ ਚੁੱਕੀ ਹੈ। ਆਪ ਸਭਨਾਂ ਨੂੰ ਬੇਨਤੀ ਹੈ ਪੰਜਾਬੀ ਰੇਡੀਓ USA ਦੇ ਸਟਾਲ ਬੂਥ ਦੇ ਉੱਤੇ ਆ ਕੇ ਮਿਲੋ ਤੇ ਆ ਕੇ ਨਾਲ ਹੀ ਨਗਰ ਕੀਰਤਨ ਦੇ ਵਿੱਚ ਪਰਿਵਾਰਾਂ ਸਮੇਤ ਸ਼ਮੂਲੀਅਤ ਕਰੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। सिमरत शास्त्र वेद सब बहु भेद कह हम एक न जाने श्री असपान कृपा तोरी कर मैं ना गयो सब तोरे बखाने सागल द्वार जी का खालसा वाहिगुरू जी की फतेह। ਪੰਜਾਬੀ ਰੇਡੀਓ USA ਦੇ ਵੈਬ ਚੈਨਲਸ ਦੇ ਉੱਤੇ ਸਾਰਿਆਂ ਦਾ ਜੀ ਆਇਆਂ ਨੂੰ ਸਵਾਗਤ ਹੈ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਆਪਾਂ ਇੱਕ ਵਾਰੀ ਫਿਰ ਗੁਰਦੁਆਰਾ ਸਾਹਿਬ ਟ੍ਰਿਬਿਊਨਾਂ ਯੂਬਾ ਸਿਟੀ ਤੋਂ ਲਾਈਵ ਹੋ ਰਹੇ ਹਾਂ, ਗੱਲਬਾਤ ਕਰ ਰਹੇ ਹਾਂ, ਜਿੱਥੇ ਕਿ 42ਵਾਂ ਮਹਾਨਗਰ ਕੀਰਤਨ ਉਸ ਕੱਲ੍ਹ ਨੂੰ ਜਿਹੜਾ ਹੋਣਾ ਆ। ਅਤੇ ਇੱਥੇ ਸਿੱਖ ਸਾਈਕਲਿੰਗ ਕਲੱਬ ਵਾਲੇ ਆਪਣੇ ਨਾਲ ਇਸ ਟਾਈਮ ਜੁੜ ਚੁੱਕੇ ਆ, ਉਹਨਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ।
ਤੇ ਇਹ ਸੈਕਰਾਮੈਂਟੋ ਤੋਂ ਅੱਜ ਰਾਈਡ ਕਰਕੇ ਗੁਰਦੁਆਰਾ ਸਾਹਿਬ ਵਿਖੇ ਪਹੁੰਚੇ ਨੇ। ਸੋ ਸਭਨਾਂ ਨੂੰ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਸਿੱਖ ਸਾਈਕਲਿੰਗ ਕਲੱਬ ਦੇ ਫਾਊਂਡਰ ਮੈਂਬਰ ਵਿੰਟੀ ਜੀ ਆਪਣੇ ਨਾਲ ਜੁੜੇ ਨੇ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸੋ ਥੋੜਾ ਦੱਸੋ ਵੀ ਕਦੋਂ ਤੁਹਾਡਾ ਪਲਾਨ ਸੀਗਾ? ਡੂ ਯੂ ਡੂ ਇਟ ਐਵਰੀ ਈਅਰ? ਹਰ ਵਾਰੀ ਕਰਦੇ ਆ ਤੁਸੀਂ ਇਹ? So this is the fourth time we've done it. We didn't do it last year because there was no Nagar Kirtan. We did it last time in 2019. And we did it from Stockton to Yuba City. That was 114 miles. So this time around? This time we did from West Sacramento to Yuba City. That's 50 miles, and now we're going to do 50 miles back. So you basically doing the sanctuary? Yes. Okay. So how long did it take for you two guys to reach here? It took us about less than 4 hours. Okay. 3 hours, 45 minutes. So it was how good. was the conditions? It was good. It was a little bit cold, a little bit of rain, but it's going to be a lot more wet now going on the way back. Okay, all right. How when do you plan to reach back? Like what do you think you should reach back by? Hopefully by 4 o'clock. Yeah, we want to get back before the sun goes down. Okay, all right. ਚਲੋ ਥੈਂਕ ਯੂ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਤੇ ਇੱਕ ਵਾਰੀ ਫਿਰ ਬਹੁਤ-ਬਹੁਤ ਸ਼ੁਕਰੀਆ ਇਹ ਕੰਮ ਕਰਨ ਦੇ ਲਈ। ਸੋ ਇਹ ਇਸ ਲਈ ਦਿਖਾਉਣਾ ਚਾਹੁੰਦੇ ਆ ਵੀ ਆਪਾਂ ਆਪਣੇ ਜਿਹੜੇ ਸਿੱਖ ਹੈਗੇ ਆ ਇਹ ਸਿੱਖ ਸਾਈਕਲਿੰਗ ਕਲੱਬ ਚਲਾਉਂਦੇ ਆ ਤੇ ਤੁਹਾਡਾ ਜੇ ਕਿਸੇ ਨੇ ਮੈਂਬਰ ਬਣਨਾ ਹੈ ਉਹਦੇ ਲਈ ਕਿੱਦਾਂ ਕਰ ਸਕਦੇ, ਜੁਆਇਨ ਕਿੱਦਾਂ ਕਰ ਸਕਦੇ? Just contact us. Come to sikhcyclingclub.com. Send us a message, and there's no membership fee. Just have a bike, and we'll get you up to speed. Okay, so ਚਲੋ ਬਹੁਤ ਵਧੀਆ। ਥੈਂਕ ਯੂ ਵੈਰੀ ਮਚ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ। ਧੰਨਵਾਦ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਆਪਾਂ ਗੁਰਦੁਆਰਾ ਸਾਹਿਬ ਕੈਰਾਬੀਨਾ ਯੂਬਾ ਸਿਟੀ ਦੇ ਵਿੱਚ ਮੌਜੂਦਾ 42ਵੇਂ ਮਹਾਨਗਰ ਕੀਰਤਨ ਦੇ ਸੰਬੰਧ ਦੇ ਵਿੱਚ ਤੇ ਕੱਲ ਨੂੰ ਨਗਰ ਕੀਰਤਨ ਹੈਗਾ, ਪਰ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਜਾਂਦੇ ਹਾਂ ਇਸ ਟਾਈਮ ਜਿਹੜੀਆਂ ਲੰਗਰਾਂ ਦੀਆਂ ਸੇਵਾਵਾਂ ਵੱਖ-ਵੱਖ ਸੰਸਥਾਵਾਂ ਦੇ ਦੁਆਰਾ ਚੱਲਦੀਆਂ ਜਾ ਰਹੀਆਂ ਨੇ। ਭਾਈ ਕਨਈਆ ਜੀ ਸੰਸਥਾ ਦੇ ਦੁਆਰਾ ਆਪਣੇ ਨਾਲ ਆਪਾਂ ਇਸ ਟਾਈਮ ਜੁੜ ਚੁੱਕੇ। ਅਮਨਜੀਤ ਤੇ ਉਹਨਾਂ ਦੇ ਨਾਲ ਜਿਹੜੇ ਸਾਥੀ ਵੀਰ ਨੇ ਉਹ ਇਸ ਟਾਈਮ ਜੁੜੇ ਨੇ। ਜੀ ਆਇਆਂ ਨੂੰ, ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਆਪਣੀ ਸੰਸਥਾ ਬਾਰੇ ਜਰਾ ਦੱਸੋ ਤੇ ਕਦੋਂ ਤੋਂ ਤੁਸੀਂ ਇਸ ਸੇਵਾ ਦੇ ਵਿੱਚ ਲੱਗੇ? ਹਾਂਜੀ, ਸਾਰਿਆਂ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਯੂਬਾ ਸਿਟੀ ਨਗਰ ਕੀਰਤਨ ਤੇ ਇਸ ਸਾਰੇ ਨਗਰ ਕੀਰਤਨ ਦੀ ਕਵਰੇਜ ਕਰਨ ਦੇ ਲਈ ਹਮਾਰੇ ਨੇ ਇਹਨਾਂ ਦਾ ਕੰਮ ਕਰਦੇ ਆ। ਇਸ ਸਾਲ ਪਹਿਲੇ ਵਾਰ ਸਾਰੇ ਜਨ ਦੇ ਯੋਗ ਦੇ ਨਾਲ ਪਹਿਲੀ ਵਾਰ ਲੰਗਰ ਲਾ ਰਹੇ ਆ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਸਹਿਯੋਗ ਹੈ ਸੰਗਤਾਂ ਦਾ ਵੀ, ਔਰ ਵੱਧ ਚੜ੍ਹ ਕੇ ਮਿਹਨਤ ਕਰਦੇ ਨੇ। ਸਾਡੇ ਸਨੀ ਵੀਰ ਜੀ ਸਾਨੂੰ ਬਿਲਕੁਲ ਲੀਡ ਕਰ ਰਹੇ ਨੇ। ਸੋ ਇਹਨਾਂ ਦੀ ਅਸੀਂ ਲੀਡਰਸ਼ਿਪ ਦੇ ਔਰ ਗਾਈਡੈਂਸ ਦੇ ਥੱਲੇ ਅਸੀਂ ਇਹ ਪ੍ਰੋਗਰਾਮ ਸਾਰਾ ਚਲਾ ਰਹੇ ਹਾਂ। ਸਾਰੇ ਅਸੀਂ ਵੱਧ ਚੜ੍ਹ ਕੇ ਹਿੱਸਾ ਪਾ ਰਹੇ ਹਾਂ, ਦਿਨ ਰਾਤ ਸੇਵਾ ਕਰ ਰਹੇ ਹਾਂ। ਸੋ ਅਸੀਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਕੱਲ੍ਹ ਨੂੰ ਐਤਵਾਰ ਦੇ ਦਿਨ ਨਗਰ ਕੀਰਤਨ ਦੇ ਵਿੱਚ ਸ਼ਿਰਕਤ ਕਰੋ ਤੇ ਸਾਨੂੰ ਸੇਵਾ ਦਾ ਮੌਕਾ ਦਿਓ। ਸੋ ਬੰਦੀ ਛੋੜ ਦਿਵਸ ਦੀਆਂ ਵੀ ਅਸੀਂ ਸਾਰੀ ਸੰਗਤ ਨੂੰ ਵਧਾਈਆਂ ਦਿੰਦੇ ਹਾਂ। ਸੋ ਇੱਕ ਵਾਰ ਫਿਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਦੱਸੋ ਜਿੱਦਾਂ ਤੁਸੀਂ ਕਿਹਾ ਵੀ ਪਹਿਲੇ ਸਾਲ ਤੁਸੀਂ ਕਰ ਰਹੇ ਆ, ਪਰ ਤੁਹਾਡੀ ਸੰਸਥਾ ਇੱਥੇ ਯੂਬਾ ਸਿਟੀ ਤੋਂ ਆ ਜਾਂ ਤੁਸੀਂ ਹੋਰ ਥਾਂ ਤੋਂ ਆਏ ਆ? ਹਾਂਜੀ ਹਾਂਜੀ, ਅਸੀਂ ਸਾਰੇ ਇੱਕੋ ਸ਼ਹਿਰ ਤੋਂ ਆ। ਠੀਕ ਹੈ ਜੀ, ਠੀਕ ਹੈ। ਪਹਿਲੀ ਵਾਰ ਜਿੱਦਾਂ ਲੰਗਰਾਂ ਦੀ ਸੇਵਾ ਕਰਨੀ ਆ, ਠੀਕ ਹੈ, ਤਾਂ ਬਹੁਤ ਹੀ ਵਧੀਆ ਲੱਗਦਾ। ਜਿੱਦਾਂ ਕਹੋ ਵੀ ਪਹਿਲਾਂ ਸੀਗੇ ਥੋੜਾ ਵੀ ਚੱਲ ਪਤਾ ਨਹੀਂ ਕਿੱਦਾਂ ਹੋਣੀਆਂ, ਪਰ ਮਹਾਰਾਜ ਨੇ ਬਹੁਤ ਜ਼ਿਆਦਾ ਕਿਰਪਾ ਕੀਤੀ। ਸਾਡੇ ਸਾਰੇ ਵੀਰਾਂ ਤੇ ਅਸੀਂ ਰਲ ਕਰਕੇ ਸੰਗਤ ਨੂੰ ਬਸ ਵਧੀਆ ਕਰਨ ਦੀ ਟਰਾਈ ਕਰ ਰਹੇ ਹਾਂ ਆਪਣੇ ਵੱਲੋਂ। ਸੋ ਬਹੁਤ ਵਧੀਆ। ਸੋ ਦੋਨੋਂ ਦਿਨ ਸੇਮ ਲੰਗਰ ਆ ਜਾਂ ਅੱਜ ਡਿਫਰੈਂਟ ਆ? ਕੱਲ੍ਹ ਡਿਫਰੈਂਟ ਆ? ਹਾਂਜੀ, ਜਿੱਦਾਂ ਸੰਗਤ ਦਾ ਸਾਨੂੰ ਫਰਮਾਨ ਆਈ ਜਾਂਦਾ ਜੀ ਉਹ ਅਸੀਂ ਪੂਰਾ ਕਰੀ ਜਾਂਦੇ ਹਾਂ। ਚਲੋ ਬਾਕੀ ਅਸੀਂ ਆਪਣੇ ਵੱਲੋਂ ਵੱਧ ਚੜ੍ਹ ਕੇ ਪਕੌੜਿਆਂ ਦਾ ਜੋ ਵੀ ਕਣੀ ਕਰ ਸਕਦੇ ਜਿੰਨੀ ਕਿ ਸਾਡੇ ਮਹਾਰਾਜ ਨੇ ਸਾਡੇ ਹਿੱਸੇ ਪਾਈ ਹੈ ਸੇਵਾ ਉਨੀ ਕੁ ਅਸੀਂ ਨਿਭਾਈ ਜਾਂਦੇ ਹਾਂ। ਬਾਕੀ ਸਾਰੇ ਬਹੁਤ ਸ਼ੁਕਰੀਆ, ਬਹੁਤ ਵੀਰੋ ਧੰਨਵਾਦ। ਚੜ੍ਹਦੀ ਕਲਾ ਚ ਰਹੋ ਤੇ ਆਪਾਂ ਮਿਲਦੇ ਹਾਂ ਜੀ ਫਿਰ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋਨਿਆ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਯੂਬਾ ਸਿਟੀ ਦੀ ਇਸ ਧਰਤੀ ਦੇ ਉੱਤੇ ਜਿੱਥੇ ਸਾਲਾਨਾ ਨਗਰ ਕੀਰਤਨ ਦੇ ਲਈ ਸੰਗਤਾਂ ਜੁੜਦੀਆਂ ਨੇ, ਇਸ ਵਾਰ 45ਵੀਂ ਵਾਰ ਸੰਗਤਾਂ ਜੁੜ ਰਹੀਆਂ। ਸੋ ਕਾਫੀ ਜਿਹੜਾ ਐਕਚੁਅਲ ਮੇਨ ਨਗਰ ਕੀਰਤਨ ਹੁੰਦਾ ਨਾਰਥ ਅਮਰੀਕਾ ਦਾ ਵਨ ਆਫ ਦ ਬਿਗੇਸਟ ਜੀ ਨਗਰ ਕੀਰਤਨ ਹੁੰਦਾ। ਸੋ ਸਾਰੇ ਨਾਰਥ ਕੈਲੀਫੋਰਨੀਆ ਦੇ ਵਿਦੇਸ਼ਾਂ ਭਰ ਤੋਂ ਵੀ ਲੋਕ ਇੱਥੇ ਆਉਂਦੇ ਆ।
ਖਾਸ ਕਰਕੇ ਇਸ ਵਾਰੀ ਇੱਕ ਚੀਜ਼ ਦੇਖੀ ਕਿ ਰੇਟਾਂ ਦੇ ਸ਼ਾਇਦ ਲੋਕੀ ਘੱਟ ਹੈ ਕਿਉਂਕਿ 8 ਤਰੀਕ ਨੂੰ ਪਰਸੋਂ ਨੂੰ ਦੋ ਤੋਂ 3 ਦਿਨ ਪਹਿਲਾਂ 2 ਦਿਨ ਪਹਿਲਾਂ ਨਗਰ ਕੀਰਤਨ ਆ, ਪਰ ਫਿਰ ਵੀ ਜੇ ਲੋਕਲ ਸੰਗਤਾਂ ਨੂੰ ਦੇਖੀਏ ਉਹਨਾਂ ਦਾ ਕਾਫੀ ਮੀਂਹ ਹੋਣ ਦੇ ਬਾਵਜੂਦ ਕਾਫੀ ਹੱਦ ਬਿਲਕੁਲ ਭਰਵਾਂ ਹੁੰਦਾ ਰਿਹਾ। ਸੋ ਇੱਕ ਵਾਰੀ ਫੇਰ ਪੰਜਾਬੀ ਰੇਡੀਓ USA ਦੀ ਪੂਰੀ ਟੀਮ ਵੱਲੋਂ ਆਪ ਸਭ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰਤਾਗਦੀ ਦਿਵਸ ਦੀ ਵਕਤ 42ਵੇਂ ਨਗਰ ਕੀਰਤਨ ਦੀਆਂ ਬਹੁਤ ਬਹੁਤ ਵਧਾਈਆਂ, ਲੱਖ ਲੱਖ ਵਧਾਈਆਂ ਹੋਣ। ਸੋ 1980 ਸਾਲ ਦੇ ਵਿੱਚ ਜਿਹੜਾ ਹਰਜਿੰਦਰ ਸਿੰਘ ਜੀ ਇਹ ਨਗਰ ਕੀਰਤਨ ਦੀ ਆਰੰਭਤਾ ਹੋਈ ਸੀ, ਜਿੱਥੇ ਅਸੀਂ ਰੁਕੇ ਹਾਂ, ਜਿਹੜੇ ਸ਼ਹਿਰ ਤੋਂ ਇੱਥੇ ਆਏ ਕਹਿੰਦੇ ਵੀ 1980 ਸਾਲ ਦੇ ਵਿੱਚ ਅਸੀਂ ਆਏ ਸੀਗੇ। 1969 ਦਾ ਮਨ ਦੇ ਵਿੱਚ ਛੋਟਾ ਐਕਚੁਅਲ ਜਿਹੜਾ ਮੇਨ ਸੀ ਦੇ ਵਿੱਚ ਸੋ ਆਰੰਭ ਹੋਇਆ ਆ। ਸੋ ਉਦੋਂ ਦਾ ਇਹ ਚੱਲ ਰਿਹਾ ਆ। ਤੇ ਆਓ ਹੁਣ ਆਪਾਂ ਆਪਣੇ ਜਿੰਨੇ ਵੀ ਪੰਜਾਬੀ ਰੇਡੀਓ USA ਦੇ ਵੈਬ ਚੈਨਲ ਦੇ ਨਾਲ ਜੁੜੇ ਹੋਏ ਨੇ ਉਹਨਾਂ ਸਾਰਿਆਂ ਨੂੰ ਇੱਥੋਂ ਦੇ ਦ੍ਰਿਸ਼ ਜਿਹੜੇ ਦਿਖਾਉਂਦੇ ਆ। ਲੰਗਰਾਂ ਦੀਆਂ ਸੇਵਾਵਾਂ ਜਿਹੜੀਆਂ ਆ ਉਹ ਲਗਾਤਾਰ ਚੱਲ ਰਹੀਆਂ ਨੇ। ਸੇਵਾਦਾਰਾਂ ਨੂੰ ਖੰਗ ਸਾਹਿਬ ਵੀ ਹੁਣ ਮੌਕਾ ਮਿਲਿਆ, ਫਾਈਨਲੀ ਪਿਛਲੇ ਸਾਲ ਤੋਂ ਹੋਇਆ ਨਹੀਂ। ਸੋ ਉਹਨਾਂ ਦੇ ਮਨ ਦੇ ਵਿੱਚ ਬੜੀ ਤਾਂਘ ਸੀ ਕਿ ਸੰਗਤਾਂ ਆਉਣ ਤੇ ਸੇਵਾ ਜਿਹੜੀ ਉਹ ਕਰੀਏ। ਸੋ ਸੇਵਾ ਜਿਹੜੀ ਉਹ ਲੁੱਟ ਰਹੇ ਆ, ਸੋ ਸੇਵਾ ਜਿਹੜੀ ਉਹ ਕਰ ਰਹੇ ਆ। ਸੋ ਆਓ ਆਪਾਂ ਫਤਿਹਗੜ੍ਹ ਦੇ ਨਾਲ ਗੱਲਬਾਤ ਜੈ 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 ਸੰਸਥਾ ਦੇ ਬਾਰੇ ਤੁਸੀਂ ਥੋੜ੍ਹਾ ਜਿਹਾ ਦੱਸੋ ਤੇ ਤੁਸੀਂ ਦੱਸੋ ਵੀ ਇਸ ਵਾਰ ਫਾਈਨਲੀ ਜਦੋਂ ਹੁਣ 2 ਸਾਲ ਵੀ ਮੌਕਾ ਮਿਲ ਰਿਹਾ ਦਾ ਕਿੰਨਾ ਦਾ ਉਤਸ਼ਾਹ ਹੈ? ਇਹ ਬਹੁਤ ਜ਼ਿਆਦਾ ਉਤਸ਼ਾਹ ਹੈ ਜੀ, ਕਿਉਂਕਿ ਲਾਸਟ ਈਅਰ ਕੋਵਿਡ ਕਰਕੇ ਕੋਈ ਵੀ ਫੰਕਸ਼ਨ ਨਹੀਂ ਹੋ ਸਕਿਆ। ਇਸ ਕਰਕੇ ਲੋਕਾਂ ਨੂੰ ਪਿਛਲੇ ਕਈ ਸਾਲਾਂ ਤੋਂ ਜ਼ਿਆਦਾ ਉਤਸ਼ਾਹ ਜੀ, ਔਰ ਆਮ ਸੰਗਤ ਅਗਲੇ ਨਾਲੋਂ ਵੱਧ ਚੜ੍ਹ ਗਿਆ। ਸੋ ਬਾਕੀਆਂ ਨੂੰ ਵੀ ਜੇ ਤੁਸੀਂ ਕਹਿ ਸਕਦੇ ਆ ਕੁਝ ਆਪਣੇ ਵਿਚਾਰ ਇਹੀ ਕਹਿੰਦੇ ਵੀ ਜਿਹੜੀ ਸੰਗਤ ਕਰੇਗਾ ਕੋਵਿਡ ਦਾ ਕੋਈ ਚੱਕਰ ਨਹੀਂ, ਸਾਰਾ ਕੁਝ ਦੇਖਿਆ ਜਾਵੇ ਵੈਕਸੀਨੇਸ਼ਨ ਦੀ ਹੋਟਲ ਅੱਗੇ ਨਾਲੋਂ ਦੇ ਵਿੱਚ ਜਿਹੜੀ ਪਹਿਲਾਂ ਬਹੁਤ ਘੱਟ ਕੋਰੋਨਾ ਵਾਇਰਸ ਦੇ ਸ਼ਾਇਦ ਇੰਨਾ ਡਰ ਨਹੀਂ ਮਿਲ ਰਿਹਾ। ਨਹੀਂ ਨਾਲ ਹੀ ਵੀ ਆਪਾਂ ਜਾਂਦੇ ਹਾਂ ਵੀ ਇਸ ਵਾਰ ਥੋੜ੍ਹਾ ਜਿਹਾ ਪਰਮਾਤਮਾ ਦੇ ਵਿੱਚ ਜਿੱਦਾਂ ਜਿਹੜੇ ਲੰਗਰ ਉਹ ਇੱਕ ਦੂਜੇ ਦੇ ਨਾਲ ਥੋੜ੍ਹਾ ਜ਼ਿਆਦਾ ਜਿਹੜੀ ਪੰਜ ਵੀਡੀਓ ਨੂੰ ਰੱਖੇ ਹੋਏ ਨੇ। ਸੋ ਉਸ ਦਾ ਜਿਹੜਾ ਇਹ ਜਿਹੜਾ ਆਪਾਂ ਮਿਲ ਰਿਹਾ ਲੋਕਾਂ ਨੂੰ ਜਿਹੜੇ ਸੰਸਥਾ ਆ ਉਹਨਾਂ ਨੂੰ ਆਓ ਇਹਨਾਂ ਦੇ ਨਾਲ ਜਿਹੜੀ ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਕੀ ਚੱਲ ਰਿਹਾ ਜੀ ਅੱਜ? ਆਤਮਾ ਕਾਹਦਾ ਲੰਗਰ ਜਿਹੜਾ ਚੱਲ ਰਿਹਾ ਹੈਗਾ? ਅੱਜ ਸਾਰਾ ਟਾਈਮ ਇਹੀ ਆ ਤੇ ਕੱਲ ਨੂੰ ਵੀ ਇਹੀ ਹੋਣਾ ਆ? ਠੀਕ ਹੈ ਜੀ, ਡਿਫਰੈਂਸ ਕਰਾਂਗੇ ਜੀ ਭਾਈ, ਡਿਫਰੈਂਟ ਕਰਾਂਗੇ। ਚਲੋ ਤੇ ਇਸ ਵਾਰ ਕਿੱਦਾਂ ਲੱਗ ਰਿਹਾ ਆ? ਸੋ 2 ਦਿਨ ਬਾਅਦ ਹੁਣ ਦੁਬਾਰਾ ਹੋ ਰਿਹਾ ਆ। ਕਿੰਨੀਆਂ ਸੰਗਤਾਂ ਤੁਹਾਡੇ ਹਿਸਾਬ ਦੇ ਨਾਲ ਜਿਹੜੀਆਂ ਪਹੁੰਚੀਆਂ ਹੋਈਆਂ? ਜ਼ਿਆਦਾ ਬਹੁਤ ਵਧੀਆ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਤੋਂ ਪਹਿਲਾਂ ਪੰਜਾਬੀ ਰੇਡੀਓ USA ਦੇ ਵਿਊਅਰਸ ਤੇ ਸਰੋਤੇ ਸੁਣਨ ਵਾਲੇ ਨੂੰ 42ਵੇਂ ਨਗਰ ਕੀਰਤਨ ਦੀ ਯੂਬਾ ਸਿਟੀ ਦਾ ਨਗਰ ਕੀਰਤਨ ਦੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਗੁਰਤਾਗਤੀ ਪ੍ਰਕਾਸ਼ ਦਿਵਸ ਇੱਕ ਵਾਰੀ ਫਿਰ ਤੋਂ ਬਹੁਤ ਬਹੁਤ ਵਧਾਈਆਂ। ਸੋ ਇਸ ਟਾਈਮ ਦੇ ਉੱਤੇ ਅਸੀਂ ਖਲੋਤੇ ਆ ਪੰਜਾਬ ਆਰਟ ਗੈਲਰੀ ਵਾਲੇ ਸਰਦਾਰ ਪਰਮ ਸਿੰਘ ਹੋਣਾ ਤੇ ਜਿਹੜੀ ਇੱਥੇ ਪ੍ਰਦਰਸ਼ਨੀ ਲੱਗੀ ਹੋਈ ਹੈ ਗੁਰਦੁਆਰਾ ਸਾਹਿਬ ਦੀ ਹਦੂਰ ਦੇ ਵਿੱਚ ਹੀ, ਉੱਥੇ
ਅਸੀਂ ਦੇਖਦੇ ਪਏ ਹਾਂ ਪੰਜਾਬੀ ਰੇਡੀਓ USA ਦੇ ਮਾਧਿਅਮ ਦੇ ਰਾਹੀਂ ਕੁਝ ਮਹੀਨੇ ਪਹਿਲਾਂ ਵੀ ਪਤਾ ਹੀ ਹੈ ਕਿ ਸਰਦਾਰ ਪਰਮ ਸਿੰਘ ਹੁਣੀ ਖਾਸ ਤੌਰ ਤੇ ਕੈਲਗਰੀ ਕੈਨੇਡਾ ਤੋਂ ਸਾਡੇ ਕੋਲ ਆਏ ਸੀ। ਵਰਕਸ਼ਾਪ ਲੱਗੀਆਂ ਸੀ ਫ੍ਰੈਜ਼ਨੋ ਸਟੂਡੀਓ ਦੇ ਵਿੱਚ। ਉਹਦੇ ਤੋਂ ਬਾਅਦ ਗੁਰਦੁਆਰਾ ਸਾਹਿਬ ਫਰੀਮਾਉਂਟ, ਗੁਰਦੁਆਰਾ ਸਾਹਿਬ ਸੈਨੋਜ਼ ਦੇ ਵਿੱਚ ਪ੍ਰਦਰਸ਼ਨੀ ਲੱਗੀ ਸੀ। ਸੋ ਉਸੇ ਹੀ ਸਿਮਿਲਰ ਤਰਜ਼ ਦੇ ਉੱਤੇ ਅੱਜ ਯੂਬਾ ਸਿਟੀ ਦੀ ਇਸ ਮਹਾਨ ਧਰਤੀ ਦੇ ਉੱਤੇ ਫਿਰ ਆਪਣੀ ਜਿਹੜੀ ਪਿਕਚਰਸ ਆ ਉਹਨਾਂ ਦੀ ਪ੍ਰਦਰਸ਼ਨੀ ਜਿਹੜੀ ਉਹ ਲੈ ਕੇ ਆਏ ਆ। ਸੋ ਆਪਾਂ ਉਹਨਾਂ ਦੇ ਨਾਲ ਵੀ ਥੋੜੀ ਗੱਲਬਾਤ ਕਰਾਂਗੇ, ਨਾਲੇ ਦੇਖਦੇ ਆ ਵੀ ਪ੍ਰਦਰਸ਼ਨੀ ਜਿਹੜੀ ਆ ਉਹ ਕਿਸ ਤਰ੍ਹਾਂ ਚੱਲ ਰਹੀ ਹੈ, ਨਾਲੇ ਉਹਨਾਂ ਨੂੰ ਕਿੱਦਾਂ ਦਾ ਲੱਗਾ। ਪਹਿਲੀ ਵਾਰ ਉਹ ਯੂਬਾ ਸਿਟੀ ਆਏ ਆ। ਸੋ ਕੈਨੇਡਾ ਤੋਂ ਤੇ ਇੱਥੋਂ ਦੇ ਮਾਹੌਲ ਦਾ ਤੁਹਾਨੂੰ ਕਿੱਦਾਂ ਦਾ, ਕਿਸ ਤਰ੍ਹਾਂ ਦਾ ਤੁਹਾਨੂੰ ਮਾਹੌਲ ਦਾ ਫਰਕ ਲੱਗਾ, ਸੇਮ ਲੱਗਾ ਜਾਂ ਕੀ ਡਿਫਰੈਂਸ ਕੀ ਲੱਗਾ? ਸਭ ਤੋਂ ਪਹਿਲਾਂ ਤੇ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਰਮ ਸਿੰਘ ਜੀ, ਜੀ ਆਇਆਂ ਨੂੰ ਯੂਬਾ ਸਿਟੀ ਤੇ ਕਿਸ ਤਰ੍ਹਾਂ ਦਾ ਲੱਗ ਰਿਹਾ? ਬਹੁਤ ਵਧੀਆ। ਜਿਹੜੇ ਜਿੱਥੇ ਸੰਗਤ ਇਕੱਠੀ ਹੁੰਦੀ ਆ ਉੱਥੇ ਆ ਕੇ ਚੰਗਾ ਲੱਗਣਾ ਹੁੰਦਾ, ਬਹੁਤ ਵਧੀਆ ਲੱਗਦਾ। ਜੀ ਜੀ ਜੀ, ਬਹੁਤ ਅਸੀਂ ਮੰਨਦੇ ਆ ਕਿ ਕੈਲੀਫੋਰਨੀਆ ਵਿੱਚ ਰਹਿੰਦੇ ਹੋਏ ਵੱਡੇ ਭਾਗਾਂ ਵਾਲੇ ਆ। ਹਰ ਸਾਲ ਸਾਨੂੰ ਯੂਬਾ ਸਿਟੀ ਤੇ ਇੱਥੇ ਆ ਕੇ ਸੰਗਤਾਂ ਦੇ ਦਰਸ਼ਨ ਹੋ ਜਾਂਦੇ ਆ। ਜਿੱਦਾਂ ਅਸੀਂ ਪਹਿਲਾਂ ਗੱਲ ਕਰਦੇ ਸੀ ਕਿ ਦੇਸ਼ ਵਿਦੇਸ਼ ਤੋਂ ਸੰਗਤ ਇੱਥੇ ਆਉਂਦੀ ਆ। ਸ਼ਾਇਦ ਇਸ ਵਾਰੀ ਜਿਹੜਾ ਵਿਦੇਸ਼ ਵਾਲਾ ਐਲੀਮੈਂਟ ਉਹ ਘੱਟ ਆ ਕਿਉਂਕਿ ਬਾਰਡਰ ਸਾਡੇ ਬੰਦ ਆ ਅਮਰੀਕਾ ਦੇ, ਵੀਰ ਜੀ ਵਿਦੇਸ਼ ਤੋਂ ਜੁੜੇ ਹੋਏ ਪਰ ਕੈਨੇਡਾ ਤੋਂ ਖਾਸ ਤੌਰ ਤੇ ਜੁੜੇ ਨੇ ਸਾਡੇ ਨਾਲ। ਸੋ ਬਹੁਤ ਬਹੁਤ ਮਿਹਰਬਾਨੀ ਜੀ। ਸੋ ਸਰੋਤਿਆਂ ਨੂੰ ਦੱਸ ਦਈਏ ਕਿ ਜਿਵੇਂ ਪਰਮ ਸਿੰਘ ਹੋਣਾ ਦੀ ਸਪੈਸ਼ਲਾਈਜੇਸ਼ਨ ਆ ਉਹ 18ਵੀਂ ਸਦੀ ਦਾ ਸਿੱਖ ਇਤਿਹਾਸ ਆ। ਸੋ ਆਹ ਸਾਈਡ ਜਿਹੜੀ ਆ ਅਸੀਂ ਦੇਖ ਸਕਦੇ ਆ ਕਿ 18ਵੀਂ ਸਦੀ ਦੇ ਜਿਹੜੇ ਇਤਿਹਾਸਿਕ ਜੋ ਉਸ ਟਾਈਮ ਦੀਆਂ ਘਟਨਾਵਾਂ ਹੋਈਆਂ ਉਹਨਾਂ ਨੂੰ ਇਹਨਾਂ ਚਿੱਤਰਾਂ ਦੇ ਰੂਪ ਦੇ ਵਿੱਚ ਆਰਟ ਦੇ ਤੌਰ ਦੇ ਉੱਤੇ ਸਾਹਮਣੇ ਲੈ ਕੇ ਆਏ ਆ। ਸੋ ਸਭ ਤੋਂ ਪਹਿਲਾਂ ਉੱਧਰ ਭੁਜੰਗ ਫੌਜ ਜੋ 18ਵੀਂ ਸਦੀ ਦੇ ਵਿੱਚ ਸਿੱਖ ਕੈਂਪ ਹੁੰਦਾ ਸੀ ਉਹਦੀ ਉਸ ਸਮੇਂ ਦੇ ਦ੍ਰਿਸ਼ ਨੂੰ ਰੂਪਮਾਨ ਕਰਦੇ ਹੋਈ ਆ। ਬਾਬਾ ਬੋਤਾ ਸਿੰਘ, ਗਰਜਾ ਸਿੰਘ, ਸ੍ਰੀ ਦਰਬਾਰ ਸਾਹਿਬ ਦੀ ਫੋਟੋ ਆ, ਪੇਂਟਿੰਗ ਆ। ਮਾਈ ਬੈਡ। ਸੋ ਨਾਲ ਹੀ ਹਰਵਿੰਦਰ ਆਪਾਂ ਦੱਸਦੇ ਜਾਈਏ ਵੀ ਜਿਹੜੇ ਵੀ ਇੱਥੇ ਆ ਕੇ ਦੇਖਣਗੇ ਐਗਜ਼ੀਬਿਸ਼ਨ ਨੂੰ ਦੇਖਣਗੇ, ਜੇ ਉਹਨਾਂ ਨੂੰ ਕੋਈ ਵੀ ਪੇਂਟਿੰਗ ਪਸੰਦ ਆਉਂਦੀ ਆ ਤਾਂ ਉਹ ਆਨਲਾਈਨ ਜਿਹੜੀ ਇਸ ਪੇਂਟਿੰਗ ਨੂੰ ਬਾਏ ਕਰ ਸਕਦੇ ਆ। ਜਿਹੜਾ QR ਕੋਡ ਨਾਲ ਹੈਗਾ ਆ, ਬਾਕੀ ਇਸ ਦੀ ਐਕਸਪਲੇਨੇਸ਼ਨ ਨਾਲ ਜਿਹੜੀ ਉਹ ਲਿਖੀ ਹੈਗੀ ਆ। ਸੋ ਬਾਕੀ ਸੇਵਾਦਾਰ ਵੀ ਜਿਹੜੇ ਵੀਰ ਆ ਉਹ ਵੀ ਨਾਲ ਲੱਗੇ ਹੋਏ ਆ। ਉਹਨਾਂ ਨੇ ਵੀ ਜਿਹੜੀ ਆ ਕੋਸ਼ਿਸ਼ਾਂ ਜਿਹੜੀ ਇਸ ਪ੍ਰਦਰਸ਼ਨੀ ਨੂੰ ਲਾਉਣ ਦੇ ਵਿੱਚ ਕੀਤੀਆਂ ਆ। ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕੀ ਫਤਿਹ ਜੀ। ਸਰ ਦੱਸੋ ਜੀ ਆਪਣਾ ਐਕਸਪੀਰੀਅੰਸ ਦੱਸੋ ਕਿੱਦਾਂ ਪ੍ਰਦਰਸ਼ਨੀ ਨੂੰ ਕਰਨ ਦੇ ਲਈ ਲੱਗਾ? ਨਹੀਂ, ਇਸ ਸਾਲ ਯੂਬਾ ਸਿਟੀ ਤੇ ਅਸੀਂ ਪਹਿਲੀ ਵਾਰੀ ਇਹ ਪ੍ਰਦਰਸ਼ਨੀ ਲਾਈ ਆ ਤੇ ਸੋ ਫਾਰ ਬਹੁਤ ਵਧੀਆ ਰਿਸਪੌਂਸ ਮਿਲਿਆ। ਸਾਡੇ ਮੇਨ ਮਕਸਦ ਇਹੋ ਹੀ ਸੀਗਾ ਵੀ ਜਿਹੜਾ 18ਵੀਂ ਸਦੀ ਦੇ ਸਿੱਖ ਇਤਿਹਾਸ ਦੇ ਜਿਹੜੇ ਚੁਣਵੇਂ ਕੀ ਉਹਨਾਂ ਦੇ ਹੈਗੇ ਆ ਇਵੈਂਟ ਹੈਗੇ ਆ ਉਹਨਾਂ ਦੇ ਬਾਰੇ ਲੋਕਾਂ ਨੂੰ ਪਤਾ ਲੱਗੇ ਤੇ ਸਪੈਸ਼ਲੀ ਜਿਹੜੇ ਬੱਚੇ ਛੋਟੇ ਆਉਂਦੇ ਆ ਉਹਨਾਂ ਨੂੰ 2 ਮਿੰਟ ਵੀ ਜੇ ਦੱਸ ਦਈਏ ਵੀ ਇਸ ਪੇਂਟਿੰਗ ਦੀ ਬੈਕਗਰਾਉਂਡ ਕੀ ਹੈ, ਇਹਦੀ ਸਿਗਨੀਫੀਕੈਂਸ ਕੀ ਹੈ ਸਿੱਖ ਹਿਸਟਰੀ 'ਚ, ਉਹਦੇ ਨਾਲ ਉਹਨਾਂ ਦਾ ਹੋਰ ਇੰਟਰਸਟ ਬਹੁਤ ਵੱਧਦਾ ਤੇ ਉਹ ਉਦੋਂ ਗਾਂਹ ਐਕਸਪਲੋਰ ਕਰਦੇ ਆ। ਸੋ ਸਾਡੇ ਵਾਸਤੇ ਉਹੀ ਬਹੁਤ ਵੱਡੀ ਸੇਵਾ ਆ ਵੀ ਲੋਕਾਂ ਨੂੰ ਦੇਖਣ ਨੂੰ ਮਿਲੇ ਵੀ ਸਿੱਖੀ ਦੇ ਵਿੱਚ ਆਰਟ ਦੇ ਨਾਲ ਹਿਸਟਰੀ ਤੇ ਉਹ ਸਿੱਖ ਇਤਿਹਾਸ ਕਿੰਨਾ ਜ਼ਿਆਦਾ ਐਕਸਪੋਜ਼ਰ ਉਸ ਚੀਜ਼ ਦਾ ਮਿਲ ਸਕਦਾ ਜੀ। ਸੋ ਫਾਰ ਸੰਗਤਾਂ ਦਾ ਕਿੱਦਾਂ ਦਾ ਰਿਸਪੌਂਸ ਜਿਹੜਾ ਰਿਹਾ ਹੈ? ਇੱਥੇ ਸੰਗਤਾਂ ਦੀਆਂ ਕਾਫੀ ਲੋਕੀ ਬਹੁਤ ਜ਼ਿਆਦਾ ਇੰਟਰਸਟਿਡ ਹੁੰਦੇ ਆ। ਜਦੋਂ ਵੀ ਅਸੀਂ ਵੇਖੀਦਾ ਜਦੋਂ ਲੰਘਦੇ ਲੋਕੀ ਆਮ ਹੀ ਆ ਜਾਂਦੇ ਅੰਦਰ ਦੇਖ ਕੇ ਜਾਂਦੇ ਸਾਰੀਆਂ ਪੇਂਟਿੰਗਸ ਤੇ ਸਪੈਸ਼ਲੀ ਅਸੀਂ ਲਿਖੀ ਹੋਈ ਆ ਸੋ that ਵੀ ਤੁਸੀਂ ਉਹਨਾਂ ਨੂੰ ਪੜ੍ਹ ਕੇ ਉਹ ਵੀ ਸਮਝ ਸਕੋ। ਤੇ ਇੱਥੇ ਦੇ ਸੰਗਤਾਂ ਦੀਆਂ ਇੱਕ ਖਾਸੀਅਤ ਇਹ ਵੀ ਸਵਾਲ ਬਹੁਤ ਪੁੱਛਦੇ। ਮੈਨੂੰ ਇਹ ਜੇ ਸਵਾਲ ਪੁੱਛਦੇ ਤਾਂ ਮਤਲਬ ਉਹ ਕਿਊਰੀਅਸ ਆ ਜਾਣਦੇ ਵੀ ਇਹਦੀ ਬੈਕਗਰਾਉਂਡ ਕੀ ਆ, ਪਸੰਦ ਆਉਂਦੀਆਂ ਫਿਰ ਖਰੀਦਦੇ ਵੀ ਆ। ਸੋ ਸਾਡੇ ਵਾਸਤੇ ਉਹੀ ਬਹੁਤ ਸਾਡੇ ਵਾਸਤੇ ਉਹ ਬਹੁਤ ਵਧੀਆ ਮਾਣ ਵਾਲੀ ਗੱਲ ਆ ਵੀ ਲੋਕੀ ਆਉਂਦੇ ਆ ਆਪਣਾ ਸਮਾਂ ਸਾਡੇ ਨਾਲ ਇੱਥੇ ਲਾਉਂਦੇ ਐਗਜ਼ੀਬਿਸ਼ਨ 'ਚ, ਉਹ ਕਾਫੀ ਸਾਡੇ ਵਾਸਤੇ ਮਾਣ ਵਾਲੀ ਗੱਲ ਜੀ ਜੀ, ਬਹੁਤ ਵਧੀਆ। ਸੋ ਘਰ ਦੇ ਵਿੱਚ ਜਿੱਦਾਂ ਇਵੈਂਟਸ ਦੀ ਗੱਲ ਕਰਦੇ ਆ, ਭਾਈ ਸੁੱਖਾ ਸਿੰਘ ਦੀ, ਸਰਦਾਰਨੀ ਸਦਾ ਕੌਰ, ਸੋ ਕੁਝ ਸੰਤਾਂ ਦੀਆਂ ਪਿਕਚਰਸ ਉੱਥੇ ਪੇਂਟਿੰਗਸ ਹੈਗੀਆਂ, ਉਹਨਾਂ ਪ੍ਰਤੀ ਵੀ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਤੇ ਕੁਝ ਕਲਚਰਲ ਪੇਂਟਿੰਗਸ ਵੀ ਇੱਥੇ ਲੱਗੀਆਂ। ਸੋ ਪੰਜਾਬ ਆਰਟ ਗੈਲਰੀ ਵਾਲੀ ਦੀ ਸਾਰੀ ਟੀਮ ਵਾਕਈ ਯੂਬਾ ਸਿਟੀ ਦੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਚਾਰ ਚੰਨ ਲਾ ਰਹੀ ਆ। ਸੋ ਰਾਜਕਰਨ ਜੀ, ਸੋ ਆਪਾਂ ਇਹਦੇ ਨਾਲ ਹੀ ਆਪਾਂ ਇਜਾਜ਼ਤ ਲਈਏ। ਹਾਂਜੀ ਬਿਲਕੁਲ ਜੀ। ਸੋ ਬਹੁਤ ਵਧੀਆ ਜਿਹੜਾ ਇਹ ਉਪਰਾਲਾ ਆ ਵੀਰ ਪਰਮ ਸਿੰਘ ਹੁਣੀ ਮੁੱਢ ਤੋਂ ਹੀ ਆਪਣੇ ਨਾਲ ਜਿਹੜੇ ਉਹ ਆਏ ਆ। ਉਹਨਾਂ ਨੇ ਪਹਿਲਾਂ ਫਰੀਮਾਉਂਟ ਤੋਂ ਵੀ ਕੀਤਾ, ਫਿਰ ਪਹਿਲਾਂ ਫ੍ਰੈਜ਼ਨੋ ਦੇ ਵਿੱਚ ਵਰਕਸ਼ਾਪ ਵੀ ਜਿਹੜੀ ਉਹ ਲੱਗੀ ਸੀ।
ਸੋ ਆਪ ਸਭ ਨੂੰ ਅਸੀਂ ਬੇਨਤੀ ਕਰਦੇ ਹਾਂ ਜਿਹੜੇ ਵੀ ਇਸ ਟਾਈਮ ਪੰਜਾਬੀ ਰੇਡੀਓ USA ਦੇ ਵੈਬ ਚੈਨਲਸ ਦੇ ਉੱਤੇ ਜੁੜੇ ਨੇ, ਜਦੋਂ ਵੀ ਯੂਬਾ ਸਿਟੀ ਨਗਰ ਕੀਰਤਨ ਦੇ ਵਿੱਚ ਆਉਣ ਤਾਂ ਉਹ ਜ਼ਰੂਰ ਇਸ ਪ੍ਰਦਰਸ਼ਨੀ ਨੂੰ ਜਿਹੜਾ ਉਹ ਦੇਖ ਕੇ ਜਿਹੜਾ ਉਹ ਜ਼ਰੂਰ ਜਾਣ। ਤੇ ਜੇ ਕੋਈ ਤਸਵੀਰ ਚੰਗੀ ਲੱਗਦੀ ਹੈ ਉਸ ਨੂੰ ਤੁਸੀਂ ਆਨਲਾਈਨ ਆਰਡਰ ਵੀ ਜਿਹੜਾ ਉਹ ਕਰ ਸਕਦੇ ਹੋ, ਤੇ ਆਰਟਿਸਟ ਨੂੰ ਵੀ ਜਿਹੜਾ ਤੁਹਾਨੂੰ ਮਿਲਣ ਦਾ ਇੱਥੇ ਸਾਰਾ ਟਾਈਮ ਜਿਹੜਾ ਉਹ ਮੌਕਾ ਹੋਊਗਾ, ਗੱਲਬਾਤ ਤੁਸੀਂ ਖੁੱਲ੍ਹ ਕੇ ਜਿਹੜੀ ਉਹ ਕਰ ਸਕਦੇ ਆ। ਸੋ ਹੁਣ ਆਪਾਂ ਇਜਾਜ਼ਤ ਜਿਹੜੀ ਉਹ ਲੈਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਯੂਬਾ ਸਿਟੀ ਦੇ ਇਸ ਮਹਾਨ ਧਰਤੀ ਦੇ ਉੱਤੇ ਅਸੀਂ ਫੇਰ ਇੱਕ ਵਾਰੀ ਜੁੜੇ ਆ ਲੰਗਰਾਂ ਦੇ ਵਿੱਚ। ਤੇ ਇੱਕ ਰਾਜਕਰਨ ਜੀ, ਸਭ ਤੋਂ ਪਹਿਲਾਂ ਮੈਂ ਜਿਹੜਾ ਬਾਹਰ ਚੀਜ਼ ਦੇਖਦਾ ਸੀ ਕਿ ਨੋ ਫਾਰਮਰ ਨੋ ਫੂਡ, ਸੋ ਹਰਿਆਣਾ ਪੰਜਾਬ ਲੰਗਰ ਸੇਵਾ। ਸੋ ਬਿਲਕੁਲ ਜਿੱਦਾਂ ਆਪਾਂ ਉੱਥੇ ਦੇਖਿਆ ਆ ਹਰਵਿੰਦਰ ਸਿੰਘ ਜੀ ਵੀ ਹਰਿਆਣੇ ਤੇ ਪੰਜਾਬ ਵਾਲਿਆਂ ਨਾਲ ਮੋਢਾ ਢਾਹ ਕੇ ਜਿਹੜੇ ਆ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਆ, ਮੋਦੀ ਨੂੰ ਜਿਹੜਾ ਇਸ ਟਾਈਮ ਲਲਕਾਰ ਰਹੇ ਆ। ਸੋ ਉਹ ਸਪੋਰਟ ਆਪਾਂ ਨੂੰ ਇੱਥੇ ਵੀ ਇਸ ਟਾਈਮ ਦਿਖ ਰਹੀ ਆ। ਸੋ ਆਪਾਂ ਲੰਗਰ ਦੀ ਸੇਵਾ ਦੇ ਵਿੱਚ ਇਸ ਟਾਈਮ ਜਿਹੜਾ ਚੱਲ ਰਹੀ ਆ ਉਹਦੇ ਵਿੱਚ ਆਪਾਂ ਆਏ ਆ। ਸੋ ਆਓ ਇਹਨਾਂ ਦੇ ਨਾਲ, ਵੀਰਾਂ ਦੇ ਨਾਲ ਆਪਾਂ ਗੱਲ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਸੰਸਥਾ ਬਾਰੇ ਜਿਹੜਾ ਦੱਸੋ ਜੀ, ਤੇ ਕਦੋਂ ਤੋਂ ਲੰਗਰ ਦੇ ਵਿੱਚ ਇੱਥੇ ਚੱਲ ਰਿਹਾ ਹੈ? ਅਸੀਂ ਕੱਲ ਤੋਂ ਇੱਥੇ ਲੰਗਰ ਲੈ ਕੇ ਹਾਜ਼ਰ ਹੋਏ ਹਾਂ। ਕੱਲ ਸਵੇਰ ਤੋਂ ਹੀ ਚੱਲ ਰਿਹਾ ਸਾਡਾ ਲੰਗਰ। ਪੰਜਾਬ, ਹਰਿਆਣਾ ਅਤੇ ਯੂਪੀ ਦੇ ਸਾਰੇ ਨੌਜਵਾਨ ਵੀਰ ਜਿੰਨੇ ਵੀ ਨੇ ਉਹ ਸਾਰੇ ਰਲ ਮਿਲ ਕੇ ਇਸ ਲੰਗਰ ਦੇ ਵਿੱਚ ਸਹਿਯੋਗ ਦੇ ਰਹੇ ਨੇ। ਨਾਲੇ ਖਾਸ ਤੌਰ ਤੇ ਮੰਗ ਕਰ ਰਹੇ ਨੇ ਕਿਸਾਨਾਂ ਵਾਸਤੇ ਵੀ ਜੋ ਸਾਨੂੰ ਹੱਕ ਨੇ ਉਹ ਮਿਲਣੇ ਚਾਹੀਦੇ ਨੇ। ਤੁਸੀਂ ਸੁਣਿਆ ਵੀ ਹੋਣਾ ਹੈ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਮਜ਼ਦੂਰ ਏਕਤਾ ਜਿੰਦਾਬਾਦ। ਇਹਨਾਂ ਦਾ ਕਹਿਣਾ ਵੀ ਭਾਵੇਂ ਕਿਸਾਨ ਮਰਦਾ ਮਰ ਜਾਏਗਾ ਪਰ ਵਾਪਸ ਨਹੀਂ ਜਾਏਗਾ, ਵੀ ਆਪਣੇ ਹੱਕ ਲੈ ਕੇ ਹੀ ਜਾਵਾਂਗੇ। ਤੇ ਹੱਕ ਲੈਣਾ ਤੇ ਗੁਰੂ ਸਾਹਿਬ ਨੇ ਵੀ ਦੱਸਿਆ ਹੈ, ਤੇ ਹੱਕ ਪਿੱਛੇ ਹੀ ਸਿੱਖ ਲੜਦਾ ਹੈ। ਤੇ ਸਿੱਖ ਲੰਗਰ ਵੀ ਲਾਉਂਦਾ ਹੈ, ਦਾਨ ਵੀ ਕਰਦਾ ਹੈ, ਪਰ ਆਪਣਾ ਹੱਕ ਨਹੀਂ ਛੱਡਦਾ ਹੈਗਾ। ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜੀ ਪੰਜਾਬ ਦੀ ਇੰਡੀਆ ਦੀ ਸਰਕਾਰ ਹੈ ਉਹ ਸਾਡੇ ਜਿਹੜੇ ਹੱਕ ਨੇ ਉਹ ਸਾਨੂੰ ਦਿੱਤੇ ਜਾਣ। ਐਵੇਂ ਗਰੀਬ ਮਾਰ ਨਹੀਂ ਕਰਨੀ ਚਾਹੀਦੀ ਲੋਕਾਂ ਦੇ ਉੱਤੇ, ਭਾਵੇਂ ਮੋਦੀ ਹੋਵੇ ਭਾਵੇਂ ਮੋਦੀ ਦਾ ਪਿਓ ਹੋਵੇ। ਅਸੀਂ ਇਹਨਾਂ ਤੋਂ ਡਰਦੇ ਨਹੀਂ ਹੈਗੇ। ਅਸੀਂ ਸਾਰੇ ਰਲ ਮਿਲ ਕੇ ਗੁਰੂ ਦੇ ਸਿੱਖਾਂ। ਇੱਥੇ ਹਿੰਦੂ ਸਿੱਖ ਮੁਸਲਮਾਨ ਦਾ ਕੋਈ ਨਾਤਾ ਨਹੀਂ। ਇੱਥੇ ਸਾਰੇ ਆਪਾਂ ਇਨਸਾਨੀਅਤ ਤੌਰ ਤੇ ਇਨਸਾਫ ਮੰਗ ਰਹੇ ਹਾਂ ਜੀ। ਬਿਲਕੁਲ ਜੀ। ਦੂਜੀ ਗੱਲ, ਗੁਰਦੁਆਰਾ ਬੇਕਰਸਫੀਲਡ ਤੋਂ ਇਹ ਸਾਰੇ ਨੌਜਵਾਨ ਨੇ, ਉੱਥੋਂ ਦੇ ਆਪਾਂ ਮੁੱਖ ਸੇਵਾਦਾਰ ਹਾਂ। ਜਿੱਥੇ ਵੀ ਲੋੜ ਪੈਂਦੀ ਏ ਹਰ ਸਾਲ ਇੱਥੇ ਭਾਈ ਮੰਗਲ ਸਿੰਘ ਜੀ, ਇਹ ਸਾਰੇ ਯੂਥ ਨੌਜਵਾਨ ਜਿਹੜੇ ਕਲੱਬ ਨੇ, ਜਦੋਂ ਇੰਡੀਆ ਦੇ ਹਾਲਾਤ ਵੇਖੇ ਨੇ ਫਿਰ ਇਹਨਾਂ ਨੇ ਵੇਖਿਆ ਵੀ ਸਾਡੀ 10 ਨੌਵਾਂ ਦੀ ਕਿਰਤ ਉੱਥੇ ਵੀ ਜਾ ਰਹੀ ਏ ਤੇ ਇੱਥੇ ਵੀ ਅਸੀਂ ਸਹਿਯੋਗ ਕਰਾਂਗੇ ਤੇ ਹਰ ਸਾਲ ਕਰਦੇ ਰਹਾਂਗੇ। ਕੱਲ ਤੋਂ ਲੈ ਕੇ ਕੱਲ ਦੀ ਸਮਾਪਤੀ ਤੱਕ ਇਹ ਗੁਰੂ ਕਾ ਲੰਗਰ ਇਸੇ ਤਰ੍ਹਾਂ ਹੀ ਚੱਲੇਗਾ। ਸਾਰੀ ਰਾਤ ਵੀ ਚੱਲਦਾ ਰਿਹਾ, ਸਾਰਾ ਦਿਨ ਵੀ, ਤੇ ਅੱਜ ਵੀ ਸਾਰੀ ਰਾਤ ਇਸੇ ਤਰ੍ਹਾਂ ਹੀ ਚੱਲੇਗਾ ਜੀ। ਬਹੁਤ ਵਧੀਆ। ਪੰਜਾਬੀ ਰੇਡੀਓ USA ਦਾ ਬਹੁਤ ਬਹੁਤ ਧੰਨਵਾਦ ਹੈ ਜੋ ਇਸ ਲੰਗਰਾਂ ਵਿੱਚ ਆਏ ਨੇ, ਤੇ ਤਹਿ ਦਿਲੋਂ ਸਾਰੀ ਟੀਮ ਦਾ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਬੋਲੇ ਸਾਡੇ ਨਾਲ ਭਾਈ ਮਨਦੀਪ ਸਿੰਘ ਜੀ ਸਮਾਣੇ ਵਾਲੇ, ਉਹ ਸਮਾਨ ਲੈਣ ਗਏ ਹੋਏ ਨੇ, ਉਹਨਾਂ ਦਾ ਬਹੁਤ ਧੰਨਵਾਦ ਹੈ ਇਸ ਪ੍ਰੋਗਰਾਮ ਦੇ ਵਿੱਚ ਸਾਰੇ ਨੌਜਵਾਨਾਂ ਦੇ ਨਾਲ। ਤੇ ਭਾਈ ਮੰਗਲ ਸਿੰਘ ਜੀ, ਬਾਕੀ ਜਿੰਨੇ ਵੀ ਸਹਿਯੋਗੀ ਸੱਜਣ ਨੇ ਉਹਨਾਂ ਦਾ ਵੀ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਸੋ ਆਪਾਂ ਹਰਵਿੰਦਰ ਸਿੰਘ ਜੀ ਦੇਖਿਆ ਜਿਸ ਤਰੀਕੇ ਦੇ ਨਾਲ ਪੰਜਾਬ ਤੇ ਹਰਿਆਣੇ ਦੇ ਯੂਪੀ ਦੇ ਸਾਰੇ ਵੀਰ ਬੇਕਰਸਫੀਲਡ ਤੋਂ ਵਿਸ਼ੇਸ਼ ਤੌਰ ਦੇ ਉੱਤੇ ਆਏ ਨੇ ਤੇ ਇਹਨਾਂ ਨੇ ਜਿਹੜੀ ਆ ਸੇਵਾ ਕਰ ਰਹੇ ਆ। ਸੋ ਦੋਨੋਂ ਹੀ ਦਿਨ ਜਿਹੜੇ ਆ ਅੱਜ ਵੀ ਤੇ ਕੱਲ ਨੂੰ ਵੀ ਜਿਹੜੀਆਂ ਲੰਗਰਾਂ ਦੀਆਂ ਸੇਵਾਵਾਂ ਜਿਹੜੀਆਂ ਇੱਥੇ ਚੱਲਣੀਆਂ ਆ। ਤੇ ਅਸੀਂ ਬੇਨਤੀ ਕਰਦੇ ਆ ਇਹਨਾਂ ਵੱਲੋਂ ਵੀ ਸਾਰਿਆਂ ਵੱਲੋਂ ਵੀ ਹੁੰਮ ਹੁਮਾ ਕੇ ਯੂਬਾ ਸਿਟੀ ਦੇ ਇਸ 42ਵੇਂ ਮਹਾਨ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰੋ, ਪਰਿਵਾਰਾਂ ਸਮੇਤ ਆਓ। ਬਹੁਤ ਹੀ ਵਧੀਆ ਪ੍ਰਬੰਧ ਨੇ ਤੇ ਸੇਵਾਦਾਰ ਤੁਹਾਡੀ ਸਾਰਿਆਂ ਦੀ ਸੇਵਾ ਕਰਨ ਦੇ ਲਈ ਬਹੁਤ ਉਤਸੁਕ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿੱਚ ਬਦਾਮ ਆ ਜੀ, ਚੈਰੀ ਪਾਈ ਆ ਜੀ, ਬਹੁਤ ਵਧੀਆ ਬਣੀ ਆ ਜੀ। ਠੰਡੀ ਠਾਰ ਲੱਸੀ ਜ਼ਰੂਰ ਪੀ ਕੇ ਜਾਓ ਜੀ। 2 ਸਾਲ ਬਾਅਦ ਲੱਸੀ ਲਗਾਈ ਆ ਜੀ, ਮੈਂਗੋ ਲੱਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਮੈਂਗੋ ਲੱਸੀ ਦਾ ਲੰਗਰ ਲਗਾਇਆ ਭਾਜੀ। 2019 'ਚ ਅਸੀਂ ਲੰਗਰ ਲਾਇਆ ਸੀ ਜੀ, ਤੇ ਅਸੀਂ 2020 'ਚ ਲਾਉਣਾ ਚਾਹੁੰਦੇ ਸੀਗੇ ਤੇ ਉਹ ਕਰੋਨਾ ਚੱਲ ਪਿਆ ਜੀ, ਉਹਦੇ ਕਰਕੇ ਅਸੀਂ ਲੰਗਰ ਨਹੀਂ ਲਗਾ ਸਕੇ। ਤੇ ਹੁਣ ਗੁਰੂ ਮਹਾਰਾਜ ਦੀ ਮਿਹਰ ਹੋਈ ਆ, ਉਹਨਾਂ ਦਾ ਹੁਕਮ ਅਨੁਸਾਰ ਅਸੀਂ 2021 'ਚ ਹੁਣ ਲੰਗਰ ਲਾਇਆ ਜੀ। ਉਹਨਾਂ ਦੇ ਹੁਕਮ ਅਨੁਸਾਰ ਬਹੁਤ ਵਧੀਆ ਲੰਗਰ ਆ ਜੀ। ਸਾਰੇ ਸਾਡੇ ਟਰੱਕ ਡਰਾਈਵਰ ਭਰਾਵਾਂ ਵੱਲੋਂ ਲੰਗਰ ਇਹ ਲਗਾਇਆ ਗਿਆ ਜੀ। ਤੇ ਇਹ ਲੰਗਰ ਲਾਉਣ ਤੋਂ ਅਸੀਂ 1 ਮਹੀਨਾ ਪਹਿਲਾਂ ਤਿਆਰੀ ਕਰ ਰਹੇ ਹਾਂ। ਕੀ ਬਾਤ ਹੈ। ਹਾਂਜੀ, ਤਿਆਰੀ ਸਾਨੂੰ ਬੜਾ ਇਹਦਾ ਮਤਲਬ ਸ਼ੌਂਕ ਚਾਅ ਸੀਗਾ ਕਿ ਅਸੀਂ ਲੰਗਰ ਲਾਉਣਾ। 1 ਮਹੀਨਾ ਸਾਡੀ ਪਹਿਲਾਂ ਹੀ ਤਿਆਰੀ ਚੱਲ ਰਹੀ ਸੀ। ਸੋ ਇਹ ਦੋਨੋਂ ਦਿਨ ਰਹਿਣਾ ਹੈ ਜੀ ਲੰਗਰ? ਹਾਂਜੀ, ਅੱਜ ਵੀ ਚੱਲਣਾ ਜੀ, ਇਹ ਕੱਲ ਵੀ ਚੱਲਣਾ। ਕੱਲ ਨੂੰ ਤਾਂ ਅਸੀਂ ਖੂਬ ਆਪਣਾ ਜਿੰਨਾ ਜ਼ੋਰ ਹੋ ਸਕਿਆ ਲਾਵਾਂਗੇ। ਨਾਲ ਮੈਂਗੋ ਲੱਸੀ ਦਾ, ਨਾਲ ਜਲ ਦਾ ਵੀ ਆ। ਹਾਂਜੀ। ਸੋ ਹੋਰ ਸੰਗਤਾਂ ਜੇ ਕੁਝ ਕਹਿਣਾ ਚਾਹੁੰਦੀਆਂ ਨੇ? ਆਓ ਵੀਰ ਜੀ ਦੱਸੋ। ਸੋ ਆਪਾਂ ਸਾਰੀ ਸੰਗਤ ਨੂੰ ਆਪਣੇ ਵੱਲੋਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਡੇ ਇੱਥੇ ਲੰਗਰ ਤੇ ਆ ਕੇ ਇੱਥੇ ਰੌਣਕ ਵਧਾਉਣ, ਆ ਕੇ ਇੱਥੇ ਮੈਂਗੋ ਲੱਸੀ ਆਪਣੀ ਟੇਸਟ ਕਰਨ ਜੀ। ਧੰਨਵਾਦ ਜੀ। ਹਾਂਜੀ, ਅੱਜ ਮੈਂ ਹੱਥ ਜੋੜ ਕੇ ਬੇਨਤੀ ਕਹਿੰਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਨਗਰ ਕੀਰਤਨ ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਕਿ ਜੋ ਕਿ ਅਗਲੇ ਸਾਲ ਵੀ ਅਸੀਂ ਇਸੇ ਤਰ੍ਹਾਂ ਲੰਗਰ ਹੋਰ ਲਾਈਏ, ਖੂਬ ਲਾਈਏ। ਗੁਰੂ ਮਹਾਰਾਜ ਦੀ ਮਿਹਰ ਚਾਹੀਦੀ ਆ, ਬਹੁਤ ਕੁਝ ਦਿੱਤਾ। ਬਾਕੀ ਸਾਰੇ ਡਰਾਈਵਰਾਂ ਵੱਲੋਂ, ਜਿੰਨੇ ਮੁੰਡੇ ਟਰੱਕ ਚਲਾਉਂਦੇ ਆ, ਸਾਰਾ ਉਹਨਾਂ ਵੱਲੋਂ ਸਾਂਝਾ ਲੰਗਰ ਲਗਾਇਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸ਼ੁਕਰੀਆ ਵੀਰੋ। ਤੇ ਸੋ ਨਟੋਮਸ ਸੈਕਰਾਮੈਂਟੋ ਦੇ ਇਲਾਕੇ ਤੋਂ ਇਹ ਵੀਰ ਵਿਸ਼ੇਸ਼ ਤੌਰ ਦੇ ਉੱਤੇ ਠੰਡੀ ਮੈਂਗੋ ਲੱਸੀ ਦਾ ਜਿਹੜਾ ਆ ਇਹ ਲੰਗਰ ਆ ਉਹ ਲੈ ਕੇ ਆਏ ਨੇ। ਅੱਜ ਤੇ ਕੱਲ ਦੋਨੋਂ ਹੀ ਦਿਨ ਜਿਹੜਾ ਉਹ ਚੱਲਣਾ ਆ। ਸੋ ਬਹੁਤ ਸਾਰੇ ਜਿਹੜੀਆਂ ਸੰਗਤਾਂ ਹਰਵਿੰਦਰ ਜਿਹੜੀਆਂ ਆਉਂਦੀਆਂ, ਕਈ ਵਾਰੀ ਉਹਨਾਂ ਕੋਲ ਅੰਦਰ ਜਾਣ ਦਾ ਵੀ ਮੌਕਾ ਨਹੀਂ ਮਿਲਦਾ, ਪਰ ਬਾਹਰ ਇਦਾਂ ਹੀ ਬਹੁਤ ਸਾਰੇ ਇਦਾਂ ਹੀ ਵੀਰਾਂ ਦੇ ਵੱਲੋਂ ਜਿਹੜੇ ਲੰਗਰ ਚੱਲਦੇ ਨੇ। ਸੋ ਜ਼ਰੂਰ ਆਓ, ਪਰਿਵਾਰਾਂ ਸਮੇਤ ਜਿਹੜਾ ਆ ਕੇ ਇਸ ਨਗਰ ਕੀਰਤਨ ਦੇ ਵਿੱਚ ਰੌਣਕਾਂ ਵਧਾਓ। ਤੇ ਭਾਜੀ ਉਹਨਾਂ ਨੇ ਜਿੱਦਾਂ ਕਿਹਾ ਪੰਜਾਬ ਦੀ ਯਾਦ ਪੂਰੀ ਆਊਗੀ, ਬਿਲਕੁਲ ਆਉਂਦੀ ਆ ਜੀ। ਤੇ ਸਾਡੇ ਕੰਗ ਹੁਣਾਂ ਨੇ ਤਾਂ ਛੱਡਿਆ ਹੀ ਨਹੀਂ ਨਾ ਮੈਂਗੋ ਲੱਸੀ ਨੂੰ, ਨਾਲ ਨਾਲ ਜਿਹੜਾ ਮਾਈਕ ਇੱਕ ਤੇ ਇੱਕ ਲੱਸੀ ਦਾ ਸਵਾਦ ਕਿਦਾਂ ਦਾ? ਫਿਰ ਸਵਾਦ ਪੂਰਾ ਪੰਜਾਬ ਵਰਗਾ, ਜਿੱਦਾਂ ਭਾਜੀ ਨੇ ਕਿਹਾ ਸੀ। ਬਿਲਕੁਲ ਜੀ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਫੇਰ ਆਪ ਸਭ ਦਾ ਪੰਜਾਬੀ ਰੇਡੀਓ USA ਦੇ ਵੈਬ ਚੈਨਲ ਦੇ ਉੱਤੇ ਸਵਾਗਤ ਹੈ। ਇਸ ਮੌਕੇ ਆਪਾਂ ਗੁਰਦੁਆਰਾ ਸਾਹਿਬ ਤੋਂ ਬਾਹਰ ਜਿਹੜੀ ਇੱਥੇ ਲੰਗਰ ਲੱਗੇ ਹੋਏ ਨੇ ਉੱਥੇ ਆਪਾਂ ਪਹੁੰਚੇ ਹੋਏ ਹਾਂ। ਤੇ ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਕੀ ਚੱਲ ਰਿਹਾ ਆ, ਕਿਹੜੇ ਕਿਹੜੇ ਲੰਗਰ ਨੇ ਤੇ ਕੀ ਉਤਸ਼ਾਹ ਜਿਹੜਾ ਹੈ ਕਿਸ ਤਰੀਕੇ ਦੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਜੋ ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਤਾ ਗੱਦੀ 42ਵੇਂ ਨਗਰ ਕੀਰਤਨ ਦੀ ਖੁਸ਼ੀ ਵਿੱਚ ਜੋ ਯੂਨੀਵਰਸਿਟੀ ਦੇ ਵਿੱਚ ਅੱਜ ਸਮਾਗਮ ਪਿਛਲੇ 2 ਹਫ਼ਤਿਆਂ ਤੋਂ ਚੱਲ ਰਹੇ ਹਨ, ਉਸ ਸਮਾਗਮ ਦੇ ਉੱਤੇ ਆਪ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਆਪ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਹਮ-ਹਮਾ ਕੇ ਗੁਰੂ ਘਰ ਪਹੁੰਚੋ, ਗੁਰੂ ਘਰ ਦੀ ਰੌਣਕ ਵਧਾਓ। ਦੂਸਰਾ, ਆਪ ਸਾਰੀ ਸੰਗਤ ਨੂੰ ਦਾਸ ਕੁਝ ਬੇਨਤੀਆਂ ਕਰਨੇ ਮੰਗਦਾ ਹਾਂ ਕਿ ਸੰਗਤ ਦੇ ਵਿੱਚ ਬਹੁਤ ਮਿਸ ਇਨਫੋਰਮੇਸ਼ਨ ਫੈਲਾਈ ਜਾਂਦੀ ਹੈ। ਜੋ ਮੇਰੇ ਵੀਰ 5 ਲੰਗਰਾਂ ਵਾਲਿਆਂ ਨੇ ਬਾਹਰ ਲੰਗਰ ਲਾਇਆ ਗੁਰੂ ਘਰ ਤੋਂ ਟੈਰਾਬੂਨਾ ਰੋਡ ਦੇ ਉੱਤੇ, ਉਹਦਾ ਕਾਰਨ ਇੱਕੋ ਹੀ ਸੀ ਕਿ ਜੋ ਅੰਦਰ ਇਹ ਪਿਛਲੇ 25 ਸਾਲ ਤੋਂ ਲੰਗਰ ਲੱਗ ਰਹੇ ਸੀ, ਉਹ ਇਹਨਾਂ ਨੂੰ ਇਹ ਮੂਵ ਕਰਾਉਣਾ ਮੰਗਦੇ ਸੀ। ਇਹ ਕੋਈ ਓਵਰਨਾਈਟ ਡਿਸੀਜਨ ਨਹੀਂ ਹੋਇਆ। ਘੱਟੋ ਘੱਟ 8 ਤੋਂ 10 ਮੀਟਿੰਗਾਂ 5 ਲੰਗਰਾਂ ਵਾਲੇ ਵੀਰਾਂ ਨੇ ਮੌਜੂਦਾ ਕਮੇਟੀ ਨਾਲ ਗੱਲਬਾਤ ਕਰਦੇ ਰਹੇ। ਅਖੀਰ ਤੱਕ ਕੋਸ਼ਿਸ਼ ਕੀਤੀ ਗਈ ਲੰਗਰਾਂ ਵੀਰਾਂ ਵੱਲੋਂ ਸਾਡਾ ਆਸ ਵਿੱਚ ਸੈਟਲ ਹੋ ਕੇ ਅਸੀਂ ਉਸੇ ਥਾਂ ਲੰਗਰ ਲਾਈਏ, ਪਰ ਉਹ ਟਸ ਤੋਂ ਮਸ ਨਹੀਂ ਹੋਏ। ਸੋ ਇਹਨਾਂ ਨੂੰ ਜਵਾਬ ਦਿੱਤਾ ਗਿਆ। ਇਹਨਾਂ ਨੇ ਇਹ ਫੈਸਲਾ ਕੀਤਾ ਸਾਰਿਆਂ ਨੇ, ਅਸੀਂ ਗੁਰੂ ਸੰਗਤਾਂ ਦੀ ਸੇਵਾ ਪਿਛਲੇ 25 ਸਾਲ ਤੋਂ ਕਰਦੇ ਆ ਰਹੇ ਹਾਂ ਤੇ ਅਸੀਂ ਉਹ ਕਰਨੀ ਹੈ। ਅਸੀਂ ਬਾਹਰ ਲੰਗਰ ਲਾ ਕੇ ਸੰਗਤਾਂ ਦੀ ਸੇਵਾ ਕਰਨੀ ਹੈ। ਸੋ ਉਹ ਕਰ ਰਹੇ, ਤੁਸੀਂ ਆਪ ਦੇਖ ਰਹੇ ਹੋ। ਜਦੋਂ ਟੈਰਾਬੂਨਾ ਰੋਡ ਤੇ ਗੁਰੂ ਘਰ ਵੱਲ ਨੂੰ ਜਾਂਦੇ ਹਨ, ਸੱਜੇ ਹੱਥ ਸਾਧ ਸੰਗਤ ਵੱਲੋਂ ਅਤੇ ਸਾਰੇ ਹੀ 5 ਲੰਗਰਾਂ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਲੰਗਰ ਬਣਾਇਆ ਹੈ, ਚਲਾ ਰਹੇ ਹਨ। ਬਹੁਤ ਸਾਰੇ ਸਾਗ, ਮੱਕੀ ਦੀ ਰੋਟੀ, ਜਲੇਬੀਆਂ, ਅਨੇਕਾਂ ਤਰ੍ਹਾਂ ਦਾ ਫੂਡ ਬਣਾ ਕੇ ਸੰਗਤ ਦੀ ਸੇਵਾ ਕਰਦੇ ਰਹੇ ਹਨ। ਆਪ ਸਾਰੀ ਸੰਗਤ ਨੂੰ ਫੇਰ ਦਾਸ ਵੱਲੋਂ ਲੱਖ ਲੱਖ ਵਧਾਈ ਹੋਵੇ। ਆਓ ਆਪਾਂ ਰਲ ਮਿਲ ਕੇ ਗੁਰੂ ਸਾਹਿਬ ਦਾ ਜੋ 42ਵਾਂ ਨਗਰ ਕੀਰਤਨ ਨਿਕਲਿਆ ਹੈ, ਇਹਦੇ ਵਿੱਚ ਹਿੱਸਾ ਪਾ ਕੇ ਆਪਣਾ ਜੀਵਨ ਸਫਲਾ ਬਣਾਈਏ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੁਸੀਂ ਯੂਬਾ ਸਿਟੀ ਦੇ ਆਉਣ ਵਾਲੀ ਸੰਗਤ ਨੂੰ ਆਪਣੇ ਰੇਡੀਓ ਚੈਨਲ ਦੇ ਮਾਧਿਅਮ ਦੇ ਰਾਹੀਂ ਕੁਝ ਕਹਿਣਾ ਚਾਹੋਗੇ? ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਝਦਾ ਯੂਬਾ ਸਿਟੀ ਦੇ ਸੰਗਤਾਂ ਦੀ ਬਹੁਤ ਚੰਗੇ ਭਾਗ ਹਨ ਜੋ ਸਾਨੂੰ ਇਸ ਵੇਲੇ ਸਾਡੇ ਲਿਵਿੰਗ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਗੁਰਤਾ ਗੱਦੀ ਦਿਵਸ ਮਨਾਉਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਅੱਜ ਤੋਂ 42 ਸਾਲ ਪਹਿਲਾਂ ਸਾਡੇ ਸਿਆਣੇ ਸੂਝਵਾਨ ਬਜ਼ੁਰਗਾਂ ਨੇ ਬਹੁਤ ਸਮਝਦਾਰੀ ਨਾਲ ਇਹ ਦਿਨ ਚੁਣਿਆ ਤਾਂ ਕਿ ਆਪਾਂ ਸਾਰੇ ਹੀ ਸਾਰਾ ਸਿੱਖ ਜਗਤ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਥੱਲੇ ਇਕੱਠੇ ਹੋ ਕੇ ਸਾਰੇ ਭੈਣਾਂ ਵੀਰ ਆਪਾਂ ਇੱਕ ਗੁਰੂ ਦੀ ਇਬਾਦਤ ਕਰੀਏ, ਇੱਕ ਗੁਰੂ ਦਾ ਹੁਕਮ ਮੰਨੀਏ ਅਤੇ ਉਹਦੇ ਹੁਕਮ ਅੰਦਰ ਰਹਿ ਕੇ ਆਪਣਾ ਜੀਵਨ ਜੋ ਹੈ ਬਸਰ ਕਰੀਏ। ਅੱਜ ਤਕਰੀਬਨ 42 ਸਾਲ ਹੋ ਗਏ ਇਸ ਪ੍ਰੋਗਰਾਮ ਨੂੰ ਚੱਲਦਿਆਂ। ਆਪ ਨੂੰ ਸੁਣਿਆ ਮੇਰੇ ਵੀਰ ਪਾਸੋਂ ਕਈ ਤਰ੍ਹਾਂ ਦੀਆਂ ਗਲਤ ਇਨਫੋਰਮੇਸ਼ਨਾਂ ਸੰਗਤ ਵਿੱਚ ਫੈਲਾਈਆਂ ਜਾ ਰਹੀਆਂ ਹਨ। ਮੈਂ ਸਮਝਦਾ ਇਹ ਸਿਰਫ ਜੋ ਮੌਜੂਦਾ ਪ੍ਰਬੰਧਕ ਕਮੇਟੀ ਹੈ ਉਹਨਾਂ ਨੂੰ ਲੰਗਰ ਮਰਜ਼ਾਦਾ ਬਾਰੇ ਪਤਾ ਨਹੀਂ ਹੈ। ਇਹ ਗੁਰੂ ਨਾਨਕ ਦੇਵ ਮਹਾਰਾਜ ਦਾ ਚਲਾਇਆ ਹੋਇਆ ਲੰਗਰ ਜੋ ਉਹਨਾਂ ਦੇ ਪਿਤਾ ਨੇ 20 ਰੁਪਏ ਦੇ ਕੇ ਉਹਨਾਂ ਨੂੰ ਸੱਚਾ ਸੌਦਾ ਕਰਨ ਵਾਸਤੇ ਭੇਜਿਆ ਸੀ, ਉਹ 20 ਰੁਪਈਆਂ ਦਾ ਲੰਗਰ ਸਾਰੇ ਸੰਸਾਰ 'ਤੇ ਸਿੱਖ ਜਗਤ ਵੱਲੋਂ ਜਿੱਥੇ ਜਿੱਥੇ ਵੀ ਜ਼ਰੂਰਤ ਪੈਂਦੀ ਹੈ, ਸਿੱਖ ਇਹ ਜ਼ਰੂਰੀ ਨਹੀਂ ਹੈ ਕਿ ਸਿੱਖਾਂ ਦੇ ਕਿਸੇ ਪ੍ਰਬੰਧ ਵਿੱਚ ਜਿੱਥੇ ਜਿੱਥੇ ਵੀ ਕਿਸੇ ਕੌਮ ਨੂੰ ਲੋੜ ਪੈਂਦੀ ਉੱਥੇ ਜਾ ਕੇ ਲੰਗਰ ਲਾਉਂਦੇ ਹਨ। ਮੈਂ ਸਮਝਦਾ ਗੁਰੂ ਸਾਹਿਬਾਂ ਨੇ ਅਕਬਰ ਬਾਦਸ਼ਾਹ ਨੂੰ ਕਿਹਾ ਸੀਗਾ ਵੀ ਪਹਿਲਾਂ ਜਾ ਕੇ ਪ੍ਰਸ਼ਾਦਾ ਛਕੋ ਫਿਰ ਸੰਗਤ ਵਿੱਚ ਆ ਕੇ ਦਰਸ਼ਨ ਦੇਣੇ ਬਹਿਣਾ। ਸੋ ਮੈਂ ਸਮਝਦਾ ਇਹੋ ਸਿਰਫ ਬੇਸਮਝੀ ਦੀ ਗੱਲ ਹੈ। ਲੰਗਰ ਦੀ ਪੰਗਤ ਜਿਹੜੀ ਹੈਗੀ ਆ ਇਹ ਸੰਗਤ ਵਾਸਤੇ ਬਹੁਤ ਜ਼ਰੂਰੀ ਆ। ਸੋ ਮੈਂ ਇਹ ਸਮਝਦਾ ਯੂਬਾ ਸਿਟੀ ਦੀ ਮੰਦਭਾਗੀ ਗੱਲ ਹੋਈ ਆ ਜੋ ਇਹ ਪਿਛਲੇ 25 ਸਾਲਾਂ ਤੋਂ ਸਾਡੇ ਵੀਰ ਸੇਵਾ ਕਰਦੇ ਸੀ, ਕਿਸੇ ਕੋਲੋਂ ਕੁਝ ਨਹੀਂ ਮੰਗਦੇ, ਆਪਣੇ ਕੋਲੋਂ ਟਾਈਮ ਛੱਡ ਕੇ ਆਪਣੇ ਪੈਸੇ ਖਰਚ ਕੇ ਅਤੇ ਜਿਹੜੇ ਸ਼ਰਧਾਲੂ ਇਹਨਾਂ ਨਾਲ ਹਿੱਸਾ ਪਾਉਂਦੇ ਸੀ ਉਹਨਾਂ ਕੋਲੋਂ ਥੋੜ੍ਹੀ ਬਾਲੀ ਮਾਇਆ ਲੈ ਕੇ ਇਹ ਆਪਣਾ ਟਾਈਮ ਛੱਡ ਕੇ ਸੇਵਾ ਕਰਦੇ ਸੀ। ਬੀਬੀਆਂ ਬੱਚੇ ਬਜ਼ੁਰਗ ਤਕਰੀਬਨ 8-8 10-10 ਦਿਨ ਟਰੱਕ ਖੜੇ ਕਰਕੇ ਸੇਵਾ ਕਰਦੇ ਸੀਗੇ ਅਤੇ ਉਹਨਾਂ ਵਿੱਚ ਬਹੁਤ ਉਤਸ਼ਾਹ ਹੁੰਦਾ ਸੀ। ਪਰ ਫਿਰ ਵੀ ਮੈਂ ਕਹਿੰਦਾ ਬੜੇ ਸੂਝਵਾਨ ਨਿਕਲੇ। ਇਹਨਾਂ ਨੇ ਕਿਸੇ ਕਿਸਮ ਦਾ ਅੜਿੱਕਾ ਨਹੀਂ ਕਮੇਟੀ ਨਾਲ ਕੀਤਾ। ਇਸ ਦਿਨ ਨੂੰ ਮਨਾਉਣ ਵਾਸਤੇ ਜਿਹੜਾ ਇਸ ਦਰ 'ਤੇ ਕੋਈ ਵੀ ਨੀਵਾਂ ਹੋ ਜਾਂਦਾ ਉਹ ਆਪਣੀਆਂ ਝੋਲੀਆਂ ਭਰ ਕੇ ਲੈ ਕੇ ਜਾਂਦਾ। ਜਿਹੜਾ ਇੱਥੇ ਆ ਕੇ ਕੋਈ ਵੀ ਹੈਂਕੜ ਕਰਦਾ, ਤੁਸੀਂ ਦੇਖ ਲਓ ਮੁਗਲਾਂ ਦੀਆਂ 7 ਬਾਦਸ਼ਾਹੀਆਂ ਹੋਈਆਂ ਉਹ ਖਤਮ ਹੋ ਗਈਆਂ। ਸੋ ਇਸ ਦਰ ਨਾਲ ਮੱਥਾ ਲਾਉਣਾ ਬਹੁਤ ਔਖਾ ਹੈ। ਮੈਂ ਇਹਨਾਂ ਵੀਰਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਅਤੇ ਸ਼ਲਾਘਾ ਵੀ ਕਰਦਾ ਕਿ ਜਿਨ੍ਹਾਂ ਨੇ ਆਪਣੀ ਸਮਝਦਾਰੀ ਤੋਂ ਕੰਮ ਲੈ ਕੇ ਨੀਵੇਂ ਹੋ ਕੇ ਜਿੱਥੇ ਜਗ੍ਹਾ ਮਿਲੀ ਆ ਉੱਥੇ ਆ ਕੇ ਲੰਗਰ ਲਾਇਆ। ਸੰਗਤਾਂ ਨੂੰ ਬੇਨਤੀ ਆ ਕਿ ਅਸੀਂ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ ਅਤੇ ਤੁਸੀਂ ਸਾਰੇ ਇੱਥੇ ਆ ਕੇ ਲੰਗਰ ਛਕੋ। ਕੱਲ੍ਹ ਦਾ ਲੰਗਰ ਚੱਲਦਾ, ਪਰਸੋਂ ਦਾ ਲੰਗਰ ਚੱਲਦਾ, ਬਹੁਤ ਸਾਰੀਆਂ ਸੰਗਤਾਂ ਉਤਸ਼ਾਹ ਦੇ ਰਹੀਆਂ ਹਨ ਅਤੇ ਬੜੀ ਸੇਵਾਦਾਰ ਕਰ ਰਹੇ ਹਨ। ਆਪ ਸਾਰਿਆਂ ਦਾ ਬਹੁਤ ਧੰਨਵਾਦ, ਖਾਸ ਕਰ ਪੰਜਾਬੀ ਰੇਡੀਓ USA ਦਾ ਬਹੁਤ ਧੰਨਵਾਦ ਜੋ ਹਮੇਸ਼ਾ ਆ ਕੇ ਇਸ ਗੁਰੂ ਘਰ ਨੂੰ ਤਰਜੀਹ ਦਿੰਦੇ ਆ ਅਤੇ ਸਾਰੇ ਪ੍ਰੋਗਰਾਮ ਜਿਹੜੇ ਆ ਉਹਨਾਂ ਨੂੰ ਬੜੇ ਵਧੀਆ ਤਰੀਕੇ ਨਾਲ ਬਰੋਡਕਾਸਟ ਕਰਕੇ ਸੰਗਤਾਂ ਤਾਈਂ ਯੂਬਾ ਸਿਟੀ ਦਾ ਸੁਨੇਹਾ ਪਹੁੰਚਾਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕੁਛ ਜਿਹੜੇ ਆਉਣ ਵਾਲੀ ਸੰਗਤਾਂ ਉਹਨਾਂ ਦੇ ਵਾਸਤੇ ਕੀ ਸੰਦੇਸ਼ ਹੈ ਜੀ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਹ ਗੁਰੂ ਗ੍ਰੰਥ ਸਾਹਿਬ ਦੀ ਗੁਰਤਾ ਗੱਦੀ ਨੂੰ ਸਮਰਪਿਤ 42ਵਾਂ ਨਗਰ ਕੀਰਤਨ ਜਿਹੜਾ ਕਿ ਕੱਲ੍ਹ ਨੂੰ ਹੋਣਾ ਹੈ, ਇਹ ਸਾਨੂੰ 1980 ਦੇ ਵਿੱਚ ਪਹਿਲੀ ਵਾਰ 2 ਨਵੰਬਰ ਵਾਲੇ ਦਿਨ ਐਤਵਾਰ ਸੀ, ਉਸ ਦਿਨ ਜਦੋਂ ਕੋਈ ਸ਼ੁਰੂ ਹੋਇਆ ਸੀ ਅਤੇ ਇਸ ਸਾਲ ਇਹ 42ਵਾਂ ਹੈ। ਅਤੇ ਸੰਗਤ ਦੇ ਚਰਨਾਂ ਵਿੱਚ ਇਹੀ ਬੇਨਤੀ ਹੈ ਕਿ ਵੱਧ ਚੜ੍ਹ ਕੇ ਆਓ, ਇਸ ਨਗਰ ਕੀਰਤਨ ਦੀ ਰੌਣਕ ਨੂੰ ਵਧਾਓ, ਆਪਣੇ ਜੀਵਨ ਸਫਲੇ ਕਰੋ। ਅਤੇ ਲੰਗਰ ਬਾਰੇ ਤੁਸੀਂ ਸੁਣੀ ਚੁੱਕੇ ਹੋ, ਉਸ ਨੂੰ ਬਾਹਲਾ ਦੁਹਰਾਉਣ ਦੀ ਲੋੜ ਨਹੀਂ ਹੈਗੀ। ਇਹ ਘਰਾਂ ਦੇ ਵਿੱਚ ਥੋੜ੍ਹੇ ਬਹੁਤੇ ਇੱਦਾਂ ਦੇ ਖਿਆਲਾਤ ਚੱਲਦੇ ਰਹਿੰਦੇ ਹਨ। ਅਤੇ ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਦਿਨ ਹੈ, ਇਹ ਸਾਰੀ ਕੌਮ ਦਾ ਦਿਨ ਹੈ। ਜੇ ਮੈਂ ਇਹ ਵੀ ਕਹਿ ਕਿ ਮਨੁੱਖਤਾ ਦਾ ਦਿਨ ਹੈ ਤਾਂ ਇਹਦੇ ਵਿੱਚ ਵੀ ਕੋਈ ਆਤਕਥਨੀ ਨਹੀਂ, ਅਤੇ ਇਸ ਲਈ ਸਾਰੀ ਦੀ ਸਾਰੀ ਕੌਮ ਨੂੰ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਪਾਉਣ ਦੀ ਲੋੜ ਆ। ਆਓ ਇਸ ਨਗਰ ਕੀਰਤਨ ਵਿੱਚ ਹਿੱਸਾ ਪਾਓ। ਅਤੇ ਕੱਲ੍ਹ ਨੂੰ ਮੌਸਮ ਵੀ ਬਹੁਤ ਸੋਹਣਾ ਹੋਣਾ ਹੈ, ਅਤੇ ਇਸ ਲਈ ਉਸ ਮੌਸਮ ਦਾ ਫਾਇਦਾ ਲੈਂਦੇ ਹੋਏ
ਆਪਣੇ ਜੀਵਨ ਸਫਲੇ ਕਰੀਏ ਤੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਤਾਂ ਯੂਬਾ ਸਿਟੀ ਦੀ ਸੰਗਤ ਨੂੰ ਗੁਰੂ ਗ੍ਰੰਥ ਸਾਹਿਬ ਦੇ ਗੁਰਗੱਦੀ ਦਿਵਸ ਦੀ ਲੱਖ ਲੱਖ ਵਧਾਈ ਦਿੰਦਾ ਹਾਂ, ਜਿਨ੍ਹਾਂ ਨੇ ਬਹੁਤ ਬਜ਼ੁਰਗਾਂ ਨੇ ਮਿਹਨਤ ਕਰਕੇ ਇਹ ਮਹਾਨ ਉਪਰਾਲਾ ਕੀਤਾ। ਅਸੀਂ ਤਕਰੀਬਨ LA ਤੋਂ ਹਰ ਸਾਲ ਇੱਥੇ ਆਉਂਦੇ ਹਾਂ। ਇੱਥੇ ਆਉਣ ਦਾ ਇੱਕੋ ਹੀ ਮਕਸਦ ਆ ਕਿ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰੀਏ ਤੇ ਸੰਗਤਾਂ ਦੇ ਦਰਸ਼ਨ ਕਰੀਏ। ਕਈ ਮੇਰੇ ਵੀਰ 10-10 15-15 ਸਾਲ ਬਾਅਦ ਮਿਲਦੇ ਆ। ਕੈਨੇਡਾ ਤੋਂ ਕਾਫੀ ਸੰਗਤ ਆਉਂਦੀ ਆ। ਇਹ ਇੱਕ, ਮੈਂ ਤਾਂ ਇਹ ਕਹੂੰਗਾ, ਇੱਕ ਸਾਂਝਾ ਪ੍ਰੋਗਰਾਮ ਸਿੱਖ ਕੌਮ ਦਾ ਬਣ ਗਿਆ ਇੰਡੀਆ ਤੋਂ ਬਾਹਰ। ਜਿਸ ਤਰ੍ਹਾਂ ਹੋਲਾ ਮਹੱਲਾ ਜਾਂ ਵਿਸਾਖੀ ਆਪਾਂ ਪੁਰਬ ਮਨਾਉਂਦੇ ਹਾਂ ਇੰਡੀਆ ਦੇ ਵਿੱਚ, ਇਸੇ ਤਰ੍ਹਾਂ ਹੀ ਇਸੇ ਹੁਣ ਸੱਦਾ ਦੇਣ ਦੀ ਲੋੜ ਨਹੀਂ। ਤਕਰੀਬਨ ਹਰ ਇੱਕ ਬੰਦਾ ਇਹ ਸੋਚਦਾ ਕਿ ਸਾਲ ਬਾਅਦ ਯੂਬਾ ਸਿਟੀ ਨਗਰ ਕੀਰਤਨ ਹੋਣਾ ਤੇ ਉੱਥੇ ਜ਼ਰੂਰ ਜਾਣਾ। ਨਾਲੇ ਨਗਰ ਕੀਰਤਨ, ਨਾਲੇ ਬਾਬੇ ਦੇ ਦਰਸ਼ਨ ਹੋਣਗੇ, ਨਾਲੇ ਸੰਗਤਾਂ ਨੂੰ ਮਿਲਾਂਗੇ। ਮੈਂ ਆਪਣੇ ਵੱਲੋਂ ਇਹਨਾਂ ਵੀਰਾਂ ਦਾ, ਸਰਦਾਰ ਦੀਦਾਰ ਸਿੰਘ ਬੈਂਸ, ਜਿਨ੍ਹਾਂ ਨੇ ਮਹਾਨ ਉਪਰਾਲਾ ਕਰਕੇ ਇਹ ਪ੍ਰੋਗਰਾਮ ਸ਼ੁਰੂ ਕੀਤਾ, ਤੇ ਉਹਨਾਂ ਨੂੰ ਵੀ, ਉਹਨਾਂ ਦੀ ਸਿਹਤ ਲਈ ਵੀ ਅਰਦਾਸ ਕਰਦਾ ਕਿ ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਮੈਂ ਬਹੁਤਾ ਕੁਛ ਨਾ ਕਹਿੰਦਾ ਹੋਇਆ ਖਿਮਾ ਦਾ ਜਾ ਚੁੱਕਿਆ। ਤੇ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਜੋ ਉਪਰਾਲਾ ਚੱਲਦਾ, ਜਾਂ ਇੱਥੇ ਸੰਗਤਾਂ ਦੀ ਜੋ ਟਸਲ ਚੱਲਦੀ ਹੈ, ਤਕਰੀਬਨ ਸਾਰੇ ਗੁਰੂ ਘਰਾਂ 'ਚ ਹੀ ਆ। ਇਹਨੂੰ ਆਪਾਂ ਰੋਕ ਨਹੀਂ ਸਕਦੇ। ਤੇ ਜਿੱਥੋਂ ਤੱਕ ਰੇਡੀਓ ਆਪਣਾ ਪੰਜਾਬ ਵਾਲਿਆਂ ਦਾ ਵੀ ਅਸੀਂ ਬਹੁਤ ਧੰਨਵਾਦੀ ਹਾਂ ਕਿ ਜਿਹੜੇ ਪੰਜਾਬੀ ਰੇਡੀਓ USA ਦੇ ਧੰਨਵਾਦੀ ਹਾਂ ਕਿ ਜਿਨ੍ਹਾਂ ਵੀਰਾਂ ਨੇ ਉਪਰਾਲਾ ਕਰਕੇ ਸੰਗਤਾਂ ਦੇ ਵਿਚਾਰ ਸੁਣੇ ਆ ਔਰ ਸਾਂਝੇ ਕੀਤੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਥੇ ਹੀ ਆਪਾਂ ਹੁਣ ਇਹ ਅੱਜ ਦੀ ਇਸ ਕਵਰੇਜ ਨੂੰ ਆਪਾਂ ਸਮਾਪਤ ਕਰਦੇ ਹਾਂ। ਥੋੜੇ ਚਿਰ ਬਾਅਦ ਆਪਾਂ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਫਿਰ। ਇਦਾਂ ਹੀ ਸੁਣਦੇ ਰਹੋ, ਦੇਖਦੇ ਰਹੋ ਪੰਜਾਬੀ ਰੇਡੀਓ USA ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਗ ਪਾ ਦੋ ਕੋਈ। ਨਵੀਂ ਸਾਗ ਪਾ ਦੇ। ਹੈ ਦੇ ਬੱਚੇ ਉਹ ਛੇੜੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇੱਕ ਵਾਰੀ ਫਿਰ ਤੁਹਾਨੂੰ ਪੰਜਾਬੀ ਰੇਡੀਓ USA ਦੇ ਵੈਬ ਚੈਨਲਸ ਦੇ ਉੱਤੇ ਲੈ ਕੇ ਆ ਚੁੱਕੇ ਹਾਂ, ਜਿੱਥੇ ਕਿ ਲੰਗਰਾਂ ਦੀ ਸੇਵਾ ਜਿਹੜੀ ਚੱਲ ਰਹੀ ਆ ਉਸ ਦੀ ਕਵਰੇਜ ਤੁਹਾਨੂੰ ਦਿਖਾ ਰਹੇ ਹਾਂ। ਜਿਹੜੀਆਂ 5-6 ਜਿਹੜੀਆਂ ਲੰਗਰ ਪਹਿਲੋਂ ਅੰਦਰ ਲੱਗਦੇ ਸੀ, ਉਹ ਇਸ ਵਾਰ ਆਊਟਸਾਈਡ ਆ, ਜਿਹੜੀ ਸ਼੍ਰੋਮਣੀ ਕਮੇਟੀ ਦੀ ਜਗ੍ਹਾ ਆ ਟੈਰੋਬਿਊਨਾ ਰੋਡ ਦੇ ਉੱਤੇ। ਉੱਥੋਂ ਆਪਾਂ ਤੁਹਾਨੂੰ ਇਹ ਜਿਹੜਾ ਪ੍ਰਸਾਰਨਾ ਕਵਰੇਜ ਆ ਉਹ ਦਿਖਾ ਰਹੇ ਹਾਂ। ਬਿੱਲਾ ਵੀਰ ਜੀ ਤੇ ਰਾਜਾ ਵੀਰ ਜੀ ਆਪਣੇ ਨਾਲ ਜਿਹੜੇ ਉਹ ਜੁੜੇ ਹੋਏ ਆ, ਆਓ ਉਹਨਾਂ ਦੇ ਕੋਲੋਂ ਜਾਣਦੇ ਹਾਂ। ਜੀ ਰਾਜਾ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਇਸ 42ਵੇਂ ਨਗਰ ਕੀਰਤਨ ਦੀਆਂ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ, ਸਾਰੇ ਕੈਲੀਫੋਰਨੀਆ ਵਾਸੀਆਂ ਨੂੰ ਤੇ ਸਾਰੇ ਅਮਰੀਕਾ ਵਾਸੀਆਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਗੁਰਤਾ ਗੱਦੀ ਦਿਵਸ ਦੀਆਂ ਲੱਖ ਲੱਖ ਵਧਾਈਆਂ ਤੇ ਲੱਖ ਲੱਖ ਮੁਬਾਰਕਾਂ। ਤੇ ਅਸੀਂ ਧੰਨਵਾਦੀ ਹਾਂ ਪੰਜਾਬੀ ਰੇਡੀਓ USA ਦੀ ਟੀਮ ਦੇ, ਜਿਹੜੇ ਕਿ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਇੱਥੇ ਇਸ ਮਹਾਨ ਨਗਰ ਕੀਰਤਨ ਦੇ ਵਿੱਚ ਕਵਰੇਜ ਕਰਨ ਲਈ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਰਾਜਾ ਵੀਰ ਜੀ, ਬਹੁਤ ਬਹੁਤ ਮਿਹਰਬਾਨੀ। ਸੋ ਆਓ ਲੰਗਰ ਦੇਖੋ ਚੱਲ ਰਹੇ ਆ, ਸਪੈਸ਼ਲ ਜਿਹੜੀ ਆ ਮਸ਼ੀਨ ਲੱਗੀ ਆ, ਸੋ ਤੇਜ਼ੀ ਦੇ ਨਾਲ ਪੂਰਾ ਕੰਮ ਜਿਹੜਾ ਉਹ ਚੱਲ ਰਿਹਾ। ਸੋ ਰਾਜਾ ਵੀਰ ਜੀ ਦੱਸੋ ਵੀ ਕੀ ਇਸ ਟਾਈਮ ਬਣ ਰਿਹਾ? ਇਹ ਜੀ ਭਟੂਰੇ ਆ ਜਿਹੜੇ ਕਿ ਅਸੀਂ 2007 ਤੋਂ ਸੇਵਾ ਕਰਦੇ ਆ ਰਹੇ ਹਾਂ ਸਾਰੇ ਭਰਾ ਮਿਲ ਕੇ। ਛੋਲੇ ਭਟੂਰੇ ਇਹ ਮਸ਼ੀਨ ਦੇ ਨਾਲ ਬਣਦੇ ਆ ਜੀ। ਇਹਨਾਂ ਦੀ ਖਾਸੀਅਤ ਇਹ ਆ ਵੀ ਇਹਨਾਂ ਦੇ ਵਿੱਚ ਕੋਈ ਵੀ ਤੇਲ ਆ ਜਿਹੜਾ ਨਹੀਂ ਹੁੰਦਾ, ਉਹ ਡਰਾਈ ਆ। ਹਾਂਜੀ, ਤੁਸੀਂ ਹੱਥ ਲਾ ਕੇ ਦੇਖ ਸਕਦੇ ਆ, ਜਦੋਂ ਭਟੂਰਾ ਤੇਲ ਦੇ ਵਿੱਚੋਂ ਬਾਹਰ ਕੱਢੋਗੇ ਇਹ ਡਰਾਈ ਹੋਊਗਾ, ਤੁਹਾਡੇ ਹੱਥ ਨੂੰ ਵੀ ਤੇਲ ਨਹੀਂ ਲੱਗਣਾ ਤੇ ਫਰੈਸ਼ ਆ ਇਹ। ਤੇ ਅਸੀਂ ਸਾਰੇ ਭਰਾ ਮਿਲ ਕੇ ਸਾਰਾ ਕੁਝ ਹੋ ਕੇ ਤੇ ਐ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਉਹ ਚੱਲ ਰਿਹਾ। ਹਾਂਜੀ ਹਾਂਜੀ, ਚਲੋ ਬਹੁਤ ਬਹੁਤ ਧੰਨਵਾਦ ਵੀਰ ਜੀ, ਬਹੁਤ ਬਹੁਤ ਧੰਨਵਾਦ। ਸੋ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ, ਤਰ੍ਹਾਂ ਤਰ੍ਹਾਂ ਦੇ ਜਿਹੜੇ ਪਦਾਰਥ ਆ ਲੰਗਰ ਦੇ ਵਿੱਚ ਜਿਹੜੇ ਉਹ ਬਣਾਏ ਜਾ ਰਹੇ ਆ। ਸੋ ਸੈਂਕੜਿਆਂ ਦੇ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਜਿਹੜੇ ਸੇਵਾਦਾਰ ਪੂਰੇ ਇਸ ਨਗਰ ਕੀਰਤਨ ਦੇ ਵਿੱਚ ਜੁਟਦੇ ਨੇ, ਸੇਵਾ ਜਿਹੜੀ ਉਹ ਕਰਦੇ ਨੇ। ਪਕੌੜਿਆਂ ਤੋਂ ਲੈ ਕੇ ਮੱਕੀ ਦੀ ਰੋਟੀ, ਸਾਗ, ਹਰ ਇੱਕ ਤਰ੍ਹਾਂ ਦੇ ਜਿਹੜੀਆਂ ਚੀਜ਼ਾਂ ਆ ਉਹ ਤੁਹਾਨੂੰ ਇੱਥੇ ਜਿਹੜਾ ਤੁਹਾਨੂੰ ਸੇਵਨ ਕਰਨ ਦਾ ਮੌਕਾ ਮਿਲਦਾ ਆ। ਤੇ ਮੈਂ ਜੀਤ ਸਿੰਘ ਉਹਨਾਂ ਨੂੰ ਬੇਨਤੀ ਕਰਦਾ ਵੀ ਉਹ ਅੰਦਰੋਂ ਜਾ ਕੇ ਜਿਹੜਾ ਉਹ ਦ੍ਰਿਸ਼ ਜਿਹੜੇ ਉਹ ਦਿਖਾਉਣ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਧ ਸੰਗਤ ਜੀ ਪਨੀਰ ਵਾਲੇ ਜਿਹੜੇ ਪਕੌੜੇ ਹੈਗੇ ਆ, ਇਹ ਬਣਦੇ ਹੈਗੇ ਇੱਥੇ ਬਣਦੇ ਹੈਗੇ ਆ। ਇਹ ਜਿਹੜੇ ਸਾਡੇ ਸੇਵਾਦਾਰ ਆ, ਇਹ ਸਵੇਰ ਤੋਂ ਲੈ ਕੇ ਮੇਰਾ ਖਿਆਲ ਹੈ ਇਹ 7 ਵਜੇ ਇੱਥੇ ਆ ਗਏ ਸੀਗੇ, ਬਣ ਲੱਗ ਪਏ ਸੀਗੇ ਰਾਤ ਦੇ 10 ਵਜੇ ਤੱਕ। ਇਹ ਨਹੀਂ ਇਸ ਤਰ੍ਹਾਂ ਹੀ ਇਹ ਜਿਹੜੀ ਸੇਵਾ ਹੈਗੀ ਆ ਇਹ ਨਹੀਂ ਕਰਦੇ ਰਹਿਣਾ ਆ। ਬੜੀ ਬਾਬੇ ਦੀ ਬੜੀ ਕਿਰਪਾ ਆ ਜੀ, ਜਿਹੜੀ ਸੇਵਾ ਇਹਨਾਂ ਨੂੰ ਬਖਸ਼ੀ ਆ। ਜੇ ਕੋਈ ਇਹਨਾਂ ਨੂੰ ਕਹਿੰਦਾ ਵੀ ਆਪੇ ਮੈਂ ਤੁਹਾਨੂੰ ਸਾਥ ਦਵਾਉਣਾ ਆ, ਨਹੀਂ, ਇਹ ਬੜੇ ਅਣਥੱਕ ਸੇਵਾਦਾਰ ਵਾ ਜੀ, ਸੇਵਾ ਕਰਦੇ ਆ। ਇੱਧਰਲੇ ਪਾਸੇ ਜਿਹੜੇ ਹੈਗੇ ਆ ਦੂਆ ਚਾਹ ਵਾਲਾ ਪਤੀਲੇ ਜੀ ਦੇਖ ਲਓ, ਕਿੱਡੇ ਕਿੱਡੇ ਚਾਹ ਦੀ ਸੇਵਾ ਚੱਲਦੀ ਹੈਗੀ ਆ। ਬੜੇ ਇਹ ਵੀ ਸਵੇਰ ਤੋਂ ਲੈ ਕੇ ਜੀ ਇਹਨਾਂ ਨੇ ਵੀ 10 ਵਜੇ ਤੱਕ ਚਾਹ ਦੀ ਜਿਹੜੀ ਹੈਗੀ ਆ ਸੇਵਾ ਕਰਨੀ ਆ। ਤਾਂ ਮੈਂ ਇਹਨਾਂ ਨੂੰ ਪੁੱਛਣਾ ਮੰਗਦਾ ਆ ਵੀਰ ਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿੰਨੇ ਪਤੀਲੇ ਬਣਾ ਦਿੰਦੇ ਆ ਚਾਹ ਦੇ? ਇਹ ਸਾਡੇ ਪਤੀਲੇ ਲੱਗ ਜਾਂਦੇ ਨੇ ਜੀ, ਘੰਟੇ 2 ਪਤੀਲੇ ਲੱਗ ਜਾਂਦੇ ਨੇ। ਸੋ ਅਪਰੋਕਸੀਮੇਟਲੀ ਸਾਡੇ ਹੋ ਹੀ ਜਾਂਦੇ ਨੇ 30-40 ਪਤੀਲੇ ਤੋਂ ਜ਼ਿਆਦਾ ਜੀ। ਹਾਂਜੀ ਵੀਰਾ, ਸਾਧ ਸੰਗਤ ਜੀ, ਇਹ 1 ਘੰਟੇ ਦੇ ਵਿੱਚ 2 ਪਤੀਲੇ ਲੱਗਦੇ ਆ। 2 ਪਤੀਲੇ ਲੱਗਦੇ ਆ। ਜਿਵੇਂ ਅਦਰਕ ਕੀ ਸਾਰਾ ਜਿਹੜਾ ਨਹੀਂ ਆਪਣਾ ਸਪੈਸ਼ਲ ਮਸਾਲਾ ਬਣਾ ਕੇ ਰੱਖਿਆ ਜੀ। ਬੜੀ ਬਾਬੇ ਦੀ ਕਿਰਪਾ ਆ ਜੀ। ਸਭ ਤੋਂ ਵੱਡੀ ਗੱਲ ਤਾਂ ਇਹ ਆ ਜੀ, ਅਸੀਂ 6 ਲੰਗਰ ਜਿਹੜਾ ਰੀਨੋ ਤੋਂ ਆਉਂਦਾ, ਰੀਨੋ ਤੋਂ ਆ ਕੇ ਸੇਵਾ ਕਰਦੇ ਸੀਗੇ ਜੀ, ਉਹ ਵੀ ਇਸ ਸਾਲ ਜੀ ਸਾਡੇ ਨਾਲ ਹੀ ਯੂਬਾ ਸਿਟੀ ਵਾਲਿਆਂ ਨਾਲ ਇੱਥੇ ਸੇਵਾ ਕਰਦੇ ਆ। ਬਾਬੇ ਨੇ ਬੜੀ ਜੀ ਆਪਣੀ ਸਮਰੱਥਾ ਬਖਸ਼ੀ ਆ, ਬੜੀ ਸ਼ਾਂਤੀ ਬਖਸ਼ੀ ਆ, ਤਾਂ ਜੋ ਜਿਹੜੇ ਸਾਰੇ ਲੰਗਰ ਇਕੱਠੇ ਹੋ ਕੇ ਪਹਿਲਾਂ ਪ੍ਰੋਗਰਾਮ ਬਣਾਇਆ ਸੀਗਾ ਵੀ ਲੰਗਰ ਨਹੀਂ ਲਾਉਣੇ, ਜਦ ਸਾਡੇ ਨਾਲ ਥੋੜ੍ਹਾ ਬਹੁਤਾ ਕਮੇਟੀ ਦਾ ਕੋਈ ਚੱਲਦਾ ਸੀਗਾ, ਉਹ ਨਹੀਂ ਮੰਨੇ। 4-5 ਵਜੇ ਸਾਨੂੰ ਨਹੀਂ ਸੱਦਿਆ, ਤਾਂ ਸਾਡੀ ਕਿਸੇ ਜਗ੍ਹਾ ਤੈਅ ਨਹੀਂ ਬੈਠ ਸਕੀ। ਫਿਰ ਸਲਾਹ ਕੀਤੀ ਵੀ ਅਸੀਂ ਜਿਹੜਾ ਲੰਗਰ ਨਹੀਂ ਲਾਉਣਾ, ਪਰ ਫਿਰ ਵੀ ਸਾਰੇ ਨੇ ਸਲਾਹ ਕਰਕੇ ਜੀ 5 ਲੰਗਰਾਂ ਵਾਲਿਆਂ ਨੇ ਅਸੀਂ ਇਕੱਠੇ ਹੋ ਕੇ ਇੱਥੇ ਬਾਹਰ ਸੇਵਾ ਕਰਨੀ ਸ਼ੁਰੂ ਕੀਤੀ ਆ ਜੀ। ਇਹ ਪਹਿਲਾਂ ਨਾਲੋਂ ਵੀ ਭਾਵੇਂ ਇਹ 4 ਦਿਨ ਹੀ ਸੇਵਾ ਚੱਲਦੀ ਆ, ਪਰ ਪਹਿਲਾਂ ਨਾਲੋਂ ਵੀ ਇਹ ਬਹੁਤ ਵਧੀਆ। ਇੱਥੇ ਜੀ ਸਾਰਾ ਜਿਹੜਾ ਪਨੀਰ ਹੈਗਾ ਆ, ਪਨੀਰ ਵਾ, ਗੋਭੀ ਆ, ਉਹਨੂੰ ਜਿਹੜੇ ਸੇਵਾਦਾਰ ਕੱਟਦੇ ਆ ਜੀ। ਦੇਖੋ ਤੁਹਾਨੂੰ ਭਾਜੀ ਹੁਣੀ ਦਿਖਾ ਰਹੇ ਆ ਜੀ ਕਿੰਨੀ। ਇਹ ਵੀ ਸਵੇਰ ਤੋਂ ਜੀ ਕੱਟਣ ਲੱਗੀ ਹੋਆ ਜੀ, ਕੋਈ ਹਿਸਾਬ ਕਿਤਾਬ ਨਹੀਂ ਗਾ। ਮੈਂ ਸਾਧ ਸੰਗਤ ਜੀ ਦੱਸ ਦਿਆਂ ਵੀ ਇਹ 50 ਪਾਉਂਡ ਵਾ ਜਾਂ 100 ਪਾਉਂਡ ਵਾ, ਇਹਦਾ ਸੈਕੜੇ 200-250 ਪਾਉਂਡ ਜਿਹੜਾ ਹੈਗਾ ਪਨੀਰ ਹੈਗਾ ਉਹ ਐਵਰੀਡੇ ਜਿਹੜਾ ਇੱਥੇ ਲੱਗਦਾ ਆ। ਗਾਜਰਾਂ ਆ, ਗੰਢੇ ਆ ਜੀ, ਉੱਧਰ ਬਰੋਕਲੀ ਆ। ਇਸ ਲੰਗਰ ਦੇ ਵਿੱਚ ਜੀ ਸਾਰਾ ਪਨੀਰ ਵਾਲੇ ਪਕੌੜੇ ਤੋਂ ਲੈ ਕੇ ਆਮ ਰੈਗੂਲਰ ਪਕੌੜੇ ਤੋਂ ਲੈ ਕੇ ਕੜੀ ਚੌਲ, ਸਾਗ, ਪਨੀਰ, ਜਲੇਬੀਆਂ, ਸਾਰਾ ਕੁਛ ਜੀ ਇੱਥੇ। ਸੋ ਕੁਲਦੀਪ ਵੀਰ ਜੀ, ਆਪਾਂ ਜਿਹੜਾ ਆ ਉਹ ਦਿਖਾਉਂਦੇ ਆ। ਮੈਨੂੰ ਹੁਣੇ ਜਿਹੜੇ ਰਾਜਾ ਵੀਰ ਜੀ ਦੱਸਦੇ ਸੀ, ਉਹ ਮੁੰਡੇ ਵਿਸ਼ੇਸ਼ ਤੌਰ ਦੇ ਉੱਤੇ ਆਈ ਥਿੰਕ ਲਵਲੀ ਮੁੰਡਾ ਜਿਹੜਾ LA ਤੋਂ ਆਉਂਦਾ ਆ 15 ਸਾਲ ਤੋਂ। ਤੇ ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਜਿਹੜੀ ਉਹ ਥੋੜ੍ਹੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਮੈਨੂੰ ਸਪੈਸ਼ਲ ਰਾਜੇ ਵੀਰ ਨੇ ਕਿਹਾ ਵੀ ਇਹ ਮੁੰਡਾ LA ਤੋਂ ਆਉਂਦਾ ਆ ਤੇ ਆਪਣਾ ਜਿਹੜਾ ਆ ਪੂਰਾ ਪ੍ਰੋਫੈਸ਼ਨਲ ਕੰਮ ਛੱਡ ਕੇ ਜਿਹੜਾ ਆ ਤੇ ਉਹ ਆਉਂਦੇ ਆ। ਸੋ ਕਿੰਨੇ ਸਾਲਾਂ ਤੋਂ ਆ ਰਹੇ ਆ ਜੀ ਤੁਸੀਂ? ਤਕਰੀਬਨ ਭਾਜੀ ਮੈਨੂੰ 2019 'ਚ ਮੈਂ ਪਹਿਲੀ ਵਾਰੀ ਆਇਆ ਸੀਗਾ ਤੇ ਕੋਵਿਡ ਦਾ ਕਰਕੇ 20 'ਚ ਨਗਰ ਕੀਰਤਨ ਨਹੀਂ ਹੋਇਆ ਤੇ ਇਸ ਵਾਰ ਫਿਰ ਆਉਣ ਦਾ ਮੌਕਾ ਮਿਲਿਆ ਆਪਾਂ ਨੂੰ।
ਤੇ ਇੱਧਰ ਹਾਂਜੀ, ਵੀਰ ਜੀ, ਸੋ ਹਾਂਜੀ। ਆਪਣਾ ਤੁਸੀਂ ਨਾਲ ਕੰਮਕਾਰ ਜਿਹੜਾ ਉਹ ਛੱਡ ਕੇ ਤੇ ਹਾਂਜੀ, ਜ਼ਰੂਰ ਜੀ, ਸਾਨੂੰ- ਕਿੰਨੇ ਸਾਲਾਂ ਤੋਂ ਕਰ ਰਹੇ ਆ? ਮੈਨੂੰ 5 ਸਾਲ ਹੋ ਗਏ ਜੀ ਇੱਥੇ ਲਗਾਤਾਰ ਆਉਂਦਿਆਂ ਨੂੰ। ਹਰ ਸਾਲ ਆਈਦਾ। ਪਿਛਲੇ ਸਾਲ ਕਰੋਨਾ ਕਰਕੇ ਨਹੀਂ ਸੀ ਆਏ ਤੇ ਹਰ ਸਾਲ ਆ ਕੇ ਸੇਵਾ ਕਰੀਦੀ ਇੱਥੇ ਤੇ ਵਧੀਆ। ਹਾਂਜੀ, ਰੈਸਟੋਰੈਂਟ ਲੈਣ ਚ। ਹਾਂਜੀ, ਮੈਂ ਸ਼ੈਫ ਬੰਦ ਕਰਕੇ ਆ ਜਾਂਦੇ ਇੰਨੇ ਹੁਣ ਮੈਂ ਜੌਬ ਕਰਦਾ ਉੱਧਰ। ਰੈਸਟੋਰੈਂਟ ਸਾਡੇ ਖੁੱਲ੍ਹਾ ਆ, ਪਿੱਛੇ ਬਿਜੀ ਆ ਬੰਦੇ ਹੈਗੇ, ਉਹ ਹੈਂਡਲ ਕਰਦੇ ਆ ਤੇ ਉਹਨਾਂ ਨੂੰ ਸਮਾਨ ਸਮੂਨ ਰੈਡੀ ਕਰਕੇ ਦੇ ਆਏ ਸੀਗੇ ਤੇ ਮੌਕਾ ਮਿਲਿਆ ਤੇ ਇਸ ਮੌਕੇ ਨੂੰ ਨਹੀਂ ਅਸੀਂ ਕहीं ਹੋਣਾ ਚਾਹੁੰਦੇ। ਬਹੁਤ ਬਹੁਤ ਧੰਨਵਾਦ ਜੀ। ਥੈਂਕ ਯੂ ਜੀ, ਥੈਂਕ ਯੂ। ਤੇ ਇੱਧਰ ਸਾਡੇ ਵੀਰ ਫਰੈਜ਼ਨੋ ਤੋਂ ਸਪੈਸ਼ਲ ਆਉਂਦੇ ਨੇ। ਆ ਜਾਓ। ਸੋ ਆਓ ਤੁਹਾਡੀ ਗੱਲਬਾਤ ਕਰਾਉਂਦੇ ਆ ਹਰਪ੍ਰੀਤ ਸਿੰਘ ਹੁਣਾਂ ਦੇ ਨਾਲ। ਇਹ ਪਿਛਲੇ ਕਈ ਵਰਿਆਂ ਤੋਂ ਇਹਨਾਂ ਦੀ ਇੱਕ ਹੀ ਡਿਊਟੀ ਹੈ, ਚਾਹ ਦੀ। ਹਾਂਜੀ ਭਾਜੀ। ਸੋ ਆਪਣੇ ਬਾਰੇ ਦੱਸੋ ਤੇ ਨਗਰ ਕੀਰਤਨ ਦੇ ਲਈ ਕੀ ਸੰਗਤਾਂ ਨੂੰ ਸੰਦੇਸ਼ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਬਹੁਤ ਹੀ ਦਿਲ ਖੁਸ਼ ਹੋਇਆ ਇਸ ਵਾਰੀ ਸੰਗਤਾਂ ਦਾ ਹੋਮ ਮਾਰ ਦੇ ਕੇ ਕਰੋਨਾ ਤੋਂ ਬਾਅਦ, ਤੇ ਬੜੀ ਖੁਸ਼ੀ ਹੋਈ ਦੇਖ ਕੇ। ਅਜੂਬਾ ਸਿਟੀ ਦਾ ਨਗਰ ਕੀਰਤਨ ਪਿਛਲੇ 1.5 ਸਾਲ ਤੋਂ ਜਿਹੜਾ ਸਾਲ ਤੋਂ ਨਹੀਂ ਹੋਇਆ, ਇਸ ਵਾਰ ਹੋਇਆ ਤਾਂ ਬਹੁਤ ਚੰਗਾ ਲੱਗਿਆ। ਤੇ ਪਲੀਜ਼ ਤੁਸੀਂ ਸਾਰੀ ਸੰਗਤਾਂ ਨੂੰ ਅਰਦਾਸ ਹੈ ਵੀ ਤੁਸੀਂ ਹੋਮ ਮਾ ਕੇ ਆਓ ਤੇ ਲੰਗਰਾਂ ਦੇ ਸ਼ਾਮ ਦਾ ਆ ਕੇ ਇੱਥੇ ਆਓ। ਤੇ ਅਸੀਂ ਇਹੀ ਅਰਦਾਸ ਕਰਦੇ ਸੱਚੇ ਪਾਤਸ਼ਾਹ ਵੀ ਇਹ ਸਿਰਫ ਸਾਰਾ ਟਾਈਮ ਤੁਹਾਡਾ ਆਲ ਡੇ ਸਿਰਫ ਹਾਂਜੀ ਚਾਹ ਤੇ ਪਕੌੜੇ। ਹਾਂਜੀ, ਚਾਹ ਤੇ ਪਕੌੜੇ ਅਸੀਂ ਵੀ ਕਹਿੰਦੇ ਆਰਗੈਨਿਕ ਪਾਉਂਦੇ ਆ। ਹਾਂਜੀ ਸਪੈਸ਼ਲ ਅਸੀਂ ਅਦਰਕ ਹੈ ਸਾਡੇ ਕੋਲ, ਸਪੈਸ਼ਲ ਸਪਾਈਸਿਸ ਹੈ ਜਿਹੜੇ ਅਸੀਂ ਚਾਹ ਦੇ ਵਿੱਚ ਯੂਜ਼ ਕਰਦੇ ਹਾਂ। ਠੀਕ ਹੈ ਜੀ। ਲਗਭਗ 15 ਸਾਲ ਹੋ ਗਏ ਸਾਨੂੰ ਇਹੀ ਕੰਟੀਨਿਊ ਕਰਦੇ ਨੇ ਵੀ ਚਾਹ ਸਪਾਈਸਿਸ। ਹਾਂਜੀ, ਚਾਹ ਤੁਸੀਂ ਦੇਖਿਓ ਚਾਹ ਪੀ ਕੇ, ਤੇ ਅਸੀਂ ਸੀਕ੍ਰੇਟ ਸਪਾਈਸਿਸ ਜਿਹੜੇ ਸਾਡੇ ਹੈਗੇ ਅਸੀਂ ਚਾਹ 'ਚ ਯੂਜ਼ ਕਰਦੇ ਆ। ਤੇ ਐਦਾਂ ਵੀ ਚਾਹ ਜਿਹੜੀ ਬਣਾਉਂਦੇ ਆ ਸੰਗਤ ਨੂੰ ਪੀ ਕੇ ਖੁਸ਼ ਹੋ ਜਾਂਦੇ ਨੇ ਜੀ ਉਹ। ਹਾਂਜੀ, ਆਪਣੇ ਵੱਲੋਂ ਬਹੁਤ ਕੋਸ਼ਿਸ਼ ਕਰੀ ਦੀ ਆ। ਤੇ ਹੋਰ ਵੀਰ ਤੁਸੀਂ ਹੋਰ ਵੀ ਵੀਰੋ ਕੁਝ ਕਹਿਣਾ ਚਾਹੁੰਦੇ ਹੋ? ਬਾਅਦ ਜੀ ਬੜੇ ਪਿਆਰ ਨਾਲ ਅਸੀਂ ਲੰਗਰ ਤਿਆਰ ਕਰਦੇ ਹਾਂ, ਬੜੇ ਪਰਮਾਤਮਾ ਦਾ ਨਾਮ ਲੈ ਕੇ ਅਸੀਂ ਚਾਹੁੰਦੇ ਹਾਂ ਕਿ ਸਾਰੀ ਸੰਗਤਾਂ ਹੋਮ ਆ ਕੇ ਪਹੁੰਚਣ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਇਹਨਾਂ ਦਾ ਨਾਮ ਵੀ ਹੈਗਾ ਅਮਨ ਰਾਏ। ਮੇਰਾ ਨਾਮ ਅਮਨਦੀਪ ਸਿੰਘ ਹੈ ਜੀ, ਤੇ ਸਾਨੂੰ ਹੋ ਗਿਆ 13-14 ਸਾਲ ਹੋ ਗਏ ਲੰਗਰ ਲਾਉਂਦਿਆਂ ਨੂੰ। ਤੁਸੀਂ ਯੂਬਾ ਸਿਟੀ ਤੋਂ ਹੀ ਹੋ? ਯੂਬਾ ਸਿਟੀ ਤੋਂ ਹੀ ਜੀ। ਤੇ ਸਾਡੇ ਪਨੀਰ ਪਕੌੜੇ ਤੇ ਆਪ ਫਰੈਸ਼ ਪਨੀਰ ਲਿਆ ਕੇ ਬਣਾਈ ਦੇ ਆ। ਠੀਕ ਹੈ ਜੀ। ਤੇ ਸਮੋਸੇ ਤੇ ਗੁਲਾਬ ਜਾਮਣਾ। ਠੀਕ ਹੈ। ਤੇ ਬਾਕੀ ਜਦੋਂ ਪਨੀਰ ਤੁਸੀਂ ਆਪ ਖੁਦ ਬਣਾਉਂਦੇ ਆ? ਨਹੀਂ, ਕੈਨੇਡਾ ਤੋਂ ਬੈਰਕਾ ਵਾਲਿਆਂ ਤੋਂ ਮੰਗਾਉਂਦੇ ਆ। ਅੱਛਾ, ਵਿਸ਼ੇਸ਼ ਤੌਰ ਤੇ ਹਾਂ, ਗੁਲਾਬ ਲੰਗਰ ਵਾਸਤੇ ਜਦੋਂ ਹਾਂਜੀ। ਠੀਕ ਹੈ ਜੀ। ਤੇ ਸਾਨੂੰ 14 ਸਾਲ ਲੱਗੇ ਸੇਵਾ ਕਰਦੇ ਨੇ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੋ ਇਹ ਜੀ ਸੀਕ੍ਰੇਟ ਇਨਗਰੀਡੀਐਂਟ ਜਿੱਦਾਂ ਭਾਜੀ ਹੁਣਾਂ ਨੇ ਦੱਸਿਆ ਉਹ ਪਾ ਕੇ, ਸੋ ਵਾਕਈ ਜਿਹੜੀ ਸਮੈਲ ਆ ਚਾਹ ਦੀ ਵਾਕਈ ਲੰਗਰ ਵਾਲੀ ਬੜੀ ਵੱਖਰੀ ਆ। ਸੋ ਜ਼ਰੂਰ ਕਵਰੇਜ ਤੋਂ ਬਾਅਦ ਆਪਾਂ ਪੀਵਾਂਗੇ। ਆਪਾਂ ਕਰਦੇ ਹਾਂ ਹੋਰ ਸੰਗਤਾਂ ਦੇ ਨਾਲ ਵੀ ਗੱਲਬਾਤ। ਸੋ ਦੇਖਦੇ ਹਾਂ ਕਿੰਨੇ ਸਮੇਂ ਤੋਂ ਉਹ ਲੰਗਰਾਂ ਦੀ ਸੇਵਾ ਕਰ ਰਹੇ ਆ। ਸੋ ਜੀ ਰਾਜਕਰਨ ਜੀ, ਆਓ ਹੁਣ ਆਪਾਂ ਤੁਹਾਨੂੰ ਰੀਨੋ ਵਾਲੀਆਂ ਸੰਗਤਾਂ ਦੇ ਕੋਲ ਲੈ ਚੱਲਦੇ ਹਾਂ ਜਿਹੜੀ ਸਪੈਸ਼ਲ ਰੀਨੋ ਤੋਂ ਆਉਂਦੀਆਂ ਨੇ ਤੇ ਇਹ ਸੇਵਾ ਜਿਹੜੀਆਂ ਆ ਇੱਥੇ ਕਰਦੀਆਂ ਪਿਛਲੇ ਕਈ ਵਰਿਆਂ ਤੋਂ। ਜਲੇਬੀਆਂ ਤਾਜ਼ੀਆਂ ਜਿਹੜੀਆਂ ਉਹ ਬਣ ਰਹੀਆਂ ਨੇ। ਲਖਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਰੀਨੋ ਤੋਂ ਆਏ ਹੋ ਤੁਸੀਂ? ਹਾਂਜੀ, ਹਰ ਸਾਲ? ਹਾਂਜੀ, ਹਰ ਸਾਲ ਲਾਉਂਦੇ ਆ ਜੀ। ਤੇ ਇਹ ਜਲੇਬੀਆਂ ਦੀ ਖਾਸੀਅਤ? ਬਸ ਬਾਬੇ ਦਾ ਲੰਗਰ ਆ ਜੀ, ਸਾਰੇ ਇੱਕੋ ਚੀਜ਼ ਆ ਜੀ। ਹਾਂ ਜੀ, ਸਭ ਗੁੱਡ। ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਆ ਕੋਟਾਂ ਵਾਲੇ ਹੁੰਦੇ ਆ ਬੌਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪਾਂ ਤੁਹਾਨੂੰ ਲੰਗਰਾਂ ਦੇ ਵਿੱਚ ਚੱਲ ਰਹੀ ਸੇਵਾ ਦੀ ਕਵਰੇਜ ਦਿਖਾ ਰਹੇ ਹਾਂ, ਸੋ ਆਓ ਤੁਹਾਨੂੰ ਜਿਹੜੇ ਵੱਖ-ਵੱਖ ਇਸ ਟਾਈਮ ਜਿਹੜੇ ਸਟੇਸ਼ਨ ਇੱਥੇ ਇੱਕ ਹਿਸਾਬ ਦੇ ਨਾਲ ਲੱਗੇ ਆ, ਇੱਥੇ ਮੱਕੀ ਦਾ ਆਟਾ ਜਿਹੜਾ ਉਹ ਗੁੱਝ ਰਿਹਾ ਆ। ਅਤੇ ਵੀਰ ਜੀ ਠੰਡਾ ਪਾਣੀ ਪੈ ਰਿਹਾ ਕਿ ਗਰਮ? ਜੀ ਠੰਡਾ ਹੀ ਆ ਜੀ, ਠੰਡੇ ਪਾਣੀ ਦੇ ਨਾਲ ਬਣਨ ਵਾਲੀ ਆ। ਹਾਂਜੀ ਹਾਂਜੀ, ਕਿਉਂਕਿ ਇੰਨਾ ਲੰਗਰ ਪੱਕਣਾ ਉਹਦੇ ਲਈ ਗਰਮ ਪਾਣੀ ਕਰਨਾ ਤਾਂ ਥੋੜਾ ਜਿਹਾ ਹਾਰਡ ਆ ਫਿਰ। ਹਾਂਜੀ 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 ਹਾਂਜੀ, ਚਲੋ ਬਹੁਤ ਵਧੀਆ ਜੀ। ਸੋ ਹੁਣ ਤੱਕ ਤੁਹਾਡੇ ਹਿਸਾਬ ਨਾਲ ਕਿੰਨੇ ਕੁ ਬੋਰੇ ਜਿਹੜੇ ਉਹ ਲੱਗਦਾ ਲੱਗ ਜਾਣੇ ਆ? ਅਸੀਂ ਸਵੇਰ ਦੇ 30 ਬੋਰੇ ਗੁੰਨ ਚੁੱਕੇ ਹਾਂ। ਅੱਛਾ ਜੀ। ਹਾਂਜੀ, ਤੇ ਬਾਕੀ ਨਾਲ ਦੀ ਨਾਲ ਸਭ ਚੱਲੀ ਜਾ ਰਿਹਾ, ਬੀਬੀਆਂ ਬਣਾਈ ਜਾ ਰਹੀਆਂ ਨੇ ਜੀ, ਔਰ ਵੱਡੇ ਬਕਸੇ ਰਹਿੰਦੇ ਹੋਏ ਉਹਨਾਂ 'ਚ ਗਰਮ ਰਵੇ ਤੇ ਕੇਸ ਨੇ ਹੌਟ ਕੇਸ ਉਹਨਾਂ 'ਚ ਰੱਖੀ ਜਾ ਰਹੇ ਬਣਾ ਕੇ ਵੀ ਸੰਗਤ ਨੂੰ ਗਰਮ ਹੀ ਰਵੇ। ਸੋ ਆਓ ਤੁਹਾਨੂੰ ਜਿਹੜਾ ਦਿਖਾਉਂਦੇ ਆ ਸਾਡੀਆਂ ਮਾਵਾਂ ਧੀਆਂ ਭੈਣਾਂ ਜਿਹੜੀਆਂ ਆ ਉਹ ਇਸ ਟਾਈਮ ਲੱਗੀਆਂ ਹੋਈਆਂ ਨੇ ਮੱਕੀ ਦੀ ਰੋਟੀ ਜਿਹੜੀ ਆ ਉਹ ਸੇਵਾ ਜਿਹੜੀ ਉਹ ਇਸ ਟਾਈਮ ਚੱਲ ਰਹੀ ਹੈਗੀ ਆ। ਅਸੀਂ ਦੇਖ ਰਹੇ ਸੀ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਦਾ ਲੰਗਰ ਚੱਲ ਰਿਹਾ ਸੀ। ਅਸੀਂ ਉਹਦੇ ਬੈਕ ਐਂਡ ਦੇ ਉੱਤੇ ਆ, ਪਿਛਲੇ ਪਾਸੇ ਨੂੰ ਅਸੀਂ ਦੇਖ ਰਹੇ ਹਾਂ ਜਿੱਥੋਂ ਐਕਚੁਅਲ ਦੇ ਵਿੱਚ ਜਿਹੜੀ ਤਿਆਰੀ ਹੋ ਰਹੀ ਆ ਲੰਗਰਾਂ ਦੀ, ਅਸੀਂ ਉਹਦਾ ਜਿਹੜਾ ਦ੍ਰਿਸ਼ ਆ ਉਹ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਸੋ ਸੰਗਤਾਂ ਦਾ ਪੂਰਾ ਉਤਸ਼ਾਹ ਚੱਲ ਰਿਹਾ, ਜਿੱਦਾਂ ਤੁਸੀਂ ਦੇਖ ਰਹੇ ਹੋ ਮੱਕੀ ਦੀਆਂ ਜਿਹੜੀਆਂ ਰੋਟੀਆਂ ਵਾ ਸਾਡੇ ਪੰਜਾਬ ਦੇ ਵਿੱਚ ਇਹਨੂੰ ਢੋਡੇ ਵੀ ਕਹਿ ਦਿੰਦੇ ਕਈ ਹਿੱਸਿਆਂ ਦੇ ਵਿੱਚ। ਸੋ ਉਹਦੀ ਜਿਹੜੀ ਆ ਉਹਦੀ ਸੇਵਾ ਜਿਹੜੀ ਉਹ ਚੱਲ ਰਹੀ ਆ, ਤੇ ਆਪਾਂ ਵੱਖ-ਵੱਖ ਸਮੇਂ ਦੇ ਉੱਤੇ ਜਿਹੜੇ ਸਾਡੇ ਸੇਵਾਦਾਰ ਆ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਜਿਹੜੀ ਉਹ ਕਰਦੇ ਰਵਾਂਗੇ ਜੀ। ਸੋ ਦੇਖਦੇ ਆ। ਸੋ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਸਾਰੇ ਹੀ ਜਾਣੇ ਜਿਹੜੇ ਉਹ ਸੇਵਾ ਕਰ ਰਹੇ ਆ, ਪਿਛਲੇ ਕਈ ਸਾਲਾਂ ਤੋਂ ਲਗਾਤਾਰ ਜਿਹੜੀ ਇਹ ਸੇਵਾ ਇਹਨਾਂ ਦੀ ਚੱਲਦੀ ਆ ਰਹੀ ਆ ਜੀ। ਤੇ ਅਗਲੇ ਸਾਲ ਫੇਰ ਆਪਾਂ ਇਹਨਾਂ ਦੇ ਨਾਲ ਇਦਾਂ ਹੀ ਗੱਲਬਾਤ ਇਹਨਾਂ ਦੀ ਜਿਹੜੀ ਸੇਵਾ ਉਹ ਤੁਹਾਨੂੰ ਦਿਖਾਵਾਂਗੇ। ਤੇ ਹੁਣ ਆਪਾਂ ਫਤਿਹ ਬੁਲਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੀ ਜਿਹੜਾ ਨਗਰ ਕੀਰਤਨ ਆ ਉਹ ਚੱਲੇਗਾ। ਸੋ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਜਿਹੜੇ ਲੋਕ ਆ ਦੂਰੋਂ ਨੇੜਿਓਂ ਆਲਰੇਡੀ ਇੱਥੇ ਪਹੁੰਚੇ ਹੋਏ ਨੇ ਤੇ ਲਗਾਤਾਰ ਜਿਹੜੇ ਉਹ ਪਹੁੰਚ ਰਹੇ ਨੇ। ਸੋ ਪੂਰਾ ਦਿਨ ਇਦਾਂ ਹੀ ਸੰਗਤਾਂ ਦਾ ਜਮਾਵੜਾ ਜਿਹੜਾ ਹੈ ਉਹ ਰਹਿਣਾ ਆ ਸੰਗਤ ਦਾ, ਤੇ ਪਿਛਲੇ ਕਈ ਦਿਨਾਂ ਤੋਂ ਇਦਾਂ ਹੀ ਜਿਹੜੇ ਆ ਉਹ ਸੰਗਤਾਂ ਆ ਰਹੀਆਂ ਨੇ। ਸੋ ਤੁਸੀਂ ਵੀ ਦਰਸ਼ਨ ਕਰੋ ਪਾਲਕੀ ਸਾਹਿਬ ਦੇ, ਜਿਸ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ
ਉੱਥੋਂ ਵਾਪਸ ਦੀਆਂ ਇਹਨਾਂ ਨੇ ਥਾਵਾਂ ਬਣਾਈਆਂ 22 ਬੱਸ ਉੱਥੋਂ ਆਉਂਦੀਆਂ ਰਹਿਣੀਆਂ ਨੇ। ਸੋ ਇਸ ਤਰੀਕੇ ਦੇ ਨਾਲ ਕੋਈ ਪਾਰਕਿੰਗ ਦੀ ਤੁਹਾਨੂੰ ਸਮੱਸਿਆ ਨਹੀਂ ਆਊਗੀ, ਆਉਣ ਜਾਣ ਦੀ ਕੋਈ ਸਮੱਸਿਆ ਜਿਹੜੀ ਉਹ ਨਹੀਂ ਆਊਗੀ। ਇੱਕ ਹੋਰ ਚੀਜ਼ ਦੱਸਦੇ ਜਾਈਏ ਵੀ ਜਦੋਂ ਤੁਸੀਂ ਟੈਰਾਬਿਊਨਾ ਗੁਰਦੁਆਰਾ ਸਾਹਿਬ ਰੋਡ ਦੇ ਉੱਤੇ ਆਉਂਦੇ ਆ, ਜਿਹੜੀ ਐਮਰਜੈਂਸੀ ਜਿਹੜੀਆਂ ਸਰਵਿਸਿਜ਼ ਆ ਉਹ ਹਰ ਇੱਕ ਖੰਭੇ ਦੇ ਉੱਤੇ ਨੰਬਰ ਦਿੱਤਾ ਹੈ, ਖੰਭੇ ਨੂੰ ਨੰਬਰ ਦਿੱਤਾ ਹੈ TB1 TB2 ਇੱਦਾਂ ਜਿੱਦਾਂ ਟੈਰਾਬਿਊਨਾ ਰੋਡ, ਬਿਊਡ ਹਾਊਸ ਰੋਡ ਦੇ ਉੱਤੇ ਬਿਊਡ ਹਾਊਸ 1 2 3 ਐਮਰਜੈਂਸੀ ਦੀ ਨੌਬਤ ਆਉਂਦੀ ਆ ਤੇ ਕਹਿੰਦੇ ਵੀ ਉਹ ਤੁਸੀਂ ਉੱਥੋਂ 911 ਨੂੰ ਜੇ ਤੁਸੀਂ ਕਾਲ ਕਰਨੀ ਹੈ ਜਾਂ ਐਮਰਜੈਂਸੀ ਸਰਵਿਸਿਜ਼ ਨੂੰ ਕਾਲ ਕਰਨੀ ਆ ਤਾਂ ਤੁਸੀਂ ਉੱਥੋਂ ਕਾਲ ਕਰਕੇ ਉਹਨਾਂ ਨੂੰ ਦੱਸ ਸਕਦੇ ਵੀ ਤੁਸੀਂ ਕਿਸ ਖੰਭੇ ਦੇ ਨਜ਼ਦੀਕ ਆ, ਤਾਂ ਜੋ ਤੁਹਾਨੂੰ ਉੱਥੋਂ ਐਮਰਜੈਂਸੀ ਜਿਹੜੀ ਸਰਵਿਸ ਆ ਉਹ ਪ੍ਰੋਵਾਈਡ ਕੀਤੀ ਜਾ ਸਕੇ। ਜੇ ਤੁਸੀਂ ਦੇਖੋ ਸੰਗਤਾਂ ਦੀਆਂ ਲਾਈਨਾਂ ਜਿਹੜੇ ਦਰਬਾਰ ਹਾਲ ਤੋਂ ਬਾਹਰ ਤੱਕ ਜਿਹੜੀਆਂ ਲੰਬੀਆਂ ਲਾਈਨਾਂ ਨੇ, ਸਾਰੇ ਅੰਦਰ ਦਰਸ਼ਨ ਕਰਨ ਦੇ ਲਈ ਜਿਹੜੇ ਉਹ ਇੰਤਜ਼ਾਰ ਦੇ ਵਿੱਚ ਹੈਗੇ ਨੇ ਵੀ ਇੱਥੋਂ ਇੰਤਜ਼ਾਰ ਜਿਹੜਾ ਆ ਉਹ ਹੁਣ ਜਲਦ ਹੀ ਸਮਾਪਤ ਹੋਣਾ ਆ। ਸੋ 4 ਵਜੇ ਤੱਕ ਨਗਰ ਕੀਰਤਨ ਦੀ ਵਾਪਸੀ ਜਿਹੜੀ ਉਹ ਹੋਣੀ ਆ। ਸੋ ਆਪ ਸਭ ਸੰਗਤਾਂ ਨੂੰ ਇਹੀ ਆਪਾਂ ਬੇਨਤੀ ਕਰਦੇ ਹਾਂ ਵੀ ਜਿਹੜੇ ਵੀ ਰਸਤੇ ਦੇ ਵਿੱਚ ਨਗਰ ਕੀਰਤਨ ਦੇ ਨਾਲ ਜੁੜਨਾ ਆ ਜਾਂ ਜਿੱਥੇ ਵੀ ਜੁੜਨਾ ਆ, ਸੋ ਟਾਈਮ ਦੀ ਇਸ ਵਾਰ ਇਹਨਾਂ ਨੇ ਬਹੁਤ ਪਾਬੰਦੀ ਜਿਹੜੀ ਉਹ ਰੱਖੀ ਆ। ਕਹਿੰਦੇ ਵੀ ਸਾਨੂੰ ਬਹੁਤ ਸਟ੍ਰਿਕਟਲੀ ਜਿਹੜਾ ਉਹ ਆਖਿਆ ਗਿਆ ਆ। ਸੋ ਕੋਸ਼ਿਸ਼ ਕਰਨਗੇ ਵੀ ਸੰਗਤਾਂ ਜਿਹੜੀਆਂ ਸਾਰੀਆਂ ਇਸ ਤਰੀਕੇ ਦੇ ਨਾਲ ਜਿਹੜੀਆਂ ਉਹ ਚੱਲਣ। ਮੈਂ ਆਪਣੇ ਵੀਰ ਜੀਤ ਸਿੰਘ ਨੂੰ ਕਹਿੰਦਾ ਆ ਵੀ ਦੇਖੋ ਵੀ ਜਿਹੜੇ ਬੱਚੇ ਆ ਨਿਸ਼ਾਨ ਸਾਹਿਬ ਲੈ ਕੇ ਪਹੁੰਚ ਰਹੇ ਨੇ, ਇਹ ਹੁਣ ਅੱਗੇ ਪਾਲਕੀ ਸਾਹਿਬ ਦੇ ਜਿਹੜੇ ਉਹ ਆਉਣਗੇ, ਇਹ ਵੀ ਅੱਗੇ ਜਿਹੜੇ ਉਹ ਚੱਲਣਗੇ। ਸੋ ਤਿਆਰੀਆਂ ਜਿਹੜੀਆਂ ਹੋ ਰਹੀਆਂ ਆ, ਫਲੋਟ ਵੀ ਬਹੁਤ ਜਿਹੜੇ ਉਹ ਤਿਆਰ ਹੋ ਚੁੱਕੇ ਹੋਏ ਨੇ। ਸੋ ਆਪਾਂ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਦੇ ਜਿਹੜੇ ਦਰਸ਼ਨ ਆ ਉਹ ਕਰਾਉਂਦੇ ਰਵਾਂਗੇ। ਤੁਸੀਂ ਸਾਡੇ YouTube Facebook ਪੇਜ ਨੂੰ ਲਾਈਕ ਕਰੋ, ਜਿਹੜਾ ਆ ਉਹ ਤੁਸੀਂ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਆਓ ਤੁਹਾਨੂੰ ਬਾਕੀ ਦੂਰੋਂ ਨੇੜਿਓਂ ਜਿਹੜੀਆਂ ਸੰਗਤਾਂ ਆ ਉਹਨਾਂ ਦੇ ਦਰਸ਼ਨ ਜਿਹੜੇ ਉਹ ਕਰਾਉਂਦੇ ਆ। ਸੋ ਜੇ ਤੁਹਾਨੂੰ ਦੱਸ ਜਾਈਏ ਵੀ ਹੁਣ ਇੱਥੇ ਗੱਤਕੇ ਦਾ ਅਖਾੜਾ ਇੱਕ ਵਾਰੀ ਫੇਰ ਜਿਹੜਾ ਉਹ ਲੱਗਣ ਜਾ ਰਿਹਾ ਹੈਗਾ ਆ। ਹਾਂਜੀ, ਸੋ ਜਲਦ ਹੀ ਜਿਹੜਾ ਇਹ ਸ਼ੁਰੂ ਹੋ ਜਾਣਾ ਹੈਗਾ ਆ। ਸੋ ਆਪਣੇ ਨਾਲ ਕਵੀਸ਼ਰ ਮੋਹਨ ਸਿੰਘ ਜੀ ਜਿਹੜੇ ਉਹ ਇੱਕ ਵਾਰੀ ਫੇਰ ਜਸਵਿੰਦਰ ਸਿੰਘ ਜੀ ਸੌਰੀ ਸੋ ਜਸਵਿੰਦਰ ਸਿੰਘ ਜੀ ਆਪਣੇ ਨਾਲ ਜੁੜ ਚੁੱਕੇ ਨੇ। ਸੋ ਅੱਜ 42ਵਾਂ ਮਹਾਨਗਰ ਕੀਰਤਨ ਬਹੁਤ ਹੀ ਜਲਦ ਜਿਹੜਾ ਇਸ ਦਾ ਆਰੰਭ ਹੋਣ ਜਾ ਰਿਹਾ ਆ। ਅਰਦਾਸ ਆਲਰੇਡੀ ਹੋ ਚੁੱਕੀ ਆ, ਵਾਕ ਲੈ ਲਿਆ ਗਿਆ ਆ ਤੇ ਹੁਣ ਜਲਦੀ ਗੁਰੂ ਸਾਹਿਬ ਜਿਹੜੇ ਪਾਲਕੀ ਦੇ ਵਿੱਚ ਤਿਆਰ ਹੋਣਗੇ। ਸੋ 42ਵਾਂ ਮਹਾਨਗਰ ਕੀਰਤਨ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸੰਗਤਾਂ ਨੂੰ? ਇਹ ਆਪਣੇ ਪਹਿਲਾਂ ਤਾਂ ਸਾਰੇ ਪੰਜਾਬੀ USA ਰੇਡੀਓ ਦੇ ਸਾਰੇ ਜਿੰਨੇ ਵੀ ਸਟਾਫ ਆ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜਿਹੜੇ ਕਈਆਂ ਦਿਨਾਂ ਤੋਂ ਸਿੱਧਾ ਇਹ ਪ੍ਰੋਗਰਾਮ ਦੇ ਰਹੇ ਆ। ਬੇਨਤੀ ਕੀਤੀ ਜਾਂਦੀ ਹੈ ਕਈ ਸਿੰਘਾਂ ਨੂੰ ਕਿ 5 ਨਿਸ਼ਾਨਚੀ ਸਿੰਘ ਜਿਹੜੇ ਨੇ, ਸੋ ਜਿਹੜੇ ਸੇਵਾਦਾਰ ਨਿਸ਼ਾਨਚੀ ਦੀ ਕਰਨਗੇ ਉਹਨਾਂ ਨੂੰ ਬੇਨਤੀ ਹੈ ਤੇ ਇਹ ਵੀ ਵਿੱਚ ਆਊਗੀ ਨਾ ਆਵਾਜ਼ ਇਹਨਾਂ ਦੀ? ਅੱਛਾ। ਤੇ ਪ੍ਰਬੰਧਕ ਵੀਰਾਂ ਨੇ ਜਿੰਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨੇ ਬਹੁਤ ਸੋਹਣਾ ਐਕਟੀ ਪ੍ਰੋਗਰਾਮ ਸਾਰਾ ਹੀ ਜਿੰਨਾ ਸੈੱਟ ਕੀਤਾ, ਬਹੁਤ ਵਧੀਆ ਕੀਤਾ। ਤੇ ਸਾਰੇ ਜਿੰਨੇ ਵੀ ਕਮੇਟੀ ਵਾਲੇ ਸੱਜਣ ਆ ਸਾਡੇ ਲਵਪ੍ਰੀਤ ਹੋਣੇ, ਲਵਲਾ ਹੋਣੇ, ਨਿਹੰਗ ਸਿੰਘ ਗੱਤਕੇ ਦੇ ਖਾੜੇ ਦੇ ਉਹ ਨੇ ਵੀ ਜ਼ੋਰ ਦਿਖਾਉਣੇ ਆ। ਤੇ ਆ ਜਾਓ ਤੇ ਹੁਣ ਨਗਰ ਕੀਰਤਨ ਬਸ ਮਹਾਰਾਜ ਦੀ ਸਵਾਰੀ ਫਲੋਟ ਦੇ ਵਿੱਚ ਅੰਦਰੋਂ ਲੈ ਕੇ ਆਉਣ ਵਾਲੇ 5 ਪਿਆਰਿਆਂ ਦੀ ਅਗਵਾਈ ਵਿੱਚ ਤੇ ਫਿਰ ਇੱਥੋਂ ਨਗਰ ਦੇ ਵਿੱਚ ਨੂੰ ਜੁੱਬਾ ਸਿਟੀ ਦੇ ਵਿੱਚ ਜਿੱਥੇ ਜਿੱਥੇ ਰੂਟ ਮਿਲਿਆ ਉੱਥੇ ਹੁੰਦਿਆਂ 4 ਵਜੇ ਵਾਪਸ ਗੁਰਦੁਆਰਾ ਸਾਹਿਬ। ਮੈਂ ਤੁਹਾਨੂੰ ਬੇਨਤੀ ਕਰੂੰਗਾ ਵੀ 2 ਲਾਈਨਾਂ 2 ਕਵਿਸ਼ਰੀ ਦੀਆਂ ਲਾਈਨਾਂ ਜਿਹੜੀਆਂ ਆ ਇਸ ਅੱਜ ਦੇ ਦ੍ਰਿਸ਼ ਨੂੰ ਦੇਖਦੇ ਹੋਏ ਤੁਸੀਂ ਜਿਹੜੀਆਂ ਸਾਡੇ ਸਰੋਤਿਆਂ ਨਾਲ ਸਾਂਝੀਆਂ ਕਰੋ। 10ਵੇਂ ਪਾਤਸ਼ਾਹ ਦੀਆਂ ਸਲਾਵਾਂ ਜੀ, ਜਿਹੜਾ ਵੀ ਤੁਹਾਡੇ ਮਨ ਦੇ ਵਿੱਚ ਆਉਂਦੀਆਂ।
ਧੰਨ ਗੁਰੂ ਬਾਜਾਂ ਵਾਲਿਆ ਤੇਰਾ ਹੋਰ ਨਾ ਜਗਤ ਵਿੱਚ ਸਾਨੀ। ਚਾਰੇ ਪੁੱਤ ਵਾਰੇ ਹੱਸ ਕੇ ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ। ਧੰਨ ਗੁਰੂ ਬਾਜਾਂ ਵਾਲਿਆ ਤੇਰਾ ਹੋਰ ਨਾ ਜਗਤ ਵਿੱਚ ਸਾਨੀ। ਕਿਹੜਾ ਬੱਚਾ ਛੋਟੀ ਉਮਰੇ ਜਿਹੜਾ ਆਪਣੇ ਪਿਤਾ ਨੂੰ ਕਹਿ ਸਕਦਾ ਤੁਹਾਡੇ ਸੀਸ ਬਾਰੇ ਤੋਂ ਬਿਨਾ ਹਿੰਦੂ ਧਰਮ ਜਿੰਦਾ ਨਹੀਂ ਰਹਿ ਸਕਦਾ। ਤੋਰ ਦਿੱਤਾ ਪਿਤਾ ਆਪਣਾ ਦੁਖੀ ਹਿੰਦੀਆਂ ਲਈ ਦੇਣ ਕੁਰਬਾਨੀ। ਧੰਨ ਗੁਰੂ ਬਾਜਾਂ ਵਾਲਿਆ ਤੇਰਾ ਕਿਸਾਨੀ। ਹੋ ਚਾਰੇ ਪੁੱਤ ਵਾਰੇ ਹੱਸ ਕੇ ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨੰਦੇੜ ਦੀ ਧਰਤੀ ਤੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਆਪਾਂ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾਇਆ। ਦੋਹਰਾ ਆਗਿਆ ਭਈ ਅਕਾਲ ਕੀ ਤਵੇ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। USA ਰੇਡੀਓ ਵਾਲੇ ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਕਈਆਂ ਦਿਨਾਂ ਤੋਂ ਹੀ ਲੈ ਸਾਰਾ ਪ੍ਰੋਗਰਾਮ ਸੁਣਾਉਂਦੇ ਆ ਬੜੇ ਪਿਆਰ ਦੇ ਨਾਲ। ਵੱਧ ਤੋਂ ਵੱਧ ਇਹਨਾਂ ਦੀ ਵੀ ਸੇਵਾ ਕਰੋ, ਸਤਿਕਾਰ ਕਰੋ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਸ਼ੁਕਰੀਆ ਜੀ। ਸੋ ਇਸ ਮੌਕੇ ਜਿਹੜੇ ਆ ਜੀ ਹੁਣ ਉਹ ਪ੍ਰਾਰੰਭ ਹੋਣ ਜਾ ਰਿਹਾ ਆ। ਸੋ ਆਓ ਤੁਹਾਨੂੰ ਜਿਹੜਾ ਆ ਉਸ ਦੇ ਦ੍ਰਿਸ਼ ਜਿਹੜੇ ਉਹ ਦਿਖਾਉਂਦੇ ਆ। ਜਿਹੜੇ ਆ ਸਿੰਘ ਜਿਨ੍ਹਾਂ ਨੇ ਅਖਾੜੇ ਦੇ ਵਿੱਚ ਜੌਹਰ ਦਿਖਾਉਣੇ ਨੇ ਸ਼ਸਤਰਾਂ ਦੀ ਪੂਜਾ ਕਰਦੇ ਹੋਏ। ਵਾਹਿਗੁਰੂ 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 ਵਾਹਿਗੁਰੂ। ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਸੋਨੇ ਹਾਲ ਸਤਿ ਸ੍ਰੀ ਅਕਾਲ ਬੋਲੇ ਸੋਨੇ ਹਾਲ ਸਤਿ ਸ੍ਰੀ ਅਕਾਲ ਬੋਲੇ ਸੋਨੇ ਹਾਲ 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 ਬੋਲੇ ਸੋਨੇ ਸਤਿ ਸ੍ਰੀ ਅਕਾਲ ਸੋ ਸਾਧ ਸੰਗਤ ਜੀ ਇਸ ਵੇਲੇ ਸੋ ਜਿਹੜੀ ਆਰੰਭਦਾਰੀ ਅਖਾੜੇ ਦੀ ਅਰਦਾਸ ਆ ਉਹ ਹੋਣ ਜਾ ਰਹੀ ਆ। ਸੋ ਸਾਰੇ ਜਗਮੀਆਂ ਸਿੰਘਾਂ ਨੂੰ ਬੇਨਤੀ ਆ ਕਈ ਦੂਰ ਨੇੜੇ ਨੇ ਸੋ ਸਾਰੇ ਨੂੰ ਬੇਨਤੀ ਭਾਈ ਮੁਹੰਮਦ ਪਿੱਛੋਂ। ਸੋ ਆਓ ਹੁਣ ਅਰਦਾਸ ਜੁੜੀਏ। ਤੂੰ ਠਾਕਰ ਤੁਮ
सगल समगरी तुमरे सुंदर तुम के होए सो तुमरी गत मित सुनी जानी नानक दास सदा कुर्बानी। वाहिगुरु साहब जी के लिए पाप नाम हमारा जो संता सुग्रास का पूरा पूरा एवं अरदास अरदास को कांति वाहिगुरु जी की भव्य संस्था देवी का आवाज संस्था देवी की संस्था
ਕਰਦੇ ਆ। ਸਿਮਰ ਕੈ ਗੁਰੂ ਨਾਨਕ ਲਈ ਤੇ ਆਏ ਫਿਰ ਅੰਦਰ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ ਹਰ ਜਨ ਹਰ ਗੋਬਿੰਦ ਨੋ ਸਿਮਰੋ ਸ਼੍ਰੀ ਹਰਿ ਰਾਇ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿ ਡਿਠੇ ਸਬਦ ਬੁਝਾਏ ਤੇ ਬਹਾਦਰ ਸਿਮਰਿਆ ਕਰਨੋ ਨਿਤ ਆਵੇ ਧਾਇ ਸਭ ਥਾਈ ਬੜੇ ਸਹਾਇ ਸ਼ਾਨ ਰੋਗ ਲੰਬੇ ਸ਼ਰਨ ਟਾਈਮ ਦਵਾਨ ਸਿੰਘ ਰੋਕ ਕੇ ਜਾਣਾ ਸਭ ਥਾਈ ਸਾਨੂੰ ਦਾਖਲਾ ਬਦਲ ਪਤਾ ਨਾ ਕਰੇ ਇੱਕ ਮਿੰਟ ਵੇਟ ਕਰੋ ਦਾਖਲਾ ਨੂੰ ਮੇਲ ਕਰਨਾ ਗਿਆਨ ਤੁਮਿਆ ਘਟ ਛਕਿਆ ਦੇਖ ਲਾਈ ਦੇਖ ਵਾਰੀ ਦੇਖੀ ਅੰਦਰ ਕੀਤਾ ਤੇਰਾ ਪਿਆਰਾ ਸਤਿਆਰਾ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਜਿਨਾ ਸਿੰਘਾਂ ਸਿੰਘਾਂ ਨੇ ਦਮ ਹੈ ਸੀਸ ਦਿੱਤੇ ਬੰਦ ਬੰਦ ਕਟਾਏ ਕੋਪਰਿਆਂ ਲੁਮਾਈਆਂ ਚਰਖੜਿਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਦੇ ਕੁਰਬਾਨੀਆਂ ਕੀਤੀਆਂ ਧਰਮ ਨੇ ਹਾਰਿਆ ਸਿੱਖੀ ਕੀਸਾ ਸਵਾਸਾ ਨਾਲ ਨਿਭਾਏ ਦਿਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਪੰਜਾਂ ਤਖਤਾਂ ਸਰਬਤ ਗੁਰਦੁਆਰਿਆਂ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਪ੍ਰਥਮੇ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਗੇ ਗੁਰੂ ਵਾਗੇ ਗੁਰੂ ਵਾਗੇ ਗੁਰੂ ਜਿਨ ਆਮਦ ਕਾ ਸਦਕਾ ਸਰਬ ਸੁਖ ਹੋਵੇ ਜਾਂ ਜਾਂ ਖਾਲਸਾ ਜੀ ਸਾਰੇ ਤਾਂ ਤਾਂ ਰਚਿਆ ਦੇਵ ਦੇਵ ਫਤਿਹ श्री साधु जी से खालसा जी के बोले सिखारस के नाम सदा श्री अमरनाथ वेदनाथ प्रसादान प्रसादान दान सरदार नाम दान श्री अमर दर्शन स्नान श्री गुरु ग्रंथ साहिब महाराज आप जी दे गुरता बंदी मनावना होया संत हमें साथिया जी आप जी दे हमू गुरबा सिटी का साथ जी दे सहयोग नाल सतगुरु सच्चे पातशाह द्वारा प्रभु को मिली हम
ਸਭੀ ਦੀ ਸਾਧ ਸੰਗਤ ਜੀ ਦੇ ਸਹਿਯੋਗ ਨਾਲ ਸਤਿਗੁਰੂ ਜੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੂਹ ਮੈਂਬਰਾਂ ਤੇ ਸਮੂਹ ਸਾਧ ਸੰਗਤ ਵੱਲੋਂ ਸਤਿਗੁਰੂ ਸੱਚੇ ਪਾਤਸ਼ਾਹ ਜੀਓ 42ਵੇਂ ਮਹਾਨਗਰ ਕੀਰਤਨ ਦੀ ਆਰੰਭਤਾ ਕੀਤੀ ਜਾ ਰਹੀ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪ ਜੀ ਦੀ ਛਤਰ ਛਾਇਆ ਅਤੇ ਪੰਜ ਪਿਆਰੇ ਸਾਹਿਬਾਨ ਜੀ ਦੀ ਅਗਵਾਈ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਨਗਰ ਕੀਰਤਨ ਆਰੰਭ ਹੋ ਰਿਹਾ ਹੈ। ਆਪ ਜੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਰੋ ਕਿਰਪਾ ਸਫਲਤਾ ਬਖਸ਼ਿਸ਼ ਕਰਨੀ ਸਮੂਹ ਸੰਗਤ ਨੂੰ ਗੁਰੂ ਬਾਣੀ ਵਿੱਚ ਰਹਿਣ ਦੀ ਸੋਝੀ ਬਖਸ਼ਿਸ਼ ਕਰਨੀ ਸਤਿਗੁਰੂ ਜੀਓ ਸਮੂਹ ਸੰਗਤਾਂ ਸੇਵਾਦਾਰਾਂ ਜਥੇਬੰਦੀਆਂ ਸਭਾ ਖਾਲਸਾ ਪੰਥ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਸਤਿਗੁਰੂ ਸੱਚੇ ਪਾਤਸ਼ਾਹ ਦੀ ਧਰਮ ਤਨਾਂ ਕੀਤੀ ਸੇਵਾ ਪ੍ਰਵਾਨ ਕਰਨੀ ਕਰ ਰਹੇ ਕਿਸਾਨੀ ਖਾਲਸਾ ਅੰਦੋਲਨ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਆਪਸੀ ਏਕਤਾ ਬਖਸ਼ਿਸ਼ ਕਰਨੀ ਸਤਿਗੁਰੂ ਸੱਚੇ ਪਾਤਸ਼ਾਹ ਜੀਓ ਚੱਲ ਰਹੇ ਕਿਸਾਨੀ ਸੰਗਠਨਾਂ ਅੰਦੋਲਨ ਨੂੰ ਕਾਮਯਾਬੀ ਦੀ ਦਾਤ ਬਖਸ਼ਿਸ਼ ਕਰਨਾ ਸਤਿਗੁਰੂ ਜੀ ਸਮੂਹ ਕਿਸਾਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਤੇ ਸਭਨਾਂ ਨੂੰ ਦੇ ਉਪਰੰਤ ਨਗਰ ਬਖਸ਼ਿਸ਼ ਕਰੋ ਕਿਰਪਾ ਕਰੋ ਪ੍ਰਕਾਸ਼ ਆ ਗਿਆ ਬਖਸ਼ਿਸ਼ ਜੀ ਹੋਈਆਂ ਨਾ ਬਖਸ਼ਿਸ਼ ਕਰੋ ਉਪਰੰਤ ਅੱਖਰ ਵਾਦਾ ਆਟਾ ਫੁੱਲ ਚੁਮਾ ਕਰਨੇ ਸਰਬਤ ਦੇ ਕਾਰਜ ਰਾਸ ਕਰਨੇ ਸਹੀ ਪਿਆਰੇ ਵੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਲਾਵੇ ਨਾਨਕ ਨਾਮ ਚੜ੍ਹਦੀ ਕਲਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਇਧਰੋਂ ਬਣਾ ਲੈਣਾ ਇਧਰ ਖਾਲੀ ਦਾ ਬਹੁਤ ਕਮੀ ਹੈ।
कोई करण कारण समरथ प्रभ जो करे तो हो आपका नहीं कोई खंड ब्रह्मांड वकाल रविया सब लोग आप उठाए निर्मल जन सो इनमें थाप थापना इस बिन नहीं कोई खंड ब्रह्मंड पाताल की रविया सब लोग जिस आप बुझाए सो बुझती निर्मल जन को ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਨੂੰ ਹਾਰ ਫੁੱਲਾਂ ਦਾ ਬਣਾ ਕੇ ਇਹ ਪੰਜਾਂ ਪਿਆਰਿਆਂ ਨੂੰ ਫੁੱਲਾਂ ਦੇ ਹਾਰ ਪਾਉਣੇ ਆ। ਉਸ ਦੇ ਬਾਅਦ ਫਿਰ ਰੂਪ ਸੇਵਾ ਰੱਸੇ ਕਿੱਥੇ ਆ? ਰੱਸੇ ਉੱਥੇ ਸ਼ਾਪ ਤੇ ਪਏ ਉਹ ਨਹੀਂ ਲਾਉਣੇ ਰਹਿਣ ਪੰਜ ਪਿਆਰੇ ਆ ਸੌਰੀ ਆਈ ਨੋ ਵਿੱਚ ਆਣਾ ਸੀ ਸੌਰੀ ਉਦੋਂ ਬਾਅਦ ਫਿਰ ਚਾਲੇ ਪਾਉਣੇ ਆ। ਉਦੋਂ ਵਾਹਿਗੁਰੂ ਕਹਿੰਦੇ ਪੌਣੇ ਬੰਦੇ ਕਿਹੜੇ ਬਣਾ ਲੈ ਵਾਹਿਗੁਰੂ ਮੈਨੂੰ ਨਹੀਂ ਕੋਈ ਪਰ ਜੇ ਬੰਦਿਆਂ ਨੂੰ ਰੋਕਣਾ ਵੀ ਚਾਹੀਦਾ ਸਾਹਮਣੇ ਦਾ ਸ਼ਬਦ ਜਿਹੜਾ ਜੀ ਆਪਣੇ ਵਿਚਾਰ ਸਾਰੇ ਜਿੱਤੇ ਸੇਫ ਸਾਰੇ ਰੱਖੋ ਕਿਉਂ ਨਿਕਲ ਜਾਂਦੇ ਆ ਬਈ ਸਾਰੇ ਜਣੇ ਬਾਹਰੋਂ ਜਿਹੜਾ ਕਿਸੇ ਪਾਸੇ ਪਾ ਦੇ ਇਹਨੂੰ ਪੰਜਾਬ ਕਿੱਥੇ ਪਾਸੇ ਪਾ ਦੇ ਕਿਸੇ ਪਾਸੇ ਪਾ ਦੇ ਕਿਸੇ ਪਾਸੇ ਇੱਕ ਪਾਸੇ ਪਾ ਦੇ
ਮੱਥਾ ਟਿਕਾ ਲਈਏ, ਥੋੜਾ ਜਿਹਾ ਟਾਈਮ ਦੇਈਏ ਇਹਨਾਂ ਨੂੰ, ਮੱਥਾ ਸੰਗਤ ਟੇਕ ਲਵੇ ਤੇ ਤੋੜਦੇ अरे रुको रुको ਬਿਲਕੁਲ ਹੁਣ ਜਿਹੜਾ ਨਗਰ ਕੀਰਤਨ ਆ ਉਸ ਦੀ ਆਰੰਭਤਾ ਜਿਹੜੀ ਉਹ ਹੋਣ ਜਾ ਰਹੀ ਆ। ਸੋ ਨੈਸ਼ਨਲ ਗਾਰਡ ਅਮਰੀਕੀ ਫੌਜੀ ਜਿਹੜੇ ਆ ਉਹਦੇ ਨਾਲ ਨੇ, ਜਿਨ੍ਹਾਂ ਵਿੱਚ ਸਿੰਘ ਕੌਰ ਆਪਣੇ ਜਿਹੜੇ ਫੌਜੀ ਆ ਉਹ ਵੀਰ ਭੈਣਾਂ ਜਿਹੜੀਆਂ ਇਸ ਟਾਈਮ ਨਾਲ ਨੇ। ਸੋ ਆਪਾਂ ਦੇਖਿਆ ਵੀ ਤੁਹਾਨੂੰ ਸਿੱਧਾ ਲਾਈਵ ਜਿਹੜਾ ਉਹ ਆਪਾਂ ਦਿਖਾ ਰਹੇ ਸੀਗੇ। ਜਿਹੜੇ ਪਾਲਕੀ ਸਾਹਿਬ ਦੇ ਦਰਸ਼ਨਾਂ ਦੇ ਲਈ ਕੁਝ ਮਿੰਟ ਜਿਹੜੇ ਦਿੱਤੇ ਜਾਣਗੇ, ਮੱਥਾ ਟੇਕਣ ਕੁਝ ਮਿੰਟਾਂ ਦੇ ਵਿੱਚ ਹੀ ਜਿਹੜਾ ਆ ਆਰੰਭ ਜਿਹੜਾ ਉਹ ਹੋਣ ਜਾ ਰਿਹਾ ਹੈ। ਸੋ ਇੱਥੇ ਤੁਸੀਂ ਕਰਦੇ ਜੀ ਇਸ ਦੇ ਨਾਲ ਜੁੜੇ ਰਹੋ, ਸਾਡੇ ਸਾਰੇ ਨੈਟਵਰਕ ਦੇ ਨਾਲ ਜਿਹੜਾ ਆ ਕੋਸ਼ਿਸ਼ ਰਹੇਗੀ ਵੱਧ ਤੋਂ ਵੱਧ ਇਸ ਦੀ ਕਵਰੇਜ ਆਓ ਤੁਹਾਨੂੰ ਜਿਹੜੇ ਆਪਾਂ ਦਿਖਾਉਂਦੇ ਰਹੀਏ। ਸ਼ਾਹਬਾਜ਼ ਸਿੰਘ ਜੀ ਇੱਥੇ ਦੇ ਪੇਦਰ ਹੈਗੇ ਨੇ। ਸੋ ਇਹ ਨਾਲ ਪੰਜਾਂ ਪਿਆਰਿਆਂ ਦੇ ਨਾਲ ਜਿਹੜੇ ਨੈਸ਼ਨਲ ਗਾਰਡ ਵਾਲੇ ਆਰਮੀ ਵਾਲੇ ਆ ਉਹ ਹੈਣਗੇ, ਸਾਡੀ ਭੈਣ ਕੌਰ ਸਿੰਘ, ਉੱਧਰ ਵੀ ਸਿੰਘ। ਸੋ ਸਾਰੇ ਜਣੇ ਸਾਡੇ ਵੀਰ ਭੈਣ ਜਿਹੜੇ ਇਸ ਦੇ ਨਾਲ ਅਗਵਾਈ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਬਾਰਾ ਸਾਰੀਆਂ ਸੰਗਤਾਂ ਦਾ ਜਿਹੜੇ ਯੂਬਾ ਸਿਟੀ ਨਗਰ ਕੀਰਤਨ ਦੇ ਪਹੁੰਚੇ ਨੇ, ਤਹਿ ਦਿਲ ਤੋਂ ਸ਼ੁਕਰਾਨਾ ਕਰਦਾ ਹਾਂ ਤੁਹਾਡਾ ਸਾਰਿਆਂ ਦਾ ਮੋਸਟ ਵੈਲਕਮ। ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ, ਤੁਸੀਂ ਸਾਰਿਆਂ ਨੇ ਇੰਨਾ ਪਿਆਰ ਦਾ ਸਪੋਰਟ ਦਿੱਤਾ। ਸੋ ਮੇਰੀ ਟੀਮ ਵੱਲੋਂ, ਆਰਮੀ ਨੈਸ਼ਨਲ ਗਾਰਡ ਵੱਲੋਂ ਅਸੀਂ ਫਿਰ ਤੋਂ ਸਾਰਿਆਂ ਦਾ ਯੂਬਾ ਸਿਟੀ ਨਗਰ ਕੀਰਤਨ ਦੇ ਪਹੁੰਚਣ ਦੇ ਤਹਿ ਦਿਲੋਂ ਸ਼ੁਕਰਾਨਾ ਕਰਦੇ ਹਾਂ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰਤਾ ਗੱਦੀ ਦਿਵਸ ਦੀਆਂ ਸਾਰਿਆਂ ਨੂੰ, ਸਾਰੀਆਂ ਸਿੱਖ ਸੰਗਤਾਂ ਨੂੰ ਇਹ ਸਾਰੀਆਂ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ ਸ਼ਾਹਬਾਜ਼ ਸਿੰਘ ਜੀ। ਕਰਮ ਸਿੰਘ ਬੈਂਸ ਜੀ ਜਿਹੜੇ ਕਿ ਪਹਿਲੇ ਸਿੱਖ ਸੁਪਰਵਾਈਜ਼ਰ ਨੇ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਰਮ ਸਿੰਘ ਬੈਂਸ ਜੀ, ਬਦਾਰੀ ਮਹਾਨਗਰ ਕੀਰਤਨ ਆ, ਬਹੁਤ ਬਹੁਤ ਵਧਾਈਆਂ ਜੀ। ਹਾਂਜੀ, ਆਪਣੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਦਾ ਆਪਾਂ ਸਾਰੇ ਵਧਾਈ ਦੇ ਪਾਤਰ ਹਾਂ। ਆਪਣੇ 41ਵਾਂ ਮਹਾਨ ਨਗਰ ਕੀਰਤਨ ਮਹਾਰਾਜ ਦੇ ਸ਼ਬਦ ਸਕੇ ਗੁਰੂ ਮਾਨਿਓ ਗ੍ਰੰਥ ਮੁਕਰਾ ਆਪਣਾ ਜੀਵ ਸਿੰਘ ਸਰ ਕਿਆ ਹੋਣਗੇ USA ਦੇ ਧਰਤੀ ਦੇ ਇਸ ਸਾਲਾਨਾ ਨਗਰ ਕੀਰਤਨ ਕੱਢ ਰਹੇ ਹਨ। ਤਾਂ ਸਾਰਿਆਂ ਨੂੰ ਸਾਰੇ ਲੱਖ ਵਧਾਈ, ਖਾਸ ਕਰਕੇ ਮੇਰੇ
ਗੁਰੂ ਭੈਣ ਭਰਾ ਵੀ ਬਜ਼ੁਰਗ ਤਾਂ ਬੇਟੇ ਬੱਚੇ ਸਾਰੇ ਜਿਹੜੇ ਆਏ ਆ ਅਤੇ ਹੌਸਲਾ ਸਾਰਿਆਂ ਦਾ ਵਾਧਾ ਨਾਲੇ ਆਪਣੇ ਰੌਣਕ ਵਧਾਇਆ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਆ। ਪਰ ਮਹਾਰਾਜ ਅੱਗੇ ਆਪਾਂ ਇਹ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਰਿਆਂ ਨੂੰ ਸਿੱਖੀ ਸੇਵਾ ਸਿਮਰਨ ਬਖਸ਼ਣ। ਇਸ ਕਮਿਊਨਿਟੀ ਦੇ ਵਿੱਚ ਆਪਸ ਵਿੱਚ ਪਿਆਰ ਸਤਿਕਾਰ ਏਕਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸ਼ੁਕਰੀਆ ਕਰਮ ਸਿੰਘ ਬੈਂਸ ਜੀ। ਸੋ ਦੱਸਦੇ ਜਾਈਏ ਇਹਨਾਂ ਦੇ ਪਿਤਾ ਜੀ ਦਿਦਾਰ ਸਿੰਘ ਬੈਂਸ ਇਹ ਮੋਢੀ ਸੀਗੇ ਗੁਰੂ ਘਰ ਦੇ ਵਿੱਚ ਫਾਊਂਡਿੰਗ ਮੈਂਬਰਸ ਦੇ ਵਿੱਚੋਂ। ਸੋ ਅੱਜ ਜਿਹੜੇ ਆਪਾਂ ਨਗਰ ਕੀਰਤਨ ਇੱਥੇ ਪੰਜਾਬ ਵਰਗੇ ਮਾਹੌਲ ਦੇ ਵਿੱਚ ਆ, ਸੋ ਇਹਨਾਂ ਦੇ ਪਰਿਵਾਰ ਦੀ ਬਹੁਤ ਚੰਗੀ ਦੇਣ ਆ। ਸੋ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਮੈਂ ਪੜ੍ਹਨ ਦੇ ਨਾਲ ਕੁਝ ਦੇਣਾ ਕੁਝ ਨਹੀਂ ਨਾਲ ਜੋ ਕੋਈ ਨਹੀਂ ਆਪਣੇ ਧੀ ਪੋਤਾ ਚਲੋ जय जयकार करे हर मन तन वसिया हर मन तन वसिया थैंक यू भाई। जय जयकार करे सब कोई जय जयकार करे सब कोई हर मन तन वसिया सोई जय जयकार
ਖਿੱਚ ਕੇ ਤੇਰੇ ਕੋਲ ਗਾਂ ਤੋਂ ਭਾਈ ਧਿਆਨ ਖਿੱਚ ਲਓ। ਹਾਂਜੀ ਮੈਨੂੰ ਪਤਾ, ਮੈਂ ਦੱਸਦਾ। ਖੁਸ਼ੀ ਸ਼ਮਾਂ ਦੇ ਵਿੱਚ ਲਾਸਟ ਮਿੰਟ ਜਿਹੜੀਆਂ ਕਹਿ ਸਕਦੇ ਹਾਂ ਕਿ ਜਿਹੜੀਆਂ ਟੱਚ-ਅਪਸ ਹੁੰਦੀਆਂ ਆ ਉਹ ਕੀਤੀਆਂ ਜਾ ਰਹੀਆਂ ਨੇ। ਸੋ ਅਸੀਂ ਤੁਹਾਨੂੰ ਇੱਥੋਂ ਇੱਦਾਂ ਹੀ ਜਿਹੜਾ ਆ ਲਾਈਵ ਦਿਖਾਉਂਦੇ ਰਹਾਂਗੇ, ਸੁਣਾਉਂਦੇ ਰਹਾਂਗੇ। ਇੱਥੇ ਪੰਜਾਬੀ ਰੇਡੀਓ USA ਦੇ ਨੈਟਵਰਕ ਦੇ ਨਾਲ ਜੁੜੇ ਰਹੋ। ਸੋ ਕਈ ਵਾਰੀ ਤੁਹਾਨੂੰ ਦੱਸੂਗਾ ਕਿ ਤੁਹਾਨੂੰ ਸਾਡੀਆਂ ਗੱਲਾਂ ਜਿਹੜੀਆਂ ਜਿਹੜੀਆਂ ਸੁਣ ਰਹੀਆਂ ਨੇ, ਸੋ ਕਈ ਵਾਰੀ ਆਡੀਓ ਚੱਲ ਜਾਂਦੀ ਹੈ, ਰਹਿ ਜਾਂਦੀ ਹੈ। ਸਾਡੇ ਵੱਲੋਂ ਕੋਸ਼ਿਸ਼ ਹੈ ਤੁਹਾਨੂੰ ਵਧੀਆ ਤਰੀਕੇ ਦੇ ਨਾਲ ਪੇਸ਼ ਕੀਤਾ ਜਾਵੇ। ਬਾਕੀ ਭੁੱਲ ਚੁੱਕ ਦੇ ਲਈ ਅਸੀਂ ਚੁਣਾਵਾਂਗੇ। ਹੈਲੀਕਾਪਟਰ ਦੂਸਰੇ ਦੇ ਲਈ ਆ ਰਿਹਾ ਆ। ਇੱਕ ਵਾਰੀ ਫਿਰ ਥੈਂਕ ਯੂ ਜਿਹੜੀ ਉਹ ਹੋ ਰਹੀ ਆ ਹੈਲੀਕਾਪਟਰ ਦੇ ਜ਼ਰੀਏ। ਸੋ ਹੁਣ ਨਗਰ ਕੀਰਤਨ ਆ ਉਹ ਆਰੰਭ ਹੋ ਰਿਹਾ ਆ। ਬਸ ਬਹੁਤ ਹੀ ਜਲਦ ਗੁਰਦੁਆਰਾ ਸਾਹਿਬ ਤੋਂ ਉਹ ਬਾਹਰ ਨੂੰ ਜਿਹੜਾ ਉਹ ਨਿਕਲ ਰਿਹਾ ਆ। ਸੋ 42ਵਾਂ ਮਹਾਨ ਨਗਰ ਕੀਰਤਨ ਸ਼ੁਰੂ ਹੋਣ ਜਾ ਰਿਹਾ ਆ। ਸੋ ਆਪ ਸਭ ਨੂੰ ਪੂਰੀ ਪੰਜਾਬੀ ਰੇਡੀਓ USA ਦੀ ਟੀਮ ਵੱਲੋਂ ਲੱਖ ਲੱਖ ਵਧਾਈ 42ਵੇਂ ਮਹਾਨ ਨਗਰ ਕੀਰਤਨ ਦੀ, ਜੋ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ ਇਹ ਨਗਰ ਕੀਰਤਨ ਆ ਉਹ ਹੋ ਰਿਹਾ ਹੈਗਾ ਆ। ਇੱਦਾਂ ਹੀ ਤੁਹਾਨੂੰ ਅਸੀਂ ਜਿਹੜੀ ਕਵਰੇਜ ਆ ਉਹ ਦਿਖਾਉਣ ਦਾ ਉਪਰਾਲਾ ਆ ਉਹ ਲਗਾਤਾਰ ਜਿਹੜਾ ਉਹ ਕਰਦੇ ਰਵਾਂਗੇ। ਸੋ ਇੱਕ ਵਾਰੀ ਫੇਰ ਸਮੂਹ ਪੰਜਾਬੀ ਰੇਡੀਓ USA ਦੀ ਟੀਮ ਵੱਲੋਂ 42ਵੇਂ ਮਹਾਨ ਨਗਰ ਕੀਰਤਨ ਦੀ ਲੱਖ ਲੱਖ ਵਧਾਈ ਹੋਵੇ। ਬਹੁਤ ਹੀ ਜਲਦ ਜਿਹੜਾ ਉਹ ਇਸ ਨੂੰ ਸ਼ੁਰੂ ਕੀਤਾ ਜਾ ਰਿਹਾ ਹੈ ਗੁਰਦੁਆਰਾ ਸਾਹਿਬ ਤੋਂ। ਇਹ ਹੌਲੀ ਹੌਲੀ ਬਾਹਰ ਨੂੰ ਚੱਲੇਗਾ। ਸੰਗਤਾਂ ਬਾਹਰ ਉਡੀਕ ਰਹੀਆਂ ਨੇ ਪਾਲਕੀ ਸਾਹਿਬ ਨੂੰ ਤੇ ਉਹ ਦਰਸ਼ਨ ਕਰਨ ਦੇ ਲਈ ਉਤਾਵਲੀਆਂ ਨੇ। 2 ਵਰ੍ਹਿਆਂ ਬਾਅਦ ਇਹ ਹੁਣ ਨਗਰ ਕੀਰਤਨ ਹੋ ਰਿਹਾ। ਪਿਛਲੇ ਸਾਲ ਕਰੋਨਾ ਦੇ ਕਰਕੇ ਇਹ ਨਗਰ ਕੀਰਤਨ ਨਹੀਂ ਸੀ ਹੋ ਸਕਿਆ, ਪਰ ਹੁਣ ਜਿਹੜਾ ਹੈ ਇਹ ਨਗਰ ਕੀਰਤਨ ਆ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ, ਬਹੁਤ ਹੀ ਜ਼ਿਆਦਾ ਉਤਸ਼ਾਹ ਦੇ ਨਾਲ ਹੋ ਰਿਹਾ ਆ। ਸੇਵਾਦਾਰ ਸੇਵਾ ਕਰ ਰਹੇ ਨੇ ਤੇ ਨਾਲ ਦੇ ਨਾਲ ਸਾਰੇ ਪਾਸੇ ਚਾਹੇ ਲੰਗਰਾਂ ਦੀ, ਚਾਹੇ ਸਫਾਈ ਦੀ, ਹਰ ਤਰ੍ਹਾਂ ਦੀ ਸੇਵਾ ਹੋ ਰਹੀ ਆ। ਪਾਲਕੀ ਸਾਹਿਬ ਤੇ ਜਿਹੜੀ ਆ 5 ਪਿਆਰਿਆਂ ਦੀ ਅਗਵਾਈ ਦੇ ਹੇਠ ਇਹ ਜਿਹੜਾ ਨਗਰ ਕੀਰਤਨ ਹੋਵੇਗਾ। ਤਕਰੀਬਨ 4 ਮੀਲ ਦਾ ਇਹ ਪੂਰਾ ਇਹਨਾਂ ਦਾ ਰਾਊਟ ਹੈਗਾ ਆ। ਸੋ ਇਹਨਾਂ ਨੇ ਇੱਥੋਂ ਪਹਿਲੋਂ ਗੁਰਦੁਆਰਾ ਸਾਹਿਬ ਵਾਲੀ ਜਿਹੜੀ ਟਾਵਰ ਬੀਨਾ ਰੋਡ, ਉਸ ਤੋਂ ਬਾਅਦ ਬਿਊਟ ਹਾਊਸ ਰੋਡ ਤੋਂ ਉੱਤੋਂ ਘੁੰਮ ਕੇ ਹੋਏ ਆਈ ਥਿੰਕ ਸਿਟੀ ਜਿਹੜੀ ਹਾਲ ਆ ਉਸ ਦੇ ਮੋਹਰਿਆਂ ਦੀ ਲੰਘਦੇ ਹੋਏ ਉਹਨਾਂ ਨੇ ਜਿਹੜਾ ਇੱਧਰ ਨੂੰ ਪਹੁੰਚਣਾ ਹੈਗਾ ਆ। ਤੇ ਮੇਰੇ ਨਾਲ ਹੁਣ ਗੁਰਸਿਮਰਨ ਸਿੰਘ ਜੀ ਵੀ ਜਿਹੜੇ ਉਹ ਜੁੜ ਚੁੱਕੇ ਨੇ। ਗੁਰਸਿਮਰਨ ਸਿੰਘ ਜੀ, ਜੀ ਆਇਆਂ ਨੂੰ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ ਰਾਜਕਰਨਵੀਰ ਜੀ ਪ੍ਰੋਗਰਾਮ ਦੇ ਵਿੱਚ ਸ਼ਾਮਲ ਕਰਨ ਦਾ। ਤੇ ਜੀ ਦੇਖ ਸਕਦੇ ਹਾਂ ਕਿ ਹੁਣ ਨਗਰ ਕੀਰਤਨ ਤੁਰਨ ਲੱਗਿਆ ਜੀ। ਬਿਲਕੁਲ ਗੁਰਦੁਆਰਾ ਸਾਹਿਬ ਜੀ ਦੇ ਗੇਟਾਂ ਦੇ ਵਿੱਚੋਂ ਦੀ ਹੁਣ ਬੱਸ ਪਾਰ ਕਰਨ ਲੱਗਿਆ
ਤੇ ਇੱਥੋਂ ਸੰਗਤਾਂ ਦੇਖ ਸਕਦੀਆਂ ਨੇ ਕਿ ਇਕੱਠ ਪੂਰਾ ਆ। ਜਿੰਨੀ ਉਮੀਦ ਸੀ ਉਸ ਤੋਂ ਵੀ ਵੱਧ ਇਕੱਠ ਇਕੱਠਾ ਹੋਇਆ ਹੋਇਆ ਇਸ ਨਗਰ ਕੀਰਤਨ ਦੇ ਵਿੱਚ, ਮਹਾਨ ਨਗਰ ਕੀਰਤਨ ਦੇ ਵਿੱਚ ਯੂਬਾ ਸਿਟੀ ਵਿਖੇ। ਤੇ ਆਓ ਜੀ ਦੇਖ ਰਹੇ ਹਾਂ ਆਪਾਂ ਇਸ ਟਾਈਮ ਤੇ ਸੰਗਤਾਂ ਸੇਵਾ ਕਰ ਰਹੀਆਂ ਨੇ, ਝਾੜੂ ਸਫਾਈ ਹੋ ਰਹੀ ਹੈ। ਬਿਲਕੁਲ ਜੀ। ਸੋ ਗੁਰਸਿਮਰਨ ਸਿੰਘ ਜੀ, ਬੜਾ ਉਤਸ਼ਾਹ ਆ। ਆਪਾਂ ਬੜੇ 2 ਸਾਲਾਂ ਬਾਅਦ ਇਹ ਨਗਰ ਕੀਰਤਨ ਜਿਹੜਾ ਉਹ ਹੋ ਰਿਹਾ ਆ, ਸੋ ਬਹੁਤ ਹੀ ਆਨੰਦ ਹੈ। ਸੋ ਇਸ ਤਰੀਕੇ ਦੇ ਨਾਲ ਇਹ ਜਿਹੜਾ ਨਗਰ ਕੀਰਤਨ ਆ ਉਹ ਸ਼ੁਰੂ ਹੋ ਚੁੱਕਾ ਆ। ਇਹਨਾਂ ਨੇ 4 ਵਜੇ ਤੱਕ ਵਾਪਸੀ ਜਿਹੜੀ ਕਰਨੀ। ਅੱਜ 9:30 ਵਜੇ ਤੋਂ ਪਹਿਲਾਂ ਹੀ ਜਿਹੜਾ ਇਹ ਨਗਰ ਕੀਰਤਨ ਆਲਰੇਡੀ ਗੁਰਦੁਆਰਾ ਸਾਹਿਬ ਤੋਂ ਬਾਹਰ ਜਿਹੜਾ ਆ ਉਹ ਸ਼ੁਰੂ ਹੋ ਚੁੱਕਾ ਆ। ਜਿਹੜੇ ਨਗਰ ਦੇ ਵਿੱਚ ਇਹ ਕੀਰਤਨ ਦੇ ਰੂਪ ਦੇ ਵਿੱਚ, ਪਰੇਡ ਦੇ ਰੂਪ ਦੇ ਵਿੱਚ ਜਿਹੜਾ ਉਹ ਚੱਲੇਗਾ। ਸੋ ਪਾਣੀ ਦੇ ਨਾਲ ਸੜਕ ਨੂੰ ਧੋਇਆ ਜਾ ਰਿਹਾ ਆ, ਝਾੜੂ ਮਾਰੇ ਜਾ ਰਹੇ ਆ, ਉੱਤੋਂ ਹੈਲੀਕਾਪਟਰ ਫੁੱਲਾਂ ਦੀ ਵਰਖਾ ਜਿਹੜੀ ਉਹ ਕਰ ਰਿਹਾ ਆ। ਸੋ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿ ਗਏ ਸੀਗੇ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਇਸ ਚੀਜ਼ ਦੇ ਉੱਤੇ ਪਹਿਰਾ ਦਿੰਦੇ ਹੋਏ 42ਵਾਂ ਮਹਾਨ ਨਗਰ ਕੀਰਤਨ ਜਿਹੜਾ ਆ ਉਹ ਇਸ ਟਾਈਮ ਸ਼ੁਰੂ ਹੋ ਚੁੱਕਾ ਆ। ਕਰਮ ਸਿੰਘ ਬੈਂਸ ਜੀ ਇੱਕ ਵਾਰੀ ਫੇਰ ਆਪਣੇ ਨਾਲ ਜੁੜ ਚੁੱਕੇ ਆ। ਸੋ ਇੱਕ ਵਾਰੀ ਫੇਰ ਸੰਗਤਾਂ ਨੂੰ ਕੀ ਤੁਸੀਂ ਸੰਦੇਸ਼ ਦੇਣਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਆ ਜਿਨ੍ਹਾਂ ਨੇ ਇੱਥੇ ਆਪਣੇ 42ਵੇਂ ਮਹਾਨ ਨਗਰ ਕੀਰਤਨ ਜਿਹੜਾ ਸਾਲਾਨਾ ਕੱਢਿਆ ਜਾਂਦੇ ਆਪਣੇ ਯੂਬਾ ਸਿਟੀ ਕੈਲੀਫੋਰਨੀਆ, ਆਪਣੇ ਸਟਰ ਕਾਉਂਟੀ USA ਦੀ ਧਰਤੀ ਤੇ ਆਪਣੇ ਸਾਰੇ ਜਿਹੜੇ ਭੈਣ ਭਰਾ, ਬਜ਼ੁਰਗ, ਬੱਚੇ ਜਿਹੜੇ ਦੂਰੋਂ ਨੇੜੇ ਆਏ ਆ, ਤੁਹਾਡਾ ਸਾਰਿਆਂ ਦਾ ਧੰਨਵਾਦੀ ਆ। ਤਾਂ ਹਰੇਕ ਸਾਲ ਤੁਸੀਂ ਇੱਦਾਂ ਕਿ ਰੌਣਕ ਵਧਾਉਂਦੇ ਆ, ਗੁਰੂ ਮਹਾਰਾਜ ਦਾ ਆਪਣੇ ਲਾਹਾ ਲੈਣ ਆਉਂਦੇ ਸਾਰੇ ਜੀ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਆ। ਅਗੇਨ ਦਾਸ ਦੀ ਇਹੀ ਅਰਦਾਸ ਆ ਸੱਚੇ ਪਾਤਸ਼ਾਹ ਅੱਗੇ ਤੇ ਆਈ ਹੋਈਆਂ ਸੰਗਤਾਂ ਮਹਾਰਾਜ ਸਿੱਖੀ ਸੇਵਾ ਸਿਮਰਨ ਬਖਸ਼ਣ ਤਾਂ ਇੱਥੇ ਆਪਣੇ ਬਾਣੀ ਤਾਂ ਬਾਣੇ ਨਾਲ ਜੋੜਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਕਰਮ ਸਿੰਘ ਬੈਂਸ ਜੀ, ਤੁਹਾਡਾ ਬਹੁਤ ਬਹੁਤ ਥੈਂਕ ਯੂ ਸੋ ਮਚ। ਆਪਣੇ thank you for coming out. Thank you Punjabi Radio USA. Really appreciate everything you do. Thank you. ਸੋ ਆਓ ਆਪਾਂ ਜਿਹੜੇ ਆ ਗੁਰਦੁਆਰਾ ਸਾਹਿਬ ਦੇ ਜਿਹੜੇ ਪ੍ਰਬੰਧਕ ਆ ਤੇਜਿੰਦਰ ਸਿੰਘ ਦੋਸਾਂਝ ਜੀ ਉਹ ਆਪਣੇ ਨਾਲ ਜੁੜ ਚੁੱਕੇ ਨੇ। ਸੋ ਤੇਜਿੰਦਰ ਸਿੰਘ ਦੋਸਾਂਝ ਜੀ, ਸੋ 2 ਵਰ੍ਹਿਆਂ ਬਾਅਦ ਨਗਰ ਕੀਰਤਨ ਫਾਈਨਲੀ ਹੋ ਰਿਹਾ ਆ। ਸੰਗਤਾਂ ਨੂੰ ਬਹੁਤ ਉਤਸ਼ਾਹ ਆ, ਬਹੁਤ ਉਡੀਕ ਆ। ਬੜੀਆਂ ਗੱਲਾਂ ਹੋਈਆਂ, ਬਹੁਤ ਕੁਝ ਸੁਣਨ ਨੂੰ ਮਿਲਿਆ ਵੀ ਬੰਦ ਆ ਜੀ, ਕੈਂਸਲ ਕਰਦਾ, ਇਕੱਲਾ 5000 ਬੰਦਾ, ਬਹੁਤ ਕੁਝ ਆਪਾਂ ਦੇਖਿਆ। ਪਰ ਹੁਣ ਸੰਗਤਾਂ ਦਾ ਜਿਹੜਾ ਉਤਸ਼ਾਹ ਆ, ਇਹ ਇਕੱਠ ਆ, ਉਹ ਆਪਾਂ ਨੂੰ ਸਾਫ਼ ਜਿਹੜਾ ਉਹ ਨਜ਼ਰ ਆ ਰਿਹਾ ਵੀ ਲੋਕ ਉਡੀਕ ਰਹੇ ਸੀਗੇ, ਇਹ ਸੰਗਤਾਂ ਉਡੀਕ ਰਹੀਆਂ ਸੀਗੀਆਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਰੇਡੀਓ USA ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਇਹ ਪਿਛਲੇ 2 ਵੀਕਾਂ ਤੋਂ, ਪਿਛਲੇ ਬਹੁਤ ਸਾਲਾਂ ਤੋਂ ਇਸੇ ਤਰ੍ਹਾਂ ਸਾਡਾ ਸਾਥ ਦਿੰਦੇ ਆ। ਗੁਰੂ ਘਰ ਦੀ ਪ੍ਰਬੰਧਕ ਕਮੇਟੀ, ਲੋਕਲ ਸੰਗਤ, ਸਮੂਹ ਸੰਗਤ ਵੱਲੋਂ ਦਾ ਬਹੁਤ ਧੰਨਵਾਦ। ਬੜੀ ਖੁਸ਼ੀ ਦਾ ਦਿਨ ਆ। ਪਿਛਲੇ 2 ਸਾਲਾਂ ਤੋਂ ਬਾਅਦ ਅੱਜ ਸੰਗਤ ਮੁੜ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੀ ਹੋ ਕੇ ਗੁਰੂ ਦਾ ਦਿਨ, ਗੁਰੂ ਮਾਨਿਓ ਗ੍ਰੰਥ ਮਨਾ ਰਹੀ ਆ। ਜਿੱਥੇ ਜਿੱਥੇ ਵੀ ਮੇਰੇ ਵੀਰ, ਸਾਡੀਆਂ ਭੈਣਾਂ ਲੰਗਰਾਂ ਦੀ ਸੇਵਾ, ਜੋ ਵੀ ਸੇਵਾਵਾਂ, ਜੋ ਸਾਡੇ ਵੀਰ ਭਰਾ ਫਲੋਟ, ਜੋ ਵੀ ਸੇਵਾਵਾਂ ਕਰ ਰਹੇ ਆ, ਸਾਡਾ ਉਹਨਾਂ ਅੱਗੇ ਸਿਰ ਝੁਕਦਾ। ਇੱਕੋ ਹੀ ਬੇਨਤੀ ਆ, ਮੌਸਮ ਬਹੁਤ ਵਧੀਆ ਜੀ, ਆਓ ਰਲ ਮਿਲ ਕੇ ਇਸ ਦਿਨ ਨੂੰ ਮਨਾਈਏ ਤੇ ਜੋ ਸਾਡੇ ਅਮਰੀਕਨ ਫਰੈਂਡਸ ਆ ਉਹਨਾਂ ਨੂੰ ਇੱਕ ਪੋਜ਼ਿਟਿਵ ਮੈਸੇਜ ਦਈਏ ਤਾਂ ਕਿ ਇਹ ਪ੍ਰੋਗਰਾਮ ਅਸੀਂ ਆਪਣੇ ਵੱਖ-ਵੱਖ ਸ਼ਹਿਰਾਂ ਵਿੱਚ, ਵੱਖ-ਵੱਖ ਗੁਰੂ ਘਰਾਂ 'ਚ ਆਉਣ ਵਾਲੇ ਸਮੇਂ ਵਿੱਚ ਕਰ ਸਕੀਏ। ਸੋ ਤੇਜਿੰਦਰ ਸਿੰਘ ਦੋਸਾਂਝ ਜੀ, ਇੱਕ ਵਾਰੀ ਸਾਨੂੰ ਰਾਊਟ ਦੱਸ ਦਿਓ। ਇੱਥੋਂ ਆਪਾਂ ਬਿਊਟ ਹਾਊਸ ਦੇ ਉੱਤੇ ਜਾਣਾ ਹੈ, ਫਿਰ ਉਸ ਤੋਂ ਬਾਅਦ ਦੇ ਵਿੱਚ ਕਿਹੜੇ ਪਾਸੇ ਨੂੰ ਜਾਣਾ ਹੈ? ਇਹ ਸੇਮ ਰਾਊਟ ਹੈ ਜੋ 2019 ਦਾ ਸੀ। ਇੱਥੋਂ ਅਸੀਂ ਟੈਰਾਬੋਨਾ ਰੋਡ ਤੋਂ ਬਿਊਟ ਹਾਊਸ ਰੋਡ, ਉਸ ਤੋਂ ਬਾਅਦ ਸਿਵਿਕ ਸੈਂਟਰ, ਉਸ ਤੋਂ ਬਾਅਦ ਪੂਲ ਬੁਲੇਵਾਰਡ, ਉਸ ਤੋਂ ਬਾਅਦ ਹਾਰਡਰ ਪਾਰਕਵੇ ਤੇ ਅਖੀਰ ਦੇ ਵਿੱਚ ਮੁੜ ਕੇ ਫਿਰ ਬਿਊਟ ਹਾਊਸ ਰੋਡ ਤੇ ਦੁਬਾਰਾ ਫਿਰ ਟੈਰਾਬੋਨਾ ਆਪਾਂ ਗੁਰੂ ਘਰ ਵਾਪਸ ਆਉਣਾ। ਜਿੱਥੇ ਆਪਾਂ ਵਜੇ ਤੱਕ ਆਪਣਾ ਵਾਪਸੀ ਦਾ ਜਿਹੜਾ ਹੈ ਸਾਡੀ ਪੂਰੀ ਕੋਸ਼ਿਸ਼ ਹੈ ਕਿ 4:30, ਜਿਸ ਤਰ੍ਹਾਂ ਅਸੀਂ ਇਸ ਵਾਰ ਪਹਿਲਾਂ 1 ਘੰਟਾ ਪਹਿਲਾਂ ਤੁਰੇ ਆ ਜੀ, ਮੈਨੂੰ ਆਸ ਹੈ ਬਈ 3:45 ਤੇ ਵਾਪਸੀ ਮੇਨ ਪਲੋਟ ਦੀ ਵਾਪਸੀ ਹੋਣੀ ਆ ਜੀ। ਪਰ ਜਿਹੜੇ ਦੂਜੇ ਪਲੋਟ ਆ ਮਗਰ ਸੰਗਤ ਆ, ਅਖੀਰ ਸਨਸੈਟ ਹੋ ਜਾਂਦਾ। ਪਰ ਦਿਨ ਵਧੀਆ, ਮੌਸਮ ਵਧੀਆ, ਮੈਨੂੰ ਆਸ ਆ ਬਈ ਕਾਰਾਂ ਦੀ ਕੋਈ ਸਟਕ ਹੋਣ ਦੀ ਪ੍ਰੋਬਲਮ ਨਹੀਂ ਹੋਣੀ। ਜੀ ਬੱਸਾਂ ਚੱਲ ਰਹੀਆਂ, ਸਾਰੇ ਆਪੋ ਆਪਣੀ ਰਾਈਡ ਬੱਸਾਂ ਰਾਹੀਂ ਹਰ ਤਰੀਕੇ ਨਾਲ ਸਹਿਯੋਗ ਦਿਓ ਜੀ।
ਸੋ ਬਹੁਤ ਬਹੁਤ ਧੰਨਵਾਦ ਜੀ। ਹੋਰ ਸੰਦੇਸ਼ ਕੁਝ ਵੀ ਤੁਸੀਂ ਸੰਗਤਾਂ ਨੂੰ ਦੇਣਾ ਚਾਹੁੰਦੇ ਆ? ਸ਼ੈਰਿਫ ਡਿਪਾਰਟਮੈਂਟ ਆ, ਸਾਰੇ ਜਣੇ ਜਿਹੜੇ ਉਹ ਡਟੇ ਹੋਏ ਆ ਇਸ ਨੂੰ ਬਹੁਤ ਹੀ ਵਧੀਆ ਸੁਚੱਜੇ ਢੰਗ ਦੇ ਨਾਲ ਚਲਾਉਣ ਦੇ ਲਈ। ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਦੇਖਿਆ, ਇਸ ਸਾਲ ਸਾਡੇ ਜੋ ਨਵੇਂ ਬਣੇ ਸ਼ਰਪਿਆ ਬ੍ਰੈਂਡਨ ਬਾਰਨ ਜੀ, ਉਹ ਸਾਡਾ ਬਹੁਤ ਹੀ ਸਾਥ ਦੇ ਰਹੇ ਆ। ਉਹਨਾਂ ਦੀ ਇੱਕੋ ਇੱਕ ਰਿਕੁਐਸਟ ਆ ਕਿ ਸਾਰੇ ਪਿਆਰ ਨਾਲ ਰਲ ਕੇ ਇਸ ਦਿਨ ਨੂੰ ਮਨਾਓ, ਤਾਂ ਕਿ ਕੋਈ ਵੀ ਰਾਹ ਦੇ ਵਿੱਚ ਪ੍ਰੋਬਲਮ ਕਰਨ ਦੀ ਕੋਸ਼ਿਸ਼ ਨਾ ਕਰੇ। ਇਹ ਗੁਰੂ ਗ੍ਰੰਥ ਸਾਹਿਬ ਦਾ ਦਿਨ ਹੈ, ਸਾਡੇ ਗੁਰੂ ਦਾ ਦਿਨ ਆ। ਆਪਾਂ ਰਲ ਕੇ ਸਾਰੇ ਖੁਸ਼ੀਆਂ ਲਈਏ, ਇਹੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਤੇਜਿੰਦਰ ਸਿੰਘ ਦੋਸਾਂਝ। ਸੋ ਆਪਣੇ ਨਾਲ ਨਾਟ ਸਿੰਘ ਹੀਰ ਜੀ ਜਿਹੜੇ ਜੁੜੇ ਨੇ, ਵਾਈਸ ਪ੍ਰੈਜ਼ੀਡੈਂਟ। ਸੋ ਕੀ ਸੰਗਤਾਂ ਨੂੰ ਸੰਦੇਸ਼ ਤੁਸੀਂ ਦੇਣਾ ਚਾਹੁੰਦੇ ਆ? I just want to welcome the Sangat, enjoy themselves and have a good time and ਮਹਾਰਾਜ ਦੀ ਫਤਿਹ ਨਾਲ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ, ਥੈਂਕ ਯੂ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਬਿਲਕੁਲ ਇਸ ਟਾਈਮ ਜਿਹੜੀਆਂ ਸੰਗਤਾਂ ਆ ਉਹ ਤਿਆਰ ਬਰ ਤਿਆਰ ਨੇ। ਰਸਤੇ ਦੇ ਵਿੱਚ ਦੋਨੋਂ ਹੀ ਤਰਫਾਂ ਜਿਹੜੀਆਂ ਸੰਗਤਾਂ ਆ ਉਹ ਇੰਤਜ਼ਾਰ ਕਰ ਰਹੀਆਂ ਨੇ ਪਾਲਕੀ ਸਾਹਿਬ ਬਾਹਰ ਨੂੰ ਆਵੇ ਤੇ ਉਹ ਦਰਸ਼ਨ ਜਿਹੜੇ ਆ ਉਹ ਕਰਨਾ ਚਾਹੁੰਦੇ ਨੇ। ਸੈਂਕੜਿਆਂ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਜਿਹੜੀਆਂ ਸੰਗਤਾਂ ਆ ਉਹ ਪਾਲਕੀ ਸਾਹਿਬ ਦੇ ਮੁੱਖ ਫਲੋਟ ਦੇ ਪਿੱਛੇ ਜਿਹੜੀਆਂ ਉਹ ਚੱਲਦੀਆਂ ਨੇ। ਤਕਰੀਬਨ 4 ਮੀਲ ਦਾ ਤਕਰੀਬਨ ਜਿਹੜਾ ਇਹ ਪ੍ਰੋਗਰਾਮ ਜਿਹੜਾ ਹੁੰਦਾ, ਇਹ ਜਿਹੜਾ ਪਰੇਡ ਜਿਹੜੀ ਕੀਤੀ ਜਾਂਦੀ ਆ, ਇਹ ਨਗਰ ਕੀਰਤਨ ਜਿਹੜਾ ਕੀਤਾ ਜਾਂਦਾ ਆ ਉਹ ਲੰਘਦਾ ਆ ਤੇ ਪੂਰਨ ਤੌਰ ਦੇ ਉੱਤੇ ਜਿਹੜਾ ਆ ਇਸ ਨੂੰ ਤਿਆਰੀ ਜਿਹੜੀ ਆ ਸੋ ਦੂਰੋਂ ਨੇੜਿਓਂ ਜਿਹੜੀਆਂ ਸੰਗਤਾਂ ਪਹੁੰਚੀਆਂ ਆ। ਛੋਟੀ ਉਮਰ ਦੇ ਨਵ ਜਨਮੇ ਬੱਚੇ ਵੀ ਆਪਾਂ ਇੱਥੇ ਦੇਖੇ ਨੇ ਤੇ ਬਜ਼ੁਰਗ ਵੀ ਜਿਹੜੇ ਆ ਉਹ ਆਪਾਂ ਇੱਥੇ ਦੇਖੇ ਨੇ। ਸੋ ਸਾਰੇ ਹੀ ਜਾਣੇ ਜਿਹੜੇ ਉਹ ਇਸ ਟਾਈਮ ਇੱਥੇ ਪਹੁੰਚੇ ਹੋਏ ਨੇ, ਇੰਤਜ਼ਾਰ ਦੇ ਵਿੱਚ ਹੈਗੇ ਨੇ ਸਾਰੇ ਜਾਣੇ ਵੀ ਇਸ ਦੀ ਜਿਹੜੀ ਸ਼ੁਰੂਆਤ ਹੋਵੇ। ਜਿੱਦਾਂ ਆਪਾਂ ਨੂੰ ਪਹਿਲਾਂ ਪ੍ਰਬੰਧਕ ਦੱਸ ਕੇ ਗਏ ਨੇ ਤੇਜਿੰਦਰ ਸਿੰਘ ਦੋਸਾਂਝ ਜੀ ਵੀ 1 ਘੰਟਾ ਪਹਿਲਾਂ ਅਮੂਮਨ ਸਮੇਂ ਦੇ ਨਾਲੋਂ ਜਿਹੜੇ ਸਾਲਾਨਾ ਚੱਲਦਾ ਹੈ ਉਸ ਤੋਂ ਪਹਿਲਾਂ ਇਹ ਸ਼ੁਰੂ ਹੋ ਚੁੱਕਾ ਆ। ਸੋ ਉਮੀਦ ਇਹੀ ਆ ਵੀ ਇਹ ਬਹੁਤ ਹੀ ਵਧੀਆ ਸੁਚੱਜੇ ਢੰਗ ਦੇ ਨਾਲ ਜਿਹੜਾ ਹੋਊਗਾ। ਸਾਰੇ ਸੰਗਤਾਂ ਦੇ ਸਾਥ ਦੀ ਇਸ ਦੇ ਵਿੱਚ ਜ਼ਰੂਰਤ ਰਹਿੰਦੀ ਆ। ਸੋ ਸਾਰੇ ਜਾਣੇ ਇਸ ਨਗਰ ਕੀਰਤਨ ਨੂੰ, ਕਿਉਂਕਿ ਆਪਣਾ ਟਾਊਨ ਆ, ਚਾਹੇ ਤੁਸੀਂ ਬਾਹਰੋਂ ਵੀ ਆਏ ਆ, ਪੰਜਾਬੀ ਇੱਥੇ ਮੁੱਖ ਜਿਹੜੀ ਆ ਸੰਖਿਆ ਦੇ ਵਿੱਚ ਰਹਿੰਦੇ ਨੇ। ਸੋ ਉਹਨਾਂ ਦੇ ਲਈ ਇਹ ਪੂਰੇ ਪੰਜਾਬੀਆਂ ਦੀ, ਸਿੱਖਾਂ ਦੀ ਜਿਹੜੀ ਇੱਕ ਰੈਪੂਟੇਸ਼ਨ ਹੁੰਦੀ ਆ ਉਸ ਨੂੰ ਆਪਾਂ ਵਧੀਆ ਬਣਾਈਏ। ਸਾਫ਼ ਸਫਾਈ ਜਿਹੜੀ ਉਹ ਰੱਖੀਏ, ਆਲੇ ਦੁਆਲੇ ਗੰਦ ਜਿਹੜਾ ਉਹ ਆਪਾਂ ਨਾ ਰੱਖੀਏ। ਸੋ ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਦੇ ਹੋਏ ਮੁੱਖ ਤੌਰ ਦੇ ਉੱਤੇ ਆਪਾਂ ਨੂੰ ਚਾਹੀਦਾ ਆ ਵੀ ਤੁਸੀਂ ਜਿਹੜਾ ਉਹ ਜ਼ਰੂਰ ਇਸ ਨਗਰ ਕੀਰਤਨ ਦੇ ਵਿੱਚ ਵਧੀਆ ਢੰਗ ਦੇ ਨਾਲ ਤੁਸੀਂ ਆਓ, ਇਸ ਨੂੰ ਜਿਹੜਾ ਉਹ ਤੁਸੀਂ ਵਿਚਰੋ। ਸੋ ਇੱਦਾਂ ਹੀ ਪੰਜਾਬੀ ਰੇਡੀਓ USA ਦੇ YouTube Facebook ਨੂੰ ਜਿਹੜਾ ਉਹ ਤੁਸੀਂ ਲਾਈਕ ਕਰੋ ਤੇ ਤੁਹਾਨੂੰ ਜਿਹੜੇ ਇੱਥੇ ਲਗਾਤਾਰ ਲਾਈਵ ਕਵਰੇਜ ਜਿਹੜੀ ਆ ਇੱਥੋਂ ਦੀ ਆਪਾਂ ਦਿਖਾਉਂਦੇ ਰਵਾਂਗੇ। ਸੋ ਫਲੋਟ ਦੇ ਉੱਤੇ ਲਗਾਤਾਰ ਕੰਟੀਨਿਊਸ ਜਿਹੜਾ ਆ ਉਹ ਕੀਰਤਨ ਚੱਲਦਾ ਰਹਿਣਾ ਹੈ ਮੁੱਖ ਫਲੋਟ ਦੇ ਉੱਤੇ ਤੇ ਸੰਗਤਾਂ ਜਿਹੜੀਆਂ ਆ ਜਿੱਥੇ ਜਿੱਥੇ ਵੀ ਉਹਨਾਂ ਨੂੰ ਮੌਕਾ ਮਿਲਦਾ ਆ ਉਹ ਇਸ ਦੇ ਵਿੱਚ ਨਾਲ ਨਾਲ ਜਿਹੜੀਆਂ ਆ ਉਹ ਚੱਲਦੀਆਂ ਰਹਿੰਦੀਆਂ ਨੇ। ਸੋ ਦਰਸ਼ਨਾਂ ਦੇ ਲਈ ਇੰਤਜ਼ਾਰ ਦੇ ਵਿੱਚ ਜਿਹੜੇ ਉਹ ਹੈਗੇ ਨੇ। ਗੁਰਸਿਮਰਨ ਸਿੰਘ ਜੀ, ਜੇ ਤੁਸੀਂ ਦੇਖੋ ਸੱਜੇ ਹੱਥ ਫਲੋਟ ਜਿਹੜੇ ਆ ਉਹ ਕਈ ਤਿਆਰ ਨੇ। ਸੋ ਇਹ ਜੇ ਆਪਾਂ ਦੇਖੀਏ ਤਾਂ ਬਹੁਤ ਹੀ ਵਧੀਆ ਜਿਹੜਾ ਮਾਡਲ ਆ ਉਹ ਬਣਾਇਆ ਹੋਇਆ ਹੈਗਾ ਆ ਦਰਬਾਰ ਸਾਹਿਬ ਦਾ। ਸੋ ਇਹ ਜਿਹੜਾ ਨਾਲ ਨਾਲ ਹਰ ਵਰੇ ਜਿਹੜਾ ਚੱਲਦਾ ਹੈ, ਇਸ ਸਾਲ ਵੀ ਜਿਹੜਾ ਇਦਾਂ ਹੀ ਜਿਹੜਾ ਚੱਲੇਗਾ। ਹੋਰ ਦਰਜਨਾਂ ਦੀ ਜਿਹੜੀ ਸੰਖਿਆ ਦੇ ਵਿੱਚ ਜਿਹੜੇ ਫਲੋਟ ਆ ਉਹ ਤਿਆਰ ਨੇ, ਉਹ ਨਾਲ ਨਾਲ ਜਿਹੜੇ ਉਹ ਚੱਲਣੇ ਨੇ।
ਤੇ ਕਰਨਵੀਰ ਸਿੰਘ ਜੀ ਉਹ ਇਸ ਵੇਲੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ। तो हमारा जाति कला बख्शिश करें तो हाँ जी, तो आपकी बेनती है नाल जो कि माता साहब सेवा कौर खालसा जी जिन्हों का जो जन्म स्थान कीर्तन गणताज पंजाब के ਵਿੱਚ है जिथे माता जी का जन्म होया उस स्थान की सेवा वास्ते। ਸੋ ਆਓ ਆਪਾਂ ਤੁਹਾਡੀ ਇੱਕ ਵਾਰੀ ਫੇਰ ਸਾਡੀ ਇੱਕ ਭੈਣ ਦੇ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸੋ ਕੀ ਨਾਮ ਹੈ ਜੀ ਤੁਹਾਡਾ? ਮੇਰਾ ਨਾਮ ਅਮਨਦੀਪ ਹੈ। ਸੋ ਅਮਨਦੀਪ, ਤੁਸੀਂ ਕਦੋਂ ਤੋਂ ਨੈਸ਼ਨਲ ਗਾਰਡ ਫੌਜ ਦੇ ਵਿੱਚ ਹੈਗੇ ਆ? ਮੈਂ 2 ਸਾਲ ਪਹਿਲਾਂ ਜੁਆਇਨ ਕੀਤਾ ਸੀ। ਸੋ ਹਾਊ ਡੂ ਯੂ ਫੀਲ? ਅੱਜ ਕਿੱਦਾਂ ਫੀਲ ਹੋ ਰਿਹਾ ਜਦੋਂ ਤੁਸੀਂ ਨਾਲ ਜਿਹੜੇ ਸਿੱਖ ਪਰੇਡ ਦੇ ਵਿੱਚ ਜਿਹੜਾ ਨਾਲ ਸ਼ਾਮਲ ਹੋਏ ਆ ਨਗਰ ਕੀਰਤਨ? ਜੀ ਜੀ, sure. I think it's amazing. It's a really big honor to be able to do this. I'm born and raised in Yuba City. Okay. And so it's just something I wanted to do to kind of set an example and make sure other female soldiers or other youth know that they can do. So. Sure. So, like, what do you want to say to the people who have come over here? I would say to our younger crowds, come join our forces. We need you. We want to diversify. You know, we want to tell the world who we are, and we want to be able to help. We want to be able to serve our communities. This is the community that has raised us. So that's what I would say. Thank you very much, Amandeep. ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ। Out here and supporting the parade today, and I want to wish everybody on this happy occasion. Bole Sonhal, Sat Sri Akal. Thank you. Sri Akal. ਬੜਾ ਜਿਹੜਾ ਆ ਉਹ ਲੱਗਾ ਹੋਇਆ ਆ। ਸੋ ਬੜੀ ਹੀ ਸ਼ਰਧਾ ਦੇ ਨਾਲ, ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਜਿਹੜੇ ਉਹ ਇਸ ਟਾਈਮ ਸੇਵਾ ਜਿਹੜੀ ਉਹ ਕਰ ਰਹੇ ਆ। ਸੋ ਉਹਨਾਂ ਦਾ ਠਾਠਾ ਮਾਰਦਾ ਹੋਇਆ ਕੱਟ ਖਾਲਸਾ ਹੀ ਜਾਹੋ ਜਲਾਲ ਦੇ ਵਿੱਚ ਇਸ ਟਾਈਮ ਆਪਾਂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੋ ਅੱਗੇ ਸ਼ੈਰਿਫ ਵਾਲਿਆਂ ਦੀ ਗੱਡੀ ਸਭ ਤੋਂ ਫਿਰ ਉਸ ਤੋਂ ਬਾਅਦ ਦੇ ਵਿੱਚ ਇਸੇ ਤਰੀਕੇ ਦੇ ਨਾਲ ਪਿੱਛੇ ਪਾਣੀ ਦਾ ਜਿਹੜਾ ਜਲ ਦਾ ਹੈਗਾ ਆ। ਸ਼ੁਰੂਆਤ ਜਿਹੜੀ ਕੀਤੀ ਜਾਂਦੀ ਹੈ ਨਗਰ ਕੀਰਤਨ ਨੂੰ ਸਟਾਰਟਿੰਗ ਸਲੋ ਹੁੰਦਾ ਸਾਰੇ ਉਹ ਦਰਸ਼ਨ ਕਰਨਾ ਆ, ਉਹ ਮੱਥਾ ਟੇਕਣਾ ਚਾਹੁੰਦੇ ਆ। ਸੋ ਸੰਗਤਾਂ ਨੂੰ ਮੱਥਾ ਟੇਕਣ ਦਾ ਜਿਹੜਾ ਆ ਇਸ ਦੇ ਵਿੱਚ ਮੌਕਾ ਜਿਉਂ-ਜਿਉਂ ਇਹਨਾਂ ਨੇ ਸਫ਼ਰ ਤੈਅ ਕਰਦੇ ਜਾਣਾ ਹੈ ਫਿਰ ਜਿਹੜੀ ਉਹ ਤੇਜ਼ ਜਿਹੜੀ ਉਹ ਹੋਣੀ ਹੈਗੀ ਆ। ਸਾਡੇ ਨਾਲ ਜੁੜ ਚੁੱਕੇ ਨੇ। ਸੋ ਕੀ ਸੰਦੇਸ਼ ਆ ਜੀ ਦੇ ਲਈ? ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਇਹਦਾ ਸਾਰੇ ਸਮ ਬਸੇ ਆ। ਦੋ ਤੁਕਾਂਤ ਨਹੀਂ, ਦੋ ਵਿਖਿਆਂਤ ਨਹੀਂ, ਦੋ ਧਰਮ ਨਹੀਂ, ਦੋ ਮਜ਼ਹਬ ਨਹੀਂ, ਦੋ ਜਾਤਾਂ ਨਹੀਂ। ਜਿਹੜਾ ਸਿਸਟਮ ਆ ਸਾਡੇ ਗੁਰੂ ਗ੍ਰੰਥ ਸਾਹਿਬ ਦਾ ਵਿਧਾਨ ਆ, ਜੇ ਉਹਦੇ ਮੁਤਾਬਕ ਚੱਲੀਏ ਤਾਂ ਕੋਈ ਵੀ ਛੋਟਾ ਬੜਾ ਉੱਚਾ ਨੀਵਾਂ ਕੋਈ ਨਹੀਂ ਹੈ। ਜੇਕਰ ਮੈਂ ਅੱਜ ਗੁਰਤਾ ਗੱਦੀ ਦਿਵਸ ਤੇ ਸਾਰੀ ਕੌਮ ਨੂੰ ਜਿੱਥੇ ਮੁਬਾਰਕਬਾਦ ਦਿੰਨਾ, ਉੱਥੇ ਨਾਲ ਇਹ ਵੀ ਮੈਸੇਜ ਆ, ਸੰਦੇਸ਼ ਆ ਗੁਰੂ ਸਾਹਿਬਾਨ ਦਾ ਕਿ ਮਾਨਸ ਕੀ ਜਾਤ ਸਵੇ ਏਕੇ ਪਹਿਚਾਨ ਬੋ। ਜਿਹੜਾ ਸਾਡਾ ਸਿਸਟਮ ਆ ਸਮਾਜ ਦਾ, ਉਹ ਤਬਦੀਲੀ ਕਰ ਰਿਹਾ। ਤਬਦੀਲੀ ਕਿਸ ਗੱਲ ਦੀ ਕਰ ਰਿਹਾ? ਅਸੀਂ ਜਿਨ੍ਹਾਂ ਚੀਜ਼ਾਂ ਚੋਂ ਸਾਨੂੰ ਗੁਰੂ ਸਾਹਿਬਾਨ ਨੇ ਕੱਢਿਆ ਸੀ, ਜਾਂ ਗੁਰੂ ਸਾਹਿਬਾਨ ਨੇ ਸਾਨੂੰ ਸਿੱਖਿਆ ਦਿੱਤੀ ਸੀ, ਜਾਂ ਜਿਹੜੇ ਵਿਧਾਨ ਵਿੱਚੋਂ, ਉਸ ਗੰਦੇ ਵਿਧਾਨ ਚੋਂ, ਬ੍ਰਾਹਮਣਵਾਦੀ ਵਿਧਾਨ ਚੋਂ, ਉਸ ਹਿੰਦੂਵਾਦੀ ਵਿਧਾਨ ਚੋਂ ਕੱਢਿਆ ਸੀ, ਅਸੀਂ ਉਹਦੇ ਵਿੱਚ ਫੇਰ ਧੱਸਦੇ ਜਾ ਰਹੇ ਹਾਂ। ਡੇਰਿਆਂ ਮਗਰ ਲੱਗ ਰਹੇ ਹਾਂ, ਬਾਬਿਆਂ ਮਗਰ ਲੱਗ ਰਹੇ ਹਾਂ, ਪੂਜਾ ਕਰ ਰਹੇ ਹਾਂ। ਜਿਹੜਾ ਇਸ ਚੀਜ਼ ਵਿੱਚੋਂ ਸਾਨੂੰ ਕੱਢਿਆ ਸੀ ਗੁਰੂ ਗ੍ਰੰਥ ਸਾਹਿਬ ਦੀ ਸਿਰਜਣਾ ਕਰਕੇ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ,
ਅਸੀਂ ਉਹਦੇ ਵਿੱਚ ਫੇਰ ਦੱਸਦੇ ਜਾ ਰਹੇ ਹਾਂ। ਇਹ ਸਾਡਾ ਸਮਾਜ ਜਿਹੜੀ ਆ ਇਹ ਪਰਿਵਰਤਨ ਆ, ਇਹ ਨਿਘਾਰ ਆ, ਇਹ ਪਰਿਵਰਤਨ ਦੀ ਜ਼ਰੂਰਤ ਹੈ। ਬਿਲਕੁਲ ਇਹ ਕਰਨਾ ਹੀ ਜਿਹੜਾ ਸਿਸਟਮ ਆ ਉਸ ਸਿਸਟਮ ਵੱਲ ਨੂੰ ਫੇਰ ਅਸੀਂ ਜਾ ਰਹੇ ਹਾਂ, ਜਿਹੜਾ ਕਿ ਸਾਡੇ ਸੁਖਾਵਾਂ ਨਹੀਂ ਹੈ ਸਮਾਜ ਲਈ, ਸਾਡੇ ਸਿਸਟਮ, ਸਾਡੇ ਧਰਮ ਲਈ, ਸਾਡੇ ਬੱਚਿਆਂ ਲਈ, ਸਾਡੀ ਆਉਣ ਲਈ ਪੀੜ੍ਹੀ ਲਈ ਇਹ ਸੁਖਾਵਾਂ ਨਹੀਂ ਹੈ। ਬਾਕੀ ਜੋ ਵੀ ਜਿਹੜਾ ਇੱਥੇ ਸੰਗਤ ਪਹੁੰਚੀ ਆ, ਮੈਂ ਦੇਖਿਆ, ਮੈਂ ਬੱਸ ਵਿੱਚ ਮੈਨੂੰ ਆਉਣ ਦਾ ਮੌਕਾ ਮਿਲਿਆ ਜੀ, ਉਹਦੇ ਵਿੱਚ ਫਿਲੀਪੀਨੋ, ਚੀਨਨ ਲੋਕ, ਮੈਕਸੀਕਨ, ਸਾਰੇ ਭਾਈਚਾਰੇ ਦੇ ਲੋਕ। ਨਾਲੇ ਹੁਸਨ ਲੜੋਆ ਮੰਗਾ ਜੀ 2 ਵਰਿਆਂ ਬਾਅਦ ਫਾਈਨਲੀ ਨਗਰ ਕੀਰਤਨ ਹੋ ਰਿਹਾ, ਉਤਸ਼ਾਹ ਦੇਖੋ ਕਿੰਨਾ ਹੈ। ਇੱਕ ਕਹਿੰਦੀ ਗੱਲ ਅਸਲ 'ਚ ਗੱਲ ਇਹ ਆ, ਲੋਕ ਫਸਟ ਹੋ ਗਏ ਆ ਜੀ ਘਰ ਬੈਠ ਕੇ ਰਾਈਟ। ਇੱਥੇ ਝਗੜੇ, ਲੜਾਈਆਂ, ਸਟ੍ਰੈਸ ਅਪਸੈਟ ਹੋ ਗਏ, ਬੱਚੇ ਅਪਸੈਟ ਹੋ ਗਏ, ਬੱਚੇ ਸਦਾਈ ਹੋ ਗਏ ਜੀ। ਅਸਲ ਸਿੱਧੀ ਡਿਪਰੈਸ਼ਨ ਵਾਲੇ ਪਾਸੇ ਮੈਂ ਸਟ੍ਰੇਟ ਟਾਕ ਰਿਹਾ ਇਹ ਬੱਚੇ ਸਦਾਈ ਹੋ ਗਏ, ਮਾਂ-ਬਾਪ ਸਦਾਈ ਹੋ ਗਏ, ਡਿਵੋਰਸ ਦੀ ਰੇਟ ਵੱਧ ਗਿਆ ਜੀ। ਜੇ ਤੁਸੀਂ ਦੇਖੇ ਜਾਓ ਡਿਵੋਰਸ ਦਾ ਰੇਟ ਵੱਧ ਗਿਆ, ਤੇ ਸਰ ਕਿ ਮੈਂ ਗੱਲ ਕਰਦਾ ਵੀ ਇਹ ਗੱਲ ਇਹਦੇ ਵਿੱਚ ਕੋਈ ਰਾਵਾਂ ਨਹੀਂ ਵੀ ਅਸੀਂ ਘਰ ਬੈਠੇ ਅੱਕ ਗਏ ਆ ਜੀ। ਤਾਂ ਉਹ ਅੱਕਣਾ ਪਾਉਣਾ ਕੱਢਣ ਲਈ ਤਾਂ ਅੱਜ ਸਾਨੂੰ ਜਿਹੜੇ ਇਹ ਆ ਅੱਜ ਦਾ ਜਿਹੜਾ ਹੈਗਾ ਆ ਨਗਰ ਕੀਰਤਨ ਗੁਰਤਾ ਗੱਦੀ ਦਿਵਸ ਆ, ਵਿਸ਼ੇਸ਼ ਤੌਰ ਤੇ ਨਗਰ ਕੀਰਤਨ ਯੂਬਾ ਸਿਟੀ ਦਾ, ਉਹਦੇ ਵਿੱਚ ਜੇ ਘੱਟੋ ਘੱਟ ਅਸੀਂ ਧਾਰਮਿਕ ਗੱਲ ਨਹੀਂ ਕਰਨ ਆਏ ਤਾਂ ਅਸੀਂ ਸਮਾਜ ਨੂੰ, ਆਪਣੇ ਭਾਈਚਾਰੇ ਨੂੰ ਦੇਖਣ ਜ਼ਰੂਰ ਆਏ ਜੀ। ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਤੇ ਤੁਹਾਨੂੰ ਵੀ ਬਹੁਤ ਬਹੁਤ ਵਧਾਈ, ਬਹੁਤ ਸ਼ੁਭ ਕਾਮਨਾਵਾਂ। ਪੰਜਾਬੀ ਰੇਡੀਓ USA ਜੋ ਹਮੇਸ਼ਾ ਹੀ ਸਮਾਜਿਕ ਪਰਿਵਰਤਨ ਦੀ ਗੱਲ ਕਰਦਾ, ਜੋ ਧਰਮ ਦੀ ਗੱਲ ਕਰਦਾ, ਜੋ ਸਮਾਜ ਦੇ ਹਾਣ ਦੀ ਗੱਲ ਕਰਦਾ। ਮੈਂ ਹਮੇਸ਼ਾ ਹੀ ਭਾਜੀ ਖਾਲਸਾ ਨੂੰ ਕਰਨ ਦੀ ਮੈਂ ਅਕਸਰ ਸੁਣਦਾ ਰਹਿੰਦਾ ਆ ਅਪਡੇਟ ਅਮਰੀਕਾ ਦੇ ਵਿੱਚ, ਤੇ ਉਹਦੇ ਵਿੱਚ ਇੰਨੀ ਬੜੀ ਗੱਲ ਆ ਬਈ ਜਿਹੜਾ ਸਮਾਜ ਨੂੰ, ਪੰਜਾਬੀ ਭਾਈਚਾਰੇ ਨੂੰ ਨਵੀਂ ਗੱਲ ਮਿਲਦੀ ਆ, ਅਪ ਟੂ ਡੇਟ ਮਿਲਦੀ ਆ। ਮੈਂ ਇਹਨਾਂ ਜੋੜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਪੂਰੀ ਟੀਮ ਦਾ, ਆਪਣੇ ਕੈਮਰਾਮੈਨ ਦਾ, ਸਾਰੇ ਐਂਕਰਸ ਦਾ, ਸਾਰੇ ਪੰਜਾਬੀ ਰੇਡੀਓ USA ਦੀ ਟੀਮ ਦਾ, ਇੰਡੀਆ ਬੈਠੀ ਟੀਮ ਦਾ, ਇੱਥੇ ਦਾ ਬਹੁਤ ਬਹੁਤ ਧੰਨਵਾਦ। ਸ਼ੁਭ ਕਾਮਨਾਵਾਂ। ਵਾਹਿਗੁਰੂ ਪੰਜਾਬੀ ਰੇਡੀਓ USA ਦੀ ਲੰਮੀ ਉਮਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸ਼ੁਕਰੀਆ। ਸੋ ਇਹ ਸਨ ਹੁਸਨ ਲੜੋਆ ਮੰਗਾ ਜੀ, ਜੋ ਕਿ ਇੱਥੋਂ ਪੰਜਾਬੀ ਪੱਤਰਕਾਰੀ ਦੇ ਵਿੱਚ ਲੰਮੇ ਸਮੇਂ ਤੋਂ ਜਿਹੜਾ ਆ ਉਹ ਪੇਸ਼ ਜਿਹੜਾ ਉਹ ਕਰਦੇ ਆ ਰਹੇ ਨੇ, ਇੱਥੋਂ ਦੀਆਂ ਰਿਪੋਰਟਸ, ਇੱਥੋਂ ਦੀਆਂ ਖਬਰਾਂ ਜਿਹੜੀਆਂ ਉਹ ਦਿੰਦੇ ਆ ਰਹੇ ਨੇ। ਸੋ ਆਓ ਆਪਾਂ ਤੁਹਾਨੂੰ ਹੋਰ ਜਿਹੜੀਆਂ ਗੱਲਾਂ ਬਾਤਾਂ ਆ ਉਹ ਤੁਹਾਨੂੰ ਇੱਥੋਂ ਦੀਆਂ ਸੁਣਾਉਂਦੇ, ਇੱਥੋਂ ਦੀਆਂ ਤੁਹਾਨੂੰ ਜਿਹੜੀਆਂ ਉਹ ਦਿਖਾਉਂਦੇ ਆ। ਮਿਹਰਬਾਨੀ ਜੀ। ये मेरी बेटी फटाफट ना क्विकली। हाँ जी, सत श्री अकाल। श्योर श्योर। अरे चल। वॉक करी जाओ। थैंक यू सो मच। थैंक यू। सत श्री अकाल। ਸੋ ਬਿਲਕੁਲ ਹੀ ਬੜੀ ਸ਼ਰਧਾ ਭਾਵਨਾ ਦੇ ਨਾਲ ਨਗਰ ਕੀਰਤਨ ਆਹੋ ਚੱਲ ਰਿਹਾ ਆ।
ਜੇ ਆਪਾਂ ਆਪਣੇ ਖੱਬੇ ਹੱਥ ਨੂੰ ਦੇਖੀਏ ਤਾਂ ਇੱਥੇ ਜਿਹੜੀ ਪਾਰਕ ਆ, ਬਹੁਤ ਹੀ ਸੁੰਦਰ ਪਾਰਕ ਜਿਹੜੀ ਬਣਾਈ ਗਈ ਹੈਗੀ, ਜਿਸ ਦੇ ਵਿੱਚ ਬੱਚਿਆਂ ਦੇ ਖੇਡਣ ਦੇ ਲਈ ਉਹ ਸਾਰਾ ਕੁਝ ਲਗਾਇਆ ਗਿਆ ਹੈਗਾ ਆ। ਸੋ ਬੱਚੇ ਖੇਡਦੇ ਨੇ, ਸਾਰਾ ਕੁਝ ਕਰਦੇ ਨੇ। ਬਹੁਤ ਹੀ ਸੁੰਦਰ ਪਾਰਕ ਜਿਹੜਾ ਮਾਤਾ ਗੁਜਰੀ ਪਾਰਕ ਜਿਹੜਾ ਆ ਇੱਥੇ ਇਹਨਾਂ ਨੇ ਬਣਾਇਆ ਹੈਗਾ ਆ। ਸੋ ਇਹੀ ਆਪਾਂ ਦੇਖੋ ਜਿੱਥੇ ਆਏ ਆ, ਆਪਾਂ ਇਹਨੂੰ ਸਾਰਿਆਂ ਨੂੰ ਸੁੰਦਰ ਤੇ ਸੁਹੱਪਣ ਦੇ ਵਿੱਚ ਰੱਖਣਾ ਆ। ਪ੍ਰਬੰਧਕਾਂ ਦਾ ਬਹੁਤ ਜ਼ੋਰ ਲੱਗਦਾ ਹੈ ਸਾਰੀਆਂ ਚੀਜ਼ਾਂ ਨੂੰ ਜਿਹੜਾ ਆ ਉਹ ਕਰਨ ਦੇ ਲਈ। ਸੋ ਸਾਡੀਆਂ ਮਾਵਾਂ ਭੈਣਾਂ ਧੀਆਂ ਹੋਰ ਵੀਰ ਜਿਹੜੇ ਆ ਸਫਾਈ ਦੀ ਸੇਵਾ ਦੇ ਵਿੱਚ ਵੀ ਜਿਹੜੇ ਉਹ ਨਾਲ ਉਹ ਲੱਗੇ ਹੋਏ ਹੈਗੇ ਨੇ। ਸੋ ਇਹੀ ਆਪਾਂ ਕੋਸ਼ਿਸ਼ ਜਿਹੜੀ ਹੈਗੀ ਆ ਵੀ ਸਾਰਾ ਕੁਝ ਜਿਹੜਾ ਆ ਤੁਹਾਨੂੰ ਜਿਹੜਾ ਉਹ ਦਿਖਾਉਂਦੇ ਰਹੀਏ। ਪੰਜਾਬੀ ਰੇਡੀਓ USA ਦੇ YouTube Facebook ਦੇ ਪੇਜਸ ਨੂੰ ਜਿਹੜਾ ਤੁਸੀਂ ਲਾਈਕ ਕਰੋ, ਸਬਸਕ੍ਰਾਈਬ ਕਰੋ, ਤੇ ਤਾਂ ਜੋ ਤੁਸੀਂ ਇਸ ਦੇ ਵਿੱਚ ਨਾਲ ਤੁਸੀਂ ਇਸ ਦੀ ਕਵਰੇਜ ਆ ਉਹ ਸੁਣਦੇ ਦੇਖਦੇ ਰਹੋ। ਅਸੀਂ ਤੁਹਾਨੂੰ ਪੰਜਾਬੀ ਰੇਡੀਓ USA ਦੇ ਸਾਰੇ ਚੈਨਲਸ ਦੇ ਉੱਤੇ ਵੀ ਇਸ ਕਵਰੇਜ ਨੂੰ ਜਿਹੜਾ ਉਹ ਲਗਾਤਾਰ ਦਿਖਾ ਰਹੇ ਹੈਗੇ ਆ। ਥੈਂਕ ਯੂ। ਸੋ ਦੇਖੋ ਜਦੋਂ ਆਪਾਂ ਨਗਰ ਕੀਰਤਨਾਂ 'ਤੇ ਜਾਂਦੇ ਆ, ਰਿਸ਼ਤੇਦਾਰ ਵੀ ਮਿਲਦੇ ਆ, ਦੋਸਤ ਮਿੱਤਰ ਵੀ ਮਿਲਦੇ ਆ, ਸਾਡੇ ਸਪੋਰਟਰਸ, ਸਾਡੇ ਫੈਨਸ ਉਹ ਵੀ ਜਿਹੜੇ ਉਹ ਮਿਲਦੇ ਆ। ਸਾਨੂੰ ਬਹੁਤ ਚੰਗਾ ਜਿਹੜਾ ਉਸ ਦੇ ਵਿੱਚ ਲੱਗਦਾ ਆ। ਆਜੋ ਇੱਥੇ ਆਜੋ। ਸਤਿ ਸ਼੍ਰੀ ਅਕਾਲ। ਸੋ ਸ਼ੈਰਿਫ ਡਿਪਾਰਟਮੈਂਟ ਜਿਹੜਾ ਆ ਉਹਨਾਂ ਦੇ ਦੁਆਰਾ ਜਿਹੜੀਆਂ ATVs ਲਿਆਂਦੀਆਂ ਗਈਆਂ ਆ, ਉਹਨਾਂ ਨੇ ਨਾਲ ਜਿਹੜਾ ਉਹ ਅੱਗੇ ਉਸ ਨੂੰ ਤੋਰਿਆ ਹੋਇਆ ਹੈਗਾ ਆ। ਗੱਲਬਾਤ ਕਰਦੇ ਆ ਸ਼ੱਬਾ ਥਿਆੜਾ ਜੀ ਦੇ ਨਾਲ। ਸ਼ੱਬਾ ਥਿਆੜਾ ਜੀ, ਸਭ ਤੋਂ ਪਹਿਲਾਂ ਨਗਰ ਕੀਰਤਨ ਦੀਆਂ ਬਹੁਤ ਵਧਾਈਆਂ ਜੀ। ਪਹਿਲਾਂ ਤਾਂ ਜੋ ਤੁਹਾਨੂੰ ਪੰਜਾਬੀ ਰੇਡੀਓ ਨੂੰ ਲੱਖ ਵਧਾਈਆਂ। ਤੁਸੀਂ ਸਾਡੇ ਗੁਰੂ ਘਰੋਂ ਕਵਰੇਜ ਕੀਤੀ ਲਗਾਤਾਰ ਅੰਤ ਤੱਕ। ਸਾਰਿਆਂ ਨੇ ਭੈਣ ਜੀ ਹੁਣਾਂ ਦਾ ਸਾਰਿਆਂ ਦਾ ਬਹੁਤ ਧੰਨਵਾਦ। ਸੋ ਮੈਂ ਦਿਲੋਂ ਐਵਰੀ ਈਅਰ ਤੁਸੀਂ ਕਰਦੇ ਆ ਸੇਵਾ। ਸੋ ਐਕੀ ਵੀ ਈਵਨ ਆਫਟਰ COVID-19 ਤੋਂ ਬਾਅਦ ਆਪਾਂ 1 ਸਾਲ ਸਟਾਪ ਕੀਤਾ ਜੀ। ਤੁਸੀਂ ਫੇਰ ਵੀ ਸੰਗਤ ਦੇ ਵਿੱਚ ਆਪਾਂ ਦੇਖ ਰਹੇ ਆ ਵੀ ਕਾਫੀ ਡਿਫਰੈਂਸਿਸ ਆਪਾਂ ਪਹਿਲੇ ਦੇ ਨਾਲੋਂ ਜਿਹੜੇ ਡਿਫਰੈਂਟ ਜਿਹੜੇ ਉਹ ਦੇਖੇ ਆ। ਸੋ ਬਹੁਤ ਚੰਗਾ ਲੱਗ ਰਿਹਾ ਆ, ਬਹੁਤ ਵਧੀਆ ਸਾਰਾ ਕੁਝ ਜਿਹੜਾ ਉਹ ਹੋ ਰਿਹਾ ਆ। ਬਹੁਤ ਹੀ ਸੁਚੱਜੇ ਢੰਗ ਦੇ ਨਾਲ ਨਗਰ ਕੀਰਤਨ ਚੱਲ ਰਿਹਾ ਆ। ਸੋ ਫਿਕਰ ਹੁੰਦੀ ਆ ਜਦੋਂ ਇਹ ਐਡਾ ਵੱਡਾ ਕਾਰਜ ਕਰਨਾ ਹੁੰਦਾ। 42ਵਾਂ ਨਗਰ ਕੀਰਤਨ, ਮਹਾਨ ਨਗਰ ਕੀਰਤਨ ਜਿਹੜਾ ਸਭ ਤੋਂ ਪਹਿਲੇ ਨਗਰ ਕੀਰਤਨਾਂ ਦੇ ਵਿੱਚੋਂ ਇੱਕ ਹੈਗਾ ਆ। ਸੋ ਕਿੰਨਾ ਕੁ ਪ੍ਰੈਸ਼ਰ ਸੀਗਾ ਇਹ ਸਾਰਾ ਕੁਝ ਕਰਨ ਦੇ ਲਈ? ਦੇਖ ਜੋ ਤੈਨੂੰ ਪਤਾ ਪ੍ਰੈਸ਼ਰ ਤਾਂ ਬਹੁਤ ਸੀਗਾ, ਇਹ ਨਹੀਂ ਕਹਿ ਸਕਦੇ ਨਹੀਂ ਸੀਗਾ, ਪਰ ਗੁਰੂ ਮਹਾਰਾਜ ਦੇ ਉੱਤੇ ਨਾ ਇੰਨਾ ਦਵਾਰਿਆ ਜੀ ਨਿਧੜ ਕੇ ਨਹੀਂ ਜੀ। ਬਹੁਤ ਕਿਰਪਾ ਰਹੀ ਆ, ਬਹੁਤ ਜ਼ਿਆਦਾ ਅਪਸ ਐਂਡ ਡਾਊਨ ਬਹੁਤ ਆਈ ਆ ਜੀ। ਥੋੜੇ ਇਹ ਨਹੀਂ ਆਪਣੇ ਭਰਾ ਕਸ਼ਮੀਰ ਨਾਲ ਤੁਰਿਆ ਆ ਜੀ। ਇਹਨੂੰ ਪੁੱਛ ਕੇ ਦੇਖੋ ਕਿ ਕਿੰਨੀ ਅਪ ਐਂਡ ਡਾਊਨ ਸਾਨੂੰ ਲੰਗਰਾਂ ਵੱਲੋਂ ਇਧਰੋਂ ਹੋਈ, ਪਰ ਫੇਰ ਵੀ ਇਹ ਧੜਕੇ ਨਹੀਂ ਕਿਸੇ ਗੱਲ ਤੋਂ ਨਹੀਂ। ਬਹੁਤ ਦਿਨ ਰਾਤ ਨਹੀਂ ਸਾਰਿਆਂ ਨੇ ਇੱਕ ਕਰਤੀ ਸੇਵਾ ਲੈ ਕੇ ਕਰਕੇ ਗੁਰੂ ਮਹਾਰਾਜ ਦਾ ਜਿਹੜਾ ਨਗਰ ਕੀਰਤਨ ਨੂੰ ਇੱਕ ਮੇਲਾ ਬਣਾਤਾ। ਪਰ ਇਹ ਭਰਾਵਾਂ ਦਾ ਓਟ ਆਸਰੇ ਨਾ ਹੋਇਆ, ਇਕੱਲਾ ਨਹੀਂ ਕੋਈ ਕਰ ਸਕਦੇ ਇੱਥੇ। ਔਰ ਸਾਧ ਸੰਗਤ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਜੀ। ਅਸੀਂ ਤਾਂ ਵਾਹਿਗੁਰੂ ਜਿਹੜਾ ਉਹ ਆਪ ਖੁਦ ਹੋ ਕੇ ਨਾਲ ਹੋ ਕੇ ਇਹ ਸਾਰਾ ਕੰਮ ਕਰਾ ਰਿਹਾ, ਅਸੀਂ ਕੌਣ ਹੁੰਦੇ ਆ ਜਾ ਹੋਰ ਕਸ਼ਮੀਰ ਸਿੰਘ ਜੀ। ਸੋ ਦੇਖੋ ਜਿੱਦਾਂ ਬਹੁਤ ਚੀਜ਼ਾਂ ਆਪਾਂ ਸੁਣਨ ਨੂੰ ਮਿਲੀਆਂ। ਪਹਿਲੋਂ ਕਈਆਂ ਨੇ ਅਫਵਾਹਾਂ ਵੀ ਬੁਲਾਤੀਆਂ ਵੀ ਕੈਂਸਲ ਹੋ ਜਾਣਾ, ਫਿਰ ਆ ਗਿਆ ਜੀ 5000 ਹੀ ਆਉਣੇ ਆ ਸਿਰਫ। ਪਰ ਹੁਣ ਆਪਾਂ ਦੇਖ ਰਹੇ ਆ ਵੀ ਇੱਥੇ ਦੇ ਹਜ਼ਾਰਾਂ ਲੱਖਾਂ ਦੀ ਸੰਖਿਆ ਦੇ ਵਿੱਚ ਜਿਹੜੀ ਆ ਸੰਗਤ ਪਹੁੰਚੀ। ਉਹ ਇਹ ਸਾਡਾ ਭਰਾ ਕੋਲ ਖੜਾ, ਉਹਦਾ ਮੈਂ ਆਨਸਰ ਦਿੰਦਾ ਤੁਹਾਨੂੰ ਇਸ ਚੀਜ਼ ਦਾ। ਇਹ ਇਸ ਚੀਜ਼ ਦੀ ਗਵਾਹੀ ਦੇ ਵਿੱਚ ਆ। 2.5 ਮਹੀਨੇ ਤੋਂ ਪਹਿਲਾਂ ਦੀ ਮੇਰੇ ਕੋਲ ਪਰਮਿਟ ਸੀ, ਮੈਂ ਮੂੰਹ ਬੰਦ ਰੱਖਿਆ। ਉਹਦੇ ਵਿੱਚ ਵਜ੍ਹਾ ਸੀਗੀ, ਸਾਨੂੰ ਪਤਾ ਸੀ ਤੇ ਸਾਡੇ ਨਾਲ ਇਲਤ ਜ਼ਰੂਰ ਹੋਣੀ ਆ ਜੇ ਅਸੀਂ ਉਸ ਚੀਜ਼ ਦਾ ਰੌਲਾ ਪਾਤਾ ਪਹਿਲਾਂ। ਬਿਕਾਜ਼ COVID-19 ਕਰਕੇ ਉਹ ਫੇਰ ਵੀ ਸਾਨੂੰ 21 ਤਰੀਕ ਨੂੰ ਸਾਨੂੰ ਚਿੱਠੀ ਆਈ 10,000 ਦੀ। ਇਹ ਸਾਡਾ ਭਰਾ ਕਰਕੇ ਕਹਿੰਦਾ ਕੀ ਬਣੂਗਾ, ਮੈਂ ਕਰਨਾ ਕਰ
ਪਰ ਜਦੋਂ ਮੁੰਡੇ ਤੇ ਮੁੰਡਾ ਨਾਲ ਮਗਰ ਖੜੇ ਆ ਨਾ, ਆਪਾਂ ਨੂੰ ਕੋਈ ਚੀਜ਼ ਦੀ ਫਿਰ ਪਰਵਾਹ ਨਹੀਂ। ਗੁਰੂ ਨਾਲ ਆ ਸਾਡੇ। ਉਦੋਂ ਮੈਨੂੰ ਦੱਸਿਆ, ਮੈਂ ਕਿਹਾ ਕਸ਼ਮੀਰ ਫਿਕਰ ਨਹੀਂ ਕਰਨਾ ਆਪਾਂ ਕਿਸੇ ਦਾ, ਤੇ ਆਪਾਂ ਇਹ ਮਹਾਰਾਜ ਦਾ ਜਿਹੜਾ ਸੇਵਾ ਆਪਾਂ ਧੁਰ ਚੜ੍ਹ ਨਹੀਂ ਜਾਣੀ ਹੈ, ਜੋ ਮਰਜ਼ੀ ਹੋ ਜਾਏ। ਬਿਲਕੁਲ ਜੀ। ਕੁਝ ਸ਼ਰਾਰਤੀ ਅਨਸਰਾਂ ਨੇ ਬਹੁਤ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਵਾਹਿਗੁਰੂ ਸਾਡੇ ਨਾਲ ਆ, ਫਿਕਰ ਨਹੀਂ। ਇਹ ਨਹੀਂ, ਇਹਦੇ ਵਿੱਚ ਤਾਂ ਕੋਈ ਦਾਵਾ ਨਹੀਂ। ਹੁਣ ਗੁਰੂ ਸਾਹਿਬ ਆਪਣਾ ਕਾਰਜ ਆ, ਆਪ ਉਹਨਾਂ ਨੇ ਜਿਹੜਾ ਸਿਰ ਦੇ ਉੱਤੇ ਹੱਥ ਰੱਖ ਕੇ ਜਿਹੜਾ ਉਹ ਕਰਾਉਣਾ ਆ। ਸੋ ਅਸੀਂ ਤਾਂ ਇਹੀ ਬੇਨਤੀ ਕਰਦੇ ਜਿੰਨੇ ਵੀ ਤੇ ਨਾਲ ਜਿਹੜੇ ਆ ਵੀ ਜਿਹੜੇ ਵੀ ਆ ਰਹੇ ਨੇ, ਅਸੀਂ ਹੁਮ ਹੁਮਾ ਕੇ ਪਹੁੰਚੋ, ਪਰਿਵਾਰਾਂ ਸਮੇਤ ਪਹੁੰਚੋ। ਸੋ ਜੇ ਤੁਸੀਂ ਰਾਊਟ ਦੇ ਬਾਰੇ ਥੋੜੀ ਜਿਹੀ ਜਾਣਕਾਰੀ ਦੇ ਦਿਓ। ਸੋ ਜਿਹੜਾ ਰਾਊਟ ਆ, ਸੇਮ ਰਾਊਟ ਆ। ਆਪਣੇ ਰਿਵਰ ਵੈਲੀ ਤੋਂ ਬੱਸਾਂ ਚੱਲ ਰਹੀਆਂ, ਉਹ ਚੱਲਣੀਆਂ ਦੁਕਾਨਾਂ ਨੂੰ 6:30 ਵਜੇ ਤਾਈਂ, ਸਵੇਰ ਦੀਆਂ 6 ਵਜੇ ਤੇ ਚੱਲਦੀਆਂ। ਜੇ ਕੋਈ ਹਾਲੇ ਵੀ ਕਿਸੇ ਨੂੰ ਪਾਰਕਿੰਗ ਦੀ ਲੋੜ ਆ, ਨਹੀਂ ਪਾਰਕਿੰਗ ਮਿਲ ਰਹੀ, ਤਾਂ ਪੀਸ ਰੋਡ ਦੇ ਉੱਤੋਂ ਐਲਮਰ ਰੋਡ ਆ, ਐਲਮਰ ਰੋਡ ਦੇ ਉੱਤੇ 60 ਏਕੜ ਦੀ ਲਾਟ ਆ। ਉਹਦੇ ਵਿੱਚ ਹਾਲੇ ਵੀ ਮੈਂ ਪਤਾ ਲੱਗਾ, ਮੈਨੂੰ ਛੋਟੇ ਮੇਰੇ ਵੀਰ ਨੇ, ਛੋਟੇ ਮੇਰੇ ਸਨ ਨੇ ਦੱਸਿਆ, ਉਹਨੇ ਉੱਪਰੋਂ 에ਅਰ ਤੋਂ ਦੇਖਿਆ ਵੀ ਉਹਦੇ ਵਿੱਚ ਹਾਲੇ ਵੀ ਪਾਰਕਿੰਗ ਲੱਗ ਸਕਦੀ ਆ। ਸੋ ਮੈਂ ਹੀ ਹੱਥ ਜੋੜ ਕੇ ਇਹ ਬੇਨਤੀ ਕਰਦਾ ਵੀ ਐਲਮਰ ਰੋਡ ਦੀ ਪਾਰਕਿੰਗ ਲਾਟ ਜਿਹੜੀ ਆ, ਉਹਦੇ ਵਿੱਚ ਤੁਸੀਂ ਹਾਈਵੇ ਦੇ ਉੱਤੋਂ 99 ਤੋਂ ਆ ਕੇ ਤੁਸੀਂ ਪੀਸ ਰੋਡ, ਈਗਰ ਰੋਡ ਲੈ ਕੇ ਤੁਸੀਂ ਉਸ ਲਾਟ ਤਾਈਂ ਜਾ ਸਕਦੇ ਆ। ਉਹ ਗੁਰੂ ਘਰ ਦੇ 100 ਫੁੱਟ ਦੇ ਲਾਗੇ ਆ, ਉਹਦੇ ਵਿੱਚ ਜਿੰਨੀਆਂ ਮਰਜ਼ੀ ਗੱਡੀਆਂ ਹਾਲੇ ਲੱਗ ਸਕਦੀਆਂ। ਸੋ ਹੱਥ ਜੋੜ ਕੇ ਇਹ ਬੇਨਤੀ ਆ। ਬਾਕੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸ਼ਪਥ ਖੈੜਾ ਜੀ, ਕਸ਼ਮੀਰ ਸਿੰਘ ਜੀ, ਬਹੁਤ ਬਹੁਤ। ਸੋ ਨਛੱਤਰ ਸਿੰਘ ਗਲਾਈ ਜੀ ਆਪਣੇ ਨਾਲ ਇਸ ਟਾਈਮ ਜੁੜ ਚੁੱਕੇ ਆ, ਤੇ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਆਪਣੇ ਵਿਚਾਰ ਜਿਹੜੇ ਸਾਂਝੇ ਕਰਨ। ਅੱਜ ਜਿਸ ਦਿਨ ਦੇ ਅਸੀਂ ਆਏ ਆ, ਪੰਜਾਬੀ ਰੇਡੀਓ USA ਦੀ ਅਣਥੱਕ ਇਹਨਾਂ ਦੀ ਸੇਵਾ ਜਿਹੜੀ ਉਹ ਕੀਤੀ, ਅਸੀਂ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਨਛੱਤਰ ਸਿੰਘ ਗਲਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਰੇਡੀਓ ਪੰਜਾਬੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। 3 ਦਿਨ ਤੋਂ ਸਾਡੇ ਆ ਕੇ ਗੁਰੂ ਘਰ ਦੇ ਵਿੱਚ ਬੜਾ ਸਾਡਾ ਸਾਥ ਦੇ ਰਹੇ ਆ, ਤੇ ਬਾਕੀ 42ਵੇਂ ਮਹਾਨਗਰ ਕੀਰਤਨ ਦੀਆਂ ਸਾਰੀ ਸਾਧ ਸੰਗਤ ਨੂੰ ਮੈਂ ਆਪਣੇ ਵੱਲੋਂ ਵੀ, ਸਾਰੀ ਸਾਧ ਸੰਗਤ ਨੂੰ, ਗੁਰੂ ਘਰ ਦੀ ਕਮੇਟੀ ਵੱਲੋਂ ਲੱਖ ਲੱਖ ਮੁਬਾਰਕਾਂ ਦੇ ਰਿਹਾ। ਬਾਕੀ ਇਸ ਟਾਈਮ ਜੋ ਕਿ ਪਹਿਲਾ ਮਾਹੌਲ ਸੀ ਕੋਵਿਡ ਦਾ, ਉਹ ਵੀ ਆਲਰੇਡੀ ਸਾਰਿਆਂ ਲੋਕਾਂ ਦੇ ਮਨ ਚੋਂ ਨਿਕਲ ਚੁੱਕਾ ਆ। ਸੰਗਤਾਂ ਦੀ ਸਾਨੂੰ ਜਿੰਨੀ ਆਸ ਸੀ, ਉਹ ਤੋਂ ਕਈ ਗੁਣਾ ਸੰਗਤ ਇਸ ਟਾਈਮ ਵੱਧ ਪਹੁੰਚ ਚੁੱਕੀ ਹੈ ਗੁਰੂ ਘਰ ਦੇ ਵਿੱਚ। ਤੇ ਇਸ ਟਾਈਮ ਨਗਰ ਕੀਰਤਨ ਦੀਆਂ ਤਿਆਰੀਆਂ ਦਾ ਜਾ ਰਿਹਾ ਸਾਰਾ ਕੁਝ, ਤੇ ਇਹ ਬੇਨਤੀ ਆ ਹਮ ਹੋ ਕੇ ਪਹੁੰਚੋ। ਤੇ ਸਾਰਿਆਂ ਦਾ ਧੰਨਵਾਦ ਕਰਦੇ ਆ। ਮੈਂ ਜਸ ਪੰਜਾਬੀ, ਰਾਜਕਰਨ ਵੀਰ ਜੀ, ਹਰਜੋਤ ਸਿੰਘ ਖਾਲਸਾ ਤੇ ਸਾਰੀ ਟੀਮ ਦਾ, ਬਲਵਿੰਦਰ ਗੋ ਭੈਣ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ, ਥੈਂਕ ਯੂ ਸਰ, ਬੜੀ ਮਿਹਰਬਾਨੀ। ਸੋ ਬਿਲਕੁਲ ਸੰਗਤਾਂ ਜਿਹੜੀਆਂ ਉਹ ਜੁੜੀਆਂ ਨੇ, ਡਟੀਆਂ ਨੇ। ਸੋ ਆਪਾਂ ਹੌਲੀ ਹੌਲੀ ਨਾਲ ਨਗਰ ਕੀਰਤਨ ਦੇ ਜਿਹੜੇ ਉਹ ਚੱਲ ਰਹੇ ਆ, ਤੇ ਤੁਹਾਨੂੰ ਜਿਹੜੇ ਆ ਇੱਥੋਂ ਦੇ ਦਰਸ਼ਨ ਜਿਹੜੇ ਉਹ ਲਗਾਤਾਰ ਕਰਾ ਰਹੇ ਹੈਗੇ ਆ। ਸੋ ਅਸੀਂ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਹੀ ਵੀ ਜਿਹੜੇ ਵੀ ਆ ਰਹੇ ਨੇ, ਦਰਸ਼ਨ ਕਰੋ, ਦਰਸ਼ਨ ਕਰਕੇ ਜਿਹੜਾ ਆ Oh, I came here from LA. It's good to see people covering this. ਹਾਂਜੀ ਬਾੜ ਸਾਹਿਬ, I'm a ਬਹੁਤ ਬਹੁਤ ਵਧਾਈਆਂ ਜੀ। ਆ ਗਿਆ ਮੈਂ। ਆ ਜਾਓ। What's your name? Gyan Singh. Gyan Singh. Where you came from? I'm local to Gurdwara Singh Sabha Buena Park. I actually drove 7 hours to get here. What time do you start in the morning? I left around 9, 10 o'clock, and I got here yesterday at around 7 or 8. It took a while, but I took a lot of breaks. So how do you like it? I've been coming here since I was 16. I took Amrit 6 years ago, and I just 20 plus years. It's different every year. I never regret it. ਬਹੁਤ ਵਧੀਆ, thank you. Thank you. So ਹੋਰ ਅੰਕਲ ਜੀ ਕੀ ਹਾਲ? ਉਹਨਾਂ ਦੀ ਚੱਕ
ਥੈਂਕ ਯੂ ਭਾਜੀ, ਬਹੁਤ ਮਿਹਰਬਾਨੀ, ਥੈਂਕ ਯੂ। ਸੋ ਬਿਲਕੁਲ ਸੋ ਇਹ ਵੀ ਦੱਸਦੇ ਜਾਈਏ ਵੀ ਨਾਲ ਦੇ ਨਾਲ ਇਸ ਨਗਰ ਕੀਰਤਨ ਦੇ ਵਿੱਚ ਜਿੱਦਾਂ ਜਿੱਦਾਂ ਤੁਸੀਂ ਰੋਡਸ ਦੇ ਉੱਤੇ ਜਿਹੜਾ ਇਹਨਾਂ ਨੇ ਕਰਦੇ ਜਾਣਾ ਆ, ਤਰ੍ਹਾਂ ਤਰ੍ਹਾਂ ਦੇ ਵੰਨ ਸੁਵੰਨੇ ਜਿਹੜੇ ਆ ਉਹ ਲੰਗਰ, ਕਿਤੇ ਤੁਹਾਨੂੰ ਮੈਂਗੋ ਲੱਸੀ, ਕਿਤੇ ਬਦਾਮ ਵਾਲਾ ਦੁੱਧ, ਕਿਤੇ ਗੰਨੇ ਦੀ ਰਸ ਤੇ ਹੋਰ ਕਈ ਕੁਛ ਜਿਹੜਾ ਉਹ ਤੁਹਾਨੂੰ ਇੱਥੋਂ ਦੇਖਣ ਨੂੰ ਜਿਹੜਾ ਉਹ ਮਿਲੇਗਾ। ਤੁਸੀਂ ਟੇਸਟ ਕਰ ਸਕਦੇ ਆ, ਉਸ ਦਾ ਆਨੰਦ ਮਾਣ ਸਕਦੇ ਆ ਪਰਿਵਾਰਾਂ ਸਮੇਤ। ਜਿਹੜਾ ਉਹ ਤੁਸੀਂ ਆਓ ਤੇ ਆ ਕੇ ਜਿਹੜਾ ਆ ਇਸ ਦੇ ਵਿੱਚ ਤੁਸੀਂ ਜਿਹੜਾ ਆ ਉਹ ਆ ਕੇ ਪਰਿਵਾਰਾਂ ਸਮੇਤ ਆਓ, ਸ਼ਿਰਕਤ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸੋ ਜੀਤ ਸਿੰਘ ਜੀ, ਆਪਾਂ ਪਹਿਲਾਂ ਗੱਲਬਾਤ ਕਰ ਰਹੇ ਸੀਗੇ ਤੇ ਇਹ ਆਪਣੇ ਕੋਲ ਵਿਸ਼ੇਸ਼ ਤੌਰ ਤੇ ਕੁਝ ਵੀਕ ਪਹਿਲਾਂ ਹੀ ਜਿਹੜੇ ਉਹ ਪਹੁੰਚੇ ਨੇ। ਸੋ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ? ਰੌਣਕਾਂ ਕਿੰਨੀ ਦੂਰੋਂ ਸਰਬੱਤ ਸੰਗਤਾਂ ਪਹੁੰਚੀਆਂ ਆ, ਚਾਰ ਚੰਨ ਲਾਤੇ ਆ ਜੀ ਨਗਰ ਕੀਰਤਨ ਨੂੰ। ਤੇ ਸੋ ਤੁਸੀਂ ਕੁਝ ਵੀਕ ਪਹਿਲਾਂ ਆਏ ਆ, ਤੁਹਾਡਾ ਪਹਿਲਾ ਇਹ ਨਗਰ ਕੀਰਤਨ ਹੈਗਾ? ਹਾਂਜੀ ਬਿਲਕੁਲ। ਤੁਸੀਂ ਪੰਜਾਬੀ ਰੇਡੀਓ ਯੂਐਸਏ ਹੁਣੇ ਸ਼ਾਮਲ ਹੋਏ ਆ, ਜਿੱਦਾਂ ਆ ਕੇ ਸੰਗਤਾਂ ਸਰੋਤੇ ਆ ਕੇ ਮਿਲਦੇ ਆ, ਤੁਹਾਨੂੰ ਕਿੱਦਾਂ? ਜੀ ਕਹਿ ਜਿਹੜੀ ਦੋ ਲਾਈਨੀਆਂ ਲੈਂਦੇ, ਇਹਨਾਂ ਦੇ ਤੁਸੀਂ ਪ੍ਰੋਗਰਾਮ, ਇਹਨਾਂ ਦੀਆਂ ਗੱਲਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਪੰਜਾਬੀ ਰੇਡੀਓ ਯੂਐਸਏ ਦੇ ਉੱਤੇ ਦੇਖਦੇ ਜਿਹੜੇ ਉਹ ਰਹੋਗੇ। ਸਭ ਸਿੱਖ ਗੋਬਿੰਦ ਸਿੰਘ ਮਹਾਰਾਜ ਜੀ ਆਪਾਂ ਨੂੰ ਇਹ ਬਚਨਾਂ ਦੇ ਨਾਲ ਸਦਾ ਲਈ ਇਹ ਕਹਿ ਕੇ ਗਏ ਨੇ ਵੀ ਕੁਛ ਵੀ ਹੋ ਜਾਏ ਗੁਰੂ ਗ੍ਰੰਥ ਸਾਹਿਬ ਹੀ ਆਪਣੇ ਜੁਗੋ ਜੁਗ ਅਟਲ ਗੁਰੂ ਨੇ। ਸੋ ਆਪਾਂ ਉਹਨਾਂ ਦੇ ਹੀ ਨਕਸ਼ੇ ਕਦਮਾਂ ਦੇ ਉੱਤੇ, ਉਹਨਾਂ ਦੇ ਹੀ ਦਿੱਤੇ ਇਹ ਸੰਦੇਸ਼ ਆ, ਉਸ ਦੇ ਉੱਤੇ ਜਿਹੜਾ ਉਹ ਚੱਲਣਾ ਹੈਗਾ ਆ। ਸੋ ਇਹੀ ਆਪਾਂ ਬੇਨਤੀ ਜਿਹੜੀ ਉਹ ਹੈਗੀ ਆ ਵੀ ਜ਼ਰੂਰ ਹੁਮ ਹੁਮਾ ਕੇ ਤੁਸੀਂ ਇਸ ਨਗਰ ਕੀਰਤਨ, ਜਿਹੜਾ ਕਿ 42ਵਾਂ ਮਹਾਨ ਨਗਰ ਕੀਰਤਨ ਹੈਗਾ ਆ। ਸੋ ਦੂਰ ਅੰਦੇਸ਼ੀ ਜਿਨ੍ਹਾਂ ਨੇ ਇਹ ਨਗਰ ਕੀਰਤਨ ਦੀ ਸ਼ੁਰੂਆਤ ਜਿਹੜੀ ਕੀਤੀ ਹੈ ਉਹਦੀ ਕਰਨੀ ਬਣਦੀ ਆ। ਇਸ ਤੋਂ ਪਹਿਲਾਂ ਕੋਈ ਵੀ ਕਿੰਤੂ ਪਰੰਤੂ ਇਹ ਉਹ ਕਰੇ, ਇਹਨਾਂ ਨੇ ਉਹ ਦਿਨ ਚੁਣਿਆ ਜਿਹੜਾ ਸਾਰਿਆਂ ਦੇ ਲਈ ਕਾਮਨ ਆ, ਸਾਰਿਆਂ ਨੂੰ ਇਸ ਦੇ ਉੱਤੇ ਕੋਈ ਕਿੰਤੂ ਨਹੀਂ ਹੋ ਸਕਦਾ, ਕੋਈ ਪਰੰਤੂ ਨਹੀਂ ਹੋ ਸਕਦਾ ਵੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ ਇਹਨਾਂ ਨੇ ਨਗਰ ਕੀਰਤਨ ਦੀ ਆਰੰਭਤਾ ਕੀਤੀ। ਅੱਜ ਤੋਂ 40 ਸਾਲ ਪਹਿਲਾਂ ਇਹ ਨਗਰ ਕੀਰਤਨ ਦੀ ਜਿਹੜੀ ਉਹ ਸ਼ੁਰੂਆਤ ਹੋਈ ਆ ਤੇ ਹੁਣ ਤੱਕ ਜਿਹੜਾ ਉਹ 42ਵਾਂ ਜਿਹੜਾ ਇਹ ਨਗਰ ਕੀਰਤਨ ਹੈਗਾ 1980 ਸੰਨ ਦੇ ਵਿੱਚ ਪਹਿਲਾਂ ਇਹ ਜਿਹੜਾ ਨਗਰ ਕੀਰਤਨ ਆ ਉਹ ਸਜਾਇਆ ਗਿਆ ਸੀ। ਸੋ ਆਪਾਂ ਜਿੱਦਾਂ ਵਾਰ-ਵਾਰ ਦੱਸ ਰਹੇ ਹਾਂ ਵੀ ਪਿਛਲੇ ਸਾਲ ਜਿਹੜਾ ਨਗਰ ਕੀਰਤਨ ਆ ਉਹ ਨਹੀਂ ਹੋ ਸਕਿਆ ਸੀ। ਸਭ ਨੂੰ ਹੀ ਪਤਾ ਹੈ ਵੀ ਕੋਵਿਡ-19 ਦੀ ਵਜ੍ਹਾ ਦੇ ਕਰਕੇ ਉਦੋਂ ਕੁਝ ਵੀ ਜਿਹੜਾ ਉਹ ਨਹੀਂ ਹੋਇਆ। ਪੂਰੀ ਅਮਰੀਕਾ ਭਰ ਦੇ ਵਿੱਚ ਸਾਰੇ ਹੀ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਆ ਉਹ ਨਹੀਂ ਹੋਏ, ਕੋਈ ਇਵੈਂਟਸ ਜਿਹੜੀਆਂ ਉਹ ਨਹੀਂ ਹੋਈਆਂ। ਪਰ ਇਸ ਸਾਲ ਜਿਹੜੀਆਂ ਇਵੈਂਟਸ ਆ ਉਹ ਪੂਰੇ ਜਿਹੜੇ ਉਤਸ਼ਾਹ ਦੇ ਨਾਲ ਜਿਹੜੀਆਂ ਉਹ ਹੋ ਰਹੀਆਂ ਨੇ। ਸੋ ਆਓ ਇਹਨਾਂ ਰੌਣਕਾਂ ਦੇ ਵਿੱਚ ਸ਼ਾਮਲ ਹੋਵੋ। ਜਿਹੜੇ ਤੁਸੀਂ ਇਸ ਟਾਈਮ ਡਰਾਈਵ ਕਰਦੇ ਹੋਏ ਇੱਧਰ ਨੂੰ ਆ ਰਹੇ ਆ, ਤੁਸੀਂ ਯੂਬਾ ਸਿਟੀ ਦੇ ਵਿੱਚ 96.5 FM ਜਾਂ 1450 AM ਜਿਹੜਾ ਆ ਇਹ ਯੂਬਾ ਸਿਟੀ ਦੇ ਇਰਦ ਗਿਰਦ, ਇਸ ਦੇ ਨਾਲ ਨਾਲ ਤੁਸੀਂ ਜਿਹੜਾ ਜੀ 1470 ਜੇ ਸੈਕਰਾਮੈਂਟੋ ਇਲਾਕੇ ਤੋਂ ਆ ਰਹੇ ਆ, ਐਲਗਰੋਵ ਇਲਾਕੇ ਦੇ ਵਿੱਚ ਜਿਹੜਾ 105.9 ਦੇ ਉੱਤੇ ਜਿਹੜਾ ਉਹ ਤੁਸੀਂ ਆ ਰਹੇ ਹੈਗੇ, ਸੁਣਦੇ ਆ ਰਹੇ ਹੈਗੇ ਆ। ਸੋ ਆਪਾਂ ਨੂੰ ਬਹੁਤ ਬਹੁਤ ਮਿਲ ਰਿਹਾ। ਸੋ
ਤੇ ਆਪਾਂ ਤੁਸੀਂ ਉੱਥੇ ਆ ਕੇ ਮਿਲੋ। ਉਹ ਇਨਸਾਈਡ ਹੈਗਾ ਆ, ਜਿਹੜਾ ਤੁਹਾਡਾ ਬੂਥ ਆ ਉਹ ਪੰਜਾਬੀ ਰੇਡੀਓ USA ਦਾ ਉਹ ਇਨਸਾਈਡ ਆ। ਸੋ ਆਪਣੇ ਨਾਲ ਹੁਣ ਰਮਨ ਸਿੰਘ ਢਿੱਲੋਂ ਜੀ ਜੁੜ ਚੁੱਕੇ ਨੇ। ਰਮਨ ਸਿੰਘ ਢਿੱਲੋਂ ਜੀ, ਆਇਆਂ ਨੂੰ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਹਿਲੋਂ ਤਾਂ ਨਗਰ ਕੀਰਤਨ ਦੀਆਂ ਬਹੁਤ ਬਹੁਤ ਵਧਾਈਆਂ ਜੀ। ਅਸੀਂ ਤਾਂ ਤੁਹਾਨੂੰ ਪਰਸੋਂ ਦੇ ਉਡੀਕਦੇ ਆ, ਕਿੱਥੇ ਰਹਿ ਗਏ ਸੀਗੇ ਜੀ ਇਸ ਵਾਰ? ਸਵੇਰ ਦੇ ਆਏ ਆ ਜੀ, 2 ਦਿਨ ਲੇਟ ਹੋ ਗਏ ਜੀ, ਪਰ ਅੱਜ ਅਰਲੀ ਆ ਗਏ ਫਿਰ। ਸੋ ਇਸ ਵਾਰ ਬੜਾ ਸੀਗਾ ਵੀ ਪਤਾ ਨਹੀਂ ਹੁਣ ਕੋਵਿਡ ਦੇ ਕਰਕੇ ਬਾਅਦ ਦੇ ਵਿੱਚ ਕਿੱਦਾਂ ਹੋਣਗੀਆਂ, ਸੰਗਤਾਂ ਘੱਟ ਹੋਣਗੀਆਂ ਵੱਧ ਹੋਣਗੀਆਂ? ਮੈਨੂੰ ਤਾਂ ਵੱਧ ਹੀ ਲੱਗ ਰਹੀਆਂ। ਬਿਲਕੁਲ ਥੋੜਾ ਟਾਈਮ ਤਾਂ ਲੱਗਦਾ ਹੀ ਆ ਵੱਧ ਦਾ, ਮਤਲਬ ਕਿ ਵੱਧ ਲੱਗ ਰਹੀਆਂ, ਕਿਤੇ ਕਿਤੇ ਆਪਾਂ ਨੂੰ ਘੱਟ ਵੀ ਲੱਗਦੀਆਂ, ਕਿਤੇ ਕਿਤੇ ਵੱਧ ਵੀ ਲੱਗਦੀਆਂ। ਕਿ ਥੋੜਾ ਇੰਤਜ਼ਾਮ ਵੀ ਫਰਕ ਹੈਗਾ ਜੀ, ਇੰਤਜ਼ਾਮ ਦਾ ਫਰਕ ਹੈ, ਥੋੜੇ ਸਟਾਲਾਂ ਦਾ ਫਰਕ ਹੈਗਾ। ਬਾਕੀ ਜੇ ਕਹੀਏ ਵੀ ਸੰਗਤਾਂ ਨਾਲ ਤਾਂ ਕਹਿੰਦੇ ਹੁੰਦੇ ਆ ਵੀ ਇੱਥੇ ਯੂਬਾ ਸਿਟੀ ਪਤਾ ਹੀ ਆ ਵੀ ਬਹੁਤ ਜ਼ਿਆਦਾ ਉਤਸ਼ਾਹ ਬਹੁਤ ਹੁੰਦਾ, ਉਤਸ਼ਾਹ ਬਹੁਤ ਆ, ਖਾਸ ਕਰਕੇ ਐਰਕੀ ਦਾ ਕਾਫੀ ਵਧੀਆ ਜਿਹੜਾ ਕੰਮ ਹੈਗਾ ਜੀ। ਸੋ ਰਮਨ ਸਿੰਘ ਢਿੱਲੋਂ ਜੀ ਆਪਣੇ ਨਾਲ ਹਰ ਵੀਰਵਾਰ ਨੂੰ ਜਿਹੜਾ ਟਰੱਕਿੰਗ ਦੇ ਬਾਬਤ ਪ੍ਰੋਗਰਾਮ ਕਰਦੇ ਆ, ਟਰੱਕਿੰਗ ਦੇ ਬਾਰੇ ਜਾਣਕਾਰੀਆਂ ਦਿੰਦੇ ਆ। ਬਹੁਤ ਸਾਰੇ ਬੂਥ ਦੇ ਉੱਤੇ ਸਾਡੇ ਸਰੋਤੇ ਜਿਹੜੇ ਆ ਉਹ ਆਏ, ਉਹ ਮਿਲੇ ਤੇ ਉਹ ਥੈਂਕ ਯੂ ਕਰਦੇ ਸੀਗੇ ਵਿਸ਼ੇਸ਼ ਤੌਰ ਦੇ ਉੱਤੇ ਵੀ ਟਰੱਕਿੰਗ ਦੀ ਇੰਡਸਟਰੀ ਬਾਰੇ ਬਹੁਤ ਵਧੀਆ ਜਾਣਕਾਰੀ ਤੁਸੀਂ ਦਿੰਦੇ। ਹੁਣ ਬਿਲਕੁਲ ਵਾਪਸ ਬੂਥ ਤੇ ਚੱਲਦੇ ਆ, ਜਿਹੜੇ ਸੁਣਨ ਵਾਲੇ ਆ ਫਿਰ ਜ਼ਰੂਰ ਆਉਣ ਜੀ। ਬਹੁਤ ਬਹੁਤ ਧੰਨਵਾਦ ਜੀ। ਸੋ ਆਪਣੇ ਨਾਲ ਚਰਨਜੀਤ ਬਾਠ ਜੀ ਜੁੜੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਸੰਦੇਸ਼ ਆ ਜੀ ਸੰਗਤਾਂ ਨੂੰ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਪੰਜਾਬੀ ਰੇਡੀਓ USA ਜੀ, ਪੰਜਾਬੀ USA ਰੇਡੀਓ ਦਾ ਬਹੁਤ ਧੰਨਵਾਦ ਹੈ ਜਿਹਨਾਂ ਨੇ ਆ ਕੇ ਇੰਟਰਵਿਊ ਕੀਤੀ ਹੈ। ਨਾਲ ਹੀ ਸਭ ਤੋਂ ਵੱਡੀ ਖੁਸ਼ੀ ਹੈ, ਬਹੁਤ ਚਿਰ ਪਿੱਛੋਂ ਇਹ ਖਿਆੜਾ ਸਾਹਿਬ ਦੇ ਨਾਲ ਆਏ ਹੈ ਜੀ, ਬੜੇ ਬਹੁਤ ਚਿਰ ਦੇ ਨਗਰ ਕੀਰਤਨ ਦੇਖਣ ਆਏ ਆ ਜੀ। ਬਹੁਤ ਜ਼ਿਆਦਾ ਇਕੱਠ ਹੈ। ਮੈਂ ਇਹਨਾਂ ਨਾਲ ਇਹੀ ਗੱਲਾਂ ਕਰਦਾ ਸੀ, ਪਹਿਲੀ ਵਾਰੀ ਬੱਸ 'ਚ ਬਹਿ ਕੇ ਆਉਣਾ ਪਿਆ, ਨਹੀਂ ਤਾਂ ਆ ਹੀ ਜਾਈਦਾ ਪਹਿਲਾਂ। ਸੋ ਹਾਂ ਜੀ, ਇਕੱਠ ਹੈ। ਸੋ ਬੜੀ ਦੂਰੋਂ ਚੱਲ ਕੇ ਆਏ ਨੇ ਬਾਠ ਜੀ। ਸਾਰੇ ਸੰਸਾਰ ਨੂੰ ਨਗਰ ਕੀਰਤੀਆਂ ਬਹੁਤ ਬਹੁਤ ਵਧਾਈਆਂ। ਇਹ ਬਹੁਤ ਜ਼ਿਆਦਾ ਰੌਣਕ ਹੈ, ਇੰਨੀ ਪਹਿਲੀ ਵਾਰ ਮੈਂ ਦੇਖੀ ਹੈ। ਮੈਂ ਤਾਂ 4-5 ਸਾਲਾਂ ਮਗਰੋਂ ਆਉਣਾ ਹੁੰਦਾ ਜੀ, ਤੇ ਐਤਕੀ ਬਹੁਤ ਜ਼ਿਆਦਾ ਇੱਥੇ ਰੌਣਕ ਪਾ ਕੇ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਚਰਨਜੀਤ ਬਾਠ ਜੀ। ਹਾਂਜੀ ਇਹਨਾਂ ਨੂੰ ਵੀ ਕਰ ਲਿਆ। ਸੋ ਆਪਣੇ ਨਾਲ ਜੌਨ ਸਿੰਘ ਗਿੱਲ ਜੀ ਜੁੜੇ ਨੇ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਫਾਈਨਲੀ 1-2 ਸਾਲਾਂ ਬਾਅਦ ਨਗਰ ਕੀਰਤਨ ਦੇ ਵਿੱਚ ਆਉਣ ਦਾ ਮੌਕਾ ਮਿਲ ਰਿਹਾ ਹੈ। ਸੋ ਕੀ ਹੈ ਸੰਗਤਾਂ ਨੂੰ ਸੰਦੇਸ਼? ਬਹੁਤ ਸੰਦੇਸ਼ ਤਾਂ ਕੋਈ ਨਹੀਂ, ਸੰਦੇਸ਼ ਤਾਂ ਗੁਰੂ ਮਹਾਰਾਜ ਦਾ ਆ ਜੀ। ਬਸ ਇਹੀ ਬੇਨਤੀ ਆ ਵੀ ਸਾਰੇ ਜਣੇ ਹਮ ਆ ਕੇ ਪੁੱਜੋ ਤੇ ਗੁਰੂ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਸਿੱਖ ਕੌਮ ਨੂੰ ਆਪਣਾ ਦਰ ਘਰ ਬਖਸ਼ੇ ਤੇ ਕੌਮ ਸਾਰੀ ਇਕੱਠੀ ਹੋ ਕੇ ਤੇ ਹਿਊਮੈਨਿਟੀ ਦਾ ਤੇ ਸਾਰੀ ਦੁਨੀਆ ਦਾ ਭਲੇ ਦੇ ਵਿੱਚ ਜੋ ਸਾਡਾ ਸਿਧਾਂਤ ਹੈਗਾ ਉਹਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬਹੁਤ ਬਹੁਤ ਧੰਨਵਾਦ ਜੌਨ ਸਿੰਘ ਗਿੱਲ ਜੀ। ਸੋ ਜਦੋਂ ਆਪਾਂ ਦੇਖਦੇ ਹਾਂ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਲਾਈਵ ਦੇਖ ਰਹੀਆਂ ਨੇ ਪੰਜਾਬੀ ਰੇਡੀਓ USA ਦੇ ਫੇਸਬੁੱਕ ਫੈਨ ਪੇਜ ਦੇ ਉੱਤੇ, ਉਹਨਾਂ ਨੂੰ ਅਸੀਂ ਇਹ ਦੱਸਦੇ ਹਾਂ ਵੀ ਵਿੱਚ ਜਿਹੜਾ ਇਸ ਨੂੰ ਨਗਰ ਕੀਰਤਨ ਜਿਹੜਾ ਚੱਲ ਰਿਹਾ ਚੱਲ ਰਹੀ ਹੁੰਦੀ, ਉਸ ਨੂੰ ਵਿੱਚ ਥੋੜਾ ਜਿਹਾ ਸਲੋ ਜਾਂ ਸਟਾਪ ਕੀਤਾ ਜਾਂਦਾ ਆ। ਉਸ ਦਾ ਉੱਤੇ ਥੱਲੇ ਜਿਹੜਾ ਉਹ ਕੀਤਾ ਜਾਂਦਾ ਤਾਂ ਜੋ ਸੰਗਤਾਂ ਨੂੰ ਦਰਸ਼ਨ ਕਰਨ ਦਾ, ਮੱਥਾ ਟੇਕਣ ਦਾ ਜਿਹੜਾ ਉਹ ਮੌਕਾ ਮਿਲੇ। ਰਾਈਟ ਨਾਓ ਜਦੋਂ ਆਪਾਂ ਹੁਣ ਤੁਹਾਡੇ ਨਾਲ ਗੱਲ ਕਰ ਰਹੇ ਹੈਗੇ ਆ, ਤੁਹਾਨੂੰ ਦੱਸ ਰਹੇ ਹੈਗੇ ਆ, ਅਜੇ ਵੀ ਆਪਾਂ ਜਿਹੜੀ ਟੈਰਾਬਿਊਨਾ ਰੋਡ ਆ ਉਸ ਦੇ ਉੱਤੇ ਹੀ ਹੈਗੇ ਆ, ਜਿੱਥੇ ਕਿ ਸੰਗਤਾਂ ਜਿਹੜੀਆਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਜਿਹੜੀਆਂ ਆ ਉਹ ਕਰ ਰਹੀਆਂ ਨੇ। ਤੇ ਇਸ ਨੂੰ ਜਿਹੜਾ ਤੁਹਾਡੀ ਕਵਰੇਜ ਆ ਤੁਹਾਡੇ ਤੱਕ ਪੰਜਾਬੀ ਰੇਡੀਓ USA ਦੇ ਦੁਆਰਾ ਲਗਾਤਾਰ ਜਿਹੜੀ ਉਹ ਪਹੁੰਚਾਈ ਜਾ ਰਹੀ ਹੈਗੀ ਆ।
ਖੜ ਕੇ ਮੈਂ ਵੀਡੀਓ ਬਣਾਉਣੀ ਪਿੱਛੇ ਦੇਖ ਕੇ ਕਰਨੀ ਸੀ ਵੈਸੇ ਵਰਡ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਅੰਦਰ ਇਨਸਾਈਡ ਜਾਓਗੇ ਨਾ ਨਿਸ਼ਾਨ ਸਾਹਿਬ ਤੋਂ ਖੱਬੇ ਹੱਥ ਨੂੰ ਮੁੜ ਜਾਓ, ਸਾਹਮਣੇ ਹੀ ਆ। ਠੀਕ ਹੈ। ਸੋ ਇਹ ਵੀ ਆਪਾਂ ਆਪਣੇ ਜਿਹੜੇ ਰਸਤੇ ਦੇ ਵਿੱਚ ਆਪਾਂ ਨੂੰ ਸਰੋਤੇ ਜਿਹੜੇ ਮਿਲ ਰਹੇ ਨੇ ਤੇ ਜਾਈਏ ਹੈਗਾ ਉਸ ਤੋਂ ਖੱਬੇ ਹੱਥ ਨੂੰ ਜਿਹੜਾ ਪਾਰਕਿੰਗ ਵੱਲ ਨੂੰ ਤਾਂ ਨੂੰ ਜਿਹੜਾ ਜਾਂਦਾ ਆ ਉੱਥੇ ਜਿਹੜਾ ਆ ਤੁਹਾਨੂੰ ਪੰਜਾਬੀ ਰੇਡੀਓ USA ਦਾ ਬੂਥ ਆ ਉਹ ਦੇਖ ਸਕਦੇ ਆ। ਬਾਕੀ ਪੰਜਾਬੀ ਰੇਡੀਓ USA ਦੀ ਟੀਮ ਰਾਈਟ ਨਾਓ ਉੱਥੇ ਹੀ ਮੌਜੂਦ ਹੈਗੀ ਆ, ਜਿਹੜੀ ਕਿ ਤੁਹਾਨੂੰ ਉੱਥੇ ਮਿਲੇਗੀ। ਤੁਸੀਂ ਉੱਥੇ ਗੱਲ ਕਰ ਸਕਦੇ ਆ ਉਹਨਾਂ ਦੇ ਨਾਲ ਜਿਹੜੀ ਆ ਤੁਸੀਂ ਗੱਲ ਕਰ ਸਕਦੇ ਆ ਉਹਨਾਂ ਦੇ ਨਾਲ, ਤਸਵੀਰ ਜਿਹੜੀ ਆ ਉਹ ਖਿਚਾ ਸਕਦੇ ਆ। So we have Sutter County Sheriff Department. Hello, sir. How are you doing? Sorry, I can't do an interview. I gotta vote. No problem. Sorry, thank you. No problem. We appreciate it. So ਬਿਲਕੁਲ ਜਿਹੜੇ ਪੁਲਿਸ ਵਾਲੇ ਆ, ਸ਼ੈਰਿਫ ਵਾਲੇ ਆ, ਉਹ ਕਹਿੰਦੇ ਜੀ ਗੱਲ ਨਹੀਂ ਕਰ ਸਕਦੇ। ਕਾਰਨ ਇਹ ਆ ਵੀ ਇਹਨਾਂ ਨੇ ਟ੍ਰੈਫਿਕ ਨੂੰ ਪੂਰੇ ਨੂੰ ਕੰਟਰੋਲ ਕਰਨਾ ਆ। ਸੋ ਉਹਨਾਂ ਨੇ ਟ੍ਰੈਫਿਕ ਨੂੰ ਪੂਰੇ ਨੂੰ ਕੰਟਰੋਲ ਕਰਨਾ ਹੈ ਤੇ ਨਾਲ ਕਹਿੰਦੇ ਆਪਸ ਦੇ ਵਿੱਚ ਉਹਨਾਂ ਦੀਆਂ ਗੱਲਾਂ ਜਿਹੜੀਆਂ ਉਹ ਚੱਲ ਰਹੀਆਂ ਨੇ। ਸੋ ਇਸ ਕਰਕੇ ਜਿਹੜਾ ਬੜੇ ਹੀ ਆਰਾਮ ਦੇ ਨਾਲ ਉਹਨਾਂ ਨੂੰ ਦੇਖਣਾ ਪੈਂਦਾ ਹੈ ਵੀ ਕੋਈ ਪ੍ਰੋਬਲਮ ਨਾ ਹੋਵੇ। ATVs ਜਿਹੜੇ RTVs ਜਿਹੜੀਆਂ ਆ ਉਹ ਜਿਹੜੀਆਂ ਨਾਲ ਅੱਗੇ ਜਿਹੜੀਆਂ ਉਹ ਚੱਲ ਰਹੀਆਂ ਨੇ। ਸੋ ਉਸ ਦੇ ਵਿੱਚ ਤੁਸੀਂ ਦੇਖ ਸਕਦੇ ਆ ਸੋ ਪੂਰੇ ਪ੍ਰਬੰਧ ਜਿਹੜੇ ਆ ਉਹ ਹੁੰਦੇ ਨੇ। ਸੋ ਤਾਂ ਹੀ ਜਿਹੜਾ ਆ ਇਹ ਸਾਰਾ ਕੁਝ ਬਹੁਤ ਵਧੀਆ ਜਿਹੜਾ ਆ ਉਹ ਲੱਗਦਾ ਆ। ਦੂਰੋਂ ਨੇੜਿਓਂ ਜਿਹੜੀਆਂ ਸੰਗਤਾਂ ਆ ਉਹ ਇਸੇ ਕਰਕੇ ਹੀ ਜਿਹੜੀਆਂ ਉਹ ਆਉਂਦੀਆਂ ਨੇ ਤਾਂ ਜੋ ਜਿਹੜਾ ਆ ਉਹ ਸੰਗਤਾਂ ਜਿਹੜੀਆਂ ਬੜੇ ਉਤਸ਼ਾਹ ਦੇ ਨਾਲ ਇਸ ਜਿਹੜੇ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਦੀਆਂ ਨੇ। ਸੇਵਾ ਹਰ ਤਰ੍ਹਾਂ ਦੀ ਜਿਹੜੀ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗੀ। ਖੱਬੇ ਸੱਜੇ ਜੇ ਤੁਸੀਂ ਦੇਖੋਗੇ ਤਾਂ ਹਰ ਇੱਕ ਨੇ ਆਪੋ ਆਪਣੇ ਸਟਾਲ ਜਿਹੜੇ ਆ ਉਹ ਵੀ ਲਗਾਏ ਨੇ। ਹੋਰ ਕਈ ਕੁਛ ਜਿਹੜਾ ਆ ਉਹ ਲਗਾਇਆ, ਲੰਗਰਾਂ ਦੀ ਸੇਵਾ, ਉਹ ਸਾਰਾ ਕੁਛ ਜਿਹੜਾ ਉਹ ਨਾਲ ਜਿਹੜਾ ਉਹ ਚੱਲ ਰਿਹਾ ਹੈਗਾ ਆ।
ਸਵਾਗਤ ਹੈ ਤੁਹਾਡਾ ਪੰਜਾਬੀ ਰੇਡੀਓ ਚੱਲੂਗਾ ਇਹ ਕਹਿੰਦਾ YouTube ਚੱਲੇਗਾ ਕਿਹਦਾ ਘਰ ਵਿੱਚ ਹੈਗਾ ਚੱਲਦਾ ਜੇਰਾਬਨਾ ਰੋਡ ਦੇ ਉੱਤੇ ਖਲੋਤੇ ਹੋਏ ਆ। ਨਗਰ ਕੀਰਤਨ ਹੌਲੀ ਹੌਲੀ ਆਪਣੀ ਰਫ਼ਤਾਰ ਦੇ ਨਾਲ ਪੁਲਿਸ ਦੇ ਐਸਕੋਰਟ ਦੇ ਦੁਆਰਾ ਚੱਲ ਰਿਹਾ। ਪੁਲਿਸ ਦੀ ਗੱਡੀ ਇੱਧਰ ਤੇ ATV ਦੇ ਸਾਹਮਣੇ ਮੁੜੇ ਲੀਡਰ ਲੱਗੇ ਹੋਏ ਨੇ। ਪਾਣੀ ਦੀ ਸੇਵਾ ਦੇ ਵਿੱਚ ਚੱਲ ਰਹੀ ਆ।
ਬਹੁਤ ਵਧਾਈਆਂ। Hey. ਸੰਗਤਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ। ਸੋ ਨਗਰ ਕੀਰਤਨ ਜਿਹੜਾ ਆ ਉਹ ਚੱਲ ਰਿਹਾ ਹੈ, ਹੌਲੀ ਹੌਲੀ ਅੱਗੇ ਜਿਹੜਾ ਉਹ ਚੱਲ ਆਇਆ ਹੋਇਆ ਆ। ਸੋ ਸਾਰੇ ਹੀ ਪ੍ਰਬੰਧਕਾਂ ਵੱਲੋਂ ਜਿਹੜੀਆਂ ਸੰਗਤਾਂ ਨੂੰ ਇਹੀ ਬੇਨਤੀਆਂ ਆ ਵੀ ਤੁਸੀਂ ਜਿਹੜਾ ਰੋਡ ਤੋਂ ਥੋੜ੍ਹਾ ਜਿਹਾ ਸਾਈਡ 'ਤੇ ਰਹਿ ਕੇ ਜਿਹੜਾ ਉਹ ਚੱਲੋ ਤਾਂ ਜੋ ਜਿਹੜਾ ਨਗਰ ਕੀਰਤਨ ਦੇ ਵਿੱਚ ਕੋਈ ਉਹ ਨਾ ਆਵੇ। ਗੁਰਸਿਮਰਨ ਸਿੰਘ ਜੀ ਵੀ ਇਸ ਤਰੀਕੇ ਦੇ ਨਾਲ ਨਗਰ ਕੀਰਤਨ ਦੇ ਵਿੱਚ ਬਹੁਤ ਹੀ ਜਿਹੜੀ ਆ ਸ਼ਰਧਾ ਭਾਵ ਜਿਹੜਾ ਉਹ ਦੇਖਿਆ ਜਿਹੜੇ ਆ ਉਹ ਇਸ ਟਾਈਮ ਸ਼ਿਰਕਤ ਕਰ ਰਹੇ ਉਹ ਸਪੋਰਟ ਦੇ ਨਾਲ। ਵਾਹਿਗੁਰੂ ਜੀ ਫਤਿਹ ਜੀ। ਕੀ ਆਓ ਤੁਹਾਡੀ ਹੁਣ ਆਪਾਂ ਗੱਲਬਾਤ ਕਰਾਉਂਦੇ ਆ ਜਿਹੜੇ ਆ ਡਾਕਟਰ ਅਮਰਜੀਤ ਸਿੰਘ ਹੁਣਾਂ ਦੇ ਨਾਲ। ਤੇ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ। ਚਲੋ ਆਪਾਂ ਇਹਨਾਂ ਨੂੰ ਪਾਲਕੀ ਸਾਹਿਬ ਨੂੰ ਲੰਘ ਜਾਂਦੀ ਹੈ, ਦਰਸ਼ਨ ਕਰ ਲਈਏ, ਫਿਰ ਉਸ ਤੋਂ ਬਾਅਦ ਆਪਾਂ ਗੱਲਬਾਤ ਜਿਹੜੀ ਆ ਹੋਰ ਕਿੱਦਾਂ ਠੀਕ ਠਾਕ ਆ ਜੀ? ਮਹਾਰਾਜ ਜੀ हाँ जी नरूला साहब की हाल है और चलती चला। तुम शरनाए आया ठाकुर तुम शरनाए तुम शरनाए आया ठाकुर तुम शरनाए। उतर गया मेरे मन का संसार मेरे मन का संसार जब ते दर्शन आया ठाकुर तुम शरनाए तुम शरनाए तुम शरनाई आया ठाकुर तुम शरनाई आया तुम शरनाई आया ठाकुर तुम शरनाई आया ठाकुर तुम शरनाई आया तुम शरनाई आया
शरणाई आया ठाकुर तुम शरणाई तुम शरणाई आया ठाकुर तुम शरणाई एक एक तुम्हें एक तुम्हें Brother!
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਆਪਾਂ 42ਵੇਂ ਮਹਾਨ ਨਗਰ ਕੀਰਤਨ ਦੇ ਉੱਤੇ ਕਵਰੇਜ ਜਿਹੜੀ ਹੈ ਚੱਲ ਰਹੀ ਆ ਪੰਜਾਬੀ ਰੇਡੀਓ USA ਦੇ ਵੈਬ ਚੈਨਲਸ ਦੇ ਉੱਤੇ, ਤੇ ਆਪਣੇ ਨਾਲ ਜਿਹੜੇ ਸਿੱਖ ਕੌਮ ਦੀ ਮਹਾਨ ਸ਼ਖਸੀਅਤ ਡਾਕਟਰ ਅਮਰਜੀਤ ਸਿੰਘ ਜੀ ਉਹ ਜੁੜੇ ਹੋਏ ਆ। ਡਾਕਟਰ ਅਮਰਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਈ ਸਾਹਿਬ, ਤੁਹਾਨੂੰ ਵੀ ਔਰ ਪੰਜਾਬੀ ਰੇਡੀਓ USA ਦੇ ਸਾਰੇ ਸਰੋਤਿਆਂ ਦਰਸ਼ਕਾਂ ਨੂੰ ਵੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਸਭ ਤੋਂ ਪਹਿਲਾਂ ਤਾਂ ਆਪ ਨੂੰ ਨਗਰ ਕੀਰਤਨ ਦੀਆਂ ਬਹੁਤ-ਬਹੁਤ ਵਧਾਈਆਂ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 42ਵੇਂ ਇਹ ਮਹਾਨ ਨਗਰ ਕੀਰਤਨ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ ਹੈ ਨਗਰ ਕੀਰਤਨ ਹਰ ਵਾਰੀ ਜਿਹੜਾ ਹੈ ਉਹ ਸਜਾਇਆ ਜਾਂਦਾ ਆ। ਸੋ ਇੱਕ ਸਾਲ ਵਿੱਚ ਗੈਪ ਪੈ ਗਿਆ ਸੀ ਕੋਵਿਡ ਕਰਕੇ, ਸਾਰੇ ਪਾਸੇ ਜਿਹੜਾ ਬੰਦ ਸੀਗਾ। ਸੋ ਹੁਣ ਤੁਸੀਂ ਆਏ ਆ 2 ਵਰਿਆਂ ਬਾਅਦ, ਕਿੱਦਾਂ ਉਤਸ਼ਾਹ ਲੱਗ ਰਿਹਾ ਸੰਗਤਾਂ ਦਾ? ਦੇਖੋ, ਮੈਂ ਸਮਝਦਾ ਵੀ ਬਹੁਤ ਵਾਰ ਜਿਹੜੇ ਕ੍ਰਾਈਸਿਸ ਹੁੰਦੇ ਨੇ ਇਹ ਇੰਡੀਵਿਜੂਅਲਸ ਦੀ ਵੀ ਔਰ ਕੌਮਾਂ ਦੀ ਵੀ ਪਰਖ ਦੀ ਘੜੀ ਵੀ ਹੁੰਦੀ ਹੈ। ਬਿਲਕੁਲ, ਕਿਉਂਕਿ ਇਹ ਜਿਹੜਾ ਵਰਾ 2020 ਸੀ ਆਲਮੋਸਟ ਸਾਰੀ ਇਨਸਾਨੀਅਤ ਲਈ ਵੱਡਾ ਕ੍ਰਾਈਸਿਸ ਸੀ। ਇਸ ਪਲੈਨਟ ਦੇ ਉੱਤੇ ਲੱਖਾਂ ਲੋਕ ਇਸ ਦੁਨੀਆ ਤੋਂ ਚਲੇ ਗਏ ਜੀ। ਨਿਊਯਾਰਕ ਸ਼ਹਿਰ ਜਿੱਥੇ ਮੈਂ ਅੱਜ ਕੱਲ੍ਹ ਬੇਸਡ ਹਾਂ 1 ਲੱਖ ਦੇ ਕਰੀਬ ਡੈੱਡ ਬਾਡੀਜ਼ ਉੱਥੋਂ ਉੱਠੀਆਂ ਨੇ ਜੀ। ਸੋ ਮੈਂ ਸਮਝਦਾ ਹਾਂ ਵੀ ਜਿੱਥੇ ਇਸ ਅਨਸੀਨ ਐਨਮੀ ਨੇ ਇਨਸਾਨੀਅਤ ਨੂੰ ਇਹ ਵੀ ਦੱਸਿਆ ਕਿ ਅਲਟੀਮੇਟਲੀ ਖਾਲਕ ਨਿਰੰਕਾਰ ਹੀ ਸਾਰੀ ਕਾਇਨਾਤ ਨੂੰ ਚਲਾ ਰਿਹਾ, ਨੋ ਮੈਟਰ ਅਸੀਂ ਕਿੰਨੀ ਐਡਵਾਂਸਮੈਂਟ ਕਰ ਲਈਏ। ਉੱਥੇ ਮੈਂ ਸਮਝਦਾ ਹਾਂ ਵੀ ਸਿੱਖ ਕੌਮ ਦੇ ਨੁਕਤਾ ਨਿਗਾਹ ਤੋਂ ਸਾਡਾ ਬੈਸਟ ਸਾਹਮਣੇ ਆਇਆ। ਲੋਕ ਘਰਾਂ ਦੇ ਅੰਦਰ ਤਾੜੇ ਹੋਏ ਸੀ, ਸਰਕਾਰਾਂ ਬੇਸਿਕ ਆਕਸੀਜਨ ਪ੍ਰੋਵਾਈਡ ਕਰਨ ਜਿਵੇਂ ਇੰਡੀਅਨ ਗਵਰਨਮੈਂਟ ਫੇਲ ਹੋ ਰਹੀ ਸੀ। ਦੁਨੀਆ ਭਰ 'ਚ ਸਿੱਖਾਂ ਦੇ ਗੁਰਦੁਆਰੇ ਆਟੋਮੈਟਿਕਲੀ ਉਹ ਸਿਰਫ ਲੋਕਾਂ ਨੂੰ ਫੂਡ ਦੇਣ ਤੱਕ ਹੀ ਮਹਿਦੂਦ ਨਹੀਂ ਰਹੇ, ਉਹਨਾਂ ਦੀਆਂ ਨੈਸੈਸਿਟੀਜ਼ ਔਰ ਆਕਸੀਜਨ ਲੰਗਰ ਨਵਾਂ ਲਫ਼ਜ਼ ਦੁਨੀਆ ਦੀ ਡਿਕਸ਼ਨਰੀ ਦੇ ਵਿੱਚ ਐਡ ਹੋਇਆ। ਇਹ ਮੈਂ ਸਮਝਦਾ ਹਾਂ ਵੀ ਬੈਸਟ ਸਿੱਖਾਂ ਦਾ ਬਾਹਰ ਆਇਆ। ਔਰ ਇਸੇ ਵਰੇ ਦੇ ਅੰਦਰ ਕਿਸਾਨ ਅੰਦੋਲਨ ਅਸੀਂ ਨਵੰਬਰ 2020 ਤੋਂ ਦੇਖਿਆ, ਉਹਨੇ 2 ਮਕਸਦ ਸਾਡੇ ਹੱਲ ਕੀਤੇ ਨੇ ਜੀ। ਇੱਕ ਤਾਂ ਉਹ ਤਬਕਾ ਜਿਹੜਾ ਇਹ ਸਮਝਦਾ ਸੀ ਕਿ ਜੇ 80ਵਿਆਂ 'ਚ ਅਸੀਂ ਹਥਿਆਰਬੰਦ ਸੰਘਰਸ਼ ਨਾ ਕਰਦੇ, ਸ਼ਾਂਤਮਈ ਤਰੀਕੇ ਦੇ ਨਾਲ ਕਰਦੇ, ਤੇ ਫਿਰ ਸ਼ਾਇਦ ਜਿਹੜਾ ਸਾਡੀਆਂ ਮੰਗਾਂ ਮੰਨੀਆਂ ਜਾਂਦੀਆਂ। ਹਾਲਾਂ ਉਹਨਾਂ ਨੂੰ ਇਹ ਨਹੀਂ ਪਤਾ ਹੈ ਕਿ ਧਰਮ ਯੁੱਧ ਮੋਰਚਾ ਇੱਕ ਸ਼ਾਂਤਮਈ ਮੋਰਚਾ ਸੀ। 2 ਲੱਖ ਗ੍ਰਿਫਤਾਰੀਆਂ ਧਰਮ ਯੁੱਧ ਮੋਰਚੇ 'ਚ ਹੋਈਆਂ ਸੀ। ਇਹਦੇ ਬਾਵਜੂਦ 84 ਤੋਂ 94 ਤੱਕ ਪੂਰੀ ਇੱਕ ਜਨਰੇਸ਼ਨ ਸਾਡੀ ਮਾਰ ਮੁਕਾਈ ਗਈ। ਇਹ ਤਿੰਨੋਂ ਖੇਤੀ ਕਾਨੂੰਨ ਇਕਨੋਮਿਕਲ ਜੈਨੋਸਾਈਡ ਦਾ ਫਾਈਨਲ ਸਟੈਪ ਹੈ। ਔਰ ਹਜ਼ਾਰਾਂ ਕਿਸਾਨ ਜਿਨ੍ਹਾਂ 'ਚ 80% ਤੋਂ ਜ਼ਿਆਦਾ ਸਿੱਖ ਨੇ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਹੋਏ ਨੇ, 800 ਤੋਂ ਜ਼ਿਆਦਾ ਸ਼ਹੀਦ ਹੋ ਚੁੱਕੇ ਨੇ। ਲੇਕਿਨ ਇਹਦੇ ਬਾਵਜੂਦ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਰੇਂਗੀ। ਪਰ ਇਹਦਾ ਬੈਸਟ ਪਾਰਟ ਇਹ ਸਾਹਮਣੇ ਆਇਆ ਕਿ ਵੈਸਟਰਨ ਯੂਪੀ ਹੋਏ ਜਾਂ ਹਰਿਆਣਾ ਹੋਏ, ਉਹਨਾਂ ਦੇ ਉਹ ਲੋਕ, ਉਹਨਾਂ ਨੇ ਦੇਖਿਆ ਸਿੱਖਾਂ ਦੀ ਜੈਨਰੋਸਿਟੀ। ਉੱਥੇ ਵੀ ਲੰਗਰ ਚੱਲ ਰਹੇ ਨੇ, ਗਰੀਬ ਬੱਚੇ ਬੱਚੀਆਂ ਨੂੰ ਪੜ੍ਹਾ ਰਹੇ ਨੇ। ਔਰ ਉਹ ਜਾਟ ਖਲੋ ਕੇ ਜਾਂ ਰਾਜਸਥਾਨੀ ਕਹਿ ਰਿਹਾ ਅਗਰ ਯਹੀ ਖਾਲਿਸਤਾਨ ਹੈ ਤਾਂ ਮੈਂ ਵੀ ਖਾਲਿਸਤਾਨੀ ਹੂੰ। ਸੋ ਮੈਂ ਸਮਝਦਾ ਵੀ ਇਹ ਜਿਹੜੇ ਕਈ ਵਾਰੀ ਜਿਨ੍ਹਾਂ ਨੂੰ ਤੇ ਸਾਡਾ ਫੋਕਸ ਨਹੀਂ ਹੁੰਦਾ ਕਾਨੂੰਨ ਵਾਪਸ ਹੋਣਗੇ ਕਿ ਨਹੀਂ ਹੋਣਗੇ, ਡਿਬੇਟ ਇਹ ਨਹੀਂ ਹੈ। ਮੈਂ ਸਮਝਦਾ ਵੀ ਇਹਨੇ ਹਕੂਮਤ ਦਾ ਅਸਲੀ ਚਿਹਰਾ ਵੀ ਨੰਗਾ ਕੀਤਾ ਕਿ ਨੋ ਮੈਟਰ ਤੁਸੀਂ ਕਿੰਨੇ ਪੀਸਫੁਲ ਹੋ। ਇਹੀ ਪੰਜਾਬ ਦੀ ਧਰਤੀ ਜਦੋਂ ਸ਼ਾਸਤਰੀ ਨੇ ਨਾਰਾ ਜੈ ਜਵਾਨ ਜੈ ਕਿਸਾਨ ਦਾ ਦਿੱਤਾ, ਸਰਹੱਦਾਂ ਦੇ ਉੱਤੇ ਵੀ ਸਿੱਖ ਰਾਖੀ ਕਰਨ ਵਾਲੇ ਨੇ। ਉਹੀ ਬਾਪੂ ਜਿਹੜਾ ਉਹ ਦਿੱਲੀ ਦੀ ਸਰਹੱਦ ਤੇ ਬੈਠਾ ਹੋਇਆ, ਉਹਦੇ ਖਬਰ ਆਂਦੀ ਹੈ ਕਿ ਉਹਦਾ ਪੁੱਤਰ ਲਦਾਖ ਦੇ ਬਾਰਡਰ ਤੇ ਸ਼ਹੀਦ ਹੋ ਗਿਆ। ਉਹ ਉੱਥੋਂ ਲੈ ਕੇ ਆਂਦਾ ਵਕਤ ਔਰ ਫਿਰ ਵਾਪਸ ਜਾ ਕੇ ਜੁਆਇਨ ਕਰਦਾ। ਸੋ ਇਸ ਵੇਲੇ ਮੈਂ ਸਮਝਦਾ ਕਿ ਬੇਸ਼ੱਕ ਇਹ 2 ਸਾਲ ਬਾਅਦ ਨਗਰ ਕੀਰਤਨ ਹੋ ਰਿਹਾ, ਪਰ ਇਹ ਦੋਨੋਂ ਹੀ ਚੀਜ਼ਾਂ ਕੋਵਿਡ-19 ਵੀ, ਕਿਸਾਨ ਅੰਦੋਲਨ ਵੀ ਔਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਜੇ 2015 ਤੋਂ ਅਸੀਂ ਦੇਖੀਏ, ਇਸ ਵਰੇ ਦੇ ਚਲਦਿਆਂ ਵੀ ਜੋ ਕੁਝ ਈਵਨ ਉਸ ਸਿੰਘੂ ਬਾਰਡਰ ਦੇ ਉੱਤੇ ਕਰਨ ਦੀ ਏਜੰਸੀਆਂ ਨੇ ਕੋਸ਼ਿਸ਼ ਕੀਤੀ। ਕਈ ਵਾਰੀ ਬੰਦੇ ਘਲਾਏ ਉਹਨਾਂ ਨੇ, ਔਰ ਪੰਜਾਬ ਦੇ ਅੰਦਰ ਵੀ ਇੱਕ ਤੋਂ ਬਾਅਦ ਇੱਕ ਹਕੂਮਤ ਬਦਲੀ ਹੈ। ਉਹੀ ਜਿਹੜਾ ਬਾਂਦਰਾਂ ਵਾਂਗ ਨਾਚ ਕਰ ਰਹੇ ਨੇ ਦਿੱਲੀ ਦੇ ਮਦਾਰੀ ਦੇ ਇਸ਼ਾਰੇ ਦੇ ਉੱਤੇ। ਕਿਸੇ ਨੇ ਕਿਸੇ ਨੂੰ ਸਜ਼ਾ ਨਹੀਂ ਦੇਣੀ। ਇਹ ਏਜੰਸੀਆਂ ਦਾ ਕੰਮ ਹੈ, ਹਿੰਦੂ ਤਵੀਆਂ ਦਾ ਏਜੰਡਾ ਹੈ। ਅੱਧਾ ਪੰਜਾਬ ਬਾਰਡਰ ਸਿਕਿਉਰਿਟੀ ਫੋਰਸ ਨੇ ਸਿੱਧਾ ਆਪਣੇ ਕੰਟਰੋਲ 'ਚ ਲੈ ਲਿਆ, 25,000 ਸਕੁਅਰ ਕਿਲੋਮੀਟਰ। ਸੋ ਮੈਂ ਸਮਝਦਾ ਵੀ ਇਹ 42ਵਾਂ ਨਗਰ ਕੀਰਤਨ ਜਿੱਥੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਗੁਰਤਾ ਦੀ ਗੱਲ ਕਰਦੇ ਹਾਂ, ਉੱਥੇ ਇਸ ਗੱਲ ਦਾ ਧਿਆਨ ਰਹੇ ਕਿ ਵੱਡਾ ਘੱਲੂਘਾਰਾ ਵਾਪਰਦਾ, ਹਜ਼ਾਰਾਂ ਸਿੱਖ ਸ਼ਹੀਦ ਹੁੰਦੇ ਨੇ। ਤੇ ਸ਼ਾਮ ਦੇ ਦੀਵਾਨ 'ਚ ਰਹਿਰਾਸ ਤੋਂ ਬਾਅਦ ਇੱਕ ਬਜ਼ੁਰਗ ਨਿਹੰਗ ਸਿੰਘ ਅਰਦਾਸ ਲਈ ਖਲੋਂਦਾ ਤੇ ਉਹ ਪੰਥ ਦੀ ਪੀੜ ਦੀ ਅਰਦਾਸ ਕਰਦਾ ਕਿ ਪੰਥ ਕੀ ਰਾਖੋਗੇ
तो ग्रंथ की रहेगी नाथ, पंथ ना रहा तो तेरा ग्रंथ कौन मानेगा। कि हे सतगुरु बॉडी करो, जे पंथ दी रखिया होएगी ਤਾਂ ਗੁਰੂ ਗ੍ਰੰਥ ਸਾਹਿਬ ਦਾ ਮਾਨਵ ਕਲਿਆਣਕਾਰੀ ਇਨਸਾਨੀਅਤ ਦਾ ਸੁਨੇਹਾ ਕੁੱਲ ਦੁਨੀਆ 'ਚ ਜਾਏਗਾ। ਜੇ ਪੰਥ ਹੀ ਨਾ ਰਿਹਾ, ਜੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਕੌਣ ਕਰੇਗਾ। ਮੈਂ ਸਮਝਦਾ ਪੰਥ ਦੀ ਆਜ਼ਾਦੀ, ਮੁਕੰਮਲ ਆਜ਼ਾਦੀ, ਦਰਿਆਏ ਜਮਨਾ ਤੋਂ ਵਾਘਾ ਤੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ ਖਾਲਿਸਤਾਨ ਦੀ ਕਾਇਮੀ ਤੋਂ ਬਿਨਾਂ ਸਿੱਖਾਂ ਦਾ ਕੋਈ ਮਸਲਾ ਹੱਲ ਨਹੀਂ ਹੋਣਾ। ਦੂਸਰੇ ਪਾਸੇ ਅਸੀਂ ਆਪਣੇ ਜੀਵਨ ਦੇ ਅੰਦਰ ਸਿੱਖੀ ਵੈਲਿਊਜ਼ ਲਿਆਈਏ, ਜਿਨ੍ਹਾਂ ਘਰਾਂ ਦੇ ਅੰਦਰ ਮਾਵਾਂ ਜਪਜੀ ਦਾ ਪਾਠ ਕਰਦੇ ਆ, ਆਟਾ ਗੁੰਨ ਕੇ ਬੱਚਿਆਂ ਨੂੰ ਤਿਆਰ ਕਰਕੇ ਸਕੂਲ ਭੇਜਦੀਆਂ, ਪਰਿਵਾਰ ਸ਼ਾਮ ਨੂੰ ਰਹਿਰਾਸ ਬੈਠ ਕੇ ਕਰਦਾ, ਉੱਥੇ ਸਿੱਖੀ ਵੈਲਿਊਜ਼ ਨੇ। ਆਪਣੇ ਘਰਾਂ ਨੂੰ ਸੰਭਾਲੀਏ, ਆਪਣੇ ਕੌਮੀ ਘਰ ਖਾਲਿਸਤਾਨ ਲਈ ਸੰਘਰਸ਼ਸ਼ੀਲ ਹੋਈਏ, ਇੱਕ ਦੂਸਰੇ ਦਾ ਬਿਨਾਂ ਵਜ੍ਹਾ ਵਿਰੋਧ ਬੰਦ ਕਰੀਏ। ਅਸੀਂ ਸਾਰੇ ਹੀ ਆਨੰਦਪੁਰ ਦੇ ਵਾਸੀ, ਆਪਣੇ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ, ਮਾਤਾ ਸਾਹਿਬ ਕੌਰ ਦੇ ਬੱਚੇ ਬੱਚੀਆਂ, ਭਾਈ ਨੰਦ ਲਾਲ ਉਸ ਨਗਰੀ 'ਚ ਕਲਮ ਚਲਾ ਰਹੇ ਨੇ, ਭਾਈ ਕਨਈਆ ਪਾਣੀ ਦੀ ਮਸ਼ਕ ਨਾਲ ਦੁਸ਼ਮਣ ਤੇ ਸੱਜਣ ਦੋਨਾਂ ਦੀ ਸੇਵਾ ਕਰ ਰਹੇ ਨੇ, ਤੇ ਭਾਈ ਬਚਿੱਤਰ ਸਿੰਘ ਦਾ ਨਾਗਣੀ ਬਰਛਾ ਦੁਸ਼ਮਣ ਦੇ ਉਸ ਹਾਥੀ ਦਾ ਮੂੰਹ ਮੋੜ ਰਿਹਾ। ਸਾਰੇ ਹੀ ਆਪਣੇ ਪਿਤਾ ਨੂੰ ਰਿਝਾ ਰਹੇ ਨੇ। ਸੋ ਅਸੀਂ ਇਸ ਗੱਲ ਤੇ ਆਮਨ ਨਾ ਕਰੀਏ ਕਿ ਵੀ ਐਗਰੀ ਟੂ ਡਿਸਐਗਰੀ, ਕਿ ਕੁਝ ਮਾਮਲਿਆਂ 'ਚ ਬੇਸ਼ੱਕ ਅਸੀਂ ਸਹਿਮਤ ਨਾ ਹੋਈਏ। ਇਹ ਤਾਂ ਬਿਲਕੁਲ ਡਾਕਟਰ ਸਾਹਿਬ ਇਹਦੇ ਵਿੱਚ ਕੋਈ ਦੋਰਾਵਾ ਨਹੀਂ ਆ। ਬਹੁਤ ਵਾਰੀ ਇੱਕ ਤਾਂ ਵੈਸੇ ਵੀ ਨਜਾਇਜ਼ ਤੌਰ ਦੇ ਉੱਤੇ ਵੀ ਮਤਭੇਦ ਜਾਣ ਕੇ ਫਸਾਏ ਜਾਂਦੇ ਆ ਵੀ ਸਿੱਖ ਕੌਮ ਉਲਝੀ ਰਵੇ, ਉਹਨਾਂ ਨੂੰ ਉਦਾਂ ਹੀ ਬਗੈਰ ਮਤਲਬ ਤੋਂ ਉਲਝਾਇਆ ਜਾ ਰਿਹਾ ਵੀ ਜੇ ਕਿਤੇ ਇਕੱਠੇ ਹੋ ਗਏ ਇਹਨਾਂ ਨੇ ਪ੍ਰਾਪਤੀ ਜਿਹੜੀ ਉਹ ਜਲਦੀ ਕਰ ਲੈਣੀ ਆ। ਔਰ ਦੂਸਰਾ ਮੈਂ ਸਮਝਦਾ ਕਿ ਕਈ ਵਾਰ ਮਰਿਆਦਾ ਇਸ਼ੂ, ਹੋਰ ਇਸ਼ੂ ਸਾਡੇ ਆਪਸੀ ਕੁੜੱਤਣ ਦਾ ਕਾਰਨ ਬਣਦੇ ਨੇ। ਇਸ ਗੱਲ ਦਾ ਧਿਆਨ ਰਹੇ, ਜਦੋਂ ਸਾਡੇ ਕੋਲ ਆਪਣਾ ਕੌਮੀ ਘਰ ਖਾਲਿਸਤਾਨ ਹੋਏਗਾ, ਸਾਡੇ ਵਿਦਵਾਨ, ਮਹਾਂਪੁਰਖ, ਸੰਤ ਸਾਰੇ ਇਕੱਠੇ ਬੈਠ ਕੇ ਉਹਨਾਂ ਮਸਲਿਆਂ ਦਾ ਹੱਲ ਲੱਭ ਸਕਦੇ ਨੇ। ਇਸ ਵੇਲੇ ਸਾਡਾ ਫੋਕਸ ਕਿਸ ਉਦਮ ਤੇ ਰਾਜ ਮਿਲੇ, ਭਾਈ ਗੁਰਦਾਸ, ਕਿਸ ਉਦਮ ਤੇ ਰਾਜ ਮਿਲੇ, ਸ਼ਤਰੂ ਤੇ ਸਭ ਹੋਵੇ ਮੀਤਾ। ਕਿ ਕੀ ਉਦਮ ਕੀਤਾ ਜਾਏ ਕਿ ਸਾਡੇ ਕੋਲ ਪਾਵਰ ਆਏ, ਤੇ ਜਦੋਂ ਤੁਹਾਡੇ ਕੋਲ ਤਾਕਤ ਹੁੰਦੀ ਹੈ, ਜਿਹਦੀ ਕੋਠੀ ਵਿੱਚ ਦਾਣੇ ਉਹਦੇ ਕਮਲੇ ਵੀ ਸਿਆਣੇ, ਉਹ ਸਾਰੇ ਮਸਲੇ ਹੱਲ ਹੋ ਜਾਂਦੇ ਨੇ। ਸਤਿਗੁਰੂ ਰਹਿਮਤ ਕਰੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਪ੍ਰੋਮਿਸਿੰਗ ਨੌਜਵਾਨ ਹੋ। ਅਸੀਂ ਸਮਝਦੇ ਹਾਂ ਕਿ ਖਾਲਿਸਤਾਨ ਦਾ, ਖਾਲਸੇ ਦਾ ਨਿਸ਼ਾਨ ਸਾਡੀ ਫਿਊਚਰ ਜਨਰੇਸ਼ਨ ਦੇ ਹੱਥਾਂ 'ਚ ਸੁਰੱਖਿਅਤ ਹੈ। ਗੁਰੂ ਨੇ ਕੌਮ ਨੂੰ ਬੇਘਰੇ ਨਹੀਂ ਰਹਿਣ ਦੇਣਾ। ਗੁਰੂ ਦਾ ਇਕਰਾਰਨਾਮਾ ਹੈ ਪੰਥ ਦੇ ਨਾਲ, ਪੰਥ ਖਾਲਸਾ ਖੇਤੀ ਮੇਰੀ, ਹਉ ਸੰਭਾਲ ਕਰੋ ਤੇ ਸਕੇਰੀ। ਇਹ ਪਰਖ ਦੀ ਘੜੀ ਹੈ ਤੇ ਸਚਿਆਰਤਾ ਨਾਲ ਗੁਰੂ ਦੇ ਮਾਰਗ ਤੇ ਚੱਲੀਏ। 10ਵੇਂ ਪਾਤਸ਼ਾਹ ਆਪ ਸਹਾਈ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। right through.
ਪੰਜਾਬੀ ਰੇਡੀਓ USA ਸੁਣ ਰਹੇ ਸਾਰੇ ਸਰੋਤਿਆਂ ਨੂੰ ਰਾਣੀ ਕਾਲੋਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਫੇਰ ਇੱਕ ਵਾਰੀ ਲਾਈਵ ਹੋ ਰਹੇ ਹਾਂ ਜੀ ਜੁਬਾ ਸਿਟੀ ਦੇ 42ਵੇਂ ਨਗਰ ਕੀਰਤਨ ਦੇ ਸੰਬੰਧ ਵਿੱਚ। ਇੱਥੇ ਜੁਬਾ ਸਿਟੀ ਅਸੀਂ ਸਾਰੀ ਟੀਮ ਸਾਡੀ ਆਈ ਹੋਈ ਹੈ। ਪਰਸੋਂ ਰੋਜ਼ ਤੋਂ ਸਾਨੂੰ ਬਹੁਤ ਜ਼ਿਆਦਾ ਸਾਡੇ ਸਰੋਤੇ ਸਾਨੂੰ ਮਿਲਣ ਆਏ। ਬੜੀ ਖੁਸ਼ੀ ਹੁੰਦੀ ਆ ਜਦੋਂ ਲਾਈਵ ਆਣ ਕੇ ਸਾਨੂੰ ਸਰੋਤੇ ਮਿਲਦੇ ਆ, ਸਾਡਾ ਹੌਸਲਾ ਵਧਾਉਂਦੇ ਆ ਤੇ ਬਹੁਤ ਮਨ ਨੂੰ ਖੁਸ਼ੀ ਹੁੰਦੀ ਆ। ਅੱਜ ਤਕਰੀਬਨ 2 ਸਾਲ ਹੀ ਤੁਸੀਂ ਕਹਿ ਸਕਦੇ ਆ ਕਰੋਨੇ ਦੀ ਆਫਤ ਤੋਂ ਬਾਅਦ ਅੱਜ ਫੇਰ ਇੰਨਾ ਸੰਗਤਾਂ ਦਾ ਇਕੱਠ ਇੱਥੇ ਦੇਖਣ ਨੂੰ ਮਿਲਿਆ ਜੁਬਾ ਸਿਟੀ ਦੇ ਵਿੱਚ। ਤੇ ਅੱਜ ਮੇਰਾ ਵੀ ਜੀ ਕਰਦਾ ਵੀ ਲਾਈਵ ਹੋ ਕੇ ਮੈਂ ਤੁਹਾਨੂੰ ਕੁਛ ਨਾ ਕੁਛ ਜ਼ਰੂਰ ਸੁਣਾਵਾਂ, ਕਿਉਂਕਿ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨੇ ਬਹੁਤ ਮਿਹਰ ਕੀਤੀ ਆ ਜੀ, ਸਾਡੇ ਸਾਰੇ ਗੁਰੂਆਂ ਨੇ ਬਹੁਤ ਮਿਹਰ ਕੀਤੀ ਆ ਕਿ ਫੇਰ ਇੱਕ ਵਾਰੀ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ, ਤੰਦਰੁਸਤੀਆਂ ਦੇਖਣ ਨੂੰ ਮਿਲੀਆਂ। ਕਿਉਂਕਿ ਸਾਰਿਆਂ ਦੇ ਜਦੋਂ ਚਿਹਰੇ ਦੇਖਦੇ ਆ ਤੇ ਬਹੁਤ ਮਨ ਖੁਸ਼ ਹੁੰਦਾ ਆ।
ਮੈਂ 2-4 ਲਾਈਨਾਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰੂੰਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੇੜ ਮਰਦਾਨਿਆਂ ਰਵਾਬ ਦੀਆਂ ਤਾਰਾਂ, ਛੇੜ ਮਰਦਾਨਿਆਂ ਰਵਾਬ ਦੀਆਂ ਤਾਰਾਂ, ਜਾਣ ਪੱਤ ਚੜਾਉਣ ਜਗ ਤੇ ਬਹਾਰਾਂ, ਛੇੜ ਮਰਦਾਨਿਆਂ। ਤ੍ਰਿਪਤਾ ਦਾ ਚੰਨ ਕਾਲੂ ਰਾਏ ਦਾ ਦਲਾਰਾ ਏ, ਨਾਨਕੀ ਦਾ ਵੀਰ ਸਾਰੇ ਜਗ ਦਾ ਸਹਾਰਾ ਏ। ਜਿੰਦ ਆਪਣੀ ਮੈਂ ਉਹਦੇ ਚਰਨਾਂ ਤੋਂ ਵਾਰਾਂ, ਜਿੰਦ ਆਪਣੀ ਮੈਂ ਉਹਦੇ ਚਰਨਾਂ ਤੋਂ ਵਾਰਾਂ, ਜਾਣ ਪੱਤ ਚੜਾਉਣ ਜਗ ਤੇ ਬਹਾਰਾਂ, ਛੇੜ ਮਰਦਾਨਿਆਂ। ਸੱਚੀ ਗੱਲ ਆ ਕਿ ਦੇਖਣ ਨੂੰ ਇਸ ਵੇਲੇ ਮਿਲ ਰਿਹਾ ਕਿ ਵਾਕਿਆ ਹੀ ਯੂਬਾ ਸਿਟੀ ਦੇ ਵਿੱਚ ਬਹਾਰ ਆਈ ਹੋਈ ਹੈ। ਸੰਗਤ ਦਾ ਉਤਸ਼ਾਹ ਦੇਖ ਕੇ, ਇੰਨੀ ਭੀੜ ਦੇਖ ਕੇ ਤੇ ਬਹੁਤ ਹੀ ਸੋਹਣਾ ਲੱਗ ਰਿਹਾ ਆ। ਤੇ ਅੱਜ ਹੁਣ ਲਾਈਵ ਕਰਕੇ ਮੇਰਾ ਜੀ ਕਰ ਰਿਹਾ ਵੀ ਕੁਛ ਨਾ ਕੁਛ ਤੁਹਾਨੂੰ ਸੁਣਾਈ ਜਾਵਾਂ ਕਿਉਂਕਿ ਕਹਿੰਦੇ ਹੁੰਦੇ ਆ ਕਿ ਜਦੋਂ ਕੋਈ ਵੀ ਕਿਸੇ ਦੇ ਵਿੱਚ ਆਰਟ ਹੁੰਦਾ ਆ ਉਹ ਤੋਂ ਰਹਿ ਨਹੀਂ ਹੁੰਦਾ, ਕਿਉਂਕਿ ਉਹ ਚਾਹੁੰਦਾ ਹੀ ਰਹਿੰਦਾ ਹੈ ਕਿ ਮੈਨੂੰ ਟਾਈਮ ਮਿਲੇ, ਮੌਕਾ ਮਿਲੇ ਤੇ ਮੈਂ ਕੁਛ ਨਾ ਕੁਛ ਸੰਗਤਾਂ ਦੇ ਰੂਬਰੂ ਕਰਾਂ। ਤੇ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਬਹੁਤ ਪੁਰਾਣਾ ਗੀਤ ਨਰਿੰਦਰ ਬੀਬਾ ਜੀ ਹੋਣਾ ਦਾ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ ਜੀ, ਪਰ ਮੈਂ 2-2 4-4 ਲਾਈਨਾਂ ਹੀ ਸਾਰੀਆਂ ਸੁਣਾਉਂਗੀ। ਚੰਨ ਮਾਤਾ ਗੁਜਰੀ ਦਾ ਸੁੱਤਾ ਕੰਡਿਆਂ ਦੀ ਸੇਜ ਬਛਾਈ, ਚੰਨ ਮਾਤਾ ਗੁਜਰੀ ਦਾ ਸੁੱਤਾ ਕੰਡਿਆਂ ਦੀ ਸੇਜ ਬਛਾਈ, ਸੀਨੇ ਨਾਲ ਤੇਗ ਲਾ ਲਈ ਜਦੋਂ ਜਾਦ ਪੁੱਤਰਾਂ ਦੀ ਆਈ, ਚੰਨ ਮਾਤਾ ਗੁਜਰੀ ਦਾ ਸੁੱਤਾ ਕੰਡਿਆਂ ਦੀ ਸੇਜ ਵਛਾਈ, ਅਜੀਤ ਦੇ ਜੁਝਾਰ ਵੱਢੜੇ ਜੋਰਾ ਵਰ ਤੇ ਫਤਿਹ ਸਿੰਘ ਛੋਟੇ, ਤਾਨੀਆਂ ਨੇ ਰੋਕੇ ਪੁੱਛਿਆ ਕਿੱਥੇ ਗਏ ਨੇ ਜਿਗਰ ਦੇ ਟੋਟੇ, ਦੋ ਚਮਕੌਰ ਵਿੱਚ ਤੇ ਦੋਨਾਂ ਨੀਹਾਂ 'ਚ ਸ਼ਹੀਦੀ ਪਾਈ, ਚੰਨ ਮਾਤਾ ਗੁਜਰੀ ਦਾ ਸੁੱਤਾ ਕੰਡਿਆਂ ਦੀ ਸੇਜ ਵਛਾਈ। ਤੇ ਜੀ ਸਰੋਤਿਓ ਹੋਰ ਕੁਛ ਹੁਣ ਮੈਂ ਕੀ ਸੁਣਾਵਾਂ, ਕਿਉਂਕਿ ਮੈਨੂੰ ਖੁਸ਼ੀ ਇੰਨੀ ਹੋ ਰਹੀ ਆ ਕਿ ਮੈਨੂੰ ਪਤਾ ਨਹੀਂ ਲੱਗ ਰਿਹਾ। ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਖਲੋ ਗਈਆਂ, ਇਹ ਤੱਕ ਕੇ ਤਸੀਹਾ ਗਮ ਦਾ ਕੰਧਾਂ ਵੀ ਪਾਗਲ ਹੋ ਗਈਆਂ, ਕੰਧਾਂ ਵੀ ਪਾਗਲ ਹੋ ਗਈਆਂ, ਮਾਤਾ ਗੁਜਰੀ ਜਲਾਦ ਨੂੰ ਭੋਲੀ, ਖੇਲੋ ਬੱਚਿਆਂ ਦੇ ਖੂਨ 'ਚ ਹੋਲੀ, ਨੇਕੀ ਦੀਆਂ ਖੁੱਲ ਕਿਤਾਬਾਂ ਬੁਰਿਆਂ ਦੀ ਜਾਨ ਨੂੰ ਰੋ ਗਈਆਂ, ਇਹ ਤੱਕ ਕੇ ਤਸੀਹਾ ਗਮ ਦਾ ਕੰਧਾਂ ਵੀ ਪਾਗਲ ਹੋ ਗਈਆਂ, ਕੰਧਾਂ ਵੀ ਪਾਗਲ ਹੋ ਗਈਆਂ। ਤੇ ਜੀ ਸਰੋਤਿਓ ਕਹਿੰਦੇ ਹੁੰਦੇ ਆ ਗਾਉਣ ਵਾਲੇ ਨੂੰ ਤਾਂ ਜਿੰਨਾ ਚਿਰ ਮਰਜ਼ੀ ਲਾਈ ਰੱਖੋ, ਉਹਦਾ ਕਦੇ ਜੀ ਨਹੀਂ ਕਰਦਾ ਹੁੰਦਾ ਸਟੇਜ ਛੱਡ ਕੇ ਜਾਣ ਨੂੰ, ਪਰ ਸਾਡੇ ਆਲੇ ਦੁਆਲੇ ਰੌਲਾ ਹੀ ਇੰਨਾ ਪੈ ਰਿਹਾ, ਪਰ ਫਿਰ ਵੀ ਅਸੀਂ ਕੋਸ਼ਿਸ਼ ਕੀਤੀ ਆ ਕਿ ਤੁਹਾਨੂੰ ਜ਼ਰੂਰ ਤੁਹਾਡੇ ਤੱਕ ਕੁਛ ਨਾ ਕੁਛ ਅਸੀਂ ਪਹੁੰਚਦਾ ਕਰੀਏ। ਤੇ ਹੁਣ ਮੈਂ ਰਾਜਕਰਨ ਕੋਲੋਂ ਪੁੱਛਦੀ ਹਾਂ ਵੀ ਹੁਣ ਅੱਗੇ ਕੀ ਸੁਣਾਵਾਂ। ਇੱਧਰਲੇ ਪਾਸੇ ਆ ਜਾ।
ਪੰਜਾਬੀ ਰੇਡੀਓ USA ਦੇ ਸਾਰੇ ਹੀ ਵੈਬ ਚੈਨਲਸ ਦੇ ਉੱਤੇ ਜੁੜੇ ਹੋਇਆਂ ਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਰਾਣੀ ਕਾਲੋਂ ਜੀ ਦੀ ਆਵਾਜ਼ ਦੇ ਵਿੱਚ ਆਪਾਂ ਬਹੁਤ ਹੀ ਖੂਬਸੂਰਤ ਗੀਤ ਦੇ ਜਿਹੜੇ ਕੁਛ ਮੁਖੜੇ ਆ ਆਪਾਂ ਉਹ ਸੁਣ ਰਹੇ ਸੀ, ਧਾਰਮਿਕ ਗੀਤ ਜਿਹੜੇ ਉਹਨਾਂ ਨੇ ਆਪਾਂ ਨੂੰ ਸੁਣਾਏ ਆ। ਸੋ ਰਾਣੀ ਕਾਲੋਂ ਜੀ ਤੁਸੀਂ ਇਹ ਦੱਸੋ ਵੀ 2 ਸਾਲਾਂ ਬਾਅਦ ਜਿੱਦਾਂ ਤੁਸੀਂ ਵੀ ਗੱਲ ਕਰ ਰਹੇ ਸੀਗੇ ਵੀ ਹੁਣ ਉਤਸ਼ਾਹ ਆ, ਸੰਗਤਾਂ ਦਾ ਭਾਰੀ ਉਤਸ਼ਾਹ ਆ, ਕਿੰਨਾ ਦਾ ਮਹਿਸੂਸ ਹੋ ਰਿਹਾ ਆ ਵੀ 2 ਸਾਲਾਂ ਬਾਅਦ ਇਹ ਮੌਕਾ ਮਿਲਿਆ ਸਾਰਿਆਂ ਨੂੰ ਮਿਲਣ ਦਾ ਇੱਕ ਦੂਜੇ ਦੇ ਨਾਲ? ਹਾਂਜੀ ਰਾਜਕਰਨ, ਬਹੁਤ ਜ਼ਿਆਦਾ ਖੁਸ਼ੀ ਹੋਈ ਆ ਕਿਉਂਕਿ 2 ਸਾਲ ਤੋਂ ਤਕਰੀਬਨ ਲੋਕੀ ਆਪਣੇ ਆਪਣੇ ਘਰਾਂ ਵਿੱਚ ਡੱਕੇ ਹੋਏ ਸੀ ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਕਰੋਨਾ ਦਾ ਜਿਹੜਾ ਕਹਿਰ ਸੀ ਉਹ ਤੋਂ ਸਾਰੇ ਡਰਦੇ ਸੀ ਇੱਕ ਦੂਜੇ ਨੂੰ ਮਿਲਣ ਨੂੰ, ਇੱਕ ਦੂਜੇ ਦੇ ਘਰ ਜਾਣ ਨੂੰ, ਕਿਉਂਕਿ ਆਪਣੀ ਟੀਮ ਵੀ ਤਕਰੀਬਨ 2 ਸਾਲ ਤੋਂ ਬਾਅਦ ਹੀ ਮਿਲ ਰਹੀ ਆ। ਬਿਲਕੁਲ ਜੀ, ਕਿਉਂਕਿ ਆਪਾਂ ਇੱਕ ਦੂਜੇ ਦੇ ਕੋਲ ਜਾਣ ਨੂੰ ਵੀ ਪ੍ਰੋਗਰਾਮ ਵੀ ਪਰੇ ਹੋ ਕੇ ਕਰਦੇ ਡਰਦੇ ਮਾਰੇ। ਹਾਂਜੀ, ਇਸ ਕਰਕੇ ਹੁਣ ਜਿੰਨੀ ਇੱਥੇ ਸੰਗਤ ਆਈ ਹੋਈ ਆ, ਜਿੰਨੀ ਰੌਣਕ ਆ ਤੇ ਬਹੁਤ ਚੰਗਾ ਲੱਗਦਾ ਆ ਤੇ ਵਾਕਿਆ ਹੀ ਪ੍ਰਮਾਤਮਾ ਦੀ ਗੁਰੂਆਂ ਦੀ ਮਿਹਰ ਹੋਈ ਆ ਕਿ ਮੁੜ ਕੇ ਫੇਰ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਸੋ ਬਿਲਕੁਲ ਜੀ, ਇੱਕ ਵਾਰੀ ਫੇਰ ਅਸੀਂ ਸਾਰੀ ਪੰਜਾਬੀ ਰੇਡੀਓ ਦੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਯੂਬਾ ਸਿਟੀ ਦੇ ਜਿਹੜੇ ਇਸ ਨਗਰ ਕੀਰਤਨ ਦੀ 42ਵੇਂ ਸਾਲਾਨਾ ਨਗਰ ਕੀਰਤਨ ਦੀ ਲੱਖ ਵਧਾਈ ਦਿੰਦੇ ਆ ਤੇ ਉਮੀਦ ਕਰਦੇ ਆ ਅਗਲੇ ਸਾਲ ਫੇਰ ਆਪਾਂ ਇਦਾਂ ਹੀ ਇਸੇ ਉਤਸ਼ਾਹ ਦੇ ਨਾਲ ਇਹਨਾਂ ਹੀ ਰੌਣਕਾਂ ਦੇ ਨਾਲ ਸਾਰੀਆਂ ਸੰਗਤਾਂ ਨੂੰ ਫਿਰ ਦੁਬਾਰਾ ਮਿਲਾਂਗੇ। ਰਾਣੀ ਜੀ, ਇਹ ਆਪਣੀ ਆਵਾਜ਼ ਸਾਰਿਆਂ ਦੇ ਨਾਲ ਸਾਂਝੀ ਕਰਨ ਦੇ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਇੱਕ ਵਾਰੀ। ਬਹੁਤ ਧੰਨਵਾਦ ਕਰਨ ਪੰਜਾਬੀ ਰੇਡੀਓ USA ਦਾ ਵੀ ਬਹੁਤ ਧੰਨਵਾਦ ਕਿਉਂਕਿ ਕਿਸੇ ਦੀ ਆਵਾਜ਼ ਲੋਕਾਂ ਤੱਕ ਤਦੇ ਹੀ ਪਹੁੰਚਦੀ ਆ ਜੇ ਕੋਈ ਉਹਨੂੰ ਮੰਚ ਮਿਲੇ ਤਾਂ, ਕਿਉਂਕਿ ਪੰਜਾਬੀ ਰੇਡੀਓ USA ਨੇ ਮੰਚ ਇਹ ਮੈਨੂੰ ਦਿੱਤਾ ਤਕਰੀਬਨ 11 ਸਾਲ ਹੋ ਗਏ ਆ ਤੇ ਇਹਦੇ ਜ਼ਰੀਏ ਹੀ ਆਪਾਂ ਲੋਕਾਂ ਦੇ ਰੂਬਰੂ ਹੁੰਨੇ ਆ, ਉਹਨਾਂ ਤੱਕ ਆਪਣੀ ਆਵਾਜ਼ ਪਹੁੰਚਦੀ ਆ ਤੇ ਲੋਕਾਂ ਨੂੰ ਪਤਾ ਲੱਗਾ ਕਿ ਰਾਣੀ ਕਾਲੋਂ ਕੌਣ ਸੀ ਕਿਉਂਕਿ ਕਾਫੀ ਚਿਰ ਹੋ ਗਿਆ, ਮੈਨੂੰ ਤਾਂ ਬਚਪਨ ਤੋਂ ਸ਼ੌਂਕ ਸੀ ਗਾਉਣ ਦਾ, ਪਰ ਮੈਂ ਕਦੀ ਇਸ ਤਰ੍ਹਾਂ ਲੋਕਾਂ ਦੇ ਰੂਬਰੂ ਹੋਈ ਨਹੀਂ ਸੀ, ਬਹੁਤ ਘੱਟ ਮੌਕਾ ਮਿਲਿਆ ਤੇ ਪਰ ਹੁਣ ਹਰ ਇੱਕ ਬੱਚਾ ਜਾਣਦਾ, ਹਰ ਇੱਕ ਘਰ ਦੇ ਵਿੱਚ ਅਸੀਂ ਆਪਣੇ ਲੋਕਾਂ ਦੇ ਦਿਲਾਂ ਵਿੱਚ ਆਪਣੀ ਜਗ੍ਹਾ ਬਣਾਈ ਹੋਈ ਆ ਕਿ ਲੋਕੀ ਸਾਨੂੰ ਰਾਤ ਦਿਨੇ ਸੁਣਦੇ ਆ, ਇੰਨਾ ਮਾਣ ਬਖਸ਼ਦੇ ਆ ਤੇ ਮਨ ਨੂੰ ਬਹੁਤ ਖੁਸ਼ੀ ਵੀ ਮਿਲਦੀ ਆ, ਸਕੂਨ ਵੀ ਮਿਲਦਾ। ਚਲੋ ਇਹ ਆਵਾਜ਼ ਕਿਸੇ ਦੇ ਕੰਮ ਤਾਂ ਆਈ। ਹਾਂਜੀ ਸੋ ਬਿਲਕੁਲ, ਸੋ ਬਹੁਤ ਧੰਨਵਾਦ ਤੇ ਹੁਣ ਆਪਾਂ ਇਜਾਜ਼ਤ ਲੈਂਦੇ ਆ ਜੀ। ਹਾਂਜੀ, ਓਕੇ ਜੀ, ਸਾਰਿਆਂ ਨੂੰ ਫੇਰ ਇੱਕ ਵਾਰੀ ਨਗਰ ਕੀਰਤਨ ਦੀਆਂ ਲੱਖ ਵਧਾਈਆਂ। ਜਿੱਥੇ ਪੰਜਾਬੀ ਰੇਡੀਓ USA ਦੀ ਆਵਾਜ਼ ਪਹੁੰਚਦੀ ਆ ਸਾਰਿਆਂ ਨੂੰ ਲੱਖ ਵਧਾਈ ਹੋਵੇ ਜੀ ਤੇ ਫੇਰ ਅਗਲੇ ਸਾਲ ਨੂੰ ਇਸੇ ਤਰ੍ਹਾਂ ਮਿਲੀਏ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਲੰਮੀਆਂ ਉਮਰਾਂ ਬਖਸ਼ੇ ਤੇ ਤੁਸੀਂ ਇਸੇ ਤਰ੍ਹਾਂ ਸਾਨੂੰ ਮਾਣ ਬਖਸ਼ਦੇ ਰਹੋ ਜੀ ਤੇ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਇੱਕ ਵਾਰੀ ਫੇਰ ਨਿੱਘੀ ਜੀ ਆਇਆਂ ਨੂੰ ਸਵਾਗਤ ਕਰਦੇ ਹਾਂ। ਯੂਬਾ ਸਿਟੀ ਦੇ ਵਿੱਚ 42ਵੇਂ ਮਹਾਨ ਨਗਰ ਕੀਰਤਨ ਦੇ ਸੰਬੰਧ ਦੇ ਵਿੱਚ ਇਹ ਸਮਾਗਮ ਪਿਛਲੇ ਕਈ ਦਿਨਾਂ ਤੋਂ ਤੁਸੀਂ ਪੰਜਾਬੀ ਰੇਡੀਓ USA ਦੇ ਵੈਬ ਚੈਨਲਸ ਦੇ ਜ਼ਰੀਏ ਦੇਖ ਰਹੇ ਹੋ, ਉਹਨਾਂ ਦੀ ਕਵਰੇਜ ਤੁਸੀਂ ਜਿਹੜੀ ਉਹ ਦੇਖ ਰਹੇ ਹੋ, ਤੁਸੀਂ ਪਸੰਦ ਕਰ ਰਹੇ ਹੋ। ਇਸ ਚੀਜ਼ ਦੇ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਹੁਣ ਜਿਹੜਾ ਨਗਰ ਕੀਰਤਨ ਆ ਤਕਰੀਬਨ ਸਮਾਪਤੀ ਦੇ ਵੱਲ ਨੂੰ ਜਿਹੜਾ ਆ ਉਹ ਵੱਧ ਰਿਹਾ ਆ, ਪਰ ਜਿਹੜੇ ਸੇਵਾਦਾਰ ਆ ਸੇਵਾ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਹਫ਼ਤਿਆਂ ਤੋਂ ਲਗਾਤਾਰ ਅਣਥੱਕ ਮਿਹਨਤ ਜਿਹੜੀ ਸੇਵਾ ਉਹ ਕਰਦੇ ਆ ਰਹੇ ਆ। ਤੇ ਆਓ ਆਪਾਂ ਹੁਣ ਇੱਕ ਐਸੇ ਲੰਗਰ ਸੇਵਾ ਦੇ ਵਿੱਚ ਪਹੁੰਚੇ ਆ
ਜਿੱਥੇ ਕਿ ਬਰੀਟੋਸ ਜਿਹੜੇ ਆ ਉਹ ਤਿਆਰ ਕੀਤੇ ਜਾ ਰਹੇ ਆ। ਉਹ ਸੰਗਤਾਂ ਨੂੰ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਰੋਜ਼ਾਨਾ ਸਾਰਾ ਦਿਨ ਜਿਹੜੇ ਆ ਬਰੀਟੋ ਦੀ ਸੇਵਾ ਚੱਲ ਰਹੀ ਆ। ਸਰਬੱਤ ਖਾਲਸਾ ਦਸਤਾਰ ਕਲੱਬ ਵਾਲੇ ਉਹਨਾਂ ਦੇ ਦੁਆਰਾ ਜਿਹੜੀ ਇਹ ਸੇਵਾ ਜਿਹੜੀ ਨਾਲ ਨਿਭਾਈ ਜਾ ਰਹੀ ਆ। ਦਿਲਬਾਗ ਸਿੰਘ ਜੀ ਆਪਣੇ ਨਾਲ ਜਿਹੜੇ ਜੁੜੇ ਨੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਜ਼ਰੂਰ ਆਪਣੀ ਪਹਿਲੋਂ ਸੰਸਥਾ ਬਾਰੇ ਤੇ ਇਸ ਪੂਰੇ ਲੰਗਰ ਦੇ ਬਾਰੇ ਜਿਹੜੀ ਉਹ ਜਾਣਕਾਰੀ ਦਿਓ। ਦੋਨੋਂ ਹੀ ਜਾਣੇ ਜੀ ਬਾਰੇ ਬਾਰੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਅਸੀਂ ਦਸਤਾਰਾਂ ਸਜਾਉਂਦੇ ਆ। ਜ਼ਿਆਦਾ ਕੰਮ ਸਾਡਾ ਦਸਤਾਰਾਂ ਦਾ ਸੀ। ਪਿਛਲੇ ਸਾਲ ਪਿਛਲੇ ਨਗਰ ਕੀਰਤਨ ਤੇ ਸਾਡੇ ਮਨ ਦੇ ਵਿੱਚ ਆਈ ਪਈ ਆਪਾਂ ਕਿਉਂ ਨਾ ਥੋੜਾ ਜਿਹਾ ਵੱਖਰਾ ਕੰਮ ਕੀਤਾ ਜਾਵੇ। ਅਸੀਂ ਬਰੀਟੋ ਦਾ ਕੰਮ ਸਟਾਰਟ ਕੀਤਾ ਸੀ ਪਿਛਲੇ ਨਗਰ ਕੀਰਤਨ ਤੇ। ਉਦੋਂ ਸਾਡੇ ਮਨ ਨੂੰ ਇਹ ਪਤਾ ਲੱਗਾ ਵੀ ਇਸ ਕੰਮ ਦੇ ਵਿੱਚ ਵੇਸਟੇਜ ਕੋਈ ਨਹੀਂ ਜਾਂਦੀ, ਨਹੀਂ ਤਾਂ ਸਾਡਾ ਅੱਧਾ ਫੂਡ ਵੇਸਟ ਜਾਂਦਾ। ਅਸੀਂ ਉਹਨੂੰ ਮੁੱਖ ਰੱਖਦੇ ਹੋਏ ਐਤਕੀ ਦਸਤਾਰਾਂ ਬੁੱਧਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਇੱਥੇ ਦਸਤਾਰਾਂ ਸਜਾਉਂਦੇ ਆ ਤੇ ਅੱਜ ਦਸਤਾਰਾਂ ਦਾ ਫਲੋਟ ਲਾ ਕੇ ਤੇ ਉੱਧਰ ਭੇਜਿਆ ਹੈਗਾ ਤੇ ਹੁਣ ਅੱਜ ਐਤਵਾਰ ਕਰਕੇ ਇੱਥੇ ਬਰੀਟੋ ਨੂੰ ਹੁਣ ਸਟਾਰਟ ਕੀਤਾ ਤੇ ਲੋਕੀ ਬਹੁਤ ਚਾਅ ਦੇ ਨਾਲ ਖੁਸ਼ ਹੋ ਕੇ ਕਹਿੰਦੇ ਵੀ ਬਹੁਤ ਲਾਈਕ ਕੀਤੀਆਂ ਲੋਕਾਂ ਨੇ। ਨਹੀਂ ਬਹੁਤ ਵਧੀਆ ਜੀ। ਸੋ ਦਸਤਾਰਾਂ ਦਾ ਜਿਹੜਾ ਤੁਸੀਂ ਦੱਸ ਰਹੀ ਸੀ, ਇਸ ਪੂਰੇ ਨਗਰ ਕੀਰਤਨ ਦੇ ਉੱਤੇ ਕਿੰਨੇ ਕੁ ਥਾਣ ਕੱਪੜਾ ਜਿਹੜਾ ਆ ਦਸਤਾਰਾਂ ਦਾ ਜਿਹੜਾ ਉਹ ਲੱਗਦਾ ਹੈ? ਤਕਰੀਬਨ 150-200 ਥਾਨ ਲੱਗ ਜਾਂਦਾ ਆ ਤੇ ਅਸੀਂ ਫਰੀ ਦਸਤਾਰਾਂ ਕੋਈ ਭੇਟਾ ਰਹਿਤ ਆ ਤੇ ਹਰ ਸਾਲ ਹੀ ਮਨ ਨੂੰ ਆਤਮਿਕ ਸ਼ਾਂਤੀ ਹੁੰਦੀ। ਅੱਜ ਵੀ ਇੱਕ ਬੰਦਾ ਨੇ ਅੱਜ ਬਾਲ ਕੱਟੇ ਸੀ, ਅੱਜ ਹੀ ਅੰਮ੍ਰਿਤ ਛਕਿਆ, ਕਹਿੰਦਾ ਭਾਜੀ ਮੇਰੇ ਦਸਤਾਰ ਸਜਾਓ। ਜਦੋਂ ਅਸੀਂ ਪਹਿਲੀ ਵਾਰੀ ਵੀ ਸ਼ੁਰੂ ਕੀਤਾ ਸੀ ਉਦੋਂ ਵੀ ਇਦਾਂ ਹੀ ਉੱਥੇ ਇੱਕ ਬੰਦਾ ਮਿਲਿਆ, ਉਹਦੀਆਂ ਅੱਖਾਂ 'ਚੋਂ ਪਾਣੀ ਆ ਗਿਆ ਦਸਤਾਰ ਜਦੋਂ ਉਹਦੇ ਸਜਾਈ। ਉਹ ਇੰਨਾ ਖੁਸ਼ ਹੋਇਆ ਬਈ ਸਾਡੇ ਵੀ ਮਨ ਨੂੰ ਵੀ ਬੜੀ ਸੱਟ ਵੱਜੀ ਜਦੋਂ ਵੀ ਲਾਈਕ ਬੰਦਾ ਖੁਸ਼ ਹੁੰਦਾ। ਗੋਰੇ ਬਹੁਤ ਬਣਾਉਣ ਆਉਂਦੇ, ਮਕਸੀਕੇ ਵੀ ਬਣਾਉਂਦੇ ਆ। ਲਾਈਕ ਬੜੀ ਮਨ ਨੂੰ ਸ਼ਾਂਤੀ ਮਿਲਦੀ ਆ ਵੀ ਜੋ ਕੁਝ ਪ੍ਰਮਾਤਮਾ ਸਾਡੇ ਕੋਲ ਜਿੰਨੀ ਕੁ ਸੇਵਾ ਲੈ ਰਹੇ ਆ ਓਨੀ ਕੁ ਕਰੀ ਜਾ ਰਹੇ ਆ। ਬਹੁਤ ਵਧੀਆ ਬਹੁਤ ਜੀ। ਹਾਂਜੀ, ਇਹ ਸਾਡਾ ਮਿਸ਼ਨ ਜਿਹੜਾ ਹੈ ਇਹ ਐਕਚੁਅਲੀ ਹੈਗਾ ਬੱਚਿਆਂ ਨੂੰ ਐਗਜ਼ਾਮਪਲ ਦੇਣ ਦਾ ਵੀ ਦਸਤਾਰ ਦਾ ਕੀ ਮਹੱਤਵ ਹੈ। ਇਹ ਦਸਤਾਰ ਦਾ ਕੀ ਮਹੱਤਵ ਹੈ ਵੀ ਇਹ ਅਸੀਂ ਸਿਰ 'ਤੇ ਕਿੱਦਾਂ ਸ਼ਿੰਗਾਰਦੇ ਹਾਂ ਤਾਂ ਇਹ ਆਉਣੀ ਵਾਲੀ ਜਨਰੇਸ਼ਨ ਲਈ ਸਾਡੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਹੈ ਵੀ ਦਸਤਾਰ ਕਾਹਤੇ ਬੰਨੀ ਜਾਂਦੀ ਹੈ ਸਿਰ 'ਤੇ, ਤਾਂ ਉਹ ਦੇਖ ਕੇ ਤਾਂ ਗਾਹਾਂ ਕੈਰੀ ਔਨ ਸਾਡਾ ਮਿਸ਼ਨ ਕਰਨ ਸਾਡੇ ਲਈ ਸਾਡੇ ਹੋਰ ਸਿੱਖ ਵਧਣ, ਸਾਡੀ ਕਮਿਊਨਿਟੀ ਵਧੇ ਜੀ। ਜੇ ਅਸੀਂ ਬੱਚਿਆਂ ਨੂੰ ਐਗਜ਼ਾਮਪਲ ਬਾਰੇ ਨਾ ਲਿਵਿੰਗ ਦਿੰਦੇ ਹਾਂ ਵੀ ਅਸੀਂ ਕਿੱਦਾਂ ਆਪਣੀ ਜ਼ਿੰਦਗੀ ਬੀਤ ਕਰਨੀ ਆ ਤਾਂ ਫਿਰ ਉਹਨਾਂ ਨੂੰ ਪਤਾ ਨਹੀਂ ਲੱਗਦਾ ਹੈਗਾ। ਉਹ ਕਨਫਿਊਜ਼ ਆ ਕਰਕੇ ਉਹਨਾਂ ਨੂੰ ਪਤਾ ਨਹੀਂ ਵੀ ਬਾਲ ਕਟਾ ਲੈਣ ਕਿ ਗੋਰਿਆਂ ਮੰਗਰ ਲੱਗਣ ਕਿ ਕਿੱਦਾਂ ਕਮਿਊਨਿਟੀ ਅਸੀਂ ਇਹ ਸਾਡਾ ਮੈਨੂੰ ਦੇਖੋ ਮੈਂ ਇਹਨਾਂ ਦੇ ਨਾਲ 3-4 ਸਾਲ ਲੱਗਾ ਰਿਹਾ ਆ। ਪਿਛਲੇ ਸਾਲ ਤੋਂ ਮੈਂ ਵੀ ਦਸਤਾਰ ਇੰਨੀ ਮਿਹਰਬਾਨੀ ਆ ਜਦੋਂ ਇਹ ਦਸਤਾਰ ਸਿਰ ਤੇ ਰੱਖ ਲੈਂਦੇ ਆ ਇਹ ਲੱਗਦਾ ਇੱਦਾਂ ਵੀ ਤੁਸੀਂ ਹੋਰ ਪਰਸਨ ਟੋਟਲੀ ਪਰਸਨ ਆ ਵੀ ਜਿੱਦਾਂ ਪ੍ਰਮਾਤਮਾ ਤੁਹਾਡੇ ਉੱਪਰ ਲਾਈਟ ਸ਼ਾਈਨ ਕਰ ਰਿਹਾ ਆ ਵੀ ਇੱਦਾਂ ਤੁਹਾਨੂੰ ਗਾਈਡ ਕਰ ਰਿਹਾ ਵੀ ਕਿੱਦਾਂ ਤੁਸੀਂ ਜ਼ਿੰਦਗੀ ਕੱਟਣੀ ਆ। ਇਹ ਤੁਹਾਨੂੰ ਤੁਸੀਂ 1.25 ਲੱਖ ਚੈੱਕ ਆ। ਬਿਲਕੁਲ। ਸੋ ਇਹ ਸਾਡਾ ਪਰਪਸ ਇਹੀ ਸੀਗਾ ਵੀ ਬੱਚਿਆਂ ਨੂੰ ਐਜੂਕੇਟ ਕਰਨਾ। ਬਹੁਤ ਬਹੁਤ ਇੱਕ ਤਾਂ ਮੁਬਾਰਕਾਂ ਜੀ। ਦਸਤਾਰ ਜਿਹੜੀ ਆ ਤੁਸੀਂ ਸਜਾਉਂਦੇ ਆ, ਹੁਣ ਸ਼ੁਰੂਆਤ ਕੀਤੀ ਆ ਤੇ ਦਾੜਾ ਪ੍ਰਕਾਸ਼ ਜਿਹੜਾ ਉਹ ਕਰ ਲਿਆ। ਬਹੁਤ ਬਹੁਤ ਵਧਾਈਆਂ, ਬੜੀ ਅਪਾਰ ਕਿਰਪਾ ਹੋਈ ਆ ਪ੍ਰਮਾਤਮਾ। ਪਹਿਲਾਂ ਬਿਲਕੁਲ ਕਲੀਨ ਸ਼ੇਪ ਸੀਗੇ, ਉਦਾਂ ਲਾਈਵ ਬੁੱਕ ਤੋਂ ਮੇਅਰ ਵੀ ਆ ਤੇ ਸਾਡਾ ਲਾਈਵ ਬੁੱਕ ਆ ਨਾਲ। ਹਾਂਜੀ, ਇੱਥੇ ਤਾਂ ਯੋਗਦਾਨ ਜਿੰਨਾ ਕੁ ਪੈਂਦਾ ਉਨਾ ਕੁ ਪਾਉਣ ਆਉਂਦੇ ਆ। ਸੋ ਇਹ ਦੱਸੋ ਵੀ ਜਿਹੜੀਆਂ ਬਰੀਟੋ ਤਿਆਰ ਹੁੰਦੀਆਂ, ਜਿਹੜਾ ਇਹ ਰੀਫਰਾਈਡ ਬੀਨਸ ਆ, ਇਹ ਤਿਆਰ ਘਰੋਂ ਕਰਦੇ ਆ ਜਾਂ ਇੱਥੋਂ ਹੀ ਪਹਿਲਾਂ ਤਿਆਰ ਹੁੰਦੀਆਂ, ਕਿੱਦਾਂ ਹੁੰਦਾ ਇਹ ਕੰਮ? ਲਾਈਕ ਬੀਨਸ ਤਾਂ ਰਾਈਸ ਅਸੀਂ ਨਾ ਬੀਨਸ ਤਾਂ ਰਾਈਸ ਅਸੀਂ ਕਰਦੇ ਆ ਤਿਆਰ ਘਰੋਂ। ਠੀਕ ਹੈ ਜੀ। ਨਹੀਂ ਆਪਾਂ ਅੱਜ ਅਸੀਂ ਬੀਨਸ ਦਾ ਰਾਈਸ ਸਭ ਕੁਝ ਇੱਥੇ ਤਿਆਰ ਕੀਤਾ ਹੈ। ਅੱਜ ਕੀਤਾ, ਲੇਕਿਨ ਪਹਿਲੇ ਬੁੱਧਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਸਾਰੇ ਉੱਥੋਂ ਕਰਦੇ ਸੀਗੇ ਤੇ ਅੱਜ ਫੇਰ ਨਾ ਉਹ ਬੰਦਾ ਨਹੀਂ ਆਇਆ ਤੇ ਸਾਨੂੰ ਇੱਥੇ ਕਰਨੇ ਪਏ। ਚਲੋ ਨਹੀਂ, ਚਲੋ ਕੋਈ ਗੱਲ ਨਹੀਂ ਜੀ, ਬਹੁਤ ਵਧੀਆ, ਪਰ ਬਹੁਤ ਹੀ ਸ਼ਾਨਦਾਰ, ਬਹੁਤ ਪਾਸੇ ਜਿਹੜੇ ਆ ਉਹ ਚੱਲ ਰਿਹਾ ਜੀ। ਹਾਂਜੀ, ਜਿੰਨਾ ਵੀ ਫੂਡ ਸਾਰਾ ਨੈਚੁਰਲ ਆ। ਠੀਕ ਹੈ ਜੀ। ਹੈਲਥੀ ਹੈ, ਚ ਕੋਈ ਬਹੁਤ ਘੱਟ ਤੋਂ ਘੱਟ ਪ੍ਰੀਜ਼ਰਵ ਦੇ ਆਨੰਦ ਪਾਊਗਾ। ਆਨੰਦ ਪਾਊਗਾ। ਹਾਂਜੀ, ਬੀਨਸ ਵੀ ਆ, ਅਸੀਂ ਆਪ ਉਹਨਾਂ ਨੂੰ ਤਿਆਰ ਇਹ ਬਰੀਟੋ ਬਣ ਰਹੀਆਂ ਨੇ। ਠੀਕ ਹੈ ਜੀ। ਸੋ ਪ੍ਰੀਜ਼ਰਵਡ ਨਹੀਂ ਆ, ਬਹੁਤ ਘੱਟ ਪ੍ਰੀਜ਼ਰਵਡ ਵਾਲਾ ਕੰਮ ਆ ਜੀ। ਜੀ। ਸੋ
ਮੈਂ ਗੁਰਸਿਮਰਨ ਸਿੰਘ ਹੁਣਾਂ ਨੂੰ ਬੇਨਤੀ ਕਰਦਾ ਹਾਂ ਵੀ ਇੱਕ ਵਾਰੀ ਜ਼ਰੂਰ ਪੂਰੇ ਆਪਰੇਸ਼ਨ ਨੂੰ ਜਿੱਦਾਂ ਇਹ ਚੱਲ ਰਿਹਾ ਆ ਉਸ ਨੂੰ ਜਿਹੜਾ ਉਹ ਜ਼ਰੂਰ ਦਿਖਾਉਣ। ਅੱਜ ਅਸੀਂ ਇੰਨੇ ਬੱਚਿਆਂ ਦੇ ਦਸਤਾਰ ਸਜਾਈ ਜੀ ਫਲੋਰ ਤੇ ਪਈ, ਤੁਸੀਂ ਮੰਨਣਾ ਨਹੀਂ ਪਈ ਕਈ ਬੱਚੇ ਕਿੰਨਾ ਇੱਦਾਂ ਰੋਂਦੇ ਉਹਨਾਂ ਦਾ ਦਸਤਾਰ ਬੰਨਣ ਲੱਗੇ, ਪਰ ਉਹਨਾਂ ਦੇ ਮਾਮਾ ਨੇ ਉਹਨਾਂ ਨੂੰ ਚੇਅਰ ਤੇ ਤਸੱਲੀ ਨਾਲ ਪਿਆਰ ਨਾਲ ਉਹਨਾਂ ਨੂੰ ਬਿਠਾ ਕੇ ਰੱਖਿਆ। ਜਦ ਦਸਤਾਰ ਸਾਜ ਕੇ ਬੜੇ ਸੋਹਣੇ ਚੁੱਪ ਹੋ ਕੇ ਆਪਣੇ ਨਾਲ ਮਾਤਾ ਦੇ ਚਲੇ ਗਏ। ਨਹੀਂ ਚਲੋ ਆਨੰਦ ਆਇਆ ਜੀ। ਸੋ ਇਦਾਂ ਹੀ ਆ ਜੀ, ਜਦੋਂ ਇਦਾਂ ਦਾ ਕੰਮ ਕਰਦੇ ਆ ਕਿਸੇ ਦਾ ਕਦੋਂ ਜੀਵਨ ਬਦਲ ਜਾਣਾ ਉਹ ਪਤਾ ਨਹੀਂ ਹੁੰਦਾ, ਕਦੋਂ ਪ੍ਰਮਾਤਮਾ ਦੀ ਮਿਹਰ ਹੋ ਜਾਣੀ। ਹਾਂਜੀ ਹਾਂਜੀ ਹਾਂਜੀ। ਸਭ ਤੋਂ ਬੜੀ ਗੱਲ ਹੈ ਕਿ ਫਰੈਸ਼ ਬਰੀਟੋ ਨਾਲ ਹੀ ਜਾਂਦੀ ਆ ਤਾਂ ਉਦੋਂ ਹੀ ਅੱਜ ਤੱਕ ਸਮਾਪਤ ਸਾਨੂੰ ਜਿੰਨ 2 ਲਾਈਨਾਂ ਚਲਾਈਆਂ ਸੀ ਕੱਲ ਵੀ ਪਰਸੋਂ ਵੀ, ਲਾਈਕ ਨਾਲੋਂ ਨਾਲ ਸਾਡੇ ਕੋਲ ਇੱਕ ਬਰੀਟੋ ਵੀ ਜਮਾ ਨਹੀਂ ਹੁੰਦੀ। ਜਿਹੜਾ ਬੰਦਾ ਆਣ ਕੇ ਉਹ ਗਰਮ ਫਰੈਸ਼ ਹੀ ਸਵਾਦ ਲੱਗਦੀ ਆ ਜੀ। ਹਾਂਜੀ ਹਾਂਜੀ ਨਹੀਂ ਬਹੁਤ ਸਵਾਦ ਆ। ਅਸੀਂ ਵੀ ਜਿਹੜਾ ਆ ਉਹ ਅਸੀਂ ਟੇਸਟ ਕੀਤਾ ਹੈ, ਬਹੁਤ ਹੀ ਸੋਹਣਾ ਬਹੁਤ ਹੀ ਸਵਾਦ ਜਿਹੜਾ ਹੈਗਾ ਆ। ਤੇ ਅਸੀਂ ਤੁਹਾਡਾ ਧੰਨਵਾਦ ਕਰਦੇ ਆ, ਤੁਹਾਡੇ ਜਿਹੜੇ ਆ ਪੂਰੀ ਕਮੇਟੀ ਦਾ ਧੰਨਵਾਦ ਆ, ਤੁਹਾਡੀ ਸੰਸਥਾ ਦਾ ਧੰਨਵਾਦ ਆ। ਬਹੁਤ ਸੋਹਣੀ ਸੇਵਾ ਜਿਹੜੀ ਤੁਸੀਂ ਵੈਸੇ ਦਾ ਜ਼ਿਆਦਾ ਧੰਨਵਾਦ ਘਰ ਬੈਠੇ ਸੰਗਤਾਂ ਨੂੰ ਦਿਖਾ ਰਹੇ ਆ, ਸੁਣਾ ਰਹੇ ਆ। ਜ਼ਿਆਦਾ ਅਸੀਂ ਸਾਰੀ ਸਰਬੱਤ ਖਾਲਸਾ ਦਸਤਾਰ ਕਲੱਬ ਵੱਲੋਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਥੈਂਕ ਯੂ ਜੀ। ਜਿਹੜਾ ਤੁਹਾਡਾ ਪ੍ਰੋਗਰਾਮ ਹੈ ਜੀ ਇਹ ਬਹੁਤ ਯੂਨੀਕ ਹੈ, ਇਹ ਬਹੁਤ ਇਨਫੋਰਮੇਟਿਵ ਹੈ। ਜਿਹੜੀ ਤੁਹਾਡੀ ਨਿਊਜ਼ ਆ ਕਿ ਨਾ ਉਹ ਤੁਸੀਂ 100% ਰਾਈਟ ਹੁੰਦੇ ਆ ਤਾਂ ਆਲਵੇਜ਼ ਕਿ ਨਾ ਔਨ ਟਾਈਮ ਤੁਹਾਡੀ ਨਿਊਜ਼ ਹੁੰਦੀ ਆ। ਤਾਂ ਵੀ really appreciate and the way you explain the news and you explain around the world, it's very easy to understand। या कोई bias नहीं होती हैगी। and then पे ਤੁਹਾਡੇ ਧਾਰਮਿਕ ਪ੍ਰੋਗਰਾਮ ਜਿਹੜੇ ਆ ਉਹ ਬਹੁਤ ਆਨੰਦ ਮਾਣਿਆ। ਤਾਂ ਕੱਲ੍ਹ ਨੂੰ ਕਥਾ ਹੁੰਦੀ ਆ, ਬਹੁਤ ਬਹੁਤ ਇੰਜੋਏਬਲ ਆ। ਸਾਡੇ ਘਰ ਦੇ ਵਿੱਚ 24/7 ਰੇਡੀਓ ਤੁਹਾਡਾ ਚੱਲਦਾ ਰਹਿੰਦਾ ਆ। ਥੈਂਕ ਯੂ ਜੀ। ਹਾਂਜੀ ਜਿਸ ਵੇਲੇ ਨੂੰ ਉੱਠੀਦਾ ਆ ਬਾਣੀ ਚੱਲਦੀ ਆ, ਬਹੁਤ ਆਨੰਦ ਆਉਂਦਾ ਆ। ਤਾਂ ਬਹੁਤ ਸ਼ੁਕਰੀਆ ਤੁਹਾਡਾ ਜੋ ਵੀ ਤੁਸੀਂ ਕਰ ਰਹੇ ਆ। ਗੁਰੂ ਤੁਹਾਡੇ ਤੇ ਪਰਮਾਤਮਾ ਤੁਹਾਨੂੰ ਮਿਹਰ ਕਰੇ, ਤੁਹਾਨੂੰ ਲੰਮੀਆਂ ਉਮਰਾਂ ਬਖਸ਼ੇ। ਥੈਂਕ ਯੂ ਜੀ। ਥੈਂਕ ਯੂ ਜੀ। ਵਾਹਿਗੁਰੂ ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨਪ੍ਰੀਤ ਸਿੰਘ ਖਾਲਸਾ ਜੀ। ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਅੱਜ ਇੱਥੇ ਨਗਰ ਕੀਰਤਨ ਦੇ ਵਿੱਚ ਆਉਣ ਦਾ ਮੌਕਾ ਮਿਲਿਆ। ਬੜੀ ਹੀ ਖੂਬਸੂਰਤੀ ਨਾਲ ਗੁਰੂ ਕੀ ਸੰਗਤਾਂ ਨੇ ਸਾਰਿਆਂ ਨੇ ਪਾਰਟਿਸਿਪੇਟ ਕੀਤਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਰ ਜੀ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਆ? ਮੈਂ ਜੀ ਸੈਕਰਾਮੈਂਟੋ ਤੋਂ ਆਇਆ। ਸੈਕਰਾਮੈਂਟੋ ਤੋਂ ਹਰ ਸਾਲ ਹੀ ਆਉਂਦੇ ਹੁੰਦੇ ਸੀਗੇ? ਨਹੀਂ, ਮੈਂ ਇੱਥੇ ਯੂਬਾ ਸਿਟੀ ਪਹਿਲਾਂ ਕਥਾ ਕਰਦਾ ਸੀ। ਅੱਛਾ ਜੀ। ਹੁਣ ਮੈਂ ਵੈਸਟ ਉੱਥੇ ਬਰਾੜਸ਼ਾ ਗੁਰੂ ਘਰ ਕਥਾ ਕਰਦਾ ਵਾਂ। ਠੀਕ ਹੈ ਜੀ। ਸੋ ਇੱਥੇ ਸੇਵਾਵਾਂ ਨਿਭਾਉਂਦੇ ਰਹੇ ਆ ਤੇ ਮੁੜ ਦੁਬਾਰਾ ਆਏ ਆ ਜੀ। ਹੁਣ ਇੱਥੇ ਦਰਸ਼ਨ ਕਰਨ ਆਇਆ ਸੀ ਅੱਜ। ਜੀ ਬਹੁਤ ਵਧੀਆ ਜੀ। ਤੇ ਬਹੁਤ ਵਧੀਆ ਆ। ਤੇ ਹੋਰ ਜੋ ਵੀ ਤੁਸੀਂ ਸੰਗਤ ਨੂੰ ਬਸ ਮੈਂ ਇਸ ਦੇਣਾ ਚਾਹੁੰਦਾ, ਬਹੁਤ ਪਿਆਰ ਨਾਲ ਸਾਰੀ ਸੰਗਤ ਨੇ ਪਾਰਟਿਸਿਪੇਟ ਕੀਤਾ ਵਾ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ ਵਾ। ਆਪ ਜੀ ਰੇਡੀਓ USA ਵਾਲਿਆਂ ਦਾ ਵੀ ਬਹੁਤ ਸ਼ੁਕਰਾਨਾ ਜੋ ਸਮੇਂ ਉੱਤੇ ਸਿੱਖਾਂ ਨੂੰ ਗੁਰੂ ਕੀ ਪੰਥ ਨੂੰ ਜਿਹੜਾ ਵਾ ਆਪਣਾ ਨਵੇਂ ਤੋਂ ਨਵੇਂ ਪ੍ਰੋਗਰਾਮ ਦੇ ਕੇ। ਮੈਂ ਤੁਹਾਡੇ ਸਾਰੇ ਪ੍ਰੋਗਰਾਮ ਹੀ ਤਕਰੀਬਨ ਸੁਣਦਾ। ਠੀਕ ਹੈ, ਧੰਨਵਾਦ ਸਾਰਿਆਂ ਦਾ ਬਹੁਤ ਧੰਨਵਾਦ ਜੀ। ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ ਭਾਜੀ ਤੁਹਾਡਾ ਬਹੁਤ ਬਹੁਤ। ਨੋ ਪ੍ਰੋਬਲਮ। ਥੈਂਕ ਯੂ। ਸੋ ਆਪਾਂ ਜਿੱਦਾਂ ਤੁਹਾਨੂੰ ਜਿਹੜਾ ਇਹ ਦਿਖਾਇਆ, ਸੋ ਸੇਵਾਵਾਂ ਜਿਹੜੀਆਂ ਜਿੱਦਾਂ ਕਿਹਾ ਵੀ ਨਿਰਵਿਘਨ ਜਿਹੜੀਆਂ ਉਹ ਚੱਲਦੀਆਂ ਜਾ ਰਹੀਆਂ ਨੇ। ਸੋ ਸਾਡੇ ਸਰੋਤੇ ਜਿਹੜੇ ਸੁਣਨ ਵਾਲੇ ਉਹ ਸਿਆਟਲ ਤੋਂ ਵੀ ਜਿਹੜੇ ਉਹ ਪਹੁੰਚੇ ਹੋਏ ਨੇ। ਸੋ ਆਓ ਆਪਾਂ ਤੁਹਾਨੂੰ ਅੱਗੇ ਜਿਹੜਾ ਉਹ ਲੈ ਕੇ ਚੱਲਦੇ ਹਾਂ। ਵੱਖ-ਵੱਖ ਜਿਹੜੀਆਂ ਸੇਵਾਵਾਂ ਆ ਉਹ ਚੱਲ ਰਹੀਆਂ ਨੇ। ਸੋ ਜੇ ਤੁਹਾਨੂੰ ਦੱਸਦੇ ਜਾਈਏ ਵੀ ਹੁਣ ਤਕਰੀਬਨ ਸਮਾਪਤੀ ਵੱਲ ਨੂੰ ਜਿਹੜਾ ਆ ਉਹ ਪ੍ਰੋਗਰਾਮ ਆ ਉਹ ਵਧ ਰਿਹਾ ਆ। ਨਗਰ ਕੀਰਤਨ ਸੋ ਨਗਰ ਕੀਰਤਨ ਸਮਾਪਤੀ ਵੱਲ ਉਹ ਹੁਣ ਜਾ ਮੀਨਾ ਬਾਜ਼ਾਰ ਕਿਹਾ ਜਾਂਦਾ ਹੈ ਔਰ ਕਿਹਾ ਜਾਂਦਾ ਹੈ ਜੁੱਤੀ ਪਟਿਆਲੇ ਦੀ ਹੈ, ਲਾਹੌਰ ਦੀ
ਲੋਡਡ ਦੁਨਾਲੀਆਂ ਇਹ ਤੁਹਾਨੂੰ ਇਸ ਯੂਬਾ ਸਿਟੀ ਦੇ ਬਾਜ਼ਾਰ ਦੇ ਵਿੱਚ ਵੇਖਣ ਨੂੰ ਮਿਲਣਗੀਆਂ। ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਜੁੱਤੀਆਂ ਤੇ ਬਹੁਤ ਹੀ ਆਏ ਹੋਏ ਨੇ, ਉਹਨਾਂ ਨੇ ਆਪਣੀ ਦੁਕਾਨਾਂ ਸਜਾਈਆਂ ਹੋਈਆਂ। ਆਹ ਦੇਖੋ ਜੀ ਜਿਹੜੇ ਵੈਂਡਰ ਨੇ, ਜਿਹੜੀ ਗੰਨੇ ਦਾ ਰਸ, ਅਮਰੀਕਾ ਜਾ ਕੇ ਕਈ ਇਹਨੂੰ ਗੰਨੇ ਦਾ ਜੂਸ ਵੀ ਜਿਹੜਾ ਅਜੀਤ ਸਿੰਘ ਜੀ ਕਹਿ ਦਿੰਦੇ ਆ। ਆਪਾਂ ਜਿੱਥੋਂ ਆਏ ਆ ਉੱਥੇ ਦਾ ਆਪਾਂ ਰਸ ਹੀ ਜਿਹੜਾ ਇਸ ਨੂੰ ਗੰਨੇ ਦਾ ਰਸ ਜਿਹੜਾ ਆ ਉਹ ਕਹਿ ਕੇ ਪੁਕਾਰਦੇ ਆ। ਬਿਲਕੁਲ ਜੀ, ਪੰਜਾਬੀ ਤਾਂ ਆਪਣੇ ਅਮਰੀਕਾ ਜਾ ਕੇ ਵੀ ਰਸ ਵਾਲਾ ਵੇਲਣਾ ਨਹੀਂ ਭੁੱਲੇ, ਨਾਲੇ ਲੈ ਆਏ ਆ ਜੀ ਇੱਥੇ। ਬਿਲਕੁਲ ਜੀ। ਸੋ ਜਦ ਸਵੇਰੇ ਅਸੀਂ ਆ ਰਹੇ ਸੀ, ਗੰਨਿਆਂ ਦਾ ਟਰੱਕ ਭਰ ਕੇ ਜਿਹੜਾ ਉਹ ਆਇਆ ਸੀ। ਬਿਲਕੁਲ ਜੀ। ਗੁਰਸਿਮਰਨ ਸਿੰਘ ਉਹਨਾਂ ਨੂੰ ਬੇਨਤੀ ਕਰਦਾ ਵੀ ਗੰਨਿਆਂ ਦਾ ਟਰੱਕ ਦਿਖਾਓ, ਹੁਣ ਤਾਂ ਤਕਰੀਬਨ ਖਾਲੀ ਆ, ਪਰ ਗੰਨਿਆਂ ਦੀ ਰਸ ਦੀ ਜਿਹੜੀ ਸੇਵਾ ਆ ਉਹ ਲਗਾਤਾਰ ਜਿਹੜੀ ਉਹ ਹੋ ਰਹੀ ਆ, ਉਹ ਚੱਲ ਰਹੀ ਹੈਗੀ ਆ। ਸੋ ਗੰਨਿਆਂ ਦੀ ਰਸ ਦੀ ਸੇਵਾ ਜਿਹੜੀ ਇਸ ਟਾਈਮ ਚੱਲ ਰਹੀ ਆ, ਵੇਲਣਾ ਜੋਰਾਂ ਸ਼ੋਰਾਂ ਦੇ ਉੱਤੇ ਜਿਹੜਾ ਉਹ ਲੱਗਾ ਹੋਇਆ ਆ। ਕਈ ਕਿਲੋ ਜਿਹੜਾ ਗੰਨੇ ਦਾ ਰਸ ਜਿਹੜਾ ਆ ਉਹ ਕੱਢਿਆ ਗਿਆ ਆ। ਸੰਗਤਾਂ ਨੇ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਇਸ ਨੂੰ ਇੰਜੋਏ ਜਿਹੜਾ ਕੀਤਾ ਆ। ਸੋ ਆਪਾਂ ਇਸ ਟਾਈਮ ਜਿੱਥੇ ਗੰਨਿਆਂ ਦੀ ਰਸ ਦੀ ਸੇਵਾ ਚੱਲ ਰਹੀ ਆ ਉੱਥੇ ਪਹੁੰਚੇ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿੰਨੇ ਟਨ ਰਸ ਆ ਇਸ ਵਾਰ, ਕਿੰਨੇ ਟਨ ਸੀਗੇ ਜੀ ਇਸ ਟਾਈਮ ਗੰਨੇ? ਇਦਾਂ ਵੀ ਇੱਥੇ ਕੋਈ ਵੇਟ ਤਾਂ ਹੈ ਨਹੀਂ ਕੀਤਾ। ਰੱਬ ਆਸਰੇ ਜਿੰਨੇ 68 ਹੋ ਗਏ ਗੁਰੂ ਘਰ ਦੀ ਸੇਵਾ ਦੇ ਵਿੱਚ, ਉਹਨੇ ਕੀ ਇੰਨਾ ਮੈਨੂੰ ਪਤਾ ਵੀ ਟਰੱਕ ਪੂਰਾ ਭਰਿਆ ਸੀ। ਹਾਂਜੀ ਹਾਂਜੀ, ਟਰੱਕ ਤਾਂ ਪੂਰਾ ਭਰਿਆ ਹੋਇਆ ਸੀਗਾ। ਸੋ ਸਵੇਰ ਦੇ ਡਟੇ ਹੋਏ ਆ, ਸਵੇਰੇ 7 ਵਜੇ ਸਟਾਰਟ ਕਰਤਾ ਸੀਗਾ ਜੀ। ਸੋ ਪੂਰੀ ਰਸ ਸੰਗਤਾਂ ਨੇ ਬਹੁਤ ਆਨੰਦ ਮਾਣਿਆ ਆ। ਹਾਂਜੀ ਹਾਂਜੀ, ਪੂਰੀ ਸੰਗਤ ਆਉਂਦੀ ਆ ਜਾਂਦੀ ਆ। ਐਤਕੀ ਥੋੜਾ ਸੰਗਤ ਦੀ ਘਾਟ ਕਰਕੇ ਗੇਲੜਾਂ ਤੇ ਵੀ ਭਰ ਲੈ ਕੇ ਜਾਂਦੇ ਆ ਜੀ। ਠੀਕ ਹੈ। ਤੇ ਜ਼ਿਆਦਾਤਰ ਅੱਗੇ ਤੁਸੀਂ ਬਾਹਰ ਲਾਉਂਦੇ ਸੀ ਜਾਂ ਅੰਦਰ ਹੀ ਹੁੰਦਾ ਸੀਗਾ? ਉਹ ਕਾਰਨਰ ਤੇ ਲਾਈਦਾ ਸੀ, ਉਧਰ ਜਗ੍ਹਾ ਦੀ ਘਾਟ ਆ ਗਈ ਸੀ। ਠੀਕ ਹੈ ਜੀ। ਉੱਥੇ ਸੰਗਤ ਪੂਰੀ ਕਵਰ ਨਹੀਂ ਸੀ ਹੁੰਦੀ। ਠੀਕ ਹੈ ਜੀ। ਇਸ ਕਰਕੇ ਫੇਰ ਇੱਧਰ ਸਾਈਡ ਤੇ ਲਿਆਂਦਾ ਸੀਗਾ ਜੀ ਪਿੱਛੇ। ਹੋਰ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨਾਮ ਹੈ ਜੀ ਆਪਦਾ? ਮੇਰਾ ਨਾਮ ਗੁਰਬਚਨ ਸਿੰਘ ਜੀ। ਸੋ ਗੁਰਬਚਨ ਸਿੰਘ ਜੀ, ਕਿੰਨੇ ਵਰਿਆਂ ਤੋਂ ਇਹ ਜਿਹੜੀ ਗੰਨਿਆਂ ਦੀ ਰਸ ਦੀ ਸੇਵਾ ਇਹ ਹੁੰਦੀ ਆ ਰਹੀ ਆ? ਇਹ ਤਕਰੀਬਨ ਹੋ ਗਿਆ 7-8 ਸਾਲ। 7-8 ਸਾਲ ਜਿਹੜੇ ਹੋ ਗਏ ਆ। ਸੋ ਇਹ ਜਿਹੜਾ ਵੇਲਣਾ ਆ ਸਪੈਸ਼ਲ ਪੰਜਾਬ ਤੋਂ ਮੰਗਾਇਆ ਕਿ ਇੱਥੇ ਬਣਾਇਆ? ਪੰਜਾਬ ਤੋਂ ਮੰਗਾਇਆ। ਕੀ ਬਾਤ ਹੈ। ਸੋ ਕਿੰਨੀ ਹਾਰਸ ਪਾਵਰ ਦਾ ਆ ਇਹ? ਹਾਊਸ ਪਾਵਰ ਤਾਂ ਵਾਵਾ ਹੀ ਆ, 25 ਕਾ ਕਿੰਨਾ ਕਰ। ਠੀਕ ਹੈ ਜੀ। ਸੋ ਨਾਨ ਸਟਾਪ ਸਵੇਰ ਦਾ ਚੱਲ ਰਿਹਾ? ਬਸ ਜਦੋਂ ਟੱਬ ਭਰ ਜਾਂਦੇ ਬੰਦ ਕਰ ਦਈਦਾ। ਠੀਕ ਹੈ ਜੀ। ਸੰਗਤ ਆ ਜਾਂਦੀ ਚਲਾ ਦਈਦਾ, ਫਿਰ ਦੁਬਾਰਾ ਚਲਾ ਲਈਦਾ ਆ। ਸੋ ਨਾਲ ਤੁਹਾਡੇ ਤੁਸੀਂ ਕਿਹੜੇ ਇਲਾਕੇ ਤੋਂ? ਯੂਬਾ ਸਿਟੀ ਤੋਂ, ਲਾਈਵ ਓਕ ਜਾਂ ਸਾਰੇ ਪਾਸੇ ਕਿਹੜੇ ਇਲਾਕੇ ਤੋਂ? ਲਾਈਵ ਓਕ ਤੋਂ ਜੀ। ਹਰ ਸਾਲ ਲਾਈਵ ਓਕ ਤੋਂ ਜੀ। ਲਾਈਵ। ਕੀ ਨਾਮ ਜੀ ਆਪਦਾ? ਸੋਹਣ ਸਿੰਘ ਚੀਮਾ। ਸੋ ਸੋਹਣ ਸਿੰਘ ਜੀ, ਕਿੰਨੇ ਵਰਿਆਂ ਤੋਂ ਤੁਸੀਂ ਸੇਵਾ ਦੇ ਵਿੱਚ ਆ ਰਹੇ ਆ ਇੱਥੇ? ਅਸੀਂ ਮੇਰੇ ਖਿਆਲ 10 ਸਾਲ ਹੋਏ ਆ। ਅੱਛਾ ਜੀ। ਗੰਨੇ ਆਪਣੇ ਬੀਜ ਲਈਦੇ ਥੋੜੀ ਆ। ਅੱਛਾ, ਕਿੰਨੇ ਕੋਈ ਏਕੜ ਬੀਜਦੇ ਆ? ਕਿੰਨਾ ਕਨਾਲ? 2 ਕਨਾਲ ਬੀਜਦੇ ਆ। ਸੋ ਕਿਹੜੇ ਸਮੇਂ ਬੀਜੇ ਜਾਂਦੇ ਆ ਇੱਥੇ ਇਸ ਵਾਰ ਗੰਨੇ? ਕਦੋਂ ਬੀਜਦੇ ਆ ਭਲਾ? ਅਪ੍ਰੈਲ ਨੂੰ। ਹੁਣ ਅਗਲੇ ਸਾਲ ਦੀ ਫੇਰ ਤਿਆਰੀ ਹੋ ਜਾਣੀ ਥੋੜੇ ਮਹੀਨਿਆਂ ਨੂੰ। ਬਸ ਇਹੀ ਹੋ ਜਾਂਦਾ। ਐਤਕੀ ਇਹ ਬੀਜੂਗਾ। ਕਿੰਨੇ ਸਾਲ ਲੰਘੇ? ਐਤਕੀ ਗੰਨੇ ਮਿੱਠੇ ਨਹੀਂ ਹੋਏ, ਆਉਂਦੇ ਸਾਲ ਨੂੰ ਬਹੁਤ ਮਿੱਠੇ ਹੋਣਗੇ। ਠੀਕ ਹੈ ਜੀ। ਸਾਨੂੰ ਮੋਢਾ ਹੋ ਜਾਣਾ ਨਾ। ਹਾਂਜੀ, ਠੀਕ ਹੈ ਜੀ। ਚਲੋ ਜੀ, ਬਹੁਤ ਵਧੀਆ ਆ। ਸੋ ਸੇਵਾ ਜਿਹੜੀ ਆ ਮੁੰਡੇ ਸਾਰੇ ਤੇ ਸੇਵਾ ਕਰਦੇ ਆ। ਹਾਂਜੀ, ਸਾਰੇ ਪਾਣੀ ਲਾਉਂਦੇ ਆ, ਵਾਹੁੰਦੇ ਵੀ ਆ। ਠੀਕ ਹੈ ਜੀ। ਇਹ ਸਾਂਝੀ ਥਾਂ ਆ ਕਿਸੇ ਦੀ? ਹਾਂਜੀ, ਸਾਂਝੀ ਥਾਂ ਦੇ ਲਾਏ ਜਾਂਦੇ ਆ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ, ਬਹੁਤ ਵਧੀਆ ਜੀ। ਸੋ ਹੋਰ ਵੀ ਵਧਾਈਆਂ। ਬਹੁਤ ਵਧੀਆ ਹੋਇਆ ਜੀ। ਐਤਕੀ ਪਿਛਲੇ ਸਾਲ ਹੋਇਆ ਨਹੀਂ, ਮਿਸ ਹੋ ਗਿਆ ਸੀ। ਐਤਕੀ ਲੋਕਾਂ ਨੂੰ ਬਹੁਤ ਉਤਸ਼ਾਹ ਹੈ।
ਬਹੁਤ ਵਧੀਆ ਲੱਗਿਆ। ਬਹੁਤ ਵਧੀਆ ਜੀ। ਸਾਡਾ ਵੀ ਜੀ ਲੱਗਿਆ ਇੱਥੇ ਜੀ, ਬਿਲਕੁਲ ਜੀ, ਸੇਵਾ ਦਾ ਮੌਕਾ ਮਿਲਿਆ। ਹਾਂਜੀ ਹਾਂ, ਥੈਂਕ ਯੂ ਜੀ। ਓਕੇ ਜੀ। ਸੋ ਬਿਲਕੁਲ ਗੰਨੇ ਦਾ ਇਹ ਰਸ ਦੀ ਇਹ ਸੇਵਾ ਲਾਈਵ ਓਕ ਦੀਆਂ ਸੰਗਤਾਂ ਦੇ ਦੁਆਰਾ ਪਿਛਲੇ 7-8 ਸਾਲ ਤੋਂ ਲਗਾਤਾਰ ਜਿਹੜੀ ਆ ਉਹ ਕੀਤੀਆਂ ਜਾ ਰਹੀਆਂ ਨੇ। 2 ਕਨਾਲ ਥਾਂ ਕਹਿੰਦੇ ਆ ਵੀ ਇਸ ਬੀਜੀ ਜਾਂਦੀ ਆ ਗੰਨੇ ਸਪੈਸ਼ਲ ਤੇ ਸਪੈਸ਼ਲ ਇਸ ਸੇਵਾ ਦੇ ਲਈ। ਸੋ ਨਾਨ ਸਟਾਪ ਜਿਹੜੀ ਸੇਵਾ ਸਵੇਰੇ 7 ਵਜੇ ਤੋਂ ਇਹ ਇੱਥੇ ਚੱਲ ਰਹੀ ਆ। ਨਗਰ ਕੀਰਤਨ ਵਾਲੇ ਦਿਨ ਜਿਹੜੀ ਸੇਵਾ ਆ ਉਹ ਕੀਤੀ ਜਾਂਦੀ ਹੈਗੀ ਆ ਸੰਗਤਾਂ ਦੇ ਦੁਆਰਾ। ਤੇ ਬਾਕੀ ਉਸ ਦੇ ਹਾਲ ਜਿਹੜੇ ਆ ਉਹ ਤੁਹਾਨੂੰ ਦਿਖਾਉਂਦੇ ਆ। ਅੱਖੀਂ ਡਿੱਠਾ ਜਿਹੜਾ ਦ੍ਰਿਸ਼ ਆ ਉਹ ਦਿਖਾਉਂਦੇ ਆ। ਹੁਣ ਜੇ ਤੁਸੀਂ ਗੰਨੇ ਵਾਲੀ ਰਸ ਦੇ ਉੱਤੇ ਸੇਵਾ ਦੇ ਉੱਤੇ ਆਏ ਆ ਤਾਂ ਛੱਕ ਕੇ ਜਾਣਾ ਵੀ ਜ਼ਰੂਰੀ ਹੁੰਦਾ ਆ। ਸੋ ਗੁਰਸਿਮਰਨ ਸਿੰਘ ਜੀ, ਜੀਤ ਸਿੰਘ ਜੀ, ਰਸ ਦਾ ਨੂੰ ਜਿਹੜਾ ਜੀ ਉਹ ਤੁਸੀਂ ਛਕਦੇ ਆ। ਤੇ ਹੁਣ ਆਪਾਂ ਇਜਾਜ਼ਤ ਲੈਂਦੇ ਆ ਤੇ ਮੁੜ ਕੇ ਫਿਰ ਵਾਪਸ ਜਿਹੜਾ ਹੋਵਾਂਗੇ ਜਦੋਂ ਹੀ ਨਗਰ ਕੀਰਤਨ ਵਾਪਸ ਗੁਰਦੁਆਰਾ ਸਾਹਿਬ 'ਚ ਪਹੁੰਚੇਗਾ ਤੇ ਇੱਕ ਵਾਰੀ ਫਿਰ ਆਪਾਂ ਤੁਹਾਨੂੰ ਇੱਥੋਂ ਦੇ ਜਿਹੜੇ ਦ੍ਰਿਸ਼ ਆ ਉਹ ਫਿਰ ਦਿਖਾਵਾਂਗੇ, ਸੁਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰੇਡੀਓ USA ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਨਿੱਘੀ ਜੀ ਆਇਆਂ ਨੂੰ। ਸੋ ਸਰੋਤਿਓ, ਅੱਜ ਅਸੀਂ ਪਹੁੰਚੇ ਹਾਂ ਯੂਬਾ ਸਿਟੀ ਨਗਰ ਕੀਰਤਨ ਦੇ ਵਿੱਚ ਤੇ ਮੇਰੇ ਨਾਲ ਜੁੜੇ ਨੇ ਰਾਜਕਰਨਵੀਰ ਜੀ ਤੇ ਨਾਲ ਸਾਡੇ ਫਾਇਰ ਬ੍ਰਿਗੇਡ ਵਾਲੇ ਹਾਂਜੀ ਜਸਵੰਤ ਸਿੰਘ ਜੀ। ਹਾਂਜੀ, ਕਰਦੇ ਹਾਂ ਜੀ ਇਹਨਾਂ ਨਾਲ ਗੱਲਬਾਤ। ਸੋ ਰਾਜਕਰਨਵੀਰ ਜੀ। ਜੀ ਬਹੁਤ ਬਹੁਤ ਸ਼ੁਕਰੀਆ ਜੀਤ ਸਿੰਘ ਜੀ। ਸੋ ਯੂਬਾ ਸਿਟੀ ਨਗਰ ਕੀਰਤਨ ਹਰ ਸਾਲ ਹੁੰਦਾ ਆ ਤੇ ਆਪਣੇ ਜਸਵੰਤ ਸਿੰਘ ਵੀਰ ਜੀ ਫਾਇਰ ਕੈਪਟਨ ਨੇ ਯੂਬਾ ਸਿਟੀ ਜਿਹੜੀ ਫਾਇਰ ਡਿਪਾਰਟਮੈਂਟ ਆ ਉਹਨਾਂ ਦੇ ਨਾਲ ਇਹ ਜੁੜੇ ਨੇ। ਜਸਵੰਤ ਸਿੰਘ ਜੀ, ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਇਹ ਫਸਟ ਫਿਊ ਪੰਜਾਬੀਜ਼ ਦੇ ਵਿੱਚੋਂ ਆ ਜਿਨ੍ਹਾਂ ਨੇ ਫਾਇਰ ਡਿਪਾਰਟਮੈਂਟ ਦੇ ਵਿੱਚ ਜਿਹੜੀ ਉਹ ਗਏ ਆ। ਆਪਾਂ ਇਹਨਾਂ ਦੇ ਨਾਲ ਇੱਕ ਵਾਰੀ ਆਪਣੇ ਕੋਲ ਪ੍ਰੈਸ ਕੋਲ ਪਹੁੰਚੇ ਸੀਗੇ ਸਟੂਡੀਓ ਦੇ ਵਿੱਚ, ਉੱਥੇ ਆਪਾਂ ਇਹਨਾਂ ਨਾਲ ਗੱਲਬਾਤ ਕੀਤੀ ਸੀਗੀ। ਸੋ ਜਸਵੰਤ ਸਿੰਘ ਜੀ, ਲਾਸਟ ਈਅਰ ਤਾਂ ਜਿਹੜਾ ਆ ਨਗਰ ਕੀਰਤਨ ਨਹੀਂ ਸੀ ਹੋਇਆ, ਮਿਸ ਕਰ ਗਏ ਸੀਗੇ। ਚਲੋ ਕੋਵਿਡ ਦੀਆਂ ਰੈਸਟ੍ਰਿਕਸ਼ਨ ਐਵਰੀਥਿੰਗ ਜਿਹੜਾ ਸੀਗਾ। ਸੋ ਇਸ ਵਾਰ ਹੁਣ ਰੈਸਟ੍ਰਿਕਸ਼ਨਸ ਆਊਟਸਾਈਡ ਦੇ ਲਈ ਨਹੀਂ ਆ। ਸੋ ਹੁਣ ਨਗਰ ਕੀਰਤਨ ਹੋਇਆ ਆ। ਸੋ ਲੰਮੇ ਸਮੇਂ ਬਾਅਦ ਹੋਇਆ। ਪਹਿਲਾਂ ਐਜ਼ ਪੰਜਾਬੀ, ਐਜ਼ ਅ ਸਿੱਖ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ? ਬਹੁਤ ਵਧੀਆ ਮਹਿਸੂਸ ਹੋ ਰਿਹਾ ਕਿਉਂਕਿ ਜਿਹੜਾ ਗੁਰੂ ਘਰ ਆ ਇਹ ਮੇਰੇ ਡਿਸਟ੍ਰਿਕਟ ਵਿੱਚ ਆ ਤੇ ਮੇਰਾ ਸਟੇਸ਼ਨ ਬਹੁਤ ਲੱਗ ਗਿਆ। ਕਿਉਂਕਿ ਮੈਨੂੰ ਬੜਾ ਲੱਗਦਾ, ਮੈਂ ਬੜਾ ਲੱਕੀ ਹਾਂ ਕਿ ਮੈਂ ਸਵੇਰ ਨੂੰ ਆ ਕੇ ਮੱਥਾ ਟੇਕਦਾ ਹੁੰਦਾ। ਠੀਕ ਹੈ, ਮੈਨੂੰ ਪ੍ਰਿਵਿਲੇਜ ਆ, ਮੈਂ ਇੱਥੇ ਕੰਮ ਕਰਦਾ। ਬਹੁਤ ਵਧੀਆ ਲੱਗਾ, ਸਾਰੀ ਸੰਗਤ ਆਈ ਆ ਤੇ ਸਾਰੇ ਜੁੜੇ ਆ। ਬੜੀ ਮਨ ਨੂੰ ਖੁਸ਼ੀ ਹੋਈ ਕਿਉਂਕਿ ਪਰਸਾ ਸ਼ੁਰੂ ਹੋ ਜਾਂਦੇ ਆ ਜੀ ਤੇ ਅਸੀਂ ਆਈਦਾ ਆ। ਖੰਡ ਪਾਠ ਸਾਨੂੰ ਸਾਦੇ ਆ, ਕਮੇਟੀ ਠੀਕ ਹੈ ਜੀ, ਬਾਕੀ ਰੈਸਟਰ ਹੈਗੇ ਉਹ ਸਾਦੇ ਆ। ਠੀਕ ਹੈ, ਪਾਠ ਲੱਗਦਾ, ਬੜੀ ਬਹੁਤ ਸੋਹਣੀ ਲੱਗਦੀ ਆ। ਇਹ ਤਾਂ ਆਪਾਂ ਇੰਡੀਆ ਪੰਜਾਬ ਦੇ ਵਿੱਚ ਵੀ ਕਈ ਦੀ ਇਦਾਂ ਦਾ ਨਜ਼ਾਰਾ ਨਹੀਂ ਹੈਗਾ। ਉਦੋਂ ਵੀ ਜ਼ਿਆਦਾ ਵਧੀਆ ਫੀਲਿੰਗ ਕਿਉਂਕਿ ਇੱਥੇ ਥੋੜਾ ਆਰਗੇਨਾਈਜ਼ ਆ ਉਹ ਜ਼ਰੂਰੀ ਹੈ ਨਾ। ਲੰਗਰ ਗੁਰੂ ਘਰ ਦਾ ਸਾਰਾ ਬਹੁਤ ਵਧੀਆ ਪ੍ਰਬੰਧ ਹੈਗਾ ਆ। ਸੋ ਐਜ਼ ਅ ਫਾਇਰ ਡਿਪਾਰਟਮੈਂਟ ਜਦੋਂ ਤੁਸੀਂ ਨਗਰ ਕੀਰਤਨ ਦੇ ਵਿੱਚ ਇਸ ਤਰੀਕੇ ਦੇ ਨਾਲ ਆਉਂਦੇ ਆ, ਕੀ ਤੁਹਾਡੀਆਂ ਰਿਸਪੌਂਸਿਬਿਲਿਟੀਜ਼, ਕੀ ਜ਼ਿੰਮੇਵਾਰੀਆਂ ਹੁੰਦੀਆਂ, ਕਿਹੜੀਆਂ ਚੀਜ਼ਾਂ ਦੇ ਉੱਤੇ ਤੁਹਾਡੀ ਜ਼ਿਆਦਾ ਨਜ਼ਰ ਰਹਿੰਦੀ ਹੁੰਦੀ ਆ? ਸਾਡੇ ਫਾਇਰ ਡਿਪਾਰਟਮੈਂਟ ਆਬਵੀਅਸਲੀ ਅਸੀਂ ਆ ਫਾਇਰ ਟਰੱਕ ਖੜਾ ਕੀਤਾ ਆ ਤੇ ਆਪਣਾ ਜਿਹੜਾ ਹੋਜ਼ ਆ ਉੱਥੋਂ ਅਸੀਂ ਆਲਰੇਡੀ ਰੈਡੀ ਕੀਤਾ ਆ। ਜੇ ਗੁਰੂ ਘਰ ਕਿਉਂਕਿ ਇਹ ਬਿਲਡਿੰਗ 1969 ਦੀ ਬਣੀ ਹੋਆ ਕਿ ਉਦੋਂ ਜਿਹੜਾ ਫਾਇਰ ਸਪ੍ਰਿੰਕਲਰ ਸਿਸਟਮ ਉਦੋਂ ਰਿਕੁਆਇਰ ਨਹੀਂ ਸੀਗਾ, ਨਾ ਫਾਇਰ ਅਲਾਰਮ ਰਿਕੁਆਇਰ ਸੀਗਾ ਤੇ ਉਹ ਹੈ ਨਹੀਂਗਾ। ਕਿ ਇਸ ਲਈ ਸਾਡਾ ਇਸ ਕੀ ਗੋਲ ਸੀਗਾ ਵੀ ਜੇ ਇੱਥੇ ਕੋਈ ਗੁਰੂ ਘਰ ਉਹ ਕਰਦੇ ਆ ਕੁਛ ਹੋ ਜਵੇ ਅਸੀਂ ਫਰੀ ਹੋਈ ਹੈ। ਫਿਰ ਆਹ ਜਿਹੜਾ ਫਾਇਰ ਟਰੱਕ ਰਾਤ ਦਾ ਲੈ ਖੜਾ ਕੀਤਾ ਇੱਥੇ ਤੇ ਹੋਜ਼ ਵੀ ਇੱਥੇ ਆਉਂਦਾ ਹੈਗਾ। ਇਹ ਸਾਡੀ ਇੱਕ ਸਪੈਸ਼ਲ ਆ, ਇਹ ਸਾਡੀ ਜ਼ਿੰਮੇਵਾਰੀ ਹੈਗੀ ਐਮਰਜੈਂਸੀ ਮੈਡੀਕਲ ਏਡ। ਕਿਉਂਕਿ ਜਦੋਂ ਸਾਡੀ ਪਾਪੂਲੇਸ਼ਨ ਸਿਟੀ ਡਬਲ ਹੋ ਜਾਂਦੀ ਆ ਉਹਦੇ ਨਾਲ ਫਿਰ ਜਿਹੜੀਆਂ 911 ਕਾਲਾਂ ਵੱਜ ਜਾਂਦੀਆਂ। ਠੀਕ ਹੈ, ਉਸ ਲਈ ਅਸੀਂ ਅਸੀਂ ਨਾਰਮਲੀ ਨਾਲੋਂ ਜ਼ਿਆਦਾ ਸਟੈਪ ਲੈਂਦਾ ਆ ਕਿ ਜਿਹੜਾ ਗੁਰੂ ਘਰ ਆ ਜਿਹੜੀ ਬੀਟ ਹਾਊਸ ਟਰਬੀਆਂ ਰੋਡ ਆ, ਇੱਥੇ 3 ਗੱਡੀਆਂ ਛੋਟੀਆਂ ਇੱਥੇ ਖੜੀਆਂ ਆ ਤੇ 3 ਜਿਹੜੀ ਟਰਬੀਆਂ ਰੋਡ ਆ ਉਹਦੇ ਤੇ ਆ ਤੇ ਇੱਕ ਹੋ ਰਿਹਾ ਛੋਟਾ ਪਿਕਅਪ ਟਰੱਕ ਆ। ਉਹ ਜੇ ਕਿਸੇ ਕਿਹੜੇ ਲੰਗਰ ਲੱਗੇ ਆ ਉੱਥੇ ਜੇ ਕੋਈ ਪ੍ਰੋਪਰ ਟੈਂਕ ਅੱਗ ਲੱਗ ਜਵੇ ਤੇ ਉਹ ਅਸੀਂ ਉਹਨੂੰ ਮਦਦ ਕਰ ਸਕਦੇ ਹਾਂ। So you guys are like ready, you're trying to cover every corner, ਹਰ ਇੱਕ ਪਾਸਿਓਂ ਤੁਹਾਨੂੰ ਕਵਰੇਜ ਜਿਹੜੀ ਹੈਗੀ ਆ
ਸੋ ਇਹ ਸਾਰਾ ਕੁਝ ਤੁਸੀਂ ਪੂਰੀ ਤਿਆਰੀ ਦੇ ਨਾਲ ਆ। ਸੋ ਕਿੰਨੇ ਆਫੀਸਰਸ ਐਟ ਟਾਈਮ ਡਿਊਟੀ ਦੇ ਉੱਤੇ ਜਿਹੜੇ ਨਗਰ ਕੀਰਤਨ ਦੇ ਦੌਰਾਨ ਡਿਊਟੀ ਦੇ ਉੱਤੇ ਹੁੰਦੇ ਆ ਸਿਰਫ ਇੱਕ ਸਪੈਸਿਫਿਕ ਇਸ ਇਵੈਂਟ ਦੇ ਉੱਤੇ? ਇਸ ਸਾਲ ਅਸੀਂ ਬਾਕੀ ਦਿਨਾਂ ਨਾਲੋਂ ਜ਼ਿਆਦਾ ਕੀਤਾ ਆ। ਇਸ ਸਾਲ ਜਿਹੜਾ ਸਾਡਾ ਫਾਇਰਮੈਨ ਦਾ ਸਟਾਫ ਆ, ਫਾਇਰਮੈਨ ਦਾ ਓਨਲੀ ਸਾਡੇ 25 ਜਾਣੇ ਸਿਰਫ ਨਗਰ ਕੀਰਤਨ ਦੇ ਫਾਇਰਮੈਨ ਵੱਲੋਂ ਹੀ ਆ। ਓਕੇ। ਤੇ ਪਰ ਉਦੋਂ ਬਾਅਦ ਅਸੀਂ ਹੈਜ਼ਮੈਟ ਟੀਮ ਲਿਆਂਦੀ ਆ ਕਿ ਠੀਕ ਹੈ ਲਿਆਂਦੀ ਨਹੀਂ ਤੇ ਉਹ ਬੈਗ ਪੈਕ ਪਾ ਕੇ ਗੁਰੂ ਘਰ ਸੋ ਜਿਹੜੇ ਉਹਦਾ ਮੇਨ ਕਾਰਨ ਕੀ ਹੈ ਹੈਜ਼ਮੈਟ ਟੀਮ ਦਾ ਇਸ ਵੱਲ ਲੈ ਕੇ ਆਉਂਦਾ? ਜਿੱਦਾਂ ਕੋਈ ਹੈਲਥ ਕਰੇ ਕਈ ਕੈਮੀਕਲ ਜਿਹੜੇ ਆ ਆਪਾਂ ਨੂੰ ਨਾ ਸਮੈਲ ਆਉਂਦੀ ਆ ਨਾ ਆਪਾਂ ਦੇਖ ਸਕਦੇ ਆ। ਸੋ ਸਾਡੇ ਸੈਪਰੇਟ ਟੀਮ ਹੈ ਫਾਇਰਮੈਨ ਦੀ ਤੇ ਉਹਨੇ ਬੈਗ ਪੈਕ ਪਾਇਆ ਹੋਆ। ਬੈਗ ਪੈਕ ਦੇ ਮਾਨੀਟਰ ਆ, ਉਹ ਮਾਨੀਟਰ ਕਰਦੇ 에ਅਰ ਸਾਰੀ। ਤੇ ਉਹ ਅਸੀਂ ਇਸ ਸਾਲ ਬਾਕੀ ਨਾਲ ਡਿਫਰੈਂਟ ਕੀਤਾ। ਉਹਨਾਂ ਕੋਲ ਮਾਨੀਟਰ ਆ, ਉਹ ਕਿਸੇ ਨੂੰ ਪਤਾ ਨਹੀਂ ਹੈਗਾ, ਤੁਰੇ ਫਿਰਦੇ ਸਾਰੇ ਦੌੜੇ ਵੀ ਦੇਖਦੇ ਵੀ ਕੋਈ ਇਦਾਂ ਕੋਈ ਕੈਮਲ ਨਾ ਰਿਲੀਜ਼ ਕਰੇ ਜਿਹਦੇ ਨਾਲ, ਕਿਉਂਕਿ ਹੁਣ ਹਜ਼ਾਰਾਂ ਲੱਖਾਂ ਦੀ ਸੰਖਿਆ ਤੇ ਲੋਕ ਇੱਥੇ ਇਕੱਠੇ ਹੋਏ ਆ। ਇਟ ਕੁਡ ਬਿਕਮ ਅ ਡਿਜ਼ਾਸਟਰ। ਇਸ ਕਰਕੇ ਉਹਨਾਂ ਦਾ ਇਹ ਜ਼ਿੰਮੇਵਾਰੀ ਆ, ਉਹ ਸਾਰੀ ਦਿਹਾੜੀ ਉਹ ਕਦੇ ਬਾਜ਼ਾਰ 'ਚ ਹੁੰਦੇ ਆ, ਕਦੇ ਲੰਗਰ ਵਾਲੇ ਘਰੇ 'ਚ ਹੁੰਦੇ ਆ, ਕਦੇ ਰੋਡ ਤੇ ਹੁੰਦੇ ਆ। ਸਾਰੇ ਗੁਰੂ ਘਰ ਜਿੰਨੀ ਤੇ ਸੰਗਤ ਹੈ ਉੱਥੇ ਉਨੀ ਤੁਰੇ ਫਿਰਨਾ ਤੇ ਮਾਨੀਟਰ ਕਰਨਾ। ਤੇ ਡੈਡੀਕੇਟਡ ਹੈਜ਼ਮੈਟ ਟੀਮ ਉਹ ਰੈਡੀ ਟੂ ਗੋ ਆ, ਰੈਡੀ ਕੀਤੇ ਵਾ। ਸੋ ਬਿਲਕੁਲ ਪ੍ਰਮਾਤਮਾ ਅੱਗੇ ਅਸੀਂ ਅਰਦਾਸ ਕਰਦੇ ਹਾਂ ਨੌਬਤ ਨਾ ਹੀ ਆਵੇ। ਹਾਂਜੀ। ਇਹ ਆ ਵੀ ਹਾਂ ਆਪਾਂ ਪ੍ਰੀਕਾਸ਼ਨ, ਅਬੰਡੈਂਸ ਆਫ ਪ੍ਰੀਕਾਸ਼ਨ ਦੇ ਲਈ ਸਾਰੇ ਜਾਣੇ ਤਿਆਰ ਆ ਵੀ ਇਹ ਨਾ ਹੋਵੇ ਵੀ ਬਾਅਦ ਦੇ ਵਿੱਚ ਰਾਹ ਨਾ ਲੱਭੇ, ਕਿੱਦਾਂ ਆ ਸੰਗਤ ਆ, ਕੁਝ ਵੀ ਜਿਹੜਾ ਹੋ ਸਕਦਾ ਹੈ। ਸੋ ਇਹ ਔਨ ਡਿਊਟੀ ਆ। ਇਹ ਚੀਜ਼ਾਂ ਨਾ ਆਪਾਂ ਨੂੰ ਅਮਰੀਕਾ ਦੇ ਵਿੱਚ ਹੀ ਲੱਭਦੀਆਂ ਆ ਇਹ। ਹਾਂਜੀ। ਸੋ ਬਹੁਤ ਵਧੀਆ। ਸੋ ਜਸਵੰਤ ਸਿੰਘ ਜੀ ਤੁਸੀਂ ਫਾਇਰ ਕੈਪਟਨ ਹੈਗੇ ਆ। ਸੋ ਐਜ਼ ਅ ਫਾਇਰ ਕੈਪਟਨ ਤੁਸੀਂ ਕਿੰਨੇ ਦਿਨ ਦੇ ਲਈ ਇਸ ਜਿਹੜੇ ਨਗਰ ਕੀਰਤਨ ਨੂੰ ਕਵਰ ਕਰਨ ਦੇ ਲਈ ਇਸ ਦੇ ਲਈ ਜਿਹੜਾ ਤੁਸੀਂ ਡਿਊਟੀ ਦੇ ਉੱਤੇ ਜਿਹੜਾ ਉਹ ਰਹਿੰਦੇ ਆ? ਨਗਰ ਕੀਰਤਨ ਨੂੰ ਮੈਨੂੰ ਸਾਰਾ ਹਫਤਾ ਹੋ ਗਿਆ, ਪਰ ਜਿਹੜੀ ਪਲੈਨਿੰਗ ਆ ਉਹ ਅਸੀਂ ਸਾਲ ਪਹਿਲਾਂ ਸ਼ੁਰੂ ਕਰ ਦਿੰਦੇ ਆ। ਅਗਲੇ ਸਾਲ ਨਗਰ ਕੀਰਤਨ ਆ, ਹੁਣ ਆਹ ਨਗਰ ਕੀਰਤਨ ਮੁੱਕ ਜਾਣਾ ਆ। ਖਤਮ ਹੋਣ ਤੋਂ ਬਾਅਦ ਸਾਡੀ ਮੀਟਿੰਗ ਸ਼ੁਰੂ ਹੋਣੀ ਇਸ ਨਗਰ ਕੀਰਤਨ ਕੀ ਹੋਇਆ ਕਿ ਅਸੀਂ ਅਗਲੇ ਨੀਤਨ ਅਸੀਂ ਕੀ ਬੈਟਰ ਕਰ ਸਕਦੇ ਆ। ਤੇ ਉਹ ਜਿਹੜੇ ਰეკਮੈਂਡੇਸ਼ਨ ਲੈ ਕੇ ਅਸੀਂ ਹੁਣ ਹੀ ਪਲਾਨ ਕਰ ਲਵਾਂਗੇ ਅਗਲੇ ਸਾਲ ਦਾ। ਜਿਹੜਾ ਹੁਣ ਜਿਹੜੇ ਸਾਡੇ ਕੰਮ ਕਰਦੇ ਆ ਉਹਦੀ ਵਕੇਸ਼ਨ ਕਰਨੀ ਹੁੰਦੀ ਹੈ ਨਾ। ਹਾਂਜੀ। ਉਹ ਸਾਨੂੰ ਸਾਰਾ ਬਲਾਕ ਕਰਨਾ ਪੈਣਾ ਵੀ ਤੁਸੀਂ ਵਕੇਸ਼ਨ ਆਦੇ ਸ਼ਿਫਟ ਟ੍ਰੇਨਿੰਗ ਜਿਹੜੀ ਆ ਸਾਰਾ ਪਲਾਨ ਕਰਨਾ ਪੈਣਾ। ਕਿੰਨੇ ਕਲਾਸ ਜਾਣਾ ਹੁੰਦਾ, ਕਿਸੇ ਕੋਈ ਫੈਮਿਲੀ ਇਵੈਂਟ ਹੁੰਦਾ, ਤੇ ਇਸ ਲਈ ਉਹ ਹੁਣ ਇਸ ਸਾਲ ਤੋਂ ਸ਼ੁਰੂ ਹੋ ਜਾਣਾ। ਠੀਕ ਆ। ਸੋ ਇਸ ਵਾਰੀ ਮੈਂ ਇਹ ਚੀਜ਼ ਦੇਖ ਰਿਹਾ ਸੀਗਾ ਵੀ ਜਦੋਂ ਟੋਇਆ ਬੀਨਾ ਗੁਰਦੁਆਰਾ ਸਾਹਿਬ ਜਿਹੜੀ ਰੋਡ ਆ, ਚਾਹੇ ਬਿਊਟ ਹਾਊਸ ਰੋਡ ਆ, ਉਸ ਦੇ ਵਿੱਚ ਜਿਹੜੇ ਆ ਤੁਸੀਂ ਪਿਲਰਸ ਦੇ ਉੱਤੇ ਨੰਬਰ ਦਿੱਤੇ ਹੋਏ ਆ। ਸੋ ਉਹਦਾ ਕੀ ਪਰਪਸ ਹੈਗਾ ਆ ਮੇਨ ਜਿਹੜਾ ਉਹ ਨੰਬਰਸ ਜਿਹੜਾ ਉਹ ਦੇਣ ਦਾ ਪਿਲਰਸ ਦੇ ਉੱਤੇ? ਹਾਂਜੀ ਕਈ ਸਾਲ ਹੋ ਗਏ ਆ, ਚਰ ਹੋ ਗਿਆ ਮੇਰੇ ਖਿਆਲ 10 ਸਾਲ ਹੋ ਗਏ ਹੋਣੇ ਆ। ਸੋ ਮੈਂ ਇਸ ਵਾਰੀ ਮੈਂ ਪਹਿਲੀ ਵਾਰੀ ਨੋਟ ਕੀਤਾ ਆ। ਸੋ ਆਈ ਥਿੰਕ ਐਵਰੀਬਾਡੀ ਸ਼ੁੱਡ ਨੋ ਅਬਾਊਟ ਐਵਰੀ ਸ਼ੁੱਡ ਨੋ। ਮੀਡੀਆ ਕੋਸ਼ਿਸ਼ ਕੀਤੀ ਸੀਗੀ ਮੀਡੀਆ ਦੱਸਣ ਨੂੰ, ਪਰ ਕਈ ਰਹਿ ਗਈਆਂ ਐਸੀ ਅਸੀਂ ਮੀਡੀਆ ਦਾ ਕੰਟੈਕਟ ਲੈ ਸਾਰਾ। ਅਗਲੇ ਸਾਲ ਅਸੀਂ ਪਹਿਲਾਂ ਐਡਵਰਟਾਈਜ਼ਮੈਂਟ ਕਰ ਲੈਣਾ। ਅਸੀਂ ਰੀਜ਼ਨ ਸੀਗਾ 10 ਸਾਲ ਪਹਿਲਾਂ ਸਾਨੂੰ ਇੱਕ ਕਾਲ ਆਈ ਸੀਗੀ। ਠੀਕ ਹੈ। ਆਪਣਾ ਕੋਈ ਪੰਜਾਬੀ ਸੀ ਬੀਬੀ ਸੀਗੀ, ਠੀਕ ਹੈ, ਹਟ ਗਿਆ ਸੀਗਾ, ਉਹ ਲੱਭੇ ਨਹੀਂ ਸਾਨੂੰ। ਤੇ ਉਦੋਂ ਬਾਅਦ ਅਸੀਂ ਇੱਕ ਦਿਨ ਮੈਂ ਨਾਲ ਦਾ ਵਾਲਮਾਰਟ ਜਾਂਦੇ ਸੀ ਸ਼ਾਪਿੰਗ ਕਰਨ। ਠੀਕ ਹੈ। ਉੱਥੇ ਕਾਲ ਆਈ ਸੀ, ਅਸੀਂ ਕਿਹਾ ਠੀਕ ਹੈ ਰੋਲ ਲਿਖਿਆ 1 2 3 ਆਪਾਂ ਕਿਉਂ ਨਹੀਂ ਏਦਾਂ ਕਰੀਏ। ਤੇ ਉਦੋਂ ਬਾਅਦ ਅਸੀਂ ਉਹ ਨੰਬਰ ਲਾ ਪਏ। ਹੁਣ ਕਈ ਤਾਂ ਲੋਕ ਜਿਹੜੀ ਸੰਗਤ ਹੁੰਦੀ ਆ ਵੀ ਜੇ ਤੁਸੀਂ 911 ਕਰਨਾ ਆ ਤੇ ਤੁਸੀਂ ਜਿਹੜਾ ਨੰਬਰ ਆ ਉਹ ਦੇਖ ਕੇ 911 ਕਰੋ। ਕਿਉਂਕਿ ਜਿਹੜੀ ਰੋਡ ਆ ਉਹ ਤੇ ਐਡਰੈਸ ਹੈ ਨਹੀਂ ਸਾਰਿਆਂ ਤੇ, ਇੱਥੇ ਵੀ ਉਹਦੇ ਕੋਲ ਰਹੋ ਤੇ ਅਸੀਂ ਸਾਨੂੰ ਲੱਭ ਸਕੀਏ। ਉਹ ਸਾਡੀ ਬਹੁਤ ਮਦਦ ਹੁੰਦੀ ਆ। ਨਹੀਂ ਬਿਲਕੁਲ। ਸੋ ਕਿਉਂਕਿ ਜਿਸ ਸਮੇਂ ਸਿਰ ਨਹੀਂ ਪਹੁੰਚ ਸਕਾਂਗੇ, ਮਦਦ ਨਹੀਂ ਹੋ ਸਕਦੀ, ਉਦੋਂ ਤੱਕ ਦੇਰੀ ਹੋ ਜਾਂਦੀ ਆ। ਸੈਕਿੰਡਸ ਮੈਟਰ ਇਹੋ ਜਿਹੇ ਮੌਕੇ ਦੇ ਉੱਤੇ ਜਿਹੜਾ ਉਹ ਹੈਗਾ ਆ। ਸੋ ਜਿਹੜੇ ਤੁਹਾਡੇ ਨਾਲ ਦੇ ਸਾਥੀ ਆ ਉਹ ਵੀ ਹਰ ਸਾਲ ਆਉਂਦੇ ਆ ਨਗਰ ਕੀਰਤਨ ਤੇ, ਉਹ ਕਿੱਦਾਂ ਇੰਜੋਏ ਕਰਦੇ ਨੇ? ਉਹ ਦੇਖਦੇ ਆ ਵੀ ਜਿਹੜੀ ਸਿੱਖ ਕਮਿਊਨਿਟੀ ਆ ਬਹੁਤ ਵੱਡਾ ਇੱਕ ਹਿੱਸਾ ਹੈਗੀ ਆ ਯੂਬਾ ਸਿਟੀ ਕਮਿਊਨਿਟੀ ਦਾ। ਸੋ ਉਹਨਾਂ ਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਆ? ਉਹ ਬੜਾ ਕਰਦੇ। ਹੁਣ ਜਿਹੜੇ ਆ 2 ਮੁੰਡੇ ਆ ਇਹ ਮੈਰਿਸਲ ਫਾਇਰਮੈਨ ਤੋਂ ਅਸੀਂ ਹਾਇਰ ਕੀਤੇ ਆ। ਠੀਕ ਹੈ ਜੀ। ਪਹਿਲਾਂ ਨਗਰ ਕੀਰਤਨ ਆ ਤੇ ਅੱਜ ਇਹਨੀ ਰਸ ਪੀਤੀ ਆ ਉੱਥੇ ਨਿੰਬੂ ਪਾ ਕੇ, ਲੂਣ ਪਾ ਕੇ, ਨਾਲੇ ਬੇਲਣਾ ਦੇਖਿਆ ਕਿੱਦਾਂ ਚੱਲਦਾ ਹੁੰਦਾ, ਕਿੱਦਾਂ ਚੱਲਦਾ ਆ। ਤੇ ਫਿਰ ਉਹ ਵੇਂਦੇ ਹੋਣੇ ਆ ਵੀ ਇਹ ਤਾਂ ਕਮਾਲ ਹੀ ਹੋਈ ਜਾਂਦੀ ਆ। ਮੈਂ ਦੱਸਿਆ ਮੈਂ ਕਿਹਾ ਬੇਲਣਾ ਇੰਡੀਆ ਗੁੜ ਕਰਦੇ ਆ, ਉਹ ਵਿੱਚ ਇਹਦੇ ਇਦਾਂ ਹੀ ਨਿਕਲ ਆਉਂਦਾ। ਤੇ ਆਪਦੀ ਯਾਦ ਆਉਂਦੀ ਆ ਪੂਰੀ। ਹਾਂਜੀ ਉਹਨੇ ਦੇਖਿਆ ਨਹੀਂ ਬੇਲਣਾ ਚਾਹੁੰਦਾ ਕਿ ਬੇਲਣਾ ਕੀ ਹੁੰਦਾ। ਆਮ ਤੌਰ ਤੇ ਦੇਖਦੇ ਆ ਰਸ ਵਾਲਾ ਬੇਲਣਾ ਹੁਣ ਪੰਜਾਬ 'ਚ ਵੀ ਘੱਟੇ ਹੀ ਮਿਲਦਾ ਆ। ਇਹ ਹੁਣ ਆਪਣੇ ਪੰਜਾਬੀ ਤਾਂ ਅਮਰੀਕਾ 'ਚ ਵੀ ਨਾਲੇ ਲੈ ਆਏ ਆ। ਹਾਂਜੀ ਉੱਥੇ ਉਸ ਕਰਕੇ ਬਾਕੀ ਜਿਹੜੇ ਗੁਰੂ ਘਰ ਦਾ ਜਿਹੜਾ ਆਪਣਾ ਸੱਭਿਆਚਾਰਕ ਆ ਉਹ ਦੇਖਦੇ ਆ, ਆਪਣਾ ਕਲਚਰ ਦੇਖਦੇ ਆ, ਤੇ ਆਪਣਾ ਜਿਹੜੇ ਫੂਡ ਆ ਉਹ ਇਹ ਬਿਲਕੁਲ ਨਹੀਂ ਜੋ ਸਾਰਾ ਖਾਂਦੇ ਆ।
ਓਕੇ ਜਿਹੜਾ ਮੈਂ ਕਹਿੰਦਾ ਮੈਨੂੰ ਮੈਂ ਕਿਹਾ ਥੋੜਾ ਪਾ ਲਾ ਮੇਰਾ ਲਾਈਕ ਕਰਨਾ ਕਿ ਨਹੀਂ। ਕਈ ਵਾਰੀ ਚਾਰ ਵੀ ਉਹ ਭਰ ਕੇ ਕੜਛੀ ਪਾ ਲੈਂਦੇ, ਮੈਂ ਕਿਹਾ ਚਾਰ ਆ ਇਹ ਦਾਲ ਨਹੀਂ ਹੈਗੀ। ਫੇਰ ਕਹਿੰਦੇ ਖੱਟਾ, ਮੈਂ ਕਿਹਾ ਹਾਂ ਇਹ ਚਾਰ ਸੀਗਾ ਤਾਂ ਪਾ ਲਿਆ। ਇੱਕ ਦਿਨ ਬੋਲ ਗਲਾ ਖਰਾਬ ਕਰਾ ਲੈਂਦੇ ਆ, ਬੋਲ ਕੇ ਸਾਰੀ ਪਾ ਲਈ। ਮੈਂ ਕਿਹਾ ਇੰਨਾ ਕੀ ਆ, ਕਹਿੰਦਾ ਕੀ ਆ, ਮੈਂ ਕਿਹਾ ਚਾਰ ਆ, ਚੱਲ ਹੁਣ ਚੱਲ ਖਾਣਾ ਹੁਣ ਤੂੰ। ਹਾਂ ਚਲੋ ਸੋ ਨਹੀਂ ਰੀਅਲੀ ਨਾਈਸ, ਬਹੁਤ ਵਧੀਆ ਆ। ਸੋ ਬਹੁਤ ਚੰਗਾ ਲੱਗਦਾ ਆ ਤੁਹਾਡੇ ਨਾਲ ਜਿਹੜੇ ਉਹ ਗੱਲਬਾਤ ਜਦੋਂ ਆਪਾਂ ਕਰਦੇ ਆ। ਸੋ ਜਦੋਂ ਆਪਾਂ ਇਹੋ ਜਿਹੇ ਥਾਂ ਦੇ ਉੱਤੇ ਆਏ ਹੁੰਦੇ ਆ ਜਸਵੰਤ ਸਿੰਘ ਜੀ, ਐਜ਼ ਏ ਸਾਧ ਸੰਗਤ, ਐਜ਼ ਏ ਸੰਗਤ, ਆਪਾਂ ਨੂੰ ਕੀ ਪ੍ਰੀਕਾਸ਼ਨਸ ਵਿਸ਼ੇਸ਼ ਤੌਰ ਦੇ ਉੱਤੇ ਰੱਖਣੇ ਜਿਹੜੇ ਉਹ ਚਾਹੀਦੇ ਆ ਵੀ ਨੌਬਤ ਨਾ ਹੀ ਆਵੇ, ਵੀ ਅਣਸੁਖਾਵੀ ਘਟਨਾ ਜਿਹੜੀ ਨਾ ਵਾਪਰੇ? ਹਾਂਜੀ ਹਾਂਜੀ, ਇੱਕ ਤਾਂ ਜਿਹੜਾ ਜਿੰਨੇ ਗੁਰੂ ਘਰ ਸੰਗਤ ਆਉਂਦੀ ਆ, ਇਹ ਜ਼ਰੂਰੀ ਆ ਪਾਣੀ ਜ਼ਰੂਰ ਪੀਣ, ਕਿਉਂਕਿ ਚਾਹ ਬਹੁਤ ਆ ਕਿ ਸਾਰੇ ਚਾਹ ਡੀਹਾਈਡਰੇਟ ਹੋ ਜਾਂਦਾ। ਜਿਹੜੀ ਸਾਡੀਆਂ ਜ਼ਿਆਦਾ ਤੋਂ ਜ਼ਿਆਦਾ ਕਲਾ ਹੁੰਦੀਆਂ ਉਹ ਡੀਹਾਈਡਰੇਟ ਦੀਆਂ ਹੁੰਦੀਆਂ। ਹੁਣ ਗੁਰੂ ਘਰ ਜਿਹੜੀ ਸੰਗਤ ਤੁਰਨਾ ਮੰਗਦੀ ਆ, ਬਾੜ ਵੀ ਚੰਗੀ ਆ ਨਾ ਜੀ। ਹੁਣ ਜਦ ਤਕਾਲਾਂ ਨੂੰ ਫੇ ਉਹ ਇੱਕ ਸਿਆਣੇ ਜਿਹੜੇ ਆ ਆਪਣਾ ਵਾਕਰ ਨਾਲ ਲੈ ਕੇ ਆ ਕਰਨ, ਠੀਕ ਹੈ, ਜਿਹੜਾ ਬਹਿਣ ਵਾਲਾ ਹੋਵੇ। ਇੱਕ ਹੁੰਦੇ ਨੇ, ਇੱਕ ਹੁੰਦਾ ਇਕੱਲਾ ਤੁਰਨ ਵਾਲਾ, ਇੱਕ ਹੁੰਦਾ ਉਹ ਸੀਟ ਵਾਲਾ, ਕਿਉਂਕਿ ਇੱਥੇ ਬੰਦਾ ਥੱਕ ਜਾਂਦਾ, ਸਾਹ ਲੈ ਲੈਂਦਾ। ਹਾਂ ਸਾਹ ਲੈ ਲੈਂਦਾ, ਉਹ ਜ਼ਰੂਰ ਠੀਕ ਹੈ। ਬਾਕੀ ਜਿਹੜਾ ਆ ਗੁਰੂ ਘਰ ਆਪਣਾ ਜਿਹੜਾ ਥੋੜਾ ਜਿਹਾ ਚਾਹੀਦਾ ਆ, ਜੇ ਥੱਕ ਜਾਂਦੇ ਆ ਤੁਹਾਡਾ ਆਉਣ ਦਾ ਕੋਈ ਇੰਤਜ਼ਾਮ ਕਰਨਾ ਚਾਹੀਦਾ ਤੁਹਾਨੂੰ ਪਹਿਲਾਂ, ਕਿਉਂਕਿ ਹੁਣ ਸਾਨੂੰ ਕਈ ਆ ਉਹ ਮੰਗਦੇ ਵੀ ਸਾਨੂੰ ਹੁਣ ਥੱਕੇ ਰਾਹ 'ਚ ਵੀ ਹੁਣ ਕਿੱਦਾਂ ਕਰੀਏ ਉਹ ਵੀ ਬੜਾ ਔਖਾ ਹੁੰਦਾ। ਤੇ ਆਪਣੀ ਕਾਰ ਉੱਥੇ ਰੱਖੋ ਲਾਗੇ, ਜਿੱਥੇ ਦੀ ਗੁਰੂ ਘਰ ਜਿੱਥੋਂ ਤੱਕ ਤੁਰ ਕੇ ਜਾ ਸਕਦੇ ਆ, ਤੇ ਫਿਰ ਉੱਥੇ ਖੜ ਕੇ ਮੱਥਾ ਟੇਕ ਕੇ ਆਪਾਂ ਰਹਿ ਸਕਦੇ ਆ। ਇਹ ਇੱਕੋ ਜ਼ਰੂਰੀ ਆ। ਤੇ ਬਾਕੀ ਜਿਹੜੀ ਬੇਸਿਕ ਆ, ਆਪਣਾ ਪੈਰ ਦਾ ਖਿਆਲ ਰੱਖੋ, ਕਿਉਂਕਿ ਗੁਰੂ ਘਰ ਥੋੜਾ ਸਿਟੀ ਤੋਂ ਦੂਰ ਆ, ਜਿਹੜੀਆਂ ਸੜਕਾਂ ਆ ਉੱਚੀਆਂ ਨੀਵੀਆਂ ਆ, ਤੁਸੀਂ ਦੇਖਣੇ ਆ ਔੜੇ ਲੱਗੇ ਉਸ ਸਟਾਪਰਸ ਜਿਹੜੇ ਆ ਜੀ ਜੀ, ਕਈ ਇੱਕ ਦੋ ਸਿਆਣੇ ਉਹ ਵਿੱਚ ਫਸ ਕੇ ਪੈਂਦੇ ਰਾਤ ਨੂੰ। ਸੋ ਜਸਟ ਦੇਖੋ ਕਿੱਥੇ ਜਾਣਾ, ਹੌਲੀ ਹੌਲੀ ਨਾ ਟਿਕਾ ਕੇ ਆਪਣਾ। ਬਾਕੀ ਨਾ ਪਾਓ ਹਾਂਜੀ, ਆਪਣਾ ਜਿਹੜਾ ਇੱਕ ਨਿਆਣੇ ਉਹ ਜ਼ਰੂਰ ਸਾਂਭ ਕੇ ਰੱਖੋ, ਕਿਉਂਕਿ ਜਿਹੜੀਆਂ ਸਾਡੀਆਂ ਅੱਜ ਜ਼ਿਆਦਾ ਤੋਂ ਜ਼ਿਆਦਾ ਕਾਲ ਸੀਗੀਆਂ ਮਿਸਿੰਗ ਕਿਡਸ। ਓਕੇ, ਉਹ ਉਹਨਾਂ ਨੂੰ ਸੰਗਤ ਬਹੁਤ ਆ, ਨਿਆਣਾ ਹੱਥ ਛੱਡ ਜਾਂਦਾ, ਪਤਾ ਲੱਗਦਾ ਨਹੀਂ, ਇੰਡੀਆ ਮੇਲਾ ਹੁੰਦਾ ਉਹ ਉਦਾਂ ਹੀ ਆ, ਉਹ ਛੱਡ ਗਿਆ ਫਿਰ ਲੱਭਦੇ ਨਹੀਂ। ਤੇ ਉਹ ਜ਼ਰੂਰ ਆਪਣਾ ਖਿਆਲ ਰੱਖੋ, ਕਿਉਂਕਿ ਜਿਹੜੇ ਜਦੋਂ ਆਉਣਾ ਹੈ ਗੁਰੂ ਘਰ, ਇਸ ਜਿਹੜੀ ਸੈੱਲਫੋਨ ਸਰਵਿਸ ਆ ਉਹ ਡਿਕਲਾਈਨ ਹੋ ਜਾਂਦੀ ਆ, ਕਿਉਂਕਿ ਦੂਰ ਬਹੁਤ ਆ, ਇਸ ਕਰਕੇ ਇਹ ਜ਼ਰੂਰੀ ਆਪਣਾ ਸੈੱਲਫੋਨ ਆਪਣਾ ਕੋਈ ਹੋਵੇ ਪਲਾਨ, ਇਹ ਗੱਲ ਕਿੱਦਾਂ ਕਰਨੀ ਇੱਕ ਦੂਜੇ ਨਾਲ ਜੀ। ਤੇ ਬਾਕੀ ਜਿਹੜੇ ਸੇਵਾਦਾਰ ਹੁੰਦੇ ਆ, ਕਿਉਂਕਿ ਜਿੱਦਾਂ ਤੁਸੀਂ ਕਿਹਾ ਵੀ ਗੈਸ ਦੇ ਨਾਲ ਸਿੱਧਾ ਜਿਹੜਾ ਹੁੰਦਾ ਭੱਠੀਆਂ ਜਿਹੜੀਆਂ ਉਹ ਚੱਲਦੀਆਂ, ਸੋ ਉਹ ਕੀ ਖਾਸ ਜਿਹੜੇ ਪ੍ਰੀਕਾਸ਼ਨਸ ਉਹਨਾਂ ਨੂੰ ਜਿਹੜੇ ਰੱਖਣੇ ਚਾਹੀਦੇ ਆ? ਆਈ ਨੋ ਫਾਇਰ ਐਕਸਟਿੰਗੁਇਸ਼ਰ ਰੱਖਣਾ ਚਾਹੀਦਾ ਆ, ਪਰ ਆਪਾਂ ਨੂੰ ਇਹ ਵੀ ਪਤਾ ਹੈ ਵੀ ਚਲੋ ਸੇਵਾ ਭਾਵਨਾ ਨਾਲ ਆਉਂਦੇ ਕਈ ਜਿਹੜੀ ਚੀਜ਼ਾਂ ਮਿਸ ਹੋ ਜਾਂਦੀਆਂ। ਹਾਂਜੀ ਹਾਂਜੀ, ਸਾਡਾ ਗੋਲ ਹੈ, ਅਸੀਂ ਨੈਕਸਟ ਸਾਡਾ ਪਲਾਨ ਆ, ਇੱਥੇ ਲੋਕਲ ਕੰਪਨੀ ਆ, ਠੀਕ ਹੈ, ਅਸੀਂ ਇਹਨਾਂ ਨੂੰ ਉਹਨਾਂ ਨਾਲ ਜੋੜਨਾ ਆ, ਤੇ ਉਹ ਇਹਨਾਂ ਨੂੰ ਫਿਰ ਜਿਹੜਾ ਹੁਣ ਐਕਸਟਿੰਗੁਇਸ਼ਰ ਆ ਉਹ 40-45 ਦਾ, ਠੀਕ ਹੈ, ਤੇ ਸਾਡਾ ਗੋਲ ਹੈ ਅਗਲੇ ਸਾਲ ਇਹਨਾਂ ਨੂੰ ਜੋੜ ਦੇਣਾ, ਉਹ ਆਉਣਗੇ ਸਾਰਿਆਂ ਦੇ ਜਾਣਗੇ ਰੈਂਟ ਤੇ, ਠੀਕ ਹੈ, ਤੇ ਜਦੋਂ ਇਹਨਾਂ ਜਿਹੜਾ ਪ੍ਰੋਗਰਾਮ ਹੋ ਗਿਆ ਉਹ ਲੈ ਜਾਣਗੇ ਚੱਕ ਕੇ, ਠੀਕ ਹੈ, ਜਦੋਂ ਅਗਲੇ ਲੈ ਕੇ ਆਉਂਦੇ ਲੈ ਆਉਂਦੇ ਐਕਸਟਿੰਗੁਇਸ਼ਰ ਉਹ ਐਕਸਪਾਇਰ ਹੋ ਜਾਂਦੇ ਆ, ਫਿਰ ਇਹਨਾਂ ਨੂੰ ਰੀਸਰਟੀਫਾਈਡ ਕਰਨਾ ਪੈਂਦੇ ਆ, ਠੀਕ ਹੈ, ਇਸ ਲਈ ਉਹ ਸਾਡਾ ਗੋਲ ਹੈ ਸੁੱਖਾ ਕਰਨਾ। ਬਾਕੀ ਜਿਹੜੇ ਪ੍ਰੋਪੇਨ ਟੈਂਕ ਆ ਸਾਡੀ ਕੋਸ਼ਿਸ਼ ਆ, ਹੁਣ ਉਹ ਵੀ ਕੀ ਕਰਨਾ ਔਖਾ ਨਾ, ਹੁਣ ਜੇ ਪ੍ਰੋਪੇਨ ਮੌਕੇ ਲਿਆਣੀ ਪੈਂਦੀ ਆ, ਕਈ ਵਾਰੀ ਜ਼ਿਆਦਾ ਭਰਾ ਲੈਂਦੇ ਆ, ਓਕੇ, ਉਹ ਫਿਰ ਜਦੋਂ ਹੁਣ ਟੈਂਪਰੇਚਰ ਆ ਤਾਂ ਠੰਡਾ ਰਿਹਾ ਥੋੜਾ ਜਿਹਾ, ਜਦੋਂ ਗਰਮੀ ਹੁੰਦੀ ਆ ਉਹ ਫਿਰ ਭਰ ਕੇ ਐਕਸਪੈਂਡ, ਉਹ ਫਿਰ ਲੀਕ ਹੋਣ ਲੱਗ ਪੈਂਦੀ ਆ। ਤੇ ਬਾਕੀ ਅਸੀਂ ਕਹਿੰਦੇ ਜਿਹੜੇ ਪ੍ਰੋਪੇਨ ਟੈਂਕ ਆ ਉੱਚੇ ਬਹੁਤ ਆ, ਜਿਹੜੇ ਛਿੱਕੇ ਹੁੰਦੇ ਉਹਨਾਂ ਦੇ ਵਿੱਚ ਰੱਖੋ, ਜੇ ਕਿਤੇ ਬੰਦਾ ਲਾ ਕੇ ਡਿੱਗੇ ਜਾਵੇ ਤੇ ਫਿਰ ਜਿਹੜਾ ਉੱਤੇ ਆ ਉਹਦਾ ਵਿਆਹ ਨਾ ਟੁੱਟ ਜਾਵੇ, ਤੇ ਉਹਦਾ ਨਹੀਂ ਕੰਸਰਨ ਆ, ਥੋੜੀ ਜਿਹੀ ਸਾਂਭ ਕੇ ਨਿਆਣਾ ਨੂੰ ਦੂਰ ਰੱਖੋ ਤੇ ਆਪਣੇ ਟੈਂਟ ਦਾ ਖਿਆਲ ਰੱਖੋ। ਤੇ ਇੱਕ ਮੈਂ ਆਪਣੇ ਤੁਹਾਨੂੰ ਬੇਨਤੀ ਕਰੂੰਗਾ ਵੀ ਆਪਣੇ ਜਿਹੜੇ ਟਰੱਕ ਦਾ ਟੂਰ ਦਿਓ, ਕੀ ਹੁੰਦਾ ਆ, ਕੀ ਇਸ ਦੇ ਵਿੱਚ ਹੈਗਾ, ਜੇ ਤੁਸੀਂ ਦੇ ਸਕਦੇ ਆ ਟੂਰ? ਜ਼ਰੂਰ ਜੀ, ਆਪਾਂ ਇੱਥੇ ਡਰਾਈਵਰ ਸ਼ੁਰੂ ਕਰ ਦਿੰਦੇ ਆ ਜੀ। ਸੇ ਇਹ ਸਾਡਾ ਇਹ ਰਿਜ਼ਰਵ ਟਰੱਕ ਆ ਜੀ, ਬਸੀ ਫਾਇਰ ਡਿਪਾਰਟਮੈਂਟ ਦਾ, ਠੀਕ ਹੈ ਜੀ। ਤੇ ਨਾਰਮਲੀ ਇਹ ਥੋੜਾ ਉਹਦਾ ਪੁਰਾਣਾ ਹੋਇਆ ਤਾਂ ਲੈ ਹੀ ਲੈਂਦਾ ਸੀਗਾ ਇੱਥੇ, ਠੀਕ ਹੈ ਜੀ। ਸਾਡੇ ਸਰਵਿਸ ਟਰੱਕ ਆ ਉਹ ਸਾਰੇ ਖੜੇ ਆ, ਠੀਕ ਹੈ ਜੀ। ਤੇ ਮੈਂ ਉਹਨੂੰ ਕਹਿੰਦਾ ਰਾਸ ਨੂੰ, ਇਹ ਡਰਾਈਵਰ ਜਿਹੜਾ ਆ ਡਰਾਈਵਰ ਇੱਥੇ ਪੈਂਦਾ ਆ, ਠੀਕ ਹੈ ਜੀ। ਤੇ ਅਸੀਂ ਓਕੇ ਸਾਰੇ ਬੈਟਰੀ ਸੁੱਚ ਆ, ਬੈਟਰੀ ਸੁੱਚ ਆਨ ਕਰ ਦੇਣਾ ਤੇ ਇਗਨੀਸ਼ਨ ਆਨ ਕਰ ਦੇਣਾ ਇੱਥੋਂ, ਠੀਕ ਹੈ ਜੀ। ਜੇ ਤੁਸੀਂ ਇਗਨੀਸ਼ਨ ਆਨ ਕਰਨਾ ਆ ਤੇ ਇਹਨੇ ਆਪਣੀ ਸੈਲਫ ਚੈੱਕ ਕਰਕੇ, ਕਿਉਂਕਿ ਸਾਰਾ ਕੁਝ ਆਟੋਮੈਟਿਕ ਆ, ਤੇ ਆ ਸਟਾਰਟ ਬਟਨ ਆ ਕਿ ਜਿਹੜੇ ਇੰਜਨ ਸਟਾਰਟ ਕਰਨ ਨੂੰ ਮਹਿੰਗੀਆਂ ਕਾਰਾਂ ਉਹਨਾਂ ਨੂੰ ਲੱਗਦੇ ਆ, ਤੇ ਇਹਨਾਂ ਸਟਾਰਟ ਹੋ ਜਾਣਾ। ਮੈਂ ਉਹਨੂੰ ਕਹਿੰਦਾ ਮੁੰਡੇ ਨੂੰ ਇਸ ਕੰਪਾਰਟਮੈਂਟ ਖੋਲ ਦੇ ਜੀ, ਜ਼ਰੂਰ। ਇੱਕ ਮਿੰਟ, hey Ross, could you open all the compartments? Open all the compartments. They want to give me a tour live. I can do that. Yeah. ਸੋ ਇਹਦੇ ਉੱਤੇ ਚੜ੍ਹ ਕੇ ਦੇ ਸਕਦੇ ਆ, ਜਿਹੜਾ ਐਮਰਜੈਂਸੀ ਬਟਨ ਆ ਇਹ ਆਟੋਮੈਟਿਕ ਹੈ ਫੁੱਲੀ, ਠੀਕ ਹੈ, ਹਾਂਜੀ। ਉੱਤੇ ਐਮਰਜੈਂਸੀ ਬਟਨ ਆ, ਉਹ ਇੱਕ ਦਬਦੇ ਜਿਹੜੀਆਂ ਸਾਰੀਆਂ ਰੈਡ ਆ ਆਨ ਹੋ ਜਾਂਦੀਆਂ। ਓਕੇ।
ਵੀ ਜਦੋਂ ਵੀ ਰਾਈਡ ਕਰ ਜਦੋਂ ਵੀ ਕੋਈ ਡਰਾਈਵ it's easier to be talking to the dispatch. ਹਾਂਜੀ ਆਵਾਜ਼ ਜਿਹੜੀ ਸਾਈਡ ਤੇ ਆ ਇਹਨਾਂ ਨੇ ਉਹ ਬੰਦ ਕਰਨਾ ਠੀਕ ਹੈ ਸਾਊਂਡ ਤੇ ਆਪ ਹੀ ਆਪ ਗੱਲ ਕਰਦੇ ਠੀਕ ਹੈ ਓਕੇ so let's go ahead and so ਸਮਾਨ ਆਇਆ ਉਹੀ ਸਾਰਾ ਚੱਕੀ ਦਾ ਨਿਆਣੇ ਹੁੰਦੇ ਨਿੱਕੇ ਉਹ ਕਾਰਾਂ ਨੂੰ ਲਾਖ ਲਾਉਂਦੇ ਆ ਜੀ ਤੇ ਓਕੇ ਸੋ ਹਾਂਜੀ ਵਿੱਚ ਹੋਏ ਉਹ ਵੀ ਕੱਢਣੇ ਉਹ ਵੀ ਸਲਿਮ ਉਹ ਵੀ ਰੱਖਿਆ ਲਾਖ ਖੋਲਣ ਨੂੰ ਆਹ ਜਦੋਂ ਕਈ ਵਾਰੀ ਕੋਈ ਪਾਣੀ ਦੀ ਟੁੱਟ ਜਵੇ ਕਿ ਬਿਲਡਿੰਗਾਂ ਕਮਰਸ਼ੀਅਲ ਬਿਲਡਿੰਗਾਂ ਠੀਕ ਹੈ ਸਕੁਈਜ਼ ਹੀ ਹੈ ਨਾ ਪਾਣੀ ਬਾਹਰ ਕੱਢ ਜਾਂਦਾ ਸਾਫ਼ ਕਰਨ ਦੇ ਲਈ ਹਾਂਜੀ ਸੋ ਇਹ ਜਿਹੜੀ ਇਹ ਹੋਜ਼ ਹੁੰਦੀ ਹੈ ਕਿੰਨੇ ਫੀਟ ਤੁਹਾਡੀ ਇਹਦੀ ਹੋਜ਼ ਹੈਗੀ ਆ ਇਹ 200 ਫੁੱਟ ਆਇਆ ਤੇ 200 ਫੁੱਟ ਆਇਆ ਸੋ 400 ਫੀਟ ਹਾਂਜੀ ਸੋ ਵਾਟਸ ਦਾ ਪ੍ਰੈਸ਼ਰ ਕਿੰਨੇ ਪ੍ਰੈਸ਼ਰ ਦੇ ਉੱਤੇ ਪਾਣੀ ਇੱਥੋਂ ਨਿਕਲਦਾ ਤੁਹਾਡੇ ਇੰਜਨ ਦੇ ਵਿੱਚੋਂ ਅਸੀਂ ਇਹ ਕਰੀਦੀ ਆ ਲੈਟ ਮੀ ਸੀ ਆਈ ਵੀ ਪੰਪ that 200 psi ਤੇ ਠੀਕ ਆ 200 psi ਦੇ ਉੱਤੇ ਆ ਕਿ ਜਿਹੜਾ ਹੋਜ਼ ਵਿੱਚ ਫ੍ਰਿਕਸ਼ਨ ਲਾਸ ਹੁੰਦਾ ਜਿਹੜੀ ਨਾਜ਼ਲ ਆ ਉਹਨੂੰ 100 ਪਾਉਂਡ ਚਾਹੀਦਾ ਠੀਕ ਹੈ psi ਆਪਰੇਟ ਕਰਨ ਲਈ ਠੀਕ ਹੈ ਰਿਕੁਆਇਰਮੈਂਟ ਆ ਫਿਰ ਓਕੇ ਤੇ ਬਾਕੀ ਜਿਹੜਾ ਫ੍ਰਿਕਸ਼ਨ ਲਾਸ ਹੈ ਜਦੋਂ ਹੁਣ ਲੰਮਾ ਹੋ ਜਾ ਫਿਰ ਪਾਣੀ ਦਾ ਲਾਸ ਹੁੰਦਾ ਨਾ ਠੀਕ ਹੈ ਹੁੰਦੀ ਉਹਦੇ ਹਿਸਾਬ ਨਾਲ ਓਕੇ ਜਿਹੜਾ ਡਰਾਈਵਰ ਹੈ ਉਹਦੀ ਜਾਬ ਇਹ ਆ ਕਿਉਂਕਿ ਹਰ ਇੱਕ ਵਿਆਬ ਲਿਖਿਆ ਆ ਜਿਹੜੇ ਆਹ ਆ ਨੰਬਰ 1 ਲਿਖਿਆ ਇੱਥੇ ਮੈਚ ਕਰ ਦੇਣਾ ਨੰਬਰ 1 ਓਕੇ ਯਾ ਉਹਦੇ ਉੱਤੇ ਲਿਖਿਆ ਹੈ ਠੀਕ ਹੈ ਨੰਬਰ 1 ਤੇ ਨਾਲੇ ਕਲਰ ਵੀ ਲਾਇਓ ਆ ਮੈਚਿੰਗ ਕਲਰ ਮੈਚਿੰਗ ਐਂਡ ਯਾ ਸੋ ਜੋ ਰਾਤ ਨੂੰ 2 ਵਜੇ ਹੁੰਦੇ ਆ ਬੰਦੇ ਨਾਲ ਇੰਨੀ ਸ਼ਾਰਟ ਵੀ ਹੁੰਦੀ ਆ ਸੋ ਦੈਟ ਵੇ ਜੀ ਕਲਰ ਕੰਪੇਅਰ ਕਰ ਲਓ ਐਂਡ ਨੰਬਰ ਮੈਚ ਕਰ ਲਓ ਅਸੀਂ ਪਹਿਲਾਂ ਤਾਂ ਅਸੀਂ ਜਿਹੜੇ ਰੰਗ ਵੀ ਉਹੀ ਲਾਏ ਸੀਗੇ ਠੀਕ ਹੈ ਹੋਜ਼ਾਂ ਦੇ ਠੀਕ ਹੈ ਕਾਲੀ ਦੇ ਵਿੱਚ ਓਕੇ ਵੀ ਹੋਜ਼ ਤੋਂ ਪਤਾ ਲੱਗ ਜਾਵੇ ਹਾਂਜੀ ਕਿ ਜੇ ਤੁਸੀਂ ਚਾਰਜ ਹੋਜ਼ ਉਹਨੂੰ ਇਦਾਂ ਕੱਲ ਔਨ ਕਰਤਾ ਉਹ ਸਾਰਾ ਵਿੱਚ ਫਸ ਜਾਣਾ ਹਾਂ ਉਹ ਵੀ ਕੰਮ ਖਰਾਬ ਹੋ ਗਿਆ ਨਾ ਕੰਮ ਖਰਾਬ ਹੋ ਜਾਣਾ ਤੇ ਇਸ ਲਈ ਜ਼ਰੂਰੀ ਆ ਇਹ ਲੱਗਦੇ ਬਹੁਤ ਆ ਮੈਂ ਨਿਆਣਿਆਂ ਨੂੰ ਕਹਿੰਦਾ ਨਾ ਵੀ ਜਦੋਂ ਪੜ੍ਹਨਾ ਜ਼ਰੂਰ ਪੜ੍ਹੋ ਕਿ ਮੈਥ ਜ਼ਰੂਰੀ ਆ ਕਿਉਂਕਿ ਹੁਣ ਜਿਹੜੀ ਚੜਾਈ ਆ ਤਾਈ ਆ ਸਾਰਾ ਪ੍ਰੈਸ਼ਰ ਕੈਲਕੂਲੇਟ ਕਰਨਾ ਬਿਲਕੁਲ ਹਾਂਜੀ ਤੇ ਇਸ ਲਈ ਜ਼ਰੂਰੀ ਆ ਬਈ ਕਿੰਨਾ ਕਰਨਾ ਜਿਹੜਾ ਉੱਤਲਾ ਆ ਉਹ ਫੋਮ ਵਾਲਾ ਬਟਨ ਆ ਠੀਕ ਹੈ ਜਿਹੜਾ ਬਲੂ ਕਲਰ ਦਾ ਜਿੱਤੇ LED ਆ ਹਾਂਜੀ ਉਹ ਪਰਸੈਂਟੇਜ ਹੁੰਦੀ ਆ ਇਹਦੇ ਵਿੱਚ 40 ਗੈਲਨ ਫੋਮ ਆ ਠੀਕ ਹੈ ਜੇ ਤੁਸੀਂ 10% ਫੋਮ ਪੰਪ ਕਰੋ ਵੀ ਕਿੰਨਾ ਸੋਲੂਸ਼ਨ ਕਿੰਨਾ ਬਣਨਾ ਸੋ ਜ਼ਰੂਰੀ ਆ ਸੋ ਇਹ ਆਪਾਂ ਨੂੰ ਦੱਸਦਾ ਵੀ ਕਿੰਨਾ ਪਾਣੀ ਹੈ ਇਹਦੇ ਵਿੱਚ ਹਾਂਜੀ ਪਾਣੀ ਆ ਸੋ ਕਿੰਨੀ ਕੈਪੈਸਿਟੀ ਹੈ ਇਸ ਟੈਂਕ ਦੀ 750 ਗੈਲਨ ਦੇ ਵਿੱਚ ਪੈਣੀ ਆ ਓਕੇ ਕਿਉਂਕਿ ਕਈ ਵਾਰੀ ਇੱਕ ਇਹ ਇੰਡੀਕੇਟਰ ਆ ਇੱਕ ਲਾਈਟ ਵੀ ਹੁੰਦੀ ਆ ਤੇ ਉਹ ਵੀ ਦੱਸ ਦਿੰਦੀ ਆ ਤੇ ਪਰ ਅਸੀਂ ਉੱਤੇ ਵੀ ਜਾ ਕੇ ਚੈੱਕ ਕਰੀਦਾ ਕਈ ਵਾਰੀ ਆਹ ਵਾਲ ਬੰਦ ਹੋਵੇ ਠੀਕ ਆ ਤੇ ਇਹ ਕਿਹੜਾ ਭਰਿਆ ਭਰਿਆ ਓਕੇ ਸੋ ਮਿਸਟੇਕ ਹੁੰਦੇ ਤੁਸੀਂ ਟ੍ਰਿਪਲ ਪੁਆਇੰਟ ਰੱਖਿਆ ਚੈੱਕ ਕਰਨ ਦਾ ਸਾਰੀ ਵਾਰੀ ਜਿੰਨੀ ਵਾਰੀ ਜਾਣਾ ਸਵੇਰ ਨੂੰ ਚੈੱਕ ਕਰਨਾ ਪਾਣੀ ਹੈਗਾ ਵੀ ਆ ਠੀਕ ਹੈ ਕਿ ਵੀ ਚੇਤਾ ਕੋਲ ਜਾਂਦਾ ਗਲਤੀ ਹੋ ਜਾਂਦੀ ਹੈ ਨਾ ਸੋ ਇਹ ਕਿੰਨੇ ਇੰਚ ਦਾ ਡਾਇਆਮੀਟਰ ਹੁੰਦਾ ਹੈ ਇਸ ਦੇ ਜਿਹੜੀ ਆ ਪਾਣੀ ਦੇ ਹੋਜ਼ ਦਾ ਇਹ 5 ਇੰਚ ਹੈ ਜਿਹੜਾ ਵਿੱਚ ਆਂਦਾ ਠੀਕ ਹੈ ਹਾਂਜੀ ਵਿੱਚ ਪਾਣੀ ਜਾਂਦਾ ਆ ਸੋ ਜਿੰਨੇ ਜਿਹੜਾ 200 psi ਦੇ ਉੱਤੇ ਜਦੋਂ 750 ਗੈਲਨ ਕਿੰਨੇ ਮਿੰਟਾਂ ਦੇ ਵਿੱਚ ਇਹ ਫਿਰ ਖਤਮ ਹੋ ਜਾਂਦੀ ਹੋਊਗੀ ਸੋ ਉਹ ਜਿਹੜੀ ਨਾਜ਼ਲ ਆ ਉਹ 200 ਗੈਲਨ ਮਿੰਟ ਦੀ ਪੰਪ ਕਰਦੀ ਆ ਓਕੇ ਹਾਂਜੀ ਸੋ ਫਿਊ ਮਿੰਟਸ ਦਾ ਹੀ ਆ ਸੋ ਇਸ ਲਈ ਫਾਇਰ ਹਾਈਡਰੈਂਟ ਹੋਣਾ ਲਾਗੇ ਬਹੁਤ ਜ਼ਰੂਰੀ ਆ ਹਾਂਜੀ ਇੱਕ ਉੱਤੇ ਨਾਜ਼ਲ ਵੱਡੀ ਆ ਉਹਨੂੰ ਡੈਕਨ ਕਹਿੰਦੇ ਆ ਠੀਕ ਹੈ ਜੀ ਉਹ 1000 ਗੈਲਨ ਮਿੰਟ ਦੀ ਪੰਪ ਕਰਦੀ ਆ ਜੇ ਤੁਸੀਂ ਉਹ ਔਨ ਕਰਨੀ ਉਹ ਚ ਨਹੀਂ ਕਰ ਜਿੱਥੇ ਪਾਣੀ ਨਹੀਂ ਹੈਗਾ ਓਕੇ ਕਿਉਂਕਿ ਜਾਨੂੰ ਤੁਸੀਂ ਖੋਲਣਾ ਜਾਨੂੰ ਤੇ ਕਮਰੇ ਬਣਾਉਣਾ 750 ਗੈਲਨ ਤਾਂ ਵਿੱਚ ਜਿਹੜਾ ਉਹ ਹੈਗਾ ਸੋ ਇਹ ਡਿਫਰੈਂਟ ਸੋ ਇੱਕ ਚੀਜ਼ ਹੁੰਦੀ ਆ ਵੀ ਜਿਹੜੇ ਫਾਇਰ ਫਾਈਟਰਸ ਆ ਐਵਰੀ ਡੇ ਟਰੱਕ ਨੂੰ ਫਿਰ ਚਮਕਾ ਕੇ ਸਾਫ ਸਫਾਈ ਦਾ ਪੂਰਾ ਹੀ ਕੰਮ ਜਿਹੜਾ ਉਹ ਰੱਖਦੇ ਆ ਹਾਂਜੀ ਕਿ ਮੈਨੂੰ ਹੁੰਦਾ ਕਿਉਂਕਿ ਹੁਣ ਆਪਣੇ ਜਦੋਂ ਹੱਥ ਲਾਈਏ ਇਹ ਮੇਰਾ ਹੱਥ ਗੰਦਾ ਨਾ ਹੋਵੇ ਨਾ ਕਿਉਂਕਿ ਇਹ ਪ੍ਰੋਫੈਸ਼ਨਲ ਇਦਾਂ ਦਾ ਆ ਵੀ ਆਪਣੀ ਜਿਹੜੀ ਚੀਜ਼ ਹੈ ਧੋ ਸਵਾਰ ਕੇ ਰੱਖਣੀ ਆ ਕਿਉਂਕਿ ਅਸੀਂ ਕਿਸੇ ਘਰ ਜਾਣਾ ਕਿ ਜੇ ਅਸੀਂ ਆਪਣਾ ਘਰ ਕਲੀਨ ਰੱਖਾਂਗੇ ਤੇ ਵੀ ਆਪਣੇ ਆਪ ਨੂੰ ਰੈਪਰੈਜ਼ੈਂਟ ਕਰਦੇ ਆ ਨਾ ਇਹ ਜ਼ਰੂਰੀ ਹੈ ਇਸ ਲਈ ਸੋ ਜ਼ਰੂਰ ਬਾਕੀ ਦੱਸੋ ਹੋਰ ਇਸ ਦੇ ਵਿੱਚ ਕੀ ਚੀਜ਼ਾਂ ਹੈਗੀਆਂ ਕਿਉਂਕਿ ਸਾਨੂੰ ਉਹ ਜਿਹੜਾ ਇੱਕ ਵਾਰੀ ਜਾਂ ਤੇਲ ਡੋਲ ਦਾ ਐਕਸੀਡੈਂਟ ਹੋਇਆ ਉਹ ਸਾਰਾ ਤੇਲ ਅਬਜ਼ੋਰਬ ਕਰਦੇ ਆ ਆਹ ਸਾਰੇ ਟੂਲ ਆ ਹੋਜ਼ ਜਾਂ ਨਾਜ਼ਲ ਆ ਟੂਲ ਬਾਕਸ ਸਾਡੇ ਕੋਲ ਸਾਰੇ ਚਾਬੀਆਂ ਆਪਣੇ ਸਾਡੇ ਆਪਣੇ ਹੁੰਦੇ ਆ ਜਿਸ ਕਿਤੇ ਜਾਣਾ ਹੁਣ ਇੱਕ ਤਾਂ ਨਹੀਂ ਲੈ ਸਕਦੇ ਨਾ ਹਾਂਜੀ ਤੇ ਉੱਚ ਰੋਪ ਹੈਗੀ ਆ ਰੈਸਕਿਊ ਕਰਨ ਲਈ ਕਈ ਵਾਰੀ ਉੱਚੇ ਨੀਵੇਂ ਤੇ ਜਾਂ ਸਾਡੇ ਇਲਾਕੇ ਪਹਾੜੀ ਏਰੀਆ ਵੀ ਹੈਗਾ ਆ ਦਰਿਆ 'ਚ ਰੈਸਕਿਊ ਕਰਨਾ ਪੈਂਦਾ ਸਾਨੂੰ ਤੇ ਉਹਨਾਂ ਨੂੰ ਰੱਸੀ ਸੱਟ ਕੇ ਉਹਨੂੰ ਕੱਢ ਸਕਦੇ ਆ ਠੀਕ ਹੈ ਤੇ ਇਹ ਜਿਹੜੀ ਆਪਣੇ ਕਈ ਕਹਿੰਦੇ ਆਕਸੀਜਨ ਇਹਨਾਂ 'ਚ ਆਕਸੀਜਨ ਇਹਨਾਂ 'ਚ ਹਵਾ ਹੀ ਆ ਜਿਹੜੀ ਆਪਾਂ ਸਾਹ ਲੈਂਦੇ ਆ ਸਾਡੇ ਸਟੇਸ਼ਨ ਦੇ ਕੰਪਰੈਸਰ ਆ ਉਹ ਇਹਦੇ ਵਿੱਚ ਹਵਾ ਭਰ ਦਿੰਦੇ ਆ ਸੋ ਇਹ ਡਾਈਵਿੰਗ ਦੇ ਲਈ ਆ ਇਸ ਸੈਟ ਨਹੀਂ ਫਾਇਰ ਫਾਈਟ ਕਰਨ ਲਈ ਪਰ ਲੱਗਦਾ ਸਕੂਬਾ ਡਾਈਵਿੰਗ ਲੱਗਦਾ ਇਹ ਪਾਣੀ 'ਚ ਨਹੀਂ ਜਾ ਸਕਦਾ ਪਰ ਅੰਦਰ ਜਾ ਸਕਦਾ ਕਿਉਂਕਿ ਜਿਹੜੀ ਅੱਗ ਆ
ਤੇ ਧੂਆਂ ਆ, okay. ਉਹ ਸਾਹ ਲੈਣਾ ਨਹੀਂ ਹੁੰਦਾ ਅਸੀਂ ਨਹੀਂ ਲੈ ਹੁੰਦਾ। ਤੇ ਇਹ 45 ਮਿੰਟ ਦੀ ਬੋਤਲ ਆ। ਓਕੇ 45 ਮਿੰਟ 40 ਮਿੰਟ ਤੇ ਗੋਲ ਹੁੰਦਾ ਸਾਡਾ ਵੀ ਜਦੋਂ ਦਾ ਅਲਾਰਮ ਆਉਣਾ ਉਹ ਤੋਂ ਪਹਿਲਾਂ ਬਾਹਰ ਨਿਕਲ ਜਾਈਏ, ਕਿਉਂਕਿ ਹੁਣ ਜਿਹੜੀ ਇਕੁਇਪਮੈਂਟ ਆ ਉਹ ਵਧੀਆ ਬਣੀ ਜਾਂਦੀ ਆ, ਤੇ ਇਸ ਲਈ ਸਾਨੂੰ ਜਿਹੜੀ ਬੋਤਲਾਂ ਵੱਡੀਆਂ ਲੈਣੀਆਂ ਪਈਆਂ, ਕਿਉਂਕਿ ਜਿਹੜਾ ਅਲਾਰਮ ਆ ਉਹ ਅਸੀਂ ਜ਼ਿਆਦਾ ਵਧਾਤਾ, ਕਿਉਂਕਿ ਪਹਿਲਾਂ ਬੋਤਲ ਹੁੰਦੀ ਸਾਡੀ 30 ਮਿੰਟਾਂ ਦੀ, ਕਈ ਫਾਇਰ ਫਾਈਟਰ ਹਰਟ ਹੋ ਗਿਆ ਕਰਕੇ ਦੂਰ ਚਲ ਗਿਆ, ਜਦ ਵਾਪਸ ਆ ਨਹੀਂ ਹੋਇਆ ਉਹ ਬੱਚਾ ਹਵਾ ਨਹੀਂ, ਤੇ ਅਸੀਂ ਇਸ ਲਈ ਜਦੋਂ ਅਸੀਂ ਆਹ ਲਾਏ ਆ ਉਸ ਵੀ ਆਤੇ ਆ। ਆਹ ਹੈਗਾ ਪੱਖਾ ਰੱਖਿਆ ਸੀ, ਜਦੋਂ ਕਈ ਵਾਰੀ ਆਪਾਂ ਓਪਨ ਔਨ ਕਰਦੇ ਆ ਵਿੱਚ ਕਦੇ ਰਾਤ ਦੀ ਕੋਈ ਰੋਟੀ ਪਈ ਪਾਣੀ ਪਿਆਉਂਦਾ ਹੋ ਜਾਂਦਾ, ਉਹ ਵਿੱਚ ਲੂ ਹੋ ਜਾਂਦਾ, ਉਹ ਫਿਰ ਸਾਰਾ ਘਰ ਧੂਆਂ ਨਾਲ ਭਰ ਜਾਂਦਾ, ਫਿਰ ਇਹਨਾਂ ਜਿਹੜਾ ਧੂਆਂ ਐਗਜ਼ਾਸਟ ਹੈ ਸਾਰਾ ਜਿਹੜਾ ਘਰ ਵਿੱਚ ਸਾਰਾ ਧੂਆਂ ਬਾਹਰ ਕੱਢ ਦਿੰਦਾ। ਠੀਕ ਹੈ ਜੀ। ਇਹਦੇ ਪਿੱਛੇ ਜਿਹੜਾ ਤੁਸੀਂ ਕਹਿੰਦੇ ਆ ਜਿਹੜਾ ਵੱਡਾ ਹਾਊਸ ਹੈ ਗੱਭੇ ਆ, ਇਹ 5 ਇੰਚ ਵਾਲਾ ਇਹ 5 ਇੰਚ ਆ। ਇਹਦਾ ਸਿਰਫ ਇਹੀ ਕੰਮ ਹੈ, ਇਹ ਜਿਹੜਾ ਹਾਈਡਰੈਂਟ ਤੋਂ ਪਾਣੀ ਫਾਇਰ ਟਰੱਕ ਦੇ ਵਿੱਚ ਪਾਉਣਾ। ਠੀਕ ਹੈ। ਸੋ ਆਹ ਵਾਲਾ ਹੋਜ਼ ਆਲਰੇਡੀ ਕਨੈਕਟਡ ਕਿਉਂ ਆ? ਇਹ ਜਿਹੜੇ ਹੁੰਦੇ ਆ ਬਿਲਡਿੰਗਾਂ ਲੱਗਦੇ, ਜਿਹੜੀ ਬਿਲਡਿੰਗਾਂ ਨੇ ਫਾਇਰ ਸਪ੍ਰਿੰਕਲਰ ਸਿਸਟਮ ਲਗਾਇਆ, ਠੀਕ ਹੈ, ਉਹਨਾਂ ਨੂੰ ਜੇ ਉਹਨਾਂ ਨੂੰ ਅੱਗ ਲੱਗ ਜਵੇ, ਜਿਹੜੀ ਸਿਟੀ ਦੀ ਸਪਲਾਈ ਆ ਉਹ ਐਡੁਕੇਟ ਨਹੀਂ ਹੁੰਦੀ ਕਈ ਵਾਰੀ, ਠੀਕ ਹੈ, ਯੂਜੂਅਲੀ ਜੀ 5 ਜਾਂ 6 ਸਪ੍ਰਿੰਕਲਰ ਚੱਲਣ ਉਹਨਾਂ ਕੁ ਹੁੰਦੀ ਆ ਜਾਨ ਦੇ ਵਿੱਚ, ਤੇ ਫਿਰ ਅਸੀਂ ਇਹਦੇ ਵਿੱਚ ਜਿਹੜਾ ਪੰਪ ਆ ਇਹਦੇ ਵਿੱਚ ਉਹ 1500 ਗੈਲਨ ਮਿੰਟ ਦੀ ਪੰਪ ਕਰ ਸਕਦਾ। ਠੀਕ ਹੈ। ਤਾਂ ਅਸੀਂ ਪਹਿਲਾਂ ਜਾਂਦੇ ਹੋਏ ਜੇ ਅੱਗ ਲੱਗੀ ਪਹਿਲਾਂ ਹੀ ਇੱਕ ਲਾਈਨ ਉਹ ਚਲਾ ਦੇਣੀ ਆ, ਕਿਉਂਕਿ ਆਲਰੇਡੀ ਅੰਦਰ ਹੀ ਇੰਫਰਾਸਟ੍ਰਕਚਰ ਅੰਦਰ ਹੈਗਾ ਆ, ਉਹ ਚੱਲਦਾ ਆ, ਉਹਨੂੰ ਸਪੋਰਟ ਕਰਨਾ ਆਪਣਾ, ਤੇ ਜਾਨੂੰ ਅਸੀਂ ਆਪਣਾ ਤਿਆਰ ਕਰਨਾ, ਜਾਨੂੰ ਕਿ ਅੱਗ ਨੂੰ ਮਾੜਾ ਮੋਟਾ ਕੰਟਰੋਲ ਕਰ ਸਕਦਾ। ਸੋ ਫਾਇਰ ਹਾਈਡਰੈਂਟ ਤੋਂ ਇਨਪੁਟ ਇਸ ਇੰਜਨ ਦੇ ਵਿੱਚ ਆਉਂਦੀ ਹੈ, ਤੇ ਫਿਰ ਇਹ ਹੋਰ ਪ੍ਰੈਸ਼ਰ ਦੇ ਨਾਲ ਫਿਰ ਆਊਟਪੁੱਟ ਦਿੰਦਾ ਹੈ। ਹਾਂਜੀ, ਜਿਹੜੇ ਆਪਣੇ ਇੰਡੀਆ ਮੋਟਰਾਂ ਆ ਸੈਂਟਰੀਫਿਊਗਲ ਪੰਪ ਕਹਿੰਦੇ ਆ, ਉਹ ਇੰਡੀਆ ਪੱਖੇ ਰੱਖੂਆਂ ਉਹ ਸੇਮ ਪੰਪ ਹੈ ਵਿੱਚ, ਉਹ ਸੇਮ ਪੰਪ ਇਹ ਯੂਜ਼ ਕਰਦੇ ਆ। ਠੀਕ ਹੈ। ਤੇ ਰਾਤ ਨੂੰ ਐਕਸੀਡੈਂਟ ਹੁੰਦੇ ਆ, ਸਾਡਾ ਜਨਰੇਟਰ ਵੀ ਸਾਡਾ ਆਪਣਾ ਆ, ਠੀਕ ਹੈ, ਬਿਜਲੀ ਆ, ਚੇਨਸ ਆ, ਵੱਡਾ ਗੇਟ ਵਾਲਾ ਵੀ ਆ, ਜਿਹੜੀਆਂ ਕਮਰਸ਼ੀਅਲ ਬਿਲਡਿੰਗਾਂ ਆ ਉਹ ਰੋਲ ਅਪ ਡੋਰਾਂ ਹੁੰਦੀਆਂ ਵੱਡੀਆਂ, ਠੀਕ ਹੈ, ਕੱਟ ਕੇ ਅੰਦਰ ਜਾਣਾ ਪੈਂਦਾ, ਜਿਹੜਾ ਸਾਹ ਆ ਉਹ ਜਿਹੜੀ ਛੱਤ ਆ ਉਹ ਚ ਗਲੀ ਕਰਕੇ ਧੂਆਂ ਕੱਢਣ ਨੂੰ ਤੇ ਫੇਰ ਕਾਰੇ ਥੱਲੇ ਉਹਨੂੰ ਥੋੜਾ ਸੌਖਾ ਹੁੰਦਾ। ਠੀਕ ਹੈ ਜੀ। ਸੋ ਇਧਰ ਲੈਡਰ ਆ, ਇਹ ਕਿੰਨੇ ਫੁੱਟ ਲੰਬੀ ਹੁੰਦੀ ਹੈ ਜੀ? ਇੱਕ 24 ਫੁੱਟ ਹੁੰਦੀ ਆ, ਇੱਕ 14 ਫੁੱਟ ਹੁੰਦੀ ਆ। ਠੀਕ ਹੈ। 24 ਫੁੱਟ ਬਿਲਡਿੰਗ ਉੱਤੇ ਚੜ੍ਹਨੀ ਹੁੰਦੀ ਆ, ਜਿਹੜੀ 14 ਫੁੱਟ ਹੁੰਦੀ ਆ ਉਹ ਬਿਲਡਿੰਗ ਉੱਤੇ ਲੰਮੀ ਪਾਉਣ ਨੂੰ, ਫਿਰ ਜਦੋਂ ਅੱਗ ਲੱਗੀ ਹੁੰਦੀ ਆ ਜਿਹੜੇ ਸਾਡੇ ਮੇਨ ਸਟਰਕਚਰ ਆ ਉਹ ਫਿਰ ਕੰਪਰੋਮਾਈਜ਼ ਹੋ ਜਾਂਦੇ ਆ, ਉਹ ਹੀ ਥੱਲੇ ਨੇ ਡਿੱਪ ਗਏ, ਤੇ ਜਿਹੜਾ ਅਸੀਂ ਆਪਣਾ ਕੰਮ ਕਰਨਾ ਆ, ਜਦੋਂ ਅਸੀਂ ਛੱਤ ਗਲੀ ਕਰਨੀ ਆ ਤੇ ਉਹ ਫਿਰ ਉਹ ਗਲੀ ਤਾਂ ਕਰੀਦੀ ਆ ਜਿਹੜੇ ਤੱਤੀ ਆ ਉਹ ਤੱਤ ਬਾਹਰ ਨਿਕਲ ਜਵੇ ਤੇ ਧੂਆਂ ਬਾਹਰ ਨਿਕਲ ਜਵੇ ਤੇ ਸਾਨੂੰ ਅੱਗ ਲੱਗ ਦਸ ਵੇ ਛੇਤੀ, ਉਹ ਕੋਆਰਡੀਨੇਟ ਕਰੀਦੀ ਆ। ਉਹ ਕਿਸੇ ਨੇ ਕੋਠੇ ਦੇ ਉਹਨਾਂ ਕੱਟ ਕਰ ਨਹੀਂ ਕਰਨਾ, ਗਲੀ ਨਿਕਲਣੀ ਜਿੰਨਾ ਚੈੱਕ ਜਿਹੜਾ ਕਰੂ ਆ ਰੈਡੀ ਆ ਅੰਦਰ ਅਟੈਕ ਕਰਨ ਲਈ। ਤੇ ਆ ਜਿਹੜਾ ਬੈਕ ਪੈਪ ਪੰਪ ਆ, ਜਦੋਂ ਅੱਗ ਲੱਗ ਜਾਂਦੀ ਕਿਤੇ ਰਿਮੋਟਲੀ ਉਹ ਚ ਪਾਣੀ ਪਾ ਕੇ ਆਪਣੇ 5 ਗੈਲਨ ਦਾ ਲਿਜਾ ਸਕਦੇ ਆ। ਠੀਕ ਹੈ ਜੀ। ਓਕੇ। ਤੇ ਇਹਨੂੰ ਇਕਾਨੋ ਪਲੇਟ ਕਹਿੰਦੇ ਆ, ਜਦੋਂ ਗੱਡੀਆਂ ਦਾ ਐਕਸੀਡੈਂਟ ਹੋ ਜਾਂਦਾ ਜਿਹਦਾ ਡੋਰ ਖੋਲੀ ਦੀ ਆ ਉਹ ਕੰਪਰੋਮਾਈਜ਼ ਹੋ ਜਾਂਦਾ ਨਾ ਉਹ ਏਰੀਆ, ਤੇ ਉਹ ਫਿਰ ਉਹਨੂੰ ਭਾਰ ਨਹੀਂ ਚੱਕਣਾ, ਫਿਰ ਵਿੱਚ ਰੱਖ ਕੇ ਆਪਣੇ ਟੂਲ ਲਾ ਕੇ ਉਹਨੂੰ ਸਟਰੋਂਗ ਕਰ ਦਿੰਦੀ ਆ। ਓਕੇ। ਥੱਲੇ ਹੁੰਦਾ ਠੀਕ ਹੈ, ਜਿਹੜੀ ਐਜ ਹੁੰਦਾ ਆ। ਓਕੇ। ਇਹ ਲੱਕੜੀ ਦੇ ਰੱਖੇ ਆ। ਤੇ ਇਹਦਾ ਫੀਟ ਲੱਗਦੇ ਆ, ਕਈ ਚੀਜ਼ਾਂ ਇਹਦੇ ਉੱਤੇ ਰੱਖੀਆਂ ਜਾਂਦੀਆਂ। ਸਟੈਪ ਚਾ ਕਹਿੰਦੇ ਆ। ਓਕੇ। ਜਦੋਂ ਆਪਣੀ ਗੱਡੀ ਦਾ ਐਕਸੀਡੈਂਟ ਹੁੰਦਾ, ਜਿਹੜੇ ਰੈਮੇ ਟੁੱਟ ਜਾਂਦੇ ਆ, ਠੀਕ ਹੈ, ਤੇ ਜਾਂ ਇੱਕ ਟੁੱਟਾ ਕਰੀ ਗੱਡੀਆਂ ਫਿਰ ਅਨਈਵਨ ਹੋ ਜਾਂਦੀਆਂ। ਹਾਂਜੀ। ਤੇ ਹੁਣ ਜਿਹੜਾ ਬੰਦਾ ਵਿੱਚ ਆ ਉਹਦੇ ਹੁਣ ਜੇ ਕੋਈ ਲੋਹਾ ਕੁੱਭਾ ਹੋਵੇ ਆਪਣੇ ਪੱਟ ਵਿੱਚ ਜਾਂ ਢਿੱਡ 'ਚ, ਜੇ ਅਸੀਂ ਕੱਟ ਕਰਨਾ ਉਹ ਗੱਡੀ ਨੇ ਹਿੱਲਣਾ ਹਨਾ, ਇਹ ਗੱਡੀ ਥੱਲੇ ਦੇ ਦੀਆਂ। ਓਕੇ, ਵੀ ਹਿੱਲੇ ਨਾ ਤੇ ਫਿਰ ਅਸੀਂ ਉਹਨੂੰ ਜ਼ਿਆਦਾ ਹਟ ਨਾ ਕਰੀਏ, ਤੇ ਇੱਕ ਜਣਾ ਅਸੀਂ ਵਿੱਚ ਬਿਠਾਲਦਾ ਗੱਡੀ ਦਾ, ਉਹ ਦੱਸਣ ਵੀ ਥੋੜਾ ਜਿਹਾ ਹੁਣ ਖੜਕਾ ਹੋਣਾ, ਖਿਆਲ ਰੱਖੀ। ਆਹ ਜਿਹੜੇ ਟੂਲ ਆ ਕਈ ਵਾਰੀ ਉਹਨਾਂ ਦਾ ਪੈਰ ਜਿਹੜਾ ਐਕਸੈਲਰੇਟਰ ਹੁੰਦਾ ਜਾਂ ਬ੍ਰੇਕ ਪੈਡਲ ਹੁੰਦਾ ਉਹ 'ਚ ਫਸ ਜਾਂਦਾ, ਆਹ ਟੂਲ ਥੱਲੇ ਜਾ ਕੇ ਇਹਨੂੰ ਕਰ ਦੇਣਾ, ਉਹ ਕੱਟ ਦਿੰਦਾ। ਠੀਕ ਹੈ, ਆਪਣਾ ਪੈਰ ਥੱਲੇ ਬਾਹਰ ਕੱਢ ਸਕਦੇ ਆ। ਓਕੇ। ਇਹ ਦੋ ਤੇ ਸੋ ਤੁਸੀਂ ਕੋਈ ਚੀਜ਼ ਛੱਡੀ ਨਹੀਂ ਆ, ਲਾਈਕ ਓਵਰ ਦਾ ਐਕਸਪੀਰੀਅੰਸ ਆਫ ਸੋ ਮੈਨੀ ਇਅਰਸ ਤੁਸੀਂ ਦੇਖਿਆ ਵੀ ਕੀ ਚੀਜ਼ਾਂ ਚਾਹੀਦੀਆਂ ਆ, ਕਿਉਂਕਿ ਅਸੀਂ 911 ਆ। ਹਾਂ, ਅਸੀਂ ਕਿਸੇ ਨੂੰ 911 ਨਹੀਂ ਕਰ ਸਕਦੇ। ਆਈ ਨੋ ਅਸੀਂ ਨਾ ਸਾਡੇ ਲਈ ਕੋਈ ਹੋਰ 911 ਨਹੀਂ ਹੈ ਕਿ ਸਾਨੂੰ ਆਹ ਚੀਜ਼ ਚਾਹੀਦੀ ਆ। ਹਾਂ, ਸੋ ਸਾਨੂੰ ਸਾਰਾ ਹੁੰਦਾ, ਸੋ ਸਾਰਾ ਕੁਝ ਰੱਖਿਆ। ਜਦੋਂ ਅਸੀਂ ਕਿਸੇ ਦੇ ਘਰ ਜਾਈਦਾ ਆ, ਜੇ ਇੱਕ ਰੂਮ ਨੂੰ ਅੱਗ ਲੱਗੀ ਆ, ਸਾਡੀ ਗੋਲ ਹੁੰਦੀ ਹੈ ਉਹਨਾਂ ਦਾ ਘਰ ਬਾਕੀ ਨਾ ਗੰਦਾ ਕਰੀਏ। ਠੀਕ ਹੈ। ਤੇ ਆਹ ਜਿਹੜੇ ਅਸੀਂ ਵਿਛਾ ਦਿੰਦੇ ਆ ਕਾਰਪਟ ਦੇ ਉੱਤੇ, ਤੇ ਆਹ ਜਿਹੜਾ ਇੰਡੀਆ ਨੂੰ ਪੱਲੀ ਆ, ਇਹਨੂੰ ਚਾਰ ਲਾਲ ਲੱਗੇ ਹੋਆ, ਤੇ ਜਿਹੜਾ ਲੂ ਹੋਇਆ ਸਮਾਨ ਉਹ ਚ ਪਾ ਕੇ ਬਾਹਰ ਲਿਆ ਦੇਣਾ। ਤੇ ਫਿਰ ਅਸੀਂ ਅੱਗੇ ਅੱਗੋਂ ਆ ਲਾਲ ਹੁੰਦੇ ਸੀ ਉੱਥੇ ਰਹਿਣ ਦੇ ਸੀਗੇ, ਹੁਣ ਆ ਲੈ ਆਂਦੇ ਹੋਮ ਡੀਪੋ ਤੋਂ, ਉਹਨੇ ਕੱਟ ਲਏ, ਇਹ ਉੱਥੇ ਛੱਡੇ ਦੇ ਆ। ਠੀਕ ਹੈ। ਫਿਰ ਜਦੋਂ ਉਹਨੇ ਕਲੀਨ ਕਰਨਾ ਹੋਗਾ ਉਦੋਂ ਕਲੀਨ ਕਰਦੇ। ਆਹ ਜਿਹੜੀ ਕੰਪਾਰਟਮੈਂਟ ਆ ਇਹ ਚ ਸਾਰਾ ਜਿਹੜਾ ਸਾਡਾ ਐਮਰਜੈਂਸੀ ਮੈਡੀਕਲ ਆ, ਜਿਹੜਾ ਲਾਲ ਬੈਗ ਆ ਉਹ ਚ ਸਾਡਾ ਫਰਸਟ ਏਡ ਆ, ਉਹ ਚ ਆਕਸੀਜਨ ਆ,
ਉਹ ਜਿਹੜੇ ਧੌਣ ਨੂੰ ਲਾਏ ਹੁੰਦੇ ਆ ਠੀਕ ਆ ਤੇ ਆਹ ਸਾਡਾ ਹੈਗਾ ਆਟੋਮੈਟਿਕ ਡਿਫਿਬਰਿਲੇਟਰ ਠੀਕ ਆ ਜਿਹੜਾ CPR ਹੁੰਦਾ ਆ ਠੀਕ ਹੈ ਜੀ ਤੇ ਅੱਗੇ ਨਾਲ ਜਦੋਂ 20 ਸਾਲ ਪਹਿਲਾਂ ਤਾਂ ਬਹੁਤ ਥੋੜਾ ਸੀ ਹੁਣ ਤਾਂ ਅਸੀਂ ਬਹੁਤ ਐਡਵਾਂਸ ਹੋ ਗਿਆ ਸਮਾਨ ਓਕੇ ਐਮਰਜੈਂਸੀ ਮੈਡੀਕਲ ਸਪਲਾਈ ਵਿੱਚ ਠੀਕ ਹੈ ਜੀ ਤੇ ਇੱਧਰ ਫੇ ਆ ਜਿਹੜੇ ਹੋਜ਼ ਆ ਦੋਨੇ ਪਾਸੇ ਐਕਸੈਸ ਕਰ ਸਕਦੇ ਆ ਜਿੱਧਰੋਂ ਮਰਜੀ ਲੈਫਟ ਨੂੰ ਹੋਣਾ ਕਿ ਰਾਈਟ ਨੂੰ ਹੋਣਾ ਕਿਹੜੇ ਪਾਸੇ ਉਧਰਲੇ ਪਾਸੇ ਪਤਾ ਨਹੀਂ ਰੋਡ ਕਿੱਥੇ ਪਾਸੇ ਹੁੰਦੀ ਆ ਤੇ ਆਹ ਸੇਮ ਟੂਲ ਆ ਇੱਥੇ ਆ ਆਪਾਂ ਕਈ ਪੰਜਾਬੀ ਦੇ ਘਰ ਜਾਈਦਾ ਇਹ ਵੀ ਸਾਡੇ ਘਰ ਜਿਹੜਾ CO ਟਰੈਕਟਰ ਬੋਲਦਾ ਆ ਹਾਂਜੀ ਤੇ ਅਸੀਂ ਆਪਣਾ ਲਿਆ ਰੱਖਿਆ ਆ ਮੇਕ ਸ਼ੋਰ ਕਰਨ ਦੇ ਲਈ ਵੀ ਕਰੈਕਟ ਰੀਡਿੰਗਸ ਆ ਹਾਂਜੀ ਸੋ ਇਹਦੇ ਵਿੱਚ ਇਹ 4 ਆ ਇਹ ਚ ਸੈਂਸਰ ਇਹ ਸਾਨੂੰ ਦੱਸ ਦਿੰਦਾ ਆ ਓਕੇ ਇਹਨੂੰ ਅਸੀਂ ਬਾਹਰ ਕੈਲਕੂਲੇਟ ਕਰਕੇ ਠੀਕ ਹੈ ਫਿਰ ਆਪਣੇ ਨਾਲ ਅੰਦਰ ਲੈ ਜਾਈਦਾ ਇਹਨੂੰ ਪੰਪ ਹੈਗਾ ਇਹ ਰੱਖ ਇਹ ਪਤਾ ਕਰਦਾ ਵੀ ਕੀ ਗੱਲ ਆ ਚਲੋ ਜਿਹੜਾ ਫਾਇਰ ਇੱਥੇ ਪਿੱਛੇ ਬੰਦਾ ਓਕੇ ਹਾਂਜੀ ਸੋ ਐਕਸ ਵਗੈਰਾ ਉਹ ਸਾਰਾ ਕੁਝ ਉੱਥੇ ਰੱਖਿਆ ਹੈਗਾ ਆ ਟਾਰਚ ਲਾਈਟ ਤੋਂ ਚਾਰਜਿੰਗ ਹੋ ਰਹੀ ਆ ਸਾਰਾ ਕੁਝ ਚਾਰਜ ਹੋ ਰਿਹਾ ਹੈਲਮਟ ਐਂਡ ਪੂਰਾ ਗੀਅਰ ਜਿਹੜਾ ਉਹ ਤੁਹਾਡਾ ਨਾਲ ਸਾਰੇ ਟੰਗੇ ਹੋਆ ਜੀ ਤੇ ਜਿਹੜਾ ਹੈਗਾ ਕਾਲਾ ਗਿਆ ਉਹਨੂੰ ਕੱਢ ਕੇ ਪੜਾ ਦੇਣਾ ਠੀਕ ਆ ਜੀ ਤੇ ਉਹ ਫਿਰ ਆਪਣਾ ਸਮਾਨ ਲੈ ਕੇ ਤੇ ਯੂਜ਼ਲੀ ਕੈਪਟਨ ਮੋਰੇ ਹੁੰਦਾ ਆ ਠੀਕ ਆ ਪਰ ਹੁਣ ਕੈਪਟਨ ਸਮਾਨ ਇੱਥੇ ਜਾ ਕੇ ਛੱਡ ਦੇਣਾ ਹਾਂ ਤੇ ਹੁਣ ਆਪਣੇ ਤਿਆਰ ਹੋਣ ਆਪਣਾ ਦੋਨੇ ਇਕੱਠੇ ਹੋ ਕੇ ਜਦੋਂ ਨੇ ਕਹਿਣਾ ਚੱਲੀਏ ਚਲੋ ਫੇਰ ਚੱਲ ਪੈਣਾ ਹਾਂਜੀ ਚਲੋ ਕਿ ਮੇਨ ਅੱਗੇ ਤਾਂ ਹੁੰਦੇ ਸੀਗੇ ਆਪਣੇ ਮੈਪ ਹਾਂਜੀ ਹਾਂ ਸਾਡੇ ਕੰਪਿਊਟਰ ਆ ਗਏ ਓਕੇ ਸੋ GPS ਤੁਹਾਡੇ ਕੋਲ ਪੂਰਾ ਆ ਗਿਆ ਇਹ ਤੇ ਸਾਰਾ ਆ ਜਾਂਦਾ ਮੈਪ ਆ ਜਾਂਦਾ ਠੀਕ ਹੈ ਅਸੀਂ ਗੂਗਲ ਤੇ ਵੀ ਦੇਖ ਲਈਦਾ ਸੋ ਦਿਸ ਇਜ਼ ਕਨੈਕਟਡ ਟੂ ਯੂਰ ਐਮਰਜੈਂਸੀ ਸਰਵਿਸ 911 ਸੈਂਟਰ ਸਾਨੂੰ ਮੈਸੇਜ ਕਰ ਦਿੰਦੇ ਆ ਤੇ ਹੁਣ ਗੂਗਲ ਅਰਥ ਵੀ ਆ ਜੇ ਅੱਗ ਲੱਗੀ ਹੋਵੇ ਮੈਂ ਉੱਤੇ ਕੱਲ ਪੁੱਲ ਅਪ ਕਰਕੇ ਗੂਗਲ ਅਰਥ ਦੇਖ ਲੈਣਾ ਬਿਲਡਿੰਗ ਕਿੱਦਾਂ ਦੀ ਆ ਤੁਸੀਂ 3D ਜਿਹੜਾ ਉਹ ਚੈੱਕ ਕਰ ਲੈਂਦੇ ਆ ਵੀ ਉੱਚੀ ਕਿੰਨੀ ਨਹੀਂ ਹਾਂਜੀ ਕਿੰਨੀ ਵੀ ਉਹਨਾਂ ਮੰਨ ਹੁੰਦੀ ਆ ਸਾਡੇ ਪਹਿਲਾਂ ਵੀ ਆਪਾਂ ਇੱਥੇ ਜਾ ਰਹੇ ਆ ਤੇ ਉਹ ਸਾਡਾ ਕਮਿਊਨੀਕੇਸ਼ਨ ਸੋ ਓਵਰਆਲ ਕਿੰਨੇ ਜਾਣੇ ਇਸ ਪੂਰੇ ਟਰੱਕ ਨੂੰ ਆਪਰੇਟ ਕਰਨ ਦੇ ਲਈ ਚਾਹੀਦੇ ਹੁੰਦੇ ਆ ਜਿਹੜੀਆਂ ਵੱਡੀਆਂ ਸਿਟੀਆਂ ਉਹਨਾਂ 4 ਹੁੰਦੇ ਆ ਤੇ 3.5 ਹਾਂਜੀ 3 ਹੁੰਦੇ ਸੋ ਜਸਵੰਤ ਸਿੰਘ ਜੀ ਅਸੀਂ ਬਹੁਤ ਤੁਹਾਡਾ ਥੈਂਕ ਯੂ ਕਰਦੇ ਹਾਂ ਤੁਸੀਂ ਬਹੁਤ ਸੋਹਣਾ ਟੂਰ ਦਿੱਤਾ ਬਹੁਤ ਵਧੀਆ ਤੁਸੀਂ ਸੇਵਾਵਾਂ ਨਿਭਾ ਰਹੇ ਹੋ ਬਹੁਤ ਸ਼ੁਕਰੀਆ ਜੀ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਯੂਬਾ ਸਿਟੀ ਦੇ 42ਵੇਂ ਮਹਾਨਗਰ ਕੀਰਤਨ ਦੀ ਆਪ ਸਭ ਨੂੰ ਬਹੁਤ ਵਧਾਈਆਂ ਤੇ ਇਸ ਟਾਈਮ ਆਪਾਂ ਜੋੜਾ ਘਰ ਦੇ ਵਿੱਚ ਸੇਵਾਦਾਰਾਂ ਦੇ ਕੋਲ ਜਿਹੜੇ ਆ ਉਹ ਜੁੜੇ ਹੋਏ ਆ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਵਾਹਿਗੁਰੂ ਜੀ ਕੀ ਫਤਿਹ ਸੋ ਜਿਹੜੀਆਂ ਸੰਗਤਾਂ ਆ ਆਪਾਂ ਨੂੰ ਪਤਾ ਆ ਹਜ਼ਾਰਾਂ ਲੱਖਾਂ ਦੀ ਸੰਖਿਆ ਦੇ ਵਿੱਚ ਇੱਥੇ ਪਹੁੰਚਦੀਆਂ ਨੇ ਤੇ ਇਹ ਜਿਹੜਾ ਆ ਸਭ ਤੋਂ ਅਹਿਮ ਜਿਹੜੀ ਸੇਵਾ ਆ ਤੇ ਇਹ ਤੁਸੀਂ ਸੇਵਾਦਾਰ ਸਾਰੇ ਜਿਹੜੇ ਉਹ ਨਿਭਾ ਰਹੇ ਆ ਇਸ ਚੀਜ਼ ਦੇ ਲਈ ਅਸੀਂ ਤੁਹਾਡਾ ਤਹਿ ਦਿਲੋਂ ਸ਼ੁਕਰੀਆ ਵੀ ਕਰਦੇ ਆ ਧੰਨਵਾਦ ਤੁਹਾਡਾ ਵੀ ਸੋ ਤੁਸੀਂ ਫਿਰ ਸਾਰਾ ਟਾਈਮ ਜਿਹੜਾ ਵਿਜ਼ਿਟ ਨੇ ਕਿੰਨੇ ਕੁ ਸੇਵਾਦਾਰ ਜਿਹੜੇ ਆ ਉਹ ਕੋਲ ਇੱਥੇ ਲੱਗੇ ਰਹਿੰਦੇ ਨੇ ਆਲ ਦਾ ਟਾਈਮ ਸੇਵਾਦਾਰ ਬਹੁਤ ਆ ਇੱਕ ਆਟਦਾ ਤੇ ਦੂਸਰਾ ਉਹਦੀ ਜਗ੍ਹਾ ਤੇ ਖੜਾ ਆ ਜੀ ਮਤਲਬ ਸੰਗਤ ਦਾ ਵੀ ਤਾਂ ਹੈਗਾ ਆ ਤੇ ਬਹੁਤ ਘੱਟ ਹੈਗਾ ਤੇ ਹੋਰ ਕੀ ਜਿਹੜਾ ਇਸ ਚੀਜ਼ ਦੇ ਪ੍ਰਤੀ ਤੁਸੀਂ ਜਿਹੜਾ ਉਹ ਦੱਸਣਾ ਚਾਹੁੰਦੇ ਆ ਜਿਹੜੀ ਸਿੱਖੀ ਦੇ ਵਿੱਚ ਇਸ ਸੇਵਾ ਨੂੰ ਬਹੁਤ ਮਹਾਨ ਸੇਵਾ ਜਿਹੜਾ ਮੰਨਿਆ ਜਾਂਦਾ ਹੈ ਹਾਂਜੀ ਇਹ ਤਾਂ ਹੈ ਜੀ ਚਰਨਾਂ ਦੀ ਧੂੜ ਹੈ ਸੰਗਤ ਦੀ ਜੀ ਤੇ ਅੱਜ ਅਸੀਂ ਭਾਗਾਂ ਵਾਲੇ ਆ ਜਿੱਦਾਂ ਜੁਬਾ ਸਿਟੀ ਦੇ ਵਾਸੀ ਤੇ ਸਾਨੂੰ ਸੇਵਾ ਦਾ ਮੌਕਾ ਮਿਲਿਆ ਤੇ ਅਸੀਂ ਬਹੁਤ ਖੁਸ਼ਨਸੀਬ ਹਾਂ ਜੀ ਸੋ ਇਹ ਜਿਹੜਾ ਜੋੜਾ ਘਰ ਬਾਹਰ ਜਿਹੜਾ ਸਪੈਸ਼ਲ ਵਿਸ਼ੇਸ਼ ਤੌਰ ਦੇ ਉੱਤੇ ਲਾਇਆ ਜਾਂਦਾ ਆ ਜੋੜਾ ਘਰ ਗੱਠੜੀ ਘਰ ਆਪਾਂ ਜਿਹੜਾ ਉਹ ਕਹਿ ਸਕਦੇ ਆ ਕਿੰਨੇ ਦਿਨ ਪਹਿਲਾਂ ਇੱਥੇ ਜਿਹੜਾ ਲਗਾ ਦਿੱਤਾ ਜਾਂਦਾ ਹੈ ਇੱਕ ਹਫ਼ਤਾ ਪਹਿਲਾਂ ਹੀ ਸਟਾਰਟ ਹੋ ਗਿਆ ਸੀਗਾ ਜੀ ਠੀਕ ਹੈ ਜੀ ਹਾਂਜੀ ਜੀ ਤੇ ਸੰਗਤ ਬੇਸਾਲ ਕੋਈ ਹਿਸਾਬ ਨਹੀਂ ਹੈਗਾ ਬਹੁਤ ਸੋ ਪਹਿਲਾਂ ਨਾਲੋਂ ਵੱਧ ਹੀ ਲੱਗਦੀ ਆ ਘੱਟ ਨਹੀਂ ਲੱਗਦੀ ਹੈ ਜੀ ਵੱਧਦੀ ਹੈ ਬਹੁਤ ਸੰਗਤ ਦਾ ਦਰਸ਼ਨਾਂ ਦੇ ਲਈ ਸੋ ਬਹੁਤ ਧੰਨਵਾਦ ਸਾਰੇ ਸੇਵਾਦਾਰਾਂ ਦਾ ਜਿਹੜਾ ਉਹ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਜਿਹੜੀ ਬਹੁਤ ਅਹਿਮ ਸੇਵਾ ਮਹਾਨ ਸੇਵਾ ਜਿਹੜੀ ਉਹ ਖੱਟੀ ਆ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਹਾਂਜੀ ਤਾਂ ਜੀ ਇਸ ਵੇਲੇ ਸੋ ਹਾਂਜੀ ਗਾਹ ਨੂੰ ਆਉਣ ਦੋ ਸੋ ਸਾਧ ਸੰਗਤ ਜੀ ਸਤਿਗੁਰੂ ਸਾਹਿਬ ਜੀ ਨੇ ਬੜੀ ਕਿਰਪਾ ਕੀਤੀ ਬੜੀ ਵਿਘਨਤਾ ਸਹਿਤ ਨਗਰ ਕੀਰਤਨ ਜਿਹੜਾ ਇਹ ਸੰਪੂਰਨ ਹੋਇਆ ਵਾਲ ਨਾ ਨੰਗਾ ਹੋਆ ਉਹ ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹਿ ਛੰਦਾ ਤੋ ਸਭ ਕੁਝ ਮੈਨੂੰ ਸੌਂਪਿਆ ਜਾ ਤੇਰਾ ਬੰਦਾ ਗਾਹ ਨੂੰ ਆਉਣ ਦੋ ਬਾਬਾ ਜੀ ਆਉਣ ਦੋ ਗਾਹ ਨੂੰ ਬਾਬਾ ਜੀ ਹੋਰ ਆਉਣ ਦੋ ਬੋਲੇ ਸੋਨਹਾ ਸਾਥ ਜੀ ਕਿਸੇ ਦਾ ਫੋਨ ਆ ਆਈਫੋਨ ਸਾਡੇ ਕੋਲ ਆਇਆ ਹੈ ਸੋ
ਆਈਫੋਨ ਕਿਹੜਾ ਆ ਇਹ ਉਹ ਦੱਸ ਕੇ ਤੇ ਉਹ ਟੈਸਟ ਕਰਕੇ ਸਾਡੇ ਸੇਵਾਦਾਰਾਂ ਦੇ ਕੋਲ ਆ ਟੈਲੀਫੋਨ ਕਰਦੇ ਚੱਲਦੇ ਕੋਲ ਸੋ ਸੇਵਾਦਾਰਾਂ ਨੂੰ ਬੇਨਤੀ ਹੈ ਕਿ ਹੁਣ ਪਾਲਕੀ ਸਾਹਿਬ ਜਿਹੜੀ ਮਹਾਰਾਜ ਸਾਹਿਬ ਜੀ ਦੀ ਹੈ ਸੋ ਲਓ ਜੀ ਇਸ ਵੇਲੇ ਛੱਡਿਆ ਜਕਾਰਾ ਸਿੰਘ ਨੇ ਬੋਲੇ ਸੋ ਨਿਹਾਲ ਸਾਨੂੰ ਬੈਰ ਸਪੀਕਰ ਨਹੀਂ ਸਾਨੂੰ ਬੈਰ ਕਮਾਉਣੇ ਨਹੀਂ ਆਉਂਦੇ ਲੋਕੀ ਐਵੇਂ ਸਾਥੋਂ ਘਬਰਾ ਚ ਅਣਖ ਨਾਲ ਰਹਿਣ ਦਾ ਸ਼ੌਂਕ ਸਾਡਾ ਲੋਕੀ ਗਲਤ ਚੁਸਤ ਚਲਾਕੀ ਨਹੀਂ ਆਉਂਦੀ ਜੋ ਕਹਿੰਦੇ ਅਸੀਂ ਕਰਕੇ ਦਿਖਾ ਜਾਂਦੇ ਅਸੀਂ ਵਿਦਿਆਰਥੀਆਂ ਮੀਰੀ ਪੀਰ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਨੂੰ ਸਾਰੇ ਜਣ ਤੇ ਬੁਲਾਵਾਂ ਦੇ ਦੇ ਦਿਓ ਕਹਿ ਦਿਓ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲਓ ਜੀ ਅਮਨਦੀਪ ਸਿੰਘ ਜੀ ਰਿਵਰ ਸਾਈਡ ਕੈਲੀਫੋਰਨੀਆ ਦੀ ਧਰਤੀ ਤੋਂ ਖਾਲਸਾ ਜੀ ਲਾਸ ਐਂਜਲਸ ਦੀ ਧਰਤੀ ਤੋਂ ਵੀਰਾ ਚੱਲ ਕੇ ਆਇਆ ਕੈਲੀਫੋਰਨੀਆ ਗੱਜ ਕੇ ਚੱਲਦਾ ਇਹ ਵਿਦਿਆਰਥੀ ਆ ਸੋ ਕਿੱਦਾਂ ਕੱਲ ਨੂੰ ਸਕੂਲੇ ਵੀ ਜਾਣਾ ਆ ਕਾਲਜ ਯੂਨੀਵਰਸਿਟੀ ਜਾਣਾ ਪਰ ਨਹੀਂ ਖਾਲਸਾ ਜੀ 42ਵਾਂ ਮਹਾਨ ਨਗਰ ਕੀਰਤਨ ਮੇਰੇ ਵੀਰਿਓ ਅੱਜ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਤਾ ਗੱਦੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਸੋ ਮਹਾਨ ਗੁਰਤਾ ਗੱਦੀ ਦਿਵਸ ਸੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਵਾਹਿਗੁਰੂ ਵਾਹਿਗੁਰੂ ਹਾਂਜੀ ਮੇਰੇ ਭਾਈ ਜਸਵਿੰਦਰ ਸਿੰਘ ਭਾਈ ਰਵਿੰਦਰ ਸਿੰਘ ਵੀਰ ਰੋਡ ਵਾਲੇ ਸਵੇਰ ਤੋਂ ਜਿਨ੍ਹਾਂ ਨੇ ਸੇਵਾ ਕੀਤੀ ਆ ਸੋ ਹੁਣ ਵੀ ਉਹ ਜਵਾਬ ਦੇ ਰਿਹਾ ਮੇਰੇ ਵੀਡੀਓ ਬੇਨਤੀ ਆ ਤੋ ਆਪਾਂ ਬੋਲਾਂਗੇ ਤਾਂ ਹੀ ਜੇ ਇਹ ਕੰਟੀਨਿਊ ਚੱਲੂਗਾ ਸੋ ਬੈਠ ਇਹ ਕਰ ਦਿੱਤੀਆਂ ਸੁਖਮਨ ਸਿੰਘ ਜੀ ਜੀ ਮੈਨੂੰ ਤਾਂ ਲੱਗਦਾ ਇਹ ਇਸ਼ਾਰਾ ਕਰ ਰਿਹਾ ਮਾਈਕ ਕਹਿੰਦਾ ਬਸ ਕਰ ਗਲੇ ਦਾ ਕੰਮ ਹੋ ਜਾਣਾ ਤੇਰਾ ਸੋ ਲਓ ਜੀ ਇਸ ਵੇਲੇ ਅਜੇਪਾਲ ਸਿੰਘ ਦੀ ਫ੍ਰੀ ਧਰਤੀ ਤੋਂ ਅਜੇਪਾਲ ਸਿੰਘ ਇਸ ਵੇਲੇ ਸ਼ਾਸਤਰਾਂ ਨਮਸਕਾਰ ਕਰ ਰਹੇ ਨੇ ਸੋ ਨਿਹਾਲ
ਇਸ ਵੇਲੇ ਸਾਡਾ ਵੀਰ ਉਹ ਇਸ ਵੇਲੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਿਹਾ। ਜਿੱਥੇ ਜਿੱਥੇ ਖੜੇ ਆ ਨਾ ਇੱਥੇ ਬਹਿ ਜਾਓ ਜਿਹੜੇ ਖੜੇ ਆ। ਸੋ ਤਾਂ ਕਰਕੇ ਸੋ ਸੰਗਤਾਂ ਵੱਧ ਚੜ ਕੇ ਦਰਸ਼ਨ ਜਿਹੜੇ ਆ ਉਹ ਕਰ ਸਕਣ। ਸੋ ਸਾਧ ਸੰਗਤ ਜੀ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਵਾਹਿਗੁਰੂ। ਲਓ ਜੀ ਤਰਨਵੀਰ ਸਿੰਘ ਜੀ ਸੋ ਮਟੀਕੇ ਕੈਲੀਫੋਰਨੀਆ ਤੋਂ ਢਾਲ ਲਾ ਕੇ ਮਗਰ ਖਾਲਸਾ ਜੀ ਪਿੱਠ ਦੇ ਖਾਲਸਾ ਦੀ ਜੋ ਢਾਲਾਂ ਖੜਕੜੀਆਂ ਉਹ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ। ਆਪੋ ਆਪਣੇ ਸ਼ਾਸਤਰ ਵਾਸਤਰ ਜਿਹੜੇ ਸਰਦਾਰ ਸਾਰੇ ਕੱਸ ਕੇ ਰੱਖਿਓ ਸਾਧ ਸੰਗਤ ਜੀ। ਚੱਲ ਸੋਇਓ ਮਨਪਾਲ ਸਿੰਘ ਜੀ ਉਹ ਇਸ ਵੇਲੇ ਫਰੀਮੌਂਟ ਦੀ ਧਰਤੀ ਤੋਂ ਸਾਧ ਸੰਗਤ ਜੀ ਘੋੜ ਚਾਲ ਦੀ ਤਰ੍ਹਾਂ ਇਹ ਜਿਹੜੇ ਸ਼ਾਸਤਰ ਹੁੰਦੇ ਨਾ ਨਿਸ਼ਾਨ ਸਾਹਿਬ ਆ ਸਾਡੇ ਇਹ ਹਮਾਰੇ ਪੀਰ ਆ। गरीब नवाज शास्त्रन के दीन है राज धुनंग संग सारे प्रभु जी सुनाई बिना तेग तीरंग रह ना है भाई बिना शास्त्र के संग नरक पे जानो गह किता ले सिधानो इतो मोर आ गया सुनो सिख प्यारे बिना तेग के संग ना दे मोदी दारी।
ਵਾਹਿਗੁਰੂ। ਹਾਂਜੀ ਲਓ ਜੀ ਇਸ ਵੇਲੇ ਸੋ ਬਾਬਾ ਹਰੀ ਜੀ ਕੈਲੀਫੋਰਨੀਆ ਗੱਜਗੱਜਾ ਦੇ ਉਹ ਇਸ ਵੇਲੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ, ਸਿਰਫ ਨਮਸਕਾਰ ਕਰ ਰਹੇ ਨੇ ਬਾਬਾ ਹਰੀ ਸਿੰਘ ਜੀ। ਵਾਹਿਗੁਰੂ। ਹਾਂਜੀ ਲਓ ਜੀ ਇਸ ਵੇਲੇ ਭਾਈ ਰਵਿੰਦਰ ਸਿੰਘ ਜਸਵਿੰਦਰ ਸਿੰਘ ਫਲੋਟ ਵਾਲੇ ਦਾ ਬਹੁਤ ਧੰਨਵਾਦ, ਬਹੁਤ ਧੰਨਵਾਦ। ਸੋ ਲਓ ਜੀ ਜਥੇਦਾਰ ਭਾਈ ਜਸਪ੍ਰੀਤ ਸਿੰਘ ਜੀ ਉਹ ਨਮਸਕਾਰ ਕਰ ਰਹੇ ਨੇ ਇਸ ਵੇਲੇ। ਬੋਲੇ ਸੋ ਨਿਹਾਲ। ਸੋ ਬੇਨਤੀ ਹੈ ਮਿੱਠਾ ਮਿੱਠਾ ਢੋਲ ਜਿਹੜਾ ਹੈ ਹਲਾ ਦਿੱਤਾ ਜਾਵੇ, ਗੱਜ ਕੇ ਬੁਲਾਵੇ ਨਾਲ ਹੋ ਜਾਵੇ। ਸੋ ਉਧਰ ਭਾਈ ਬਹਾਦਰ ਸਿੰਘ ਜੀ ਵੀ ਖਾਲਸਾ ਸੋ ਜੋ ਚੜੇ ਤਰੰਗ, ਖਾਲਸਾ ਸੋ ਜੋ ਕਰੇ ਨਿਤ ਜੰਗ, ਖਾਲਸਾ ਦੀ ਕਾਠੀ ਪਾ ਲੈ ਘਰੇ ਜਾ ਕੇ ਲੱਗਦਾ ਖਾਲਸੇ ਤਵੇਲਿਆਂ ਦੇ ਵਿੱਚ ਜਾ ਕੇ। ਉਹ ਕਹਿੰਦੇ ਇਦਾਂ ਨਹੀਂ ਗੱਲ ਬਣਨੀ। ਸੋ ਖਾਲਸਾ ਜੀ ਇਸ ਵੇਲੇ ਸੋ 42ਵਾਂ ਮਹਾਨ ਨਗਰ ਕੀਰਤਨ ਦੀ ਸੰਪੂਰਨਤਾ ਵੇਲੇ ਜੋ ਸੋ ਲਓ ਜੀ ਅਜੇਪਾਲ ਸਿੰਘ ਜੀ ਫਰੀਮੌਂਟ। ਸੋ ਬੇਨਤੀ ਹੈ ਢੋਲ ਜਿਹੜਾ ਹੈ ਮਾੜਾ ਮਾੜਾ ਲਾ ਦਿੱਤਾ ਜਾਵੇ। ਸੋ ਇਸ ਵੇਲੇ ਅਜੇਪਾਲ ਸਿੰਘ ਧਰਤੀ ਤੋਂ ਉਹ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ। ਸੋ ਦੋ ਸ੍ਰੀ ਸਭਾ ਲੈ ਕੇ ਮੈਦਾਨ। ਵਾਹਿਗੁਰੂ ਵਾਹਿਗੁਰੂ। ਤੇਰੇ ਖੰਡੇ ਨੇ ਜਿਨ੍ਹਾਂ ਦੇ ਮੂੰਹ ਮੋੜੇ ਅੱਜ ਫੇਰ ਸਾਨੂੰ ਲਲਕਾਰਦੇ ਨੇ। ਬਾਜਾਂ ਬਾਲਿਆ ਭੇਜਦੇ ਬਾਜ ਮੁੜ ਕੇ, ਤਿੱਤਰ ਫੇਰ ਉਡਾਰੀਆਂ ਮਾਰਦੇ ਨੇ, ਤਿੱਤਰ ਫੇਰ ਉਡਾਰੀਆਂ ਮਾਰਦੇ ਨੇ। ਉਹ ਖਾਲਸਾ ਜੀ ਸੋ ਹਰਸਿਮਰਨ ਸਿੰਘ ਜੀ, ਸਿਮਰਨਦੀਪ ਸਿੰਘ ਜੀ ਅਈਆ ਜੋ ਕਿ ਸਟਾਕਟਨ ਗੁਰਦੁਆਰਾ ਸਾਹਿਬ ਤੋਂ ਉਹ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ। ਬਾਪੂ ਪਾਲ ਸਿੰਘ ਜੀ ਇਸ ਵੇਲੇ ਸੋ ਵੇਖਿਓ ਖਾਲਸਾ ਜੀ ਨੌਜਵਾਨੋ ਇੱਧਰ ਵੇਖੋ। ਕਹਿੰਦੇ ਰਾਮ ਰਾਜ ਮੈਂ ਦੂਧ ਥਾ, ਕ੍ਰਿਸ਼ਨ ਰਾਜ ਮੈਂ ਘੀਓ, ਕਲਯੁਗ ਮੈਂ ਪ੍ਰੋਟੀਨ ਪਿਆਰੇ ਪਾਣੀ ਚ ਮਿਲਾ ਕਰ ਪੀਓ। ਕਹਿੰਦਾ ਸਾਡੇ ਨੌਜਵਾਨ ਕਹਿੰਦੇ ਘਿਓ ਦੁੱਧ ਨਹੀਂ ਖਾਣਾ। ਆਹ ਵੇਖੋ ਖਾਲਸਾ ਜੀ ਪੁਰਾਣੀਆਂ ਖੁਰਾਕਾਂ ਖਾਦੀਆਂ ਕੰਮ ਆਉਂਦੀਆਂ ਕਿਉਂ? ਬਾਪੂ ਪਾਲ ਸਿੰਘ ਜੀ ਸਾਡੇ ਕੈਲੀਫੋਰਨੀਆ ਗੱਜਗੱਜਾ ਦੇ ਸੋ ਸੀਨੀਅਰ ਗਤਕਾਈ ਜਿਹੜੇ ਨੇ ਉਹ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਗਏ ਨੇ। ਸੋ ਮਨਵੀਰ ਸਿੰਘ ਜੀ ਸਤਿ ਸ੍ਰੀ ਅਕਾਲ, ਧੰਨਵਾਦ ਬਹੁਤ ਬਹੁਤ। ਸੋ ਤੁਸੀਂ ਸੋ ਸਾਡੇ ਰਵਿੰਦਰ ਸਿੰਘ ਜਸਵਿੰਦਰ ਸਿੰਘ ਦੀ ਫਲੋਟ A1 ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਸ਼ੇਰ ਸਿੰਘ ਜੀ ਨਿਊਯਾਰਕ ਦੀ ਧਰਤੀ ਤੋਂ ਖਾਲਸਾ ਜੀ ਉਚੇਚੇ ਤੌਰ ਤੇ ਸੋ ਅੱਜ ਦੇ ਸਮਾਗਮ ਦੇ ਵਿੱਚ ਬਾਬਾ ਢੋਲ ਲਾਓ ਢੋਲ। ਸ਼ੇਰ ਸਿੰਘ ਜੀ ਸੋ ਨਿਊਯਾਰਕ ਦੀ ਸਿਟੀ ਦੇ ਵਿੱਚੋਂ ਖਾਲਸਾ ਜੀ ਉੱਥੇ 3-4 ਅਸਥਾਨਾਂ ਦੇ ਵਿੱਚ ਗੱਜ ਦੀ ਸਿਖਲਾਈ ਦਿੰਦੇ ਨੇ। ਸੋ ਉਹ ਪਿਛਲੇ 3-4 ਦਿਨ ਤੋਂ ਦੀਵਾਲੀ ਵੀ ਅੱਜ ਉਹਨਾਂ ਨੇ ਇੱਥੇ ਹੀ ਵੇਖੀ। ਕਹਿੰਦੇ ਦੀਵਾਲੀ ਅੰਮ੍ਰਿਤ ਸਰਦੀ, ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤ ਸਰਦੀ। ਖਾਲਸਾ ਜੀ ਉਹ ਬੜੇ ਪਿਆਰ ਵਾਲੇ, ਬਹੁਤ ਹੀ ਚੜ੍ਹਦੀ ਕਲਾ ਵਾਲੀ ਰੂਹ ਮਹਾਰਾਜ ਸੱਚੇ ਪਾਤਸ਼ਾਹ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸੋ ਲਓ ਜੀ ਸੋ ਇਸ ਵੇਲੇ ਅੰਮ੍ਰਿਤਪਾਲ ਸਿੰਘ ਜੀ, ਅੰਮ੍ਰਿਤਪਾਲ ਸਿੰਘ ਜੀ ਜੋ ਕਿ ਟ੍ਰੇਸੀ ਸੋ ਕੈਲੀਫੋਰਨੀਆ ਤੋਂ ਇਸ ਵੇਲੇ ਡਾਂਗ ਲੈ ਕੇ ਮੈਦਾਨ ਦੇ ਵਿੱਚ ਆਪਣੇ ਜੋਰ ਵਿਖਾਉਂਦੇ ਹੋਏ 42ਵੇਂ ਮਹਾਨ ਨਗਰ ਕੀਰਤਨ ਜੋ ਗੁਰਦੁਆਰਾ ਵੀ ਉਹਨਾਂ ਗੁਰਦੁਆਰਾ ਸਾਹਿਬ ਹਰੇਕ ਸਾਲ ਹੀ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ। ਲੇਕਿਨ ਪਿਛਲੇ ਸਾਲ ਕਰੋਨਾ ਵਾਇਰਸ ਕਰਕੇ ਸੋ ਬਹੁਤ ਹੀ ਇੱਥੇ ਖਾੜਾ ਲੱਗਾ ਸੀ ਕੈਲੀਫੋਰਨੀਆ ਗੱਜਗੱਜਾ ਕੀ ਉਹ ਅਸੀਂ ਪੈਦਾ ਕਿੱਥੋਂ ਹੋਏ ਆ? ਤੁਸੀਂ ਇਸ ਗੱਲ ਨੂੰ ਰਹਿਣ ਦਿਓ ਰਾਜ। ਤਾਂ ਬਾਪੂ ਚਰਖਾ ਟੁੱਟਦਾ, ਸਾਡੇ ਬਾਪੂ ਦੇ ਗੁੱਟ ਤੇ ਬਹਿਦਾ ਬਾਜ, ਕੱਟ ਕੇ ਟਕਾਰਾ ਵਿੜਾਵੇ ਨਹੀਂ ਆਲੂ ਜਾਵੇ ਫਤਿਹ ਪਾਵੇ। ਆਦੀ ਬਾਤ ਸੋ ਭੈਣ ਕਹਿੰਦੀ ਸਾਡੇ ਬਾਪੂ ਤੇ ਬਹਿੰਦਾ ਬਾਜ। ਸੋ ਖਾਲਸਾ ਜੀ ਗੁਰਤਾਜ ਸਿੰਘ ਜੀ ਦੋ ਸ੍ਰੀ ਸਭਾ ਲੈ ਕੇ ਗਾਂਧੀ ਬਾਪੂ ਹਿੰਦੂਆਂ ਦਾ, ਸਿੱਖਾਂ ਦਾ ਉਹ ਕਰ। ਜੇ ਕੋਈ ਸਿੱਖ ਉਹਨੂੰ ਬਾਪੂ ਕਹਿੰਦਾ ਉਹ ਸਿੱਖ ਨਹੀਂ, ਉਹ ਪਾਗਲ ਆ। ਸਾਨੂੰ ਮਾਰਨ ਵਾਲੇ ਬਹੁਤ ਹੋਏ, ਸਾਡਾ ਸਦਾ ਹੀ ਇੱਕ ਰਖਵਾਲਾ ਆ। ਸਾਡਾ ਕੋਈ ਵੀ ਗੰਜਾ ਬਾਪ ਨਹੀਂ, ਸਾਡਾ ਪਿਤਾ ਦਾ ਕਲਗੀਆਂ, ਸਾਡਾ ਪਿਤਾ ਦਾ ਬਾਜਾ।
ਗਈ ਆ ਵਿਨੈਦੀਪ ਸਿੰਘ ਜੀ 2 ਮਰਾਠੀਆਂ ਲਾ ਕੇ ਰਿਵਰ ਸਾਈਡ ਦੀ ਧਰਤੀ ਤੋਂ ਉਹ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ। ਸੋ ਚੱਲ ਬਈ ਮਨਵੀਰ ਸਿੰਘ ਗੋਲੀਆਂ ਲੈ ਕੇ ਮੈਦਾਨ ਦੇ ਵਿੱਚ ਖਾਲਸਾ ਜੀ ਕਿੱਦਾਂ। ਸੋ ਸਤਿ ਸ੍ਰੀ ਅਕਾਲ। ਆਪਾਂ ਇੱਥੇ ਪਿੱਛੇ ਪਿੱਛੇ ਹੋਣਾ ਗੱਤਕਈਆਂ ਦੇ ਚਰਨਾਂ ਦੀ ਬੇਨਤੀ ਗੱਤਕਈ ਥੱਲੇ ਭਾਵੇਂ ਸਾ ਜਾਓ ਜਦੋਂ ਵਾਰੀ ਆਓ ਆਪਾਂ ਮੈਦਾਨ ਚੱਲ ਜਾਣਾ ਕਿਉਂਕਿ ਪਿੱਛੇ ਸੰਗਤ ਹੈ ਨਾ। ਸੋ ਵਿੱਚ ਸੰਗਤ ਹਰ ਪ੍ਰਭ ਵਸੈ ਸੋ ਬੇਨਤੀ ਆ। ਚੱਲ ਬਈ ਗੁਰਦੇਵ ਸਿੰਘ ਜੀ ਐਲਸਵਰਾਂਟੇ ਦੀ ਧਰਤੀ ਤੋਂ। ਸੋ ਉਹ ਇਸ ਵੇਲੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਭਾਈ ਜਲਾਲ ਸਿੰਘ ਜੀ ਨੂੰ ਬੜਾ ਮਿਸ ਕੀਤਾ ਜਾ ਰਿਹਾ। ਪੰਜਾਬ ਦੀ ਧਰਤੀ ਤੇ ਗਏ ਹੋਏ ਨੇ ਹਰੇਕ ਸਾਲ ਉਹ ਵੀ ਗੱਜ ਕੇ ਬੁਲਾਵੇ ਨੇ ਆਲੋ ਜਾਵੇ ਫਤਿਹ ਪਾਵੇ। ਚੱਲ ਬਈ ਖਾਪੋ ਇਹਦੀ ਮਰਜ਼ਾਦਾ ਜਦੋਂ ਮੈਦਾਨ ਚੋਣਾਂ ਦਾ ਕੋਈ ਨਾ ਕੋਈ ਕਕਾਰ ਜਿਹੜਾ ਨਾ ਉਹ ਕਾਮਸ਼ਾ ਹੋ ਜਾਣਾ। ਇਸੇ ਕਰਕੇ ਇਹਨੇ ਕਿਹਾ ਵੀ ਜਾਓ ਜਿਸੇ ਨੇ ਪਾਣ ਹੋਵੇ ਨੇ ਤਿਆਰ ਪਰ ਤਿਆਰ ਕਿਹੜੇ ਸਜਾਏ ਗੁਰੂ ਕੀ ਲਾਡਲੀ ਫੌਜ ਨੇ। ਸੋ ਖਾਲਸਾ ਹੀ ਲੱਗਦਾ ਸੁਹਾਗਣ ਕੀਤੀ ਬਾਬਾ ਜੀ ਨੇ ਗੱਜ ਕੇ ਬੁਲਾਵੇ ਨੇ ਆਲੋ ਜਾਵੇ। ਸਤਿ ਸ੍ਰੀ ਅਕਾਲ। ਚੱਲ ਬਈ ਖਾਲਸਾ ਜੀ ਸੋ 2 ਕਟਾਰਾਂ ਮੈਦਾਨ ਦੇ ਵਿੱਚ। ਸੋ ਅਮਨਦੀਪ ਸਿੰਘ ਜੀ ਉਹ ਵਾਹ ਤੇਰੇ ਰਿਵਰ ਸਾਈਡ ਦੀ ਧਰਤੀ ਤੇ। ਸੋ ਖਾਲਸਾ ਜੀ ਜਦੋਂ ਵੀ ਮਾਰਚ ਦੇ ਵਿੱਚ ਰਿਵਰ ਸਾਈਡ ਦਾ ਹੋਲਾ ਮਹੱਲਾ ਜਿਹੜਾ ਆ ਉਹ ਮੰਨਿਆ ਗਿਆ ਹੈ ਉੱਥੇ 500-600 ਦੇ ਕਰੀਬ ਬੱਚੇ ਬੱਚੀਆਂ ਜਾਂਦੇ ਆ ਗੱਤਕੇ ਵਾਲੇ। ਆਪ ਜੀ ਨੂੰ ਬੇਨਤੀ ਆ ਜਦੋਂ ਵੀ ਗਏ ਉੱਥੇ ਜ਼ਰੂਰ ਦਰਸ਼ਨ ਕਰਕੇ ਆਇਓ। ਫਰਿਜ਼ਨੋ ਦੀ ਧਰਤੀ ਤੋਂ ਸਾਡਾ ਨੌਜਵਾਨ ਵੀਰ ਰਾਜਵੀਰ ਸਿੰਘ ਉਹਨਾਂ ਦੇ ਪਿਤਾ ਜੀ ਗੰਡਾਸੀ ਲੈ ਕੇ ਖੜਿਆ। ਮੈਂ ਵੇਖਿਆ ਧਿਆਨ ਨਾਲ ਮੈਂ ਉਸੇ ਵੇਲੇ ਪੁੱਛ ਲਿਆ ਕੀ ਨਾਂ ਆ ਕਿਉਂਕਿ ਪਤਾ ਨਹੀਂ ਹੁੰਦਾ ਅੱਜ ਕੱਲ੍ਹ ਖੂਨ ਤੱਤਾ ਬੜਾ ਚੱਲ ਰਿਹਾ ਨਾ। ਸੋ ਚੱਲ ਬਈ ਵੀਰਿਆ ਸੁਖਮਨ ਸਿੰਘ ਜੀ ਰਿਵਰ ਸਾਈਡ ਦੀ ਧਰਤੀ ਤੋਂ। ਸੋ ਉਹ ਇਸ ਵੇਲੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ। ਇਕੱਠੇ ਤੱਕ ਅਕਾਲ ਬਾਰ ਕਰ ਖੜੀਆਂ ਬਾਹਾਂ ਕਹਿੰਦੇ 6ਵੇਂ ਪਾਤਸ਼ਾਹ ਬੇਨਤੀ ਆ ਕਹਿੰਦੇ ਬੜਾ ਪਿੱਛੇ ਨੂੰ ਹੋ ਜਾਓ। ਸਾਧ ਸੰਗਤ ਜੀ ਜ਼ਰੂਰ ਬੇਨਤੀ ਮੰਨੋ ਜਿਹੜੀਆਂ ਪਿੱਛੇ ਸੰਗਤਾਂ ਖੜੀਆਂ ਨੇ ਉਹ ਦਰਸ਼ਨ ਕਰਨਾ ਮੰਗਦੀਆਂ ਨੇ। ਬੜਾ ਪਿੱਛੇ ਨੂੰ ਹੋ ਜਾਓ ਥੋੜੇ ਬਹਿ ਜਾਓ ਜਿੰਨੇ ਤੁਸੀਂ ਬਹਿ ਸਕਦੇ ਆ ਬਹਿ ਜਾਓ ਥੱਲੇ ਬਹਿ ਜਾਓ ਬਾਹਰ ਚੜ ਕੇ ਬਹਿ ਜਾਓ। ਸਾਜੋ ਖਾਲਸਾ ਦੀ ਇਹ ਕਿਹੜਾ ਕੁੰਭ ਦਾ ਮੇਲਾ ਜਿਹੜਾ 12 ਸਾਲਾਂ ਬਾਅਦ ਆਉਣਾ। ਕੋਈ ਨਹੀਂ ਬਾਬਾ ਜੀ ਖੁੱਲਾ ਚਲਾ ਦਿਆਂਗੇ ਦਫਾ ਕਾਰੇ ਵੀ ਜਾਵੇ ਨੇ ਹਲੋ ਜਾਵੇ ਫਤਿਹ ਪਾਵੇ। ਮੈਂ ਮਾਫੀ ਚਾਹੁੰਦਾ ਦਾਸ ਨੂੰ ਖਲੋਣਾ ਪੈਣਾ ਕਰਕੇ ਉਹ ਸਪੀਕਰ ਜਿਹੜਾ ਆ ਉਹ ਆਗਿਆ ਹੀ ਜੇ ਖੜੇ ਹੋਈਏ ਤਾਂ ਮੰਨਦਾ ਆ। ਬੀਬੀ ਜਸਕੀਰਤ ਕੌਰ ਜੀ ਡਾਕਟਰ ਦੀ ਧਰਤੀ ਗਦਰਾ ਬਾਬਿਆਂ ਦੀ ਧਰਤੀ। ਸੋ ਨਾਲ ਸਾਧ ਸੰਗਤ ਦੀ ਚਰਨਾਂ 'ਚ ਬੇਨਤੀ ਹੈ ਰਣਜੀਤ ਨਗਾਰਾ ਜੋ ਸਾਡੇ ਸਥਾਨ ਖੰਡਰ ਬਣ ਕੇ ਜਾ ਰਹੇ ਨੇ ਇਹਨਾਂ ਦੀ ਸੇਵਾ ਸੰਭਾਲ ਵਾਸਤੇ ਸੇਵਾ ਕਰ ਰਿਹਾ। ਜਦੋਂ ਤੁਸੀਂ ਇੱਧਰੋਂ ਵਾਪਸ ਜਾਣਾ ਉੱਥੇ ਆਪਣਾ ਸਟਾਲ ਲੱਗਾ ਹੋਇਆ ਆ ਜ਼ਰੂਰ ਜੋ ਵੀ ਤੁਸੀਂ ਸੇਵਾ ਕਰ ਸਕਦੇ ਹੋ ਉਹਦੇ ਵਿੱਚ ਯੋਗਦਾਨ ਪਾਇਓ। ਸੋ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਿਓ। ਸੋ ਇਸ ਵੇਲੇ ਰਮਨਦੀਪ ਸਿੰਘ ਜੀ ਸੋ ਇਸ ਵੇਲੇ ਸਤਨਾਮਵੀਰ ਸਿੰਘ ਜੀ ਸੋ ਇਸੇ ਤਰ੍ਹਾਂ ਜੀ ਸੋ ਚੱਕਰਾਂ ਦੇ ਜੋਰ ਜਿਹੜੇ ਨੇ ਉਹ ਵਿਖਾ ਰਹੇ ਨੇ। ਸਿਮਰਨਦੀਪ ਸਿੰਘ ਜੀ ਭਾਈਆ ਸੁਖਮਨ ਸਿੰਘ ਅਜੇਪਾਲ ਸਿੰਘ ਜੀ ਪਿੱਛੇ ਦਾਸ ਹੀ ਆ। ਹੁਣ ਮੈਂ ਜਾਂ ਸਪੀਕਰ ਸੋ ਮਾਈਕ ਹਾਂ ਚੱਲ ਬੋਲੇ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸੋ ਸਾਧ ਸੰਗਤ ਜੀ ਆਪਾਂ ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ ਖਾੜੇ ਤੋਂ ਪਹਿਲਾਂ। ਮਹਾਰਾਜ ਕਿਰਪਾ ਕਰਨ ਜੋ ਜਿਹਨਾਂ ਵਿੱਚ ਚੰਗੀਆਂ ਭੁਗਤ ਰਹੇ ਸਿੰਘ ਸਿੰਘਣੀਆਂ ਚੰਗੀ ਚੰਗੜਾਰੀਆਂ ਮਾਰੇ ਵੰਡ ਖਾਸੀਆਂ ਕਰਾਉਣ। ਸੋ ਭਾਈ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਜਗਤਾਰ ਸਿੰਘ ਤਾਰੇ ਵਰਗੇ ਸੋ ਹੋਰ ਸਾਡੇ ਜਿਹੜੇ ਨੌਜਵਾਨ ਛੇਲਾ ਵਿੱਚ ਚੌਲ ਵਰਗੇ ਜਾਂ ਹੋਰ ਦੇ ਨੌਜਵਾਨ ਸੋ ਮਹਾਰਾਜ ਉਹਨਾਂ ਦੀਆਂ ਵੰਡ ਖਾਸੀਆਂ ਗੱਜ ਕੇ ਲਾਵੇ ਨਾਲ ਹੋ ਜਾਵੇ। ਖਾਲਸਾ ਜੀ ਇਹ ਬੱਚਿਆਂ ਨੂੰ ਬੜਾ ਸੁਚਾਰ ਰਹਿੰਦਾ ਆੜਿਆਂ ਦੇ ਵਿੱਚ ਜਾਣ ਦਾ। ਹਰੇਕ ਸ਼ਨੀ ਐਤਵਾਰ ਸ਼ੁੱਕਰਵਾਰ ਪ੍ਰੈਕਟਿਸ ਹੁੰਦੀ ਹੈ ਗੱਤਕੇ ਦੀ। ਸੋ ਆਪਣੇ ਬੱਚਿਆਂ ਨੂੰ ਖਾੜਿਆਂ ਦੇ ਵਿੱਚ ਲੈ ਕੇ ਜਾਇਆ ਕਰੋ ਸਿੱਖੀ ਨਾਲ ਜੁੜੋ। ਸੋ
ਨਸ਼ਿਆਂ ਤੋਂ ਆਪਾਂ ਬਚੀਏ, ਪਾਣੀ ਬਾਣੇ ਨਾਲ ਜੋੜੀਏ, ਪਾਣੀ ਬਾਣਾ ਪੰਖ ਪਛਾਣੋ, ਸਿੰਘ ਗੁਰੂ ਕਾ ਪੰਛੀ ਜਾਣੋ। ਸੋ ਵੀਰੋ ਭਾਈ ਹਰਜਿੰਦਰ ਸਿੰਘ ਗਿੱਧਾ ਹੋਇਆ, ਜਿਨ੍ਹਾਂ ਨੇ ਪੂਨੇ ਦੇ ਵਿੱਚ ਵੈਦਿਆ ਸੋਧਿਆ ਵੈਦਿਆ। ਉਹ ਖਾਲਸਾ ਦੀ ਜਿਹੜੇ ਸਨ, ਉਹ ਖਾਲਸਾ ਕਾਲਜ ਅੰਮ੍ਰਿਤਸਰ ਪੜ੍ਹਦੇ ਸਨ। ਉਹ ਥੋੜਾ ਜਿਹਾ ਪ੍ਰਭਾਵ ਤੇ ਸਿਮਰਜੀਤ ਸਿੰਘ ਸਰਾਈਆ ਰਾਜ ਕੇ ਲਾਵੇ ਨੇ ਆਲੋ ਜਾਵੇ ਫਤਿਹ ਪਾਵੇ। ਸੋ ਖਾਲਸਾ ਦੀ ਕਿਤਾ ਜਿੱਦਾਂ ਪ੍ਰਿਥਵੀ ਘੁੰਮਦੀ ਹੈ ਨਾ, ਸਿਮਰਜੀਤ ਸਿੰਘ ਨੇ ਇੱਦਾਂ ਚੱਕਰ ਲਾਤਾ। ਵਾਹ ਵਾਹ ਵਾਹਿਗੁਰੂ। ਸੋ ਇਸ ਵੇਲੇ ਬਾਬਾ ਹਰੀ ਸਿੰਘ ਜੀ ਤੇ ਭਾਈ ਸਿਮਰਦੀਪ ਸਿੰਘ ਜੀ ਜੋ ਕਿ ਅਨੰਦਪੁਰ ਸਾਹਿਬ ਦੀ ਨੂੰ ਬਲੌਕ ਕਰਦੇ ਨੇ। ਸੋ ਖਾਲਸਾ ਦੀ ਵਾਸੀ ਤੇ ਵਾਰਸੇ ਦੀ ਗੇਮ ਚੱਲ ਪਈ। ਹੋ ਜਾਓ ਪਰਾਂ ਪਰਾਂ ਪਿੱਛੇ ਹੋ ਜਾਓ। ਖਾਲਸਾ ਜੀ ਸੋ ਰਵਿੰਦਰ ਸਿੰਘ ਜੀ, ਭਾਈ ਰਵਿੰਦਰ ਸਿੰਘ ਜੀ ਸਾਹਨੇਵਾਲ। ਸੋ ਖਾਲਸਾ ਜੀ ਬਾਬਾ ਹਰੀ ਸਿੰਘ ਜੀ। ਸੋ ਜਦੋਂ ਵੀਰ ਅਸ਼ਟਮਿਆ ਪਤਾ ਉਦੋਂ ਲੱਗਣਾ ਤਾਂ ਬਾਰਸੀ ਗਾਂ ਤੇ ਪਛਾਣ ਚਲ ਗਈ। ਬਾਬਾ ਜੀ ਆਪਾਂ ਇੱਦਾਂ ਦਾ ਭਾਣਾ ਨਹੀਂ ਬਤਾਉਣਾ। ਭਾਈ ਰਵਿੰਦਰ ਸਿੰਘ ਜੀ ਸਾਹਨੇਵਾਲ ਸਾਹਿਬ, ਉਹ ਕਹਿੰਦੇ ਸ੍ਰੀ ਅਨੰਦਪੁਰ ਸਾਹਿਬ ਖਾਲਸੇ ਦਾ ਜਨਮ ਹੋਇਆ। ਜਿਹੜਾ ਕਹਿੰਦੇ ਨਿਵਾਸ ਉੱਥੇ 20 ਸਾਲ ਹੋ ਗਏ ਕਹਿੰਦੇ ਉੱਥੇ ਨਿਵਾਸ। ਸੋ ਭਾਈ ਸ਼ੇਰ ਸਿੰਘ ਜੀ ਨਿਊਯਾਰਕ ਤੋਂ ਜਿਹੜਾ ਚਿੱਟਾ ਚੋਲਾ ਕੇਸ ਵਿੱਚ ਮਾਮਲਾ ਤੇ ਨਾਲ ਸੋ ਰਵਿੰਦਰ ਸਿੰਘ ਜੀ ਸਿਆਟਲ ਤੇ ਨਿਊਯਾਰਕ ਦੇ ਵੀਰ ਇਸ ਵੇਲੇ ਕੈਲੀਫੋਰਨੀਆ ਦੀ ਧਰਤੀ ਤੇ ਸੋ ਚੱਕਰਾਂ ਦੇ ਜ਼ੋਰ ਵਿਖਾ ਰਹੇ ਨੇ। ਅੱਜ ਕੇ ਬੁਲਾਵੇ ਨੇ ਆਲੋ ਜਾਵੇ। ਸੋ ਇਹ ਸਾਡੇ ਦੇਖੋ ਸਾਧ ਸੰਗਤ ਜੀ, ਅੱਜ ਦੇ ਇਸ ਮਹਾਨ ਨਗਰ ਕੀਰਤਨ ਦੇ ਵਿੱਚ ਕਿੱਥੋਂ ਕਿੱਥੋਂ ਸੰਗਤਾਂ ਕੈਲੀਫੋਰਨੀਆ ਗੱਤਕਾ ਦਲ ਅਖਾੜੇ ਦੇ ਵਿੱਚ ਸਮੂਲੀਅਤ ਕਰ ਰਹੀਆਂ ਨੇ। ਮਹਾਰਾਜ ਸਾਹਿਬ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਦੂਜੇ ਤੱਕ ਸ਼ੇਰ ਸਿੰਘ ਕਹਿੰਦਾ ਸੋ ਖਾਲਸਾ ਜੀ 2 ਚੱਕਰਾਂ ਦੇ ਜਿਹੜੇ ਨੇ ਉਹ ਸ਼ੇਰ ਸਿੰਘ ਜੀ ਖਾਲਸਾ ਜੀ ਨਿਊਯਾਰਕ ਵਾਲੇ। ਸਤਿ ਸ੍ਰੀ ਅਕਾਲ। ਬੋਲੇ ਸੋਨਿਹਾ ਭਾਈ ਸ਼ੇਰ ਸਿੰਘ ਜੀ ਨਿਊਯਾਰਕ ਵਾਲੇ, ਭਾਈ ਰਵਿੰਦਰ ਸਿੰਘ ਜੀ ਸੋ ਸਿਆਟਲ ਤੋਂ, ਉਹ ਗੁਰਮੁਖ ਪਿਆਰੇ। ਭਾਜੀ ਮੋੜਨੀ ਅਸੀਂ ਜਾਣਦੇ ਹਾਂ, ਧਰਮ ਨਾਲ ਜਾਨਾਂ ਸਾਨੂੰ ਪਿਆਰੀਆਂ ਨਹੀਂ, ਸਿਰ ਦੇ ਕੇ ਲਈਆਂ ਮੁੱਲ ਵਿਕਦੀਆਂ ਇਹ ਸਰਦਾਰੀਆਂ ਨਹੀਂ। ਅਸੀਂ ਹਿੱਕ ਤੇ ਖਾਣੀਆਂ ਜਾਣਦੇ ਹਾਂ, ਅੱਜ ਤੱਕ ਕਿਸੇ ਦੀ ਪਿੱਠ ਤੇ ਅਸੀਂ ਇੱਦਾਂ ਬਚਾਈਆਂ ਇਤਿਹਾਸ ਪਿੱਛੇ ਜੋਇਆ ਵਿੱਚ ਜਨਾਨੀਆਂ ਹਾਰੀਆਂ। ਅਸੀਂ ਸ਼ੇਰਾਂ ਦੇ ਪੁੱਤ ਸ਼ੇਰ ਹਾਂ, ਕੁੱਤਿਆਂ ਫਿਰੇਰਾਂ ਸਾਡੀਆਂ ਸਾਰੀਆਂ ਨੇ। ਨਾਂ ਦੇ ਵਿੱਚ ਭਾਈ ਮੋਹਕਮ ਸਿੰਘ ਤੇ ਬਾਬਾ ਹਰੀ ਸਿੰਘ ਜੀ ਕਿਰਪਾਨ ਢਾਲ ਦੀ ਗੇਮ ਹੋ ਗਈ ਆਮੋ ਸਾਹਮਣੇ। ਡਾਕਟਰ ਪਤਾ ਖਾਲਸਾ ਜੀ ਮਹਾਰਾਜਾ ਰਣਜੀਤ ਸਿੰਘ ਘੋੜੇ ਦੀ ਵਾਂਗ ਸਵਾਰਦਾ, ਸੂਰਜ ਦੀ ਲਾਲੀ ਚੰਦ ਪਹਿਲਾਂ ਭੱਖ ਦਾ ਰੰਗ ਸਰਦਾਰ ਦਾ, ਤੇਰੇ ਖੂਨ ਦੇ ਨਾਲ ਖੂਨ ਤੋਂ ਹੋਣਾ ਆਪਣੀ ਤਲਵਾਰ ਦਾ। ਆਜੋ ਜਹੇਦਾਰ ਸਾਹਿਬ ਡਾਕਟਰ ਪਤਾ ਕਿਹੜਾ ਜਿੱਤਦਾ ਤੇ ਕਿਹੜਾ। ਆਜੋ ਪਤਾ ਖਾਲਸਾ ਜੀ ਡਾਕਟਰ ਪਤਾ ਇੱਕ ਪਾਸੇ ਭਾਈ ਮੋਹਕਮ ਸਿੰਘ ਸਲੋੜਾ ਹੀ ਕੈਲੀਫੋਰਨੀਆ ਤੋਂ, ਜਿਹੜਾ ਨੇ ਇੱਕ ਭੈਣ ਦੀ ਅਮਰਸ਼ੀਲ ਭਾਈ ਤਲੋਚਨ ਸਿੰਘ ਦੇ, ਭਾਈ ਤਲੋਚਨ ਸਿੰਘ ਜੋ ਸ਼ਹੀਦ ਭਾਈ ਅਮਰੀਕ ਸਿੰਘ ਦੇ ਸਪੁੱਤਰ ਨੇ। ਸੋ ਉਹ ਵੀ ਅੱਜ ਇਸ ਮਹਾਨ ਨਗਰ ਕੀਰਤਨ ਵਿੱਚ ਸੰਗਤਾਂ ਦੇ ਦਰਸ਼ਨ ਕਰ ਰਹੇ ਨੇ। ਮਾਰੇ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸਲਾਹ ਜੀ ਇਸ ਵੇਲੇ ਮੈਦਾਨ ਦੇ ਵਿੱਚ ਸੱਚੇ ਪਾਤਸ਼ਾਹ ਕਿਰਪਾ ਕਰ ਸਾਰਿਆਂ ਨੂੰ ਗੁਰਸਿੱਖੀ ਜੀਵਨ ਨਾਮਦਾਨ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਬੋਲੇ ਸੋਨਿਹਾ, ਬੋਲੇ ਸੋਨਿਹਾ।
ਗੁਰਪਾਲ ਸਿੰਘ ਜੀ ਜੋ ਸਾਡੇ ਸੀਨੀਅਰ ਕਈ ਨੇ ਕੈਲੀਫੋਰਨੀਆ ਕਰਦੇ ਉਹ ਇਸ ਵੇਲੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਮਨਾ ਰਹੇ ਨੇ। खो जाए ना डरदा तो ना फोका रोग जमाए असी सटे होया कोने कोने साहिब तौर करे शेर पंगा लेना खटिया नहीं किसे कराए तो उधर सैकड़े फायदा खून शहीदा दो सिंगा धोने साहिब कौर माता ने पुत्र खत्म करे ना होने कुमार सिंह जी अकाली पाल सिंह जी और इस वे गुरु महाराज दी खुशियां प्राप्त कर जावे So, वाहिगुरु वाहिगुरु अनपाल सिंह जी ते गुरजोत सिंह जी सजाए हुए ने और देखो सभी गुरु की लाडलियां फौजियां अपने वाहिगुरु वाहिगुरु रणवीर सिंह जी तो वो इस वे गुरजोत सिंह जी सबराटे वाले सो चल भाई चल अजयपाल सिंह जी तरनवीर सिंह जी सो इस वे मैदान तरनवीर सिंह जी लगता है इस वे समाधि लगी हुई है खालसा जी आप तैयार हो जाइए जी गाली के सत श्री अकाल 45वां महान नगर कीर्तन जो कि सच्चे पातशाह ने कृपा की आद बद संपूर्णता हुई तो कैलिफोर्निया गदका दल भी इस स्थान से सवेरे अरदास सो सतगुरु साहब जी आगे लैके खाड़े शुरू किए भाई रुपिंदर सिंह जी अकाली बाणे दे विच काली वेस्ट पाई दूजे पासे अजयपाल सिंह जी फ्रीमौंट आमो सामने खालसा जी अजयपाल सिंह परा हो जाओ अजयपाल सिंह जी परा हो जाओ लाओ जी इस वे रुपिंदर सिंह जी ते शेर सिंह जी सियाटल ते न्यूयॉर्क की जंग लगन लगी खालसा जी एक पासे सी हाक चलूगी दूजे पासे कड़ी न्यूयॉर्क की जायंट्स ते सी हाक का मैच लगूगा लगती पता खालसा जी कितने रेडर्स वाले गुस्से ना हो जाना सो नाइनर्स भी इदा है थे पर खालसा जी आप विषय वाल नहीं पढ़ा लो जी आओ मैदान के लगू पता खालसा जी क्या बाबा जी सरकार सच्चे पातशाह जी बख्शिशां होंदियां लै जाओ लुट के खालसा जी इस वे सो शेर सिंह जी चिट्टा चोला ते देखो खालसा जी किदा सवेर तो लैके नंगे चरनी खालसा जी शेर सिंह उन्होंने अज का यह मैदान लत्त के बार पट के बार मारिया सो लो जी शेर सिंह जी सो मैदान च तरनवीर सिंह जी वो भी इस वे तेरे लाला का खून जे डोलदा ना सिर सिक्खी दे तख्त ना ताज रहिंदा ताले टुटदे ना गुलामियां दे ते देश उवें ही अज मथाज रहिंदा नौवां गुरु जे बलिदान ना दिंदा चौण दा अज रिवाज दे बार दा ना सिंघा अजे भी मुगलों का राज रहिंदा सिंघा अजे भी मुगलों का राज रहिंदा बाकी नाम साडा बाकी जात सब बाकियां वाला विहार लोको गुरु दशमेश बाकी नलवा पीर बाकी साडा बाकी सी पंथ परिवार लोको उधम सिंह बागी भारत सिंह बागी बागी से
ਸਰਦਾਰ ਲੋਕ ਅਸੀਂ ਰਹੀਏ ਬਾਕੀ ਸਦਾ ਖਾਲਸਾ ਜੀ। ਹੁਣ ਬਾਕੀਆਂ ਤੋਂ ਕੰਮੂ ਸਰਕਾਰ ਲੋਕੋ ਖਾਲਸਾ ਜੀ। ਸੋ ਸਰਕਾਰਾਂ ਦੋ ਤਖੱਲਸ ਬਣਿਆ ਜਾਂ ਬਾਕੀ ਜਾਂ ਬਾਦਸ਼ਾਹ ਕੀ ਜਾਂ ਬਾਦਸ਼ਾਹ। ਸੋ ਖਾਲਸਾ ਜੀ ਚੱਲ ਸੋ ਇਸ ਵੇਲੇ ਮੇਰ ਕੌਰ ਜੀ ਤੇ ਭਾਈ ਜਸਪ੍ਰੀਤ ਸਿੰਘ ਜੀ ਖੁਦ ਮੈਦਾਨ ਦੇ ਵਿੱਚ ਬੜੀ ਛੋਟੀ ਦੀ ਗੇਮ ਲਾ ਰਹੇ ਨੇ। ਰਣਜੀਤ ਨਗਾਰਾ ਸੰਸਥਾ ਵੱਲੋਂ ਪੰਜਾਬ ਪਾਕਿਸਤਾਨ ਜੋ ਖੰਡਰ ਬਾਂਧਦੇ ਜਾ ਰਹੇ ਨੇ, ਇਹਨਾਂ ਦੀ ਭਾਲ ਵਾਸਤੇ ਸੇਵਾਵਾਂ ਚੱਲ ਰਹੀਆਂ। ਸਾਧ ਸੰਗਤ ਜੀ ਉਹ ਉਧਰ ਆਪਣਾ ਜਦੋਂ ਤੁਸੀਂ ਇੱਧਰ ਨੂੰ ਜਾਣਾ ਤੇ ਉੱਥੇ ਜ਼ਰੂਰ ਆਪਣਾ ਸਟਾਲ ਲੱਗਾ ਹੋਇਆ ਆ, ਉੱਥੇ ਜਾ ਕੇ ਤੇ ਜੋ ਵੀ ਤੁਸੀਂ ਸੇਵਾ ਕਰ ਸਕਦੇ ਹੋ ਤੇ ਆਨਲਾਈਨ ਵੀ ਤੁਸੀਂ ਰਣਜੀਤ ਨਗਾਰਾ ਨੂੰ ਸਰਚ ਕਰਕੇ ਤੇ ਇਨਫੋਰਮੇਸ਼ਨ ਉਹ ਪ੍ਰਾਪਤ ਕਰਨੀ। ਬਹੁਤ ਧੰਨਵਾਦ ਭਾਈ ਸਿੰਘ ਜੀ ਦਾ। ਚਲੋ ਵੀ ਇਸ ਵੇਲੇ ਭਾਈ ਸ਼ੇਰ ਸਿੰਘ ਤੇ ਏਕਪ੍ਰੀਤ ਕੌਰ ਆਮੋ ਸਾਹਮਣੇ ਤੋਂ ਮੇਲ ਜਿਹੜੀ ਆ ਧਾਰ ਕਰਵਾ ਦੀ ਖੇਡੀ ਆ ਰਹੀ ਨੇ। ਬੋਲੇ ਸੋਨਿਹਾ ਕਹਿੰਦੇ ਕਰੇ ਜਾਵੇ ਨਾਲੋਂ ਜਾਵੇ ਭਲੇ ਪਾਵੇ। ਬੋਲੇ ਬਾਬਾ ਦੇ ਦਾ कौन पापा खेटे ओ सूरमाओं की टीम में बैठी थी। ये कहने लगी डर हटे, दूसरी कहने लगी मर हटे, तीसरी कहने लगी नगर पे मर के हटे। तभी तो दुर्गा में जीवन मारते हैं।